ਜੰਗ ਲੱਗੇ ਘਾਟੇ ਸੀ ਕਦੋਂ ਬੁਲਾਵਾ ਭੇੜ ਪਵੇ ਤੇ ਅਸੀਂ ਪਤਾਨੇ ਜੰਗ ਤੇ ਇਹਨਾਂ ਦੀ ਸਫਾਈ ਕਰ ਬਾਬਾ ਬੁੱਢਾ ਸਾਹਿਬ ਜੀ ਨੂੰ ਭਾਵੇ ਖਾਲਸਾ ਜੀ ਸਾਡੀ ਅਰਦਾਸ ਸਾਡੇ ਲਹੂ ਪਿੱਛੇ ਇਤਿਹਾਸ ਦਾ ਇੱਕ ਅੰਗ ਹੈ ਘੱਟੋ ਘੱਟ ਦਿਨ ਵਿੱਚ 2 ਵਾਰ ਸਵੇਰ ਤੇ ਸ਼ਾਮ ਨੂੰ ਜਦੋਂ ਸਿੱਖ ਅਰਦਾਸ ਕਰਦਾ ਹੈ ਤਾਂ ਇਹ ਸ਼ਬਦ ਜ਼ਰੂਰ ਜੁੜ ਕੇ ਆਉਂਦਾ ਹੈ ਜਿਨ੍ਹਾਂ ਸਿੰਘਣੀਆਂ ਨੇ ਨੀਰ ਮਨੂ ਦੀ ਕੈਦ ਵਿੱਚ ਸਵਾ ਮਣ ਕੀਸਣੇ ਪੀਤੇ ਖਾਣੇ ਖਾਣੇ ਰੋਟੀ ਤੇ ਗੁਜ਼ਾਰਾ ਕੀਤਾ ਆਪਣੇ ਮਾਸੂਮ ਬੱਚਿਆਂ ਦੇ ਗੋਡੇ ਕਰਾ ਕੇ ਗਲਾਂ ਵਿੱਚ ਹਾਰ ਲਵਾਏ ਤੁਸੀਂ ਨਹੀਂ ਕੀਤੀ ਭਾੜੇ ਨੂੰ ਮਿੱਠਾ ਕਰਕੇ ਮੰਨਿਆ ਉਹਨਾਂ ਸ਼ਹੀਦ ਸਿੰਘਣੀਆਂ ਤੇ ਕੁਝ ਝੰਡੀਆਂ ਦੀ ਕਮਾਈ ਦਾ ਧਿਆਨ ਕਰਕੇ ਖਾਸ ਰਹੀਓ ਬੋਲੋ ਜੀ ਵਾਹਿਗੁਰੂ ਉਸ ਵੇਲੇ ਸਾਡੀਆਂ ਅੱਖਾਂ ਅੱਗੇ ਉਹ ਸਾਰਾ ਦ੍ਰਿਸ਼ ਘੁੰਮ ਜਾਂਦਾ ਹੈ ਨੀਰ ਮੈਨੂੰ ਦੁਆਰਾ ਕੀਤੇ ਦੋਨੋਂ ਸਾਡੇ ਰੌਂਗਟੇ ਖੜੇ ਕਰ ਦਿੰਦੇ ਨੇ ਜਿਸ ਦ੍ਰਿੜਤਾ ਸਿੱਧ ਤੇ ਦਲੇਰੀ ਨਾਲ ਮੁਗਲਿਆ ਮੂੰਹ ਦੇ ਜੰਗ ਦਾ ਟਾਕਰਾ ਗੁਰੂ ਕਲਗੀਧਰ ਪਿਤਾ ਦੇ ਵੀਰ ਸਮੁੰਦਰੀਆਂ ਨੇ ਕੀਤਾ ਇੱਕ ਜੰਗੂ ਰਾਖਾ ਪ੍ਰਭਲਾਕਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਭੁਲਾਉਣ ਵਾਲੇ ਭਾਰਤ ਵਰਗ ਦੇ ਕਿਸਾਨ ਭਰਾ ਬੋਲੋ ਮੋਟੀਆਂ ਨੂੰ ਸਮਝੋ ਜੰਗੀ ਦੇ ਨਾਮ ਦਾ ਜਿਹੜਾ ਚੌਧਰਾ ਦੇ 1.5 ਲੱਖ ਦੇ ਘੇਰੇ ਜੀਤਾ ਆਇਆ ਹਰੇ ਇੱਕ ਤਰ੍ਹਾਂ ਦਾ ਨਾਰਾ ਸ਼ੇਰ ਹੁੰਦੇ ਨੇ ਜਿਹਨੇ ਬਿੰਦਾਂ ਦਾ ਨਾਰਾ ਸ਼ੇਰ ਹੁੰਦੇ ਵਰਗ ਦਾ ਵਿਰੋਧੀ ਤੋਂ ਹਾਸਲ ਹੋਣਾ ਇਸੇ ਬਾਬਾ ਦੀ ਬਾਤ ਦਾ ਬਾਬਾ ਨੇ ਸੋਹਣਾ ਨੇ ਕੋਲ ਜੋ ਪਾਪਾ ਨੇ ਹਰੀ ਨਾਮ ਦਾ ਬੜੇ ਨੇ ਮੋਨਾ ਬੰਦਾ ਤੁਸੀਂ ਕਿਹੜੇ ਆਪ ਦੀ ਗ੍ਰੰਥ ਇਹ ਬਾਬਾ ਜਨਾਇਆ ਹਥਿਆਰਾਂ ਦਾ ਤੇ ਮੈਨੂੰ ਤੇਜ ਦਾ ਨਾਮ ਲਾ ਕੇ ਗੁਰੂ ਗੋਬਿੰਦ ਸਿੰਘ ਜੀ ਤੇ ਜਿਹੜੇ ਵਾਲੇ ਸਿੰਘ ਗੁਰਦਾਰੇ ਦੀ ਸਬਰ ਨਾਮ ਦਾ ਨਹੀਂ ਪੜਿਆ ਕਿ ਸੁਹਾ ਸਾਧੂ ਰਸ ਆਹੋ ਸੁਹਾ ਤੇ ਉਹ ਆ ਗੁਰੂ ਰਸ ਆ ਗੁਰੂ ਤੋਂ ਆਵਾ ਮਾਰਾ ਮਾਨਾ ਸੇ ਜਸਨਾ ਆਕਾਰ ਜਿਹੜੇ ਵਾਲੇ ਗੁਰਦਾਰੇ ਕਾਲ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਸੀ ਜੀ ਫਰੀਮੌਂਟ ਮਿਸਟਰ ਫਰੀਮੌਂਟ ਭੁਜੰਗਣਾ ਤੁਹਾਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਇਦਾਂ ਹੀ ਮੈਦਾਨ 'ਚ ਵੀਰ ਆਸਨ 'ਚ ਬਿਰਾਜਮਾਨ ਹੋ ਜਾਓ ਤਾਂ ਜੋ ਤੁਹਾਨੂੰ ਜਿਹੜੀ ਸ਼ਸਤਰ ਦੀ ਭੇਟਾ ਉਹ ਕੀਤੀ ਜਾਵੇ। ਨਾਲ ਇੱਕ ਹੋਰ ਬੇਨਤੀ ਹੈ ਕਿ ਬਾਹਰ ਪਾਰਕਿੰਗ 'ਚ ਇੱਕ ਚਿੱਟੇ ਰੰਗ ਦੀ ਰੇਂਜ ਰੋਵਰ ਆ, ਰੇਂਜ ਰੋਵਰ ਦੀ ਪਲੇਟ ਨੰਬਰ ਹੈਗੀ ਆ 9B0F363 ਚਿੱਟੇ ਰੰਗ ਦੀ ਰੇਂਜ ਰੋਵਰ ਆ।
9B0F 363 ਤੁਹਾਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੀ ਜਿਹੜੀ ਗੱਡੀ ਆ ਬੇਨਤੀ ਕਰਕੇ ਮੂਵ ਕਰ ਲਓ। ਘੇਰਾ ਬਹੁਤ ਗਲਤ ਹੋ ਗਿਆ ਕਿਉਂਕਿ ਉਹ ਲਾਗੇ ਬਹੁਤ ਲਾਗੇ ਫੜ ਗਈ ਸਾਰੀਆਂ ਸੀਗੀਆਂ। ਸੋ ਆਪਣੇ ਜਿਹੜੇ ਇਹਨਾਂ ਸਾਰਿਆਂ 'ਚ ਇਵੈਂਟ ਦੇਖੇ ਜਾਣੇ ਇਹ ਐਵਰੇਜ ਇਵੈਂਟ ਹੈਗਾ, ਜਿਹੜੀ ਕੋਈ ਬੜਾ ਐਕਸਪੋਰਟ ਦੀ ਰੀਤ ਦਾ ਐਵਰੇਜ ਤੋਂ ਬਦਲਾ ਵਾ ਥੋੜ੍ਹਾ ਜਿਹਾ, ਪਰ ਆਹ ਫਸ ਗਿਆ ਇਹ ਜ਼ਿਆਦਾ ਬਿਲੋ ਐਵਰੇਜ, ਆਹ ਫਸ ਗਿਆ ਬਿਲੋ ਐਵਰੇਜ ਨਹੀਂ। ਆਹ ਸਪਿਨਿੰਗ ਤਾਂ ਚਲੋ ਬੜਾ ਗਿਆ, ਆਹ ਸਪਿਨਿੰਗ ਐਕਚੁਅਲੀ ਵਧੀਆ ਸੀ। ਉਹ ਜਿਹੜੀ ਬੁਰਜਗਾਂ ਜਿਹੜੀ ਭਾਰਗੀ ਜਿਹੜੀ ਉਹ ਬੜੀ ਵਧੀਆ ਕਰਕੇ ਚਾਹੀਦਾ ਜਿਹੜੀ ਕਰਕੇ ਕਰਦੇ। ਇੱਕ ਬੇਨਤੀ ਹੋ ਰਿਹਾ ਕਿ ਜਿੰਨੇ ਵੀ ਦਰਸ਼ਕ ਆ ਜਿੰਨੀਆਂ ਸੰਗਤਾਂ ਆ ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਦੋਂ ਪਰਫਾਰਮੈਂਸ ਚੱਲਦੀ ਆ ਇਹ ਅਗਲਾ ਜਿਹੜਾ ਏਰੀਆ ਆ ਇਹਨੂੰ ਖਾਲੀ ਰੱਖਿਆ ਜਾਵੇ। ਪਹਿਲੀ ਗੱਲ ਤੇ ਆ ਹੈ ਕਿ ਜਦੋਂ ਖਿਡਾਰੀ ਨੇ ਪਰਿਕਰਮਾ ਕਰਨਾ ਹੁੰਦਾ ਆ ਇੱਕ ਸੇਫਟੀ ਹੈਜ਼ਰਡ ਆ, ਉਹਨਾਂ ਦੇ ਸੱਟ ਵੱਜ ਸਕਦੀ ਹੈ, ਕੋਈ ਡਿੱਗ ਸਕਦਾ ਹੈ। ਦੂਜੀ ਗੱਲ ਆ ਹੈ ਕਿ ਜਿਹੜੇ ਕੈਮਰੇ ਆ ਉਹਨਾਂ ਦਾ ਜਿਹੜਾ ਵਿਊ ਹੈ ਉਹ ਬਲੌਕ ਹੁੰਦਾ ਆ। ਸੋ ਬੇਨਤੀ ਕਰਕੇ ਪਲੀਜ਼ ਇੱਥੇ ਸਟੇਜ ਦੇ ਸਾਹਮਣੇ ਜਿਹੜੀ ਥਾਂ ਹੈ ਸਾਰੀ ਖਾਲੀ ਰੱਖੀ ਜਾਵੇ। ਬੋਲੇ ਸੋ ਨਿਹਾਲ। ਹਾਂਜੀ, ਅਗਲੀ ਜਿਹੜੀ ਟੀਮ ਹੈ ਫਰੈਸਨੋ ਖਾਲਸਾ ਫੌਜ, ਉਹਨੂੰ ਬੇਨਤੀ ਆ ਕਿ ਤੁਸੀਂ ਵੀ ਤਿਆਰ ਬਰ ਤਿਆਰ ਹੋ ਜਾਓ। ਭਾਈ ਸਾਹਿਬ ਜੀ ਨੇ ਇੱਕ ਗੱਲ ਚੇਤੇ ਕਰਾਈ ਕਿ ਜਦੋਂ ਆਪਾਂ ਗੱਲ ਕਰਦੇ ਆ ਕਿ ਵੀਰ ਜਿਹਨਾਂ ਨੇ ਨਵਾਂ 4 ਸਾਹਿਬਜ਼ਾਦਿਆਂ ਦਾ ਨਾਂ ਕੱਢ ਕੇ ਵੀਰ ਬਲ ਦਿਵਸ ਜਿਹੜਾ ਹਿੰਦੁਸਤਾਨ ਦੀ ਸਰਕਾਰ ਨੇ ਐਲਾਨ ਕੀਤਾ ਆ, ਉਹਦੇ ਵਿੱਚ ਆਪਣੇ ਵੱਲੋਂ ਨੂੰ ਇਦਾਂ ਸ਼ੋਅ ਕੀਤਾ ਆ ਕਿ ਸਾਨੂੰ ਸਿੱਖਾਂ ਨੂੰ ਬਹੁਤ ਵੱਡਾ ਫਾਇਦਾ ਹੈ, ਪਰ ਵਿੱਚੋਂ ਸਾਡੀ ਜਿਹੜਾ ਖੋਖਲਾਪਨ ਆ ਸਾਨੂੰ ਖੋਖਲਾ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹਦੇ ਵਿੱਚ ਇਹ ਵੀ ਗੱਲ ਸਾਹਮਣੇ ਆ ਕਿ ਕਈ ਥਾਵਾਂ ਤੇ ਇਹ ਬਾਅਦ ਚ ਵੀਡੀਓਜ਼ ਰਿਲੀਜ਼ ਹੋਈਆਂ ਕਿ ਜਿਹੜੇ ਕਈ ਸਟੇਟਾਂ 'ਚ ਉਹਨਾਂ ਨੇ ਐਕਟਿੰਗ ਕਰਕੇ ਦਿਖਾਈ ਕਿ ਉਸ ਸਮੇਂ ਕੀ ਹੋਇਆ ਸੀਗਾ। ਜਿਵੇਂ ਹਿੰਦੂ ਧਰਮ 'ਚ ਉਹ ਰਾਮਲੀਲਾ ਕਰਕੇ ਦਿਖਾਉਂਦੇ ਆ ਕਿ ਉਹਨਾਂ ਦੇ ਇਤਿਹਾਸ ਦੇ ਵਿੱਚ ਕੀ ਹੋਇਆ। ਅਕਾਲ ਤਖਤ ਸਾਹਿਬ ਵੱਲੋਂ ਤੇ ਸਾਡੇ ਪੰਥ ਵੱਲੋਂ ਇਸ ਚੀਜ਼ ਦੀ ਹਰਗਿਜ਼ ਮਨਾਈ ਹੈ ਕਿ ਕੋਈ ਵੀ ਮਨੁੱਖੀ ਜੀਵ, ਕੋਈ ਵੀ ਇਨਸਾਨ ਛੋਟੇ ਸਾਹਿਬਜ਼ਾਦਿਆਂ ਨੂੰ ਜਾਂ ਕਿਸੇ ਵੀ ਗੁਰੂ ਸਾਹਿਬ ਦਾ ਰੂਪ ਧਾਰਨ ਕਰਕੇ ਪਲੇ ਨਹੀਂ ਕਰ ਸਕਦਾ। ਪਰ ਸਿੱਖਾਂ ਦੀ ਜਿਹੜੀ ਮਰਿਆਦਾ ਉਹਨੂੰ ਚੋਟ ਪਹੁੰਚਾਉਣ ਲਈ ਉਹਨਾਂ ਨੇ ਇਹ ਸਟੇਜ ਸ਼ੋਅ ਸ਼ੁਰੂ ਕਰਤੇ ਆ। ਸੋ ਅਸੀਂ ਕਿਹੜੇ ਦੇਸ਼ ਨੂੰ ਅਸੀਂ ਆਪਣਾ ਕਹਿ ਸਕਦੇ ਹਾਂ? ਅਸੀਂ ਕਿਹੜੇ ਦੇਸ਼ ਨੂੰ ਕਹਿ ਸਕਦੇ ਹਾਂ ਕਿ ਅਸੀਂ ਇੱਥੇ ਗੁਲਾਮ ਨਹੀਂ ਆ? ਰਿਪਬਲਿਕ ਆਫ ਖਾਲਿਸਤਾਨ ਦੇ ਜਿਹੜੇ ਵਿਰੋਧੀ ਆ, ਜਿਹੜੇ ਕਹਿੰਦੇ ਆ ਜੀ ਖਾਲਿਸਤਾਨ ਬਣਾ ਕੇ ਕੀ ਹਾਲ ਆ, ਉਹਨਾਂ ਨੂੰ ਸਵਾਲ ਆ ਕਿ ਖਾਲਿਸਤਾਨ ਦੇ ਹਮਾਇਤੀ ਹੋਣਾ ਜਾਂ ਉਹਨਾਂ ਦੇ ਵਿਰੋਧੀ ਹੋਣਾ ਬਾਅਦ ਦੀ ਗੱਲ ਆ। ਪਹਿਲੀ ਗੱਲ ਆਇਆ ਕਿ ਤੁਸੀਂ ਪੰਜਾਬ ਦੇ ਹੱਕ 'ਚ ਆ ਕਿ ਨਹੀਂ, ਪੰਜਾਬ ਦੀ ਆਜ਼ਾਦੀ ਦੇ ਹੱਕ 'ਚ ਆ ਕਿ ਨਹੀਂ, ਤੁਸੀਂ ਖਾਲਿਸਤਾਨ ਤੁਸੀਂ ਸਿੱਖੀ ਤੇ ਸਿੱਖ ਸਿਧਾਂਤਾਂ ਦੇ ਹੱਕ 'ਚ ਆ ਕਿ ਨਹੀਂ। ਕਿਉਂਕਿ ਇਸ ਸਮੇਂ ਜਿਹੜੀ ਹਿੰਦੁਸਤਾਨ ਦੀ ਸਰਕਾਰ ਆ ਤੇ ਪਿਛਲੇ ਕਈ ਸਾਲਾਂ ਤੋਂ ਜਿਹੜੀ ਹਿੰਦੁਸਤਾਨ ਦੀ ਸਰਕਾਰ ਆ ਉਹ ਬਾਰ-ਬਾਰ ਕਦੀ ਉਹ ਕੋ ਕੇ ਸਿੰਘਾਂ ਨੂੰ ਸ਼ਹੀਦ ਕਰਦੇ ਆ, ਕਦੀ ਉਹ ਕੋ ਕੇ ਬੀਬੀਆਂ ਨੂੰ ਉਹਨਾਂ ਦਾ ਬਲਾਤਕਾਰ ਕਰਕੇ ਉਹਨਾਂ ਦੀ ਇੱਜ਼ਤ ਪੱਤ ਰੋਲ ਕੇ ਉਹਨਾਂ ਨੂੰ ਮਾਰ ਮੁਕਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਕਈ ਵਾਰ ਸਰਕਾਰ ਪਾਲਿਸੀ ਇਹੋ ਜਿਹੀ ਬਣਾ ਦਿੰਦੀ ਹੈ ਕਿ ਅਸੀਂ ਮਜਬੂਰ ਹੋ ਜੰਨੇ ਆ। ਪੰਜਾਬ 'ਚ ਬਹੁਤ ਸਕੂਲ ਇਹੋ ਜਿਹੇ ਆ ਜਿੱਥੇ ਪੰਜਾਬੀ ਤੇ ਬੈਨ ਆ। ਹੈਰਾਨਗੀ ਦੀ ਗੱਲ ਆ ਜੇ ਪੰਜਾਬ 'ਚ ਤੇ ਪੰਜਾਬ ਦੇ ਸਕੂਲਾਂ 'ਚ ਪੰਜਾਬੀ ਬੈਨ ਹੋਏਗੀ ਤੇ ਅਸੀਂ ਬੋਲ ਦਾਂਗੇ ਕਿੱਥੇ ਜਾ ਕੇ। ਸੋ ਜਿਹੜੇ ਖਾਲਿਸਤਾਨ ਦੇ ਵਿਰੋਧੀ ਆ ਜਾਂ ਜਿਹੜੇ ਇਹ ਗੱਲ ਕਰਦੇ ਆ ਕਿ ਤੁਸੀਂ ਹਰ ਗੱਲ ਤੇ ਥਾਂ ਤੇ ਤੁਸੀਂ ਜਾ ਕੇ ਖਾਲਿਸਤਾਨ ਦਾ ਪ੍ਰਚਾਰ ਕਰਦੇ ਆ, ਇਸ ਵੱਲ ਉਹਨਾਂ ਨੂੰ ਆ ਕਿ ਹੋਰ ਹੱਲ ਕੀ ਆ, ਹੋਰ ਹੱਲ ਕੀ ਆ। 40 ਸਾਲ ਹੋ ਗਏ 1984 ਨੂੰ, ਅੱਜ ਦਾ ਇਹ ਪ੍ਰੋਗਰਾਮ 1984 ਨੂੰ ਸਮਰਪਿਤ ਆ। 40 ਸਾਲ ਹੋ ਗਏ ਕੋਈ ਸੀ ਇੱਕ ਸਰਕਾਰ ਵੱਲੋਂ ਕੋਈ ਮਾਫੀ ਤੱਕ ਵੀ ਆਈ ਹੋਵੇ। ਅੱਜ ਤੱਕ ਜਿਹੜੇ ਸਥਾਨ ਦੀ ਉਹਨਾਂ ਨੇ ਬੇਅਦਬੀ ਕੀਤੀ ਉਹਦੀ ਮਾਫੀ ਤੱਕ ਨਹੀਂ ਮੰਗੀ ਗਈ। ਹਾਂਜੀ, ਇੱਕ ਵਾਰੀ ਫੇਰ ਬੇਨਤੀ ਹੈ ਜੀ, ਰੇਂਜ ਰੋਵਰ ਚਿੱਟੇ ਰੰਗ ਦੀ ਹੈ 9B0O0F 363 ਸਟੇਜ ਦੇ ਖੱਬੇ ਪਾਸੇ ਲੱਗੀ ਆ। ਜੇ ਤੁਹਾਡੀ ਗੱਡੀ ਆ ਚਿੱਟੇ ਰੰਗ ਦੀ ਰੇਂਜ ਰੋਵਰ, ਕਾਫੀ ਗੱਡੀਆਂ ਬਲੌਕ ਹੋਈਆਂ ਉਹਨਾਂ ਕਰਕੇ, ਸੋ ਤੁਹਾਨੂੰ ਬੇਨਤੀ ਆ ਕਿ ਤੁਸੀਂ ਪਲੀਜ਼ ਆਪਣੀ ਗੱਡੀ ਮੂਵ ਕਰ ਲਓ।
Have you been here all day? Like 9 o'clock. Well, that's, yeah, you've been here all day. Yeah. Kids were here early. ਹੋਰ ਕਿਦਾਂ ਹਾਂਜੀ ਉਹ ਜਿਹੜੀ ਗੱਡੀ ਵਾਲੇ ਆ ਉੱਥੇ ਜਿਹਨਾਂ ਦੀ ਗੱਡੀਆਂ ਸਟਾਕ ਹੈ ਉਹਨਾਂ ਨੇ ਹੋਰ ਸਾਧਨ ਲੱਭ ਲੈਣਾ ਜੇ ਤੁਹਾਡੀ ਗੱਡੀ ਚਿੱਟੇ ਰੰਗ ਦੀ ਰੇਂਜ ਰੋਵਰ ਆ ਸਟੇਜ ਦੀ ਲੈਫਟ ਸਾਈਡ ਤੇ ਖੜੀ ਆ ਤੁਸੀਂ ਪਲੀਜ਼ ਜਾ ਕੇ ਮੂਵ ਕਰ ਲਓ ਇੱਕ ਹੋਰ ਗੱਡੀ ਆ ਗਈ ਹੈ ਜੀ ਹੰਡਾਈ ਸਨਾਟਾ ਗ੍ਰੇ ਰੰਗ ਦੀ 9JMZ 178 9JMZ 178 ਤੁਹਾਨੂੰ ਬੇਨਤੀ ਹੈ ਉਹ ਵੀ ਸਟੇਜ ਦੀ ਲੈਫਟ ਸਾਈਡ ਤੇ ਆ ਉਹਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਪਲੀਜ਼ ਆਪਣੀ ਗੱਡੀ ਮੂਵ ਕਰ ਲਓ ਇਸ ਸਮੇਂ ਖਾਲਸਾ ਫੌਜ ਫ੍ਰੈਸਨੋ ਦੀ ਟੀਮ ਤਿਆਰ ਬਰ ਤਿਆਰ ਹੋ ਚੁੱਕੀ ਆ ਉਸ ਤੋਂ ਉਪਰੰਤ ਜਿਹੜੀ ਟੀਮ ਹੈ ਰਿਵਰ ਸਾਈਡ ਮਿਸਲ ਰਿਵਰ ਸਾਈਡ ਭੁਜੰਗਣਾ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਆਪਣੇ ਸ਼ਸਤਰ ਤਿਆਰ ਕਰ ਲਓ ਹਾਂਜੀ ਬਾਬੇ ਦੀ ਤਿਆਰੀ ਆ ਅੱਛਾ ਹਾਂਜੀ ਇੱਕ ਵਾਰੀ ਫੇਰ ਬੇਨਤੀ ਕਰ ਦਿੰਦੇ ਆ ਜੀ ਸਟੇਜ ਦੇ ਸਾਹਮਣੇ ਜਿਹੜੀ ਥਾਂ ਆ ਇੱਥੇ ਨਾ ਕੋਈ ਬੈਠੇ ਨਾ ਕੋਈ ਖੜਾ ਹੋਵੇ ਸਾਰਿਆਂ ਨੂੰ ਬੇਨਤੀ ਹੈ ਕਿ ਲੰਘਣ ਦਾ ਜਿਹੜਾ ਰਾਹ ਆ ਉਹਨੂੰ ਖਾਲੀ ਰੱਖਿਆ ਜਾਵੇ ਜੀ ਤੈਨੂੰ ਨਹੀਂ ਕਿਹਾ ਤਾਂ ਕਰੀ ਲੈਂਦੇ ਆ Okay. ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਨੂੰ ਬੇਨਤੀ ਆ ਕਿ ਤੁਹਾਡੀ ਉਡੀਕ ਹੋ ਰਹੀ ਹੈ ਜੱਜ ਸਾਹਿਬਾਨ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ ਫ੍ਰੈਸਨੋ ਵਾਲੇ ਆ ਗਏ ਜੀ ਆ ਗਏ
ਨਿਯਤ ਪ੍ਰੋਗਰਾਮ ਮੈਂ ਨਿੱਜੀ ਤੌਰ ਤੇ ਕਹਿ ਰਿਹਾ ਪੰਜ ਪ੍ਰੋਗਰਾਮ ਤਾਂ ਪੰਜ ਲਿਖ ਦੇਣਗੇ ਮੇਰੀ ਤਾਂ ਕੋਈ ਰਾਜੀ ਹੁੰਦੀ ਪਰ ਤੁਹਾਨੂੰ ਬੇਨਤੀ ਕਰਾਂਗਾ ਗੁਲਾਮੀ ਗੋਲ ਲਾਉਣੀ ਹੈ ਪਹਿਲਾਂ ਅਨੰਦਪੁਰ ਘਰੇ ਵਜੋ ਤੇ ਫਿਰ ਮੋਟਰਸਾਈਕਲ ਦੇ ਕੰਡੇ ਵਿੱਚ ਤੈਨੂੰ ਸਵਾਲ ਤੇ ਚੰਦਰਵਾਲ ਬਣਨੇ ਲੋ ਜਿਹੜਾ ਇਹ ਕੇਸ ਮੇਰੇ ਤੇ ਬਣੂ ਮੇਰੀ ਸ਼ੇਰਾਂ ਨੇ ਫਰਮਾਨ ਕੱਟਿਆ ਜਾਵੇ ਸਾਰੇ ਦੇ ਮੈਂ ਚੱਲੂਗਾ ਮੇਰੇ ਇਹ ਤੋਰਾ ਸਾਹਮਣੇ ਨਹੀਂ ਸੀ ਆਉਂਦਾ ਮੇਰੀ ਮੁਖਬਾਰ ਬਣਿਓ ਗਰੀਬ ਨਵਾਜ਼ ਸ਼ਾਸਨ ਕੇ ਅਧੀਨ ਹੈ ਰਾਜ ਰਾਜ ਬਿਨਾ ਮੈਂ ਕੰਮ ਕਰ ਰਿਹਾ ਸਭ ਮੇਰਾ ਫਾਇਦਾ ਲੈ ਮੇਰੇ ਇਹਨਾਂ ਨੂੰ ਭਲੇਖੇ ਪੈ ਗਏ ਇੱਕ ਚਾਰ ਸਿਪਾਹੀਆਂ 200,000 ਨੂੰ ਤੁਹਾਨੂੰ ਫੜ ਕੇ ਲੈ ਜਾਣਗੇ ਤੇ ਮਨ ਵਿੱਚ ਮੇਰੇ ਵੀ ਬਹੁਤ ਜ਼ਿਆਦਾ ਭਰਿਆ ਹੈ ਇਹਦੀ ਚਿੰਤਾ ਨਾ ਕਰੋ ਕਿ ਤੁਸੀਂ ਇਹਨਾਂ ਨੂੰ ਇੱਕ ਦਿਨ ਆਉਣਗੇ ਸਰੀਕੇ ਨਾਲ ਇਸ ਪਾਸ ਨੂੰ ਢੇਰੀਆਂ ਲਾ ਕੇ ਟੱਕ ਭਰ ਕੇ ਤੋੜਦਾ ਵੇਖਣ ਨੂੰ ਦਿਖਾਇਆ ਗ੍ਰੰਥ ਪੰਥ ਖਾਲਸਾ ਵਰਤਦਾ ਪੂਰੇ ਵਰਲਡ ਦੇ ਉੱਪਰ ਖਾਲਸਾ ਰਾਜ ਕਰੇਗਾ ਇਹਨਾਂ ਸ਼ਕਤੀਆਂ ਦੇ ਸਿਰ ਤੇ 14,000 ਸਾਲ ਰਾਜ ਕਰੇਗਾ ਪੂਰੇ ਵਰਲਡ ਦਾ ਇੱਕ ਨੈਟਵਰਕ ਬਣਾਗੇ ਸਾਰੇ ਵਿਸ਼ਵ ਤੇ ਖਾਲਸਾ ਰਾਜ ਕਰੇਗਾ ਇਹ ਬਾਦਸ਼ਾਹਾਂ ਦੇ ਵਰਦਾਨ ਨੇ ਪਰ ਰਾਜ ਹੋਈ ਕਰਨਗੇ ਜਿਹੜੇ ਇਹਨਾਂ ਅੰਮ੍ਰਿਤ ਖਜ਼ਾਨੇ ਨੂੰ ਸਾਂਭ ਕੇ ਰੱਖਣਗੇ ਅਨੰਦਪੁਰ ਦਾ ਮਤਾ ਲੈਣਾ ਤਾਂ ਪਹਿਲਾਂ ਅਨੰਦਪੁਰ ਘਰੇ ਬਣੋ ਇੱਕ ਅਖਬਾਰਾਂ ਤੇ ਸ਼ੰਕਾ ਇੱਛਾ ਕਰੋ ਮੈਂ ਤੁਹਾਨੂੰ ਇੱਕ ਬੇਨਤੀ ਜ਼ਰੂਰ ਕਰਾਂਗਾ ਸਾਲ ਦੀ ਪੱਗ ਨੂੰ ਵਾਸਤੇ ਬਹੁਤ ਜਮਨ ਜਾਰੀ ਹੈ ਇਹਨਾਂ ਚੀਜ਼ਾਂ ਤੋਂ ਬਚਣਾ ਅੰਮ੍ਰਿਤ ਛਕਾਉਣਾ ਰਾਤ ਵਿਖਾਉਣੀ ਬਾਣੀ ਪੜਾਉਣੀ ਕੇਸਰੀ ਸ਼ਾਖਾ ਤੋਂ ਥੱਲੇ ਇਕੱਠੇ ਕਰਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਉਣਾ ਅਕਾਲ ਤਖਤ ਸਾਹਿਬ ਤੇ ਹਰਿਮੰਦਰ ਸਾਹਿਬ ਨਾਲ ਜੋੜਨਾ ਮਜ਼ਲੂਮਾਂ ਦਾ ਪੀਤਾ ਖੋਲ੍ਹਣਾ ਗੁਰੂ ਦੀ ਜਿੱਤੀ ਜਾਵੇ ਤੇਰਾ ਹੱਕ ਲੈਣ ਦੇ ਪਿੱਛੇ ਤੇ ਹੱਕ ਲੈਣ ਦੀ ਨੌਜਵਾਨਾਂ ਨੂੰ ਪ੍ਰੇਰਨਾ ਕਰਨੀ ਉਹਨਾਂ ਦੀ ਨਿਗਾਹ ਤੁਹਾਡੇ ਚਿਹਰੇ ਮੋੜਿਆਂ ਤੇ ਉਹਨਾਂ ਦੀ ਨਿਗਾਹ ਤੁਹਾਡੇ ਪੱਟੀਆਂ ਤੇ ਉਹਨਾਂ ਦੀ ਨਿਗਾਹ ਸਿੱਖੀ ਜ਼ਬਾਨ ਤੇ ਕਿ ਇਹ ਫਿਕਰ ਹੈਗਾ ਕਿ ਹਿੰਦੁਸਤਾਨ ਦਾ ਹਿੰਦੂ ਹੁਕਮਰਾਨ ਹੈ ਇਹ ਤੁਸੀਂ ਇਜਲਾਸ ਬੁਲਾਇਆ ਹੈ ਇਹ ਗੱਲ ਕੋਈ ਮਾੜੀ ਨਹੀਂ ਇਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੁਸੀਂ ਵਾਅਦਾ ਕਰਦੇ ਹੋ ਰਾਜ ਕਰੇਗਾ ਖਾਲਸਾ ਇੱਕ ਤੇ ਪੜ੍ਹਨ ਲਈ ਪੜਿਆ ਜਾਂਦਾ ਇਹ ਸਿੱਖਾਂ ਵਿੱਚ ਰਾਜ ਦੀ ਭਾਵਨਾ ਨੂੰ ਉਜਾਗਰ ਨਾ ਕਰਨਾ ਹੁੰਦਾ ਇਹ ਥੋੜਾ ਪੜ੍ਹਦੇ ਆ ਤਾਂ ਹਿੰਦੁਸਤਾਨ ਦੇ ਖਿੱਤੇ ਵਿੱਚ ਅਸੀਂ ਅੰਮ੍ਰਿਤਧਾਰੀਆਂ ਦੀ ਸਰਕਾਰ ਚਾਹੁੰਦੇ ਆ ਰਾਜੀ ਗਾਜੀਆਂ ਦੇ ਯੋਧੇ ਨੂੰ ਯੋਧੇ ਕਹਿੰਦੇ ਗਾਜਰ ਗਾਜੀ ਮਹਾਕਾਜ ਗਾਜੀ ਭੱਕਾ ਮਾਰ ਕੇ ਜੈ ਬਤਾਨੇ ਜੰਗ ਵਿੱਚ ਕਾਗੜਨ ਕਾਤੀ ਕਟਾਰੀ ਕੜਾਕੂ ਸ਼ਸਤਰਾਂ ਦੇ ਨਾਮ ਤੇ ਕਾਤੀ ਕਟਾਰੀ ਕਾੜ ਕਾੜ ਕਰਦੀਆਂ ਨੇ ਕਾਗੜਨ ਕਾਤੀ ਕਟਾਰੀ ਕੜਾਕੂ ਕਾਗੜ ਤੀਰਨ ਤੀਰ ਤਾੜ ਤਾੜ ਕਰਦੇ ਨੇ ਸੁਤਮ ਕੜਾਕਨ ਗੋਲੀਆਂ ਖਾ ਖਾ ਕਰਦੀਆਂ ਐਸਾ ਭਿਆਨਕ ਯੁੱਧ ਕੀਤਾ ਬਾਬਾ ਜੀਤ ਸਿੰਘ ਜੀ ਨੇ ਜ਼ਿਆਦਾ ਭਰਿਆ ਇਹਦੀ ਚਿੰਤਾ ਨਾ ਕਰੋ ਕਿ ਤੁਸੀਂ ਇਹਨਾਂ ਦੇ ਇੱਕ ਦਿਨ ਆਉਣਗੇ ਫਿਰ ਕਿਰਾਇਆ ਪਾਸ ਨੂੰ ਢੇਰੀਆਂ ਲਾ ਕੇ ਪਾਸ ਭਰ ਕੇ ਤੋੜਦਾ ਵੇਖਣ ਨੂੰ ਸ਼ਹਿਰ ਇਹਦਾ ਚਾਲ ਕਰੇ ਉਹਨਾਂ ਨੂੰ ਚੁੱਕ ਕੇ ਲੈ ਜਾਣਗੇ ਆਹ ਮਰਿਆਂ ਨੂੰ ਜ਼ਰੂਰ ਜਾ ਸਕਦਾ ਕੋਈ ਨਾ ਕੋਈ ਕਿਤੇ ਉਹ ਮਿੱਟੀ ਹੋਣੀ ਉਹਦਾ ਸੰਬੰਧ ਕੋਈ ਨਹੀਂ ਜਦੋਂ ਤੱਕ ਸਰੀਰ ਨੂੰ ਬਾਹਰ ਮੈਂ ਨਿੱਕ ਰੱਖਣਾ ਚਾਹੁੰਦਾ ਭਾਵੇਂ 20-30 ਲੱਖ ਵੀ ਇੱਕ ਬੰਦਾ ਆ ਰਿਹਾ ਪੁਲਿਸਾਂ ਜੇ ਉਹਨਾਂ ਨੂੰ ਫੜ ਕੇ ਲਿਜਾ ਸਕਦੇ ਦੂਸਰਾ ਦੀ ਕਿਰਪਾ
ਮਸਲਾ ਇਹ ਹੱਲ ਨਹੀਂ ਹੋਣਾ। ਖਾਲਿਸਤਾਨ is the only solution। ਇਸ ਤੋਂ ਬਿਨਾਂ ਕੋਈ ਹੱਲ ਨਹੀਂ, ਕੋਈ ਹੱਲ ਨਹੀਂ। ਅੱਖ ਨਹੀਂ ਮਿਲਦੀ ਸੀ ਉਹਨਾਂ ਨਾਲ ਕਿਸੇ ਦੀ। ਕਹਿੰਦੇ ਮਨ ਨੂੰ ਅੱਖਾਂ ਦੇ ਵਿੱਚੋਂ ਅੱਗ ਦੇ ਅੰਗਿਆਰ ਝੜਦੇ ਸੀ ਉਹਨਾਂ 40 ਮੁਕਤਿਆਂ ਦੇ। ਇੱਕ ਸੱਚੇ ਪਾਤਸ਼ਾਹੀ ਸ਼ਾਂਤ ਨੇ, ਟਿਕਾਣੋਂ ਵਿੱਚ ਨੇ, ਤੇ ਬਾਕੀ ਫੌਜ ਤੇ ਬਸ ਜੰਗ ਜੰਗੀ ਕਰ ਰਹੀ ਸੀ। ਕਦੋਂ ਮੁਗਲਾਂ ਦਾ ਭੇੜ ਪਵੇ ਤੇ ਅਸੀਂ ਮੈਦਾਨੇ ਜੰਗ 'ਚ ਇਹਨਾਂ ਦੀ ਸਫਾਈ ਕਰਨੀ। ਬਾਬਾ ਅਜੀਤ ਸਿੰਘ ਕਹਿੰਦਾ ਨਾ, ਪਾਤਸ਼ਾਹ ਨੇ ਮੈਨੂੰ ਲੜਨ ਦੀ ਆਗਿਆ ਨਹੀਂ ਦਿੱਤੀ। ਮੈਂ ਉਹਦੇ ਸਿੰਘ ਦੇ ਨਾਲ ਖੜ ਕੇ ਸ਼ਾਹੀ ਡਿੱਬੀ ਦੇ ਕੁਕੜਾ ਸੀ ਦਾ, ਤੇ ਨਹੀਂ ਤਾਂ ਸਰਸਾ ਤੱਕ ਪਹੁੰਚਣ ਨਹੀਂ ਦਿੰਦਾ ਸੀ। ਜੇ ਸਾਡੇ ਤੇ ਹਮਲੇ ਬੰਦ ਨਾ ਕੀਤੇ ਅਸੀਂ ਗਿਣ ਕੇ ਆਪਣਾ ਬਦਲਾ ਲਵਾਂਗੇ। ਇਹ ਮੈਂ ਵਚਨ ਕਹਿ ਦਿੱਤੇ ਤੇ ਕਹਿੰਦੇ ਜੀ ਘਰ ਪ੍ਰਚਾਰ ਕੀਤਾ ਤੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕੁਚਲ ਦਿਆਂਗੇ, ਦੌੜ ਦਿਆਂਗੇ, ਮਾਰ ਦਿਆਂਗੇ, ਉਹਦੇ ਤੇ ਕੋਈ ਕਿਸ ਨਹੀਂ। ਸਾਡਾ ਆਸਰਾ ਗੁਰੂ ਗੋਬਿੰਦ ਸਿੰਘ ਤੇ ਹੈ। ਸਾਡੇ ਥਾਪੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੈ। ਸਾਡੀ ਆਸ ਉਹਦੇ ਤੇ ਟਿਕੀ ਹੈ। ਇੰਦਰਾ ਗਾਂਧੀ ਨੂੰ ਫੌਜਾਂ ਤੇ ਗਰੂਰ ਹੈ, ਸਾਨੂੰ ਗੁਰੂ ਗੋਬਿੰਦ ਸਿੰਘ ਦੇ ਥਾਪੜੇ ਤੇ ਗਰੂਰ ਹੈ। ਔਰ ਜਨਰਲ ਸੁਬੇਗ ਸਿੰਘ ਜੀ, ਮੈਂ ਤੁਹਾਨੂੰ ਗਰਦੇ ਤੋਂ ਬਚਨ ਕਹਿੰਦਾ ਹਾਂ, ਚਾਹੇ ਲੱਖਾਂ Aunt Maha. ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਖਾਲਸਾ ਫੌਜ ਫਰਿਜ਼ਨੋ ਦੀ ਧਰਤੀ ਤੋਂ ਉਸਤਾਦ ਭਾਈ ਸਾਹਿਬ ਭਾਈ ਬਲਜੀਤ ਸਿੰਘ ਜੀ। ਸੋ ਫਰਿਜ਼ਨੋ ਵਾਲੇ ਉਹਨਾਂ ਨੇ ਇਹ ਸਾਡੀਆਂ ਭੈਣਾਂ ਨੂੰ ਸੋ ਖਾਲਸਾ ਦੀ ਪੀ ਕੇ ਅੰਮ੍ਰਿਤ ਖੰਡੇ ਬਾਟੇ ਦਾ ਕੱਲਾ 1.25 ਲੱਖ ਹੋ ਜਾਏ, ਨਾ ਡਰਦਾ ਦੁਸ਼ਮਣ ਤੋਂ, ਨਾ ਫੋਕਾ ਰੋਬ ਜਮਾਏ। ਅਸੀਂ ਫੈਲੇ ਹੋਏ ਆ ਤੇਰੇ ਰਾਜ ਕੋਣੇ ਕੋਣੇ। ਧੰਨ ਮਾਤਾ ਸਾਹਿਬ ਕੌਰ ਦੇ ਧੀਆਂ ਪੁੱਤਰ ਖਤਮ ਕਦੇ ਨਾ ਹੋਣੇ। ਸ਼ੇਰਾਂ ਨਾਲ ਪੰਗਾ ਲੈ, ਖੱਟਿਆ ਨਹੀਂ ਕਿਸੇ ਨੇ ਫਾਇਦਾ। ਇੱਕ ਕਤਲ ਕਰਾਏ ਤੋਂ ਹੁੰਦੇ ਸਿੰਘ ਸੈਂਕੜੇ ਪੈਦਾ। ਡੁੱਲਾ ਖੂਨ ਸ਼ਹੀਦਾਂ ਦਾ ਧੋ ਦਊ ਸਿੰਘਾਂ ਧੋਣੇ। ਧੰਨ ਮਾਤਾ ਸਾਹਿਬ ਕੌਰ ਜੀ ਦੇ ਧੀਆਂ ਪੁੱਤਰ
ਖਤਮ ਕਦੇ ਨਾ ਹੋਣੇ। ਜੇ ਸਿੰਘ ਗੱਤਕਾ ਖੇਡ ਸਕਦੇ ਆ ਤੇ ਸਾਡੀਆਂ ਬੀਬੀਆਂ ਸਾਡੀਆਂ ਭੈਣਾਂ ਆ ਬੱਚੀਆਂ ਨੇ ਕਮਾਲ ਕਰਕੇ ਇੰਨਾ ਸੋਹਣਾ ਪਰਫਾਰਮੈਂਸ ਕੀਤੀ। ਗੁਰੂ ਸਾਹਿਬ ਤੁਹਾਨੂੰ ਸਦਾ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਇਹ ਮਾਤਾ ਭਾਗ ਕੌਰ ਜੀ ਦੀਆਂ ਵਾਰਸਾਂ, ਮਾਤਾ ਹਰਸ਼ਰਨ ਕੌਰ ਜੀ ਦੀਆਂ ਵਾਰਸਾਂ, ਇਹ ਖਾਲਸਾ ਜੀ, ਇਹ ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਨੂੰ ਸਦਾ ਹੀ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਗੁਰਸਿੱਖੀ ਜੀਵਨ ਨਾਮਦਾਨ, ਉੱਚੇ ਸੁੱਚੇ ਜੀਵਨ ਬਖਸ਼ਿਸ਼ ਕਰਨ। ਇਹਨਾਂ ਦੇ ਮਾਤਾ ਪਿਤਾ ਸੋ ਜਿੰਨੇ ਵੀ ਫਿਲਸਨੋਂ ਦੀ ਧਰਤੀ ਤੋਂ ਸੋ ਪਹੁੰਚੇ ਆ, ਅਸੀਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਭਾਈ ਰਾਜ ਸਿੰਘ ਜੀ ਉਹਨਾਂ ਦਾ ਵੀ ਨਾਲ ਧੰਨਵਾਦ, ਅਤੇ ਹੋਰ ਵੀ ਜਿੰਨੇ ਨਾਲ ਸਹਾਇਕ ਜਥੇਦਾਰ ਆ ਪਰਿਵਾਰ, ਸਾਰਿਆਂ ਦਾ ਧੰਨਵਾਦ। ਇੱਕ ਪਰਫਾਰਮੈਂਸ ਤੇ ਇੱਕ ਜਕਾਰਾ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਖਾਲਸਾ ਜੀ, ਰਿਵਰ ਸਾਈਡ ਦੀ ਧਰਤੀ ਤੇ ਜੇ ਤਾਂ ਆਪਾਂ ਇਹ ਲੈ ਕੇ ਆਉਣਾ ਆ ਕਿ ਇਹ ਸ਼ਹੀਦਾਂ ਦਾ 40 ਸਾਲਾ ਆ ਤੇ ਅਸੀਂ ਉਹਨਾਂ ਦੀਆਂ ਖੁਸ਼ੀਆਂ ਲੈਣ ਜਾਣਾ, ਡੁੱਲਾ ਖੂਨ ਸ਼ਹੀਦਾਂ ਦਾ ਧੋ ਦਊ ਸਿੰਘਾਂ ਧੋਣੇ, ਧੰਨ ਮਾਤਾ ਸਾਹਿਬ ਕੌਰ ਦੇ ਧੀਆਂ ਪੁੱਤਰ ਖਤਮ ਕਦੇ ਨਾ ਹੋਣੇ। ਸੋ ਬੇਨਤੀ ਆ ਕਰੋ ਜੀ। ਬਾਬਾ ਜੀ ਬਾਬਾ ਜੀ ਸੋ ਆ ਪਰਫਾਰਮੈਂਸ ਤੋਂ ਬਾਅਦ ਇਹ ਰਿਵਰ ਸਾਈਡ ਦੀ ਟੀਮ ਰਹਿ ਗਈ ਹੈ, ਮਿਸਲ ਰਿਵਰ ਸਾਈਡ, ਬੈਠੋ ਬੈਠੋ। ਸੋ ਉਹਨਾਂ ਤੋਂ ਬਾਅਦ ਚ ਓਪਨ ਜਿਹੜੀ ਪ੍ਰਦਰਸ਼ਨੀ ਆ ਕਰਨੀ ਆ, ਸੋ ਉਹਨਾਂ ਤੋਂ ਨਾਲ ਹੀ ਵਿੱਚ ਸਾਡੇ ਭਾਈ ਸਾਹਿਬ ਜੀ ਹੁਣੀ ਸਿਮਰਨ ਅਭਿਆਸ ਬਾਰੇ ਉਹਨਾਂ ਨੇ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣੀ ਆ। ਸੋ ਖਾਲਸਾ ਜੀ, ਪੁਰਾਣੇ ਬਜ਼ੁਰਗ ਮਾਤਾਵਾਂ ਬੈਠੀਆਂ ਕਿਸ ਤਰ੍ਹਾਂ ਦੁੱਧ ਰੜਕਦੇ ਸਨ ਪਾ ਕੇ ਮਧਾਣੀ ਦੇ ਵਿੱਚ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ। ਇਹ ਦੁੱਧ ਦੇ ਵਿੱਚੋਂ ਬਾਬਾ ਜੀ ਮੱਖਣ ਨਿਕਲਦਾ। ਕਈ ਕਹਿੰਦੇ ਦੁੱਧ 'ਚ ਮੱਖਣ ਹੈ ਨਹੀਂ, ਪਰ ਹੈਗਾ ਹੈ, ਪਰ ਮਿਹਨਤ ਕਰਨੀ ਪੈਂਦੀ ਆ। ਇਹ ਪੁਰਾਣੀਆਂ ਬੀਬੀਆਂ ਬੈਠੀਆਂ। ਹਾਂਜੀ, ਸੋ ਭਾਈ ਗੁਰਦੀਪ ਸਿੰਘ ਜੀ ਨਾਮ ਸਿਮਰਨ ਬਾਰੇ ਇਹ ਭਜੰਗਣਾ ਤੋਂ ਬਾਅਦ ਜਿੰਨਾ ਟਾਈਮ ਦੂਜੀ ਜਿਹੜੀ ਓਪਨ ਪਰਫਾਰਮੈਂਸ ਆ, ਉਹਨਾਂ ਨੂੰ ਬੇਨਤੀ ਆ ਜਿੰਨਾ ਟਾਈਮ ਆਪਣੇ ਸ਼ਾਸਤਰ ਸਜਾਉਣਗੇ ਉਹਨਾਂ ਟਾਈਮ ਭਾਈ ਸਾਹਿਬ ਜੀ ਹੁਣੀ ਨਾਮ ਸਿਮਰਨ ਬਾਰੇ ਵਿਚਾਰ ਦੀ ਸਾਂਝ ਪਾਉਣਗੇ। ਸੋ ਆਓ ਹੁਣ ਆਪਾਂ ਜੋ ਮਿਸਲ ਰਿਵਰ ਸਾਈਡ ਦੀਆਂ ਭਜੰਗਣਾ ਉਸਤਾਦ ਭਾਈ ਸਾਹਿਬ ਭਾਈ ਜਤਿੰਦਰ ਵੀਰ ਸਿੰਘ ਅਤੇ ਇਹਨਾਂ ਦੀ ਸਮੁੱਚੀ ਟੀਮ, ਜਿਨ੍ਹਾਂ ਨੇ ਬਹੁਤ ਸੋਹਣਾ ਆਰਗੇਨਾਈਜ਼ ਕਰਕੇ ਸਮੁੱਚੀ ਹੋਲੇ ਮਹੱਲੇ ਦੀ ਟੀਮ ਜਿਹੜੀ ਆ, ਸੋ ਆ ਧੰਨ ਮਾਤਾਵਾਂ ਜੋ ਸੋ ਆਪਣੇ ਫਲੋਰ ਦੀ ਸੇਵਾ ਜਿਹੜੀ ਆ ਕਰ ਰਹੀਆਂ ਆ। ਸੋ ਦਾਸ ਹਰੇਕ ਨੂੰ ਬੇਨਤੀ ਕਰੂਗਾ, ਜੋ ਮੈਂ ਵੀ ਪਾਣੀ ਦੀਆਂ ਬੋਤਲਾਂ ਪੀਤੀਆਂ ਉਹ ਜ਼ਿੰਮੇਵਾਰੀ ਦਾਸ ਦੀ ਆ, ਤੇ ਤੁਹਾਡੇ ਲਾਗੇ ਲਾਗੇ ਜੋ ਬੋਤਲਾਂ ਪਈਆਂ, ਸੋ ਆਪਾਂ ਬੇਨਤੀ ਆ ਕਿ ਆਪਾਂ ਆਲੇ ਦੁਆਲੇ ਇਹ ਸਾਰਾ ਕੁਝ ਜਿਹੜਾ ਆ ਸੋ ਚੁੱਕ ਕੇ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੈ। ਸੋ ਖਾਲਸਾ ਜੀ, ਗੁਰਦੁਆਰੇ ਸਾਹਿਬ ਸੋ ਲੰਗਰ ਦੀ ਸੇਵਾ, ਝਾੜੂ ਬਰਦਾਰ ਦੀ ਸੇਵਾ, ਜੋੜਿਆਂ ਦੀ ਸੇਵਾ। ਸੋ ਖਾਲਸਾ ਜੀ, ਆਪ ਜੀ ਨੂੰ ਪਤਾ ਕਿ ਕਿਸ ਤਰ੍ਹਾਂ ਨਵਾਬੀਆਂ ਜਿਹੜੀਆਂ ਉਹ ਘੋੜਿਆਂ ਦੀਆਂ ਤਵੇਲੇ ਦੇ ਵਿੱਚ ਸੇਵਾ ਕਰਦੇ, ਨਵਾਬ ਕਪੂਰ ਸਿੰਘ ਜੀ ਵਰਗਿਆਂ ਨੇ ਮਹਾਨ ਕੁਰਬਾਨੀਆਂ ਕੀਤੀਆਂ। ਸੋ ਖਾਲਸਾ ਜੀ, ਸੋ ਸੇਵਾ ਦੇ ਵਿੱਚੋਂ ਸੇਵਾ ਨੂੰ ਲੱਗਦਾ ਮੇਵਾ। ਸੋ ਗੁਰੂ ਸਾਹਿਬ ਕਿਰਪਾ ਕਰਨ। ਸੋ ਆਪ ਜੀ ਨੂੰ ਬੇਨਤੀ ਆ, ਸੋ ਇਸ ਵੇਲੇ ਮਿਸਲ ਰਿਵਰ ਸਾਈਡ ਦੀਆਂ ਭਜੰਗਣਾ, ਉਹਨਾਂ ਤੋਂ ਬਾਅਦ ਓਪਨ ਪਰਫਾਰਮੈਂਸ ਪ੍ਰਦਰਸ਼ਨੀ ਜਿਹੜੀ ਆ ਸੋ ਉਹ ਕਰਨੀ ਆ, ਤੇ ਬਾਅਦ ਵਿੱਚ ਸਿੰਘਾਂ ਦੀਆਂ ਟੀਮਾਂ ਜਿਹੜੀਆਂ ਆ ਉਹਨਾਂ ਨੇ ਪਰਫਾਰਮੈਂਸ ਜਿਹੜੀ ਆ ਉਹ ਸ਼ੁਰੂ ਕਰ ਦੇਣੀ ਆ। ਆਪਣੀ ਰਫ਼ਤਾਰ ਨਾਲ ਸਮਾਂ ਜਿਹੜਾ ਆ ਉਹ ਚੱਲ ਰਿਹਾ ਆ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਸੋ ਓਪਨ ਜਿਹੜੀਆਂ ਟੀਮਾਂ ਆ ਉਹਨਾਂ ਦੇ ਜਿਹੜੇ ਨਾਮ ਆ, ਆਰਡਰਸ ਜਿਹੜੇ ਆ ਉਹ ਵੀ ਆਪ ਜੀ ਦੇ ਨਾਲ ਸਾਂਝ ਪਾ ਦਿੱਤੀ ਜਾਵੇਗੀ। ਸੋ ਮਿਸ਼ਨ ਲਾਸ ਐਂਜਲਸ ਨੂੰ ਬੇਨਤੀ ਆ ਕਿ ਤੁਹਾਡੀ ਪਹਿਲੀ ਪਰਫਾਰਮੈਂਸ ਸੁਣੀ ਆ,
ਇਹਨਾਂ ਤੋਂ ਬਾਅਦ ਜਿਹੜੀ ਆਪਣੇ ਓਪਨ ਪਰਫਾਰਮੈਂਸ ਆ ਜੋ ਪ੍ਰਦਰਸ਼ਨੀ ਦੇ ਵਿੱਚ ਜਿਹੜਿਆਂ ਨੇ ਕੰਪੀਟੀਸ਼ਨ 'ਚ ਭਾਗ ਨਹੀਂ ਲੈਣਾ ਤੇ ਉਹਨਾਂ ਤੋਂ ਬਾਅਦ ਸੋ ਮਿਸਟਰ ਲਾਸ ਐਂਜਲਸ ਨੂੰ ਬੇਨਤੀ ਆ ਤੁਸੀਂ ਤਿਆਰੀ ਰੱਖਣੀ। ਮਿਸਟਰ ਲਾਸ ਐਂਜਲਸ ਨੂੰ ਬੇਨਤੀ ਆ ਕਿ ਤੁਸੀਂ ਤਿਆਰੀ ਰੱਖਣੀ ਆ। ਭਾਈ ਦਮਨਜੀਤ ਸਿੰਘ, ਭਾਈ ਹਰਪ੍ਰੀਤ ਸਿੰਘ ਤੇ ਭਾਈ ਜਸਦੇਵ ਸਿੰਘ ਜੀ ਟੋਰਾਂਟੋ, ਉਹਨਾਂ ਦਾ ਧੰਨਵਾਦ ਜੋ ਬੀਬੀਆਂ ਦੀ ਸੋ ਇਸ ਕੈਟਾਗਰੀ ਦੇ ਵਿੱਚ ਜਜਿੰਗ ਦੀ ਸੇਵਾ ਕਰ ਰਹੇ ਨੇ। ਸੋ ਸਾਰੇ ਮੀਡੀਆ ਵਾਲਿਆਂ ਦਾ ਵੀ ਧੰਨਵਾਦ। ਇਸੇ ਤਰ੍ਹਾਂ ਚੜ੍ਹਦੀ ਕਲਾ ਟਾਈਮਸ ਟੀਵੀ ਜਿਹੜੇ ਆ ਸੋ ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਸੋ ਮਹਾਰਾਜ ਨੇ ਕਿਰਪਾ ਕੀਤੀ ਆ, ਸਾਡੇ ਵੀਰ ਜੋਗਿੰਦਰ ਸਿੰਘ ਜੇਸਨ ਹੋਣੀ, ਰਮਨ ਸਿੰਘ ਹੋਣੀ ਤੇ ਸਾਹਿਲ ਸਿੰਘ ਹੋਣੀ ਉਹ ਪਹੁੰਚੇ ਆ। ਇਸੇ ਤਰ੍ਹਾਂ ਸਿੱਖ ਰੂਟਸ ਵਾਲੇ ਸਾਡੇ ਭਾਜੀ ਅਮਨ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ। ਪੰਜਾਬੀ ਰੇਡੀਓ USA ਵਾਲੇ ਵੀ ਕਵਰ ਕਰਕੇ ਗਏ ਆ, ਉਹਨਾਂ ਦਾ ਵੀ ਧੰਨਵਾਦ। ਹੋਰ ਵੀ ਜਿੰਨੇ ਵੀ ਸਾਡੇ ਭੈਣ ਭਰਾ ਸੋ ਕਵਰੇਜ ਕਰ ਰਹੇ ਨੇ। ਸੋ ਹੋਲਾ ਮਹੱਲਾ ਰਿਵਰ ਸਾਈਡ ਦਾ ਜੋ ਅਫੀਸ਼ੀਅਲ ਪੇਜ ਆ ਸੋ ਉਹਨੂੰ ਤੁਸੀਂ ਸਬਸਕ੍ਰਾਈਬ ਕਰੋ। ਜੋ ਦੂਰ ਬੈਠੇ ਆ ਪਰਿਵਾਰ ਉਹਨਾਂ ਨੂੰ ਜ਼ਰੂਰ ਜਿਹੜੇ ਆ ਉਹ ਲਿੰਕ ਘੱਲ ਕੇ ਤੇ ਇਹ ਪ੍ਰੋਗਰਾਮ ਜਿਹੜਾ ਆ ਉਹ ਲਾਈਵ ਲਿਖ ਸਕਣ। ਸੋ ਭਾਜੀ ਸਾਹਿਲ ਆਪਣੇ ਜੋ ਸਾਡੇ ਵਿਸ਼ਾਲ ਭਾਜੀ ਆ ਮਿਊਜ਼ਿਕ ਵਾਲੇ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਸੋ ਟੀਮ ਜਦੋਂ ਤਿਆਰ ਹੋ ਗਈ ਭਾਈ ਦੱਸ ਦਿਓ। ਭਾਈ ਭੁਪਿੰਦਰ ਸਿੰਘ ਜੀ ਬੇਦੀ ਹੋਣੀ, ਜਿੰਨੇ ਵੀ ਨਾਲ ਆ ਸਾਰੇ ਸਿੰਘ ਆ, ਭਾਈ ਸਰਬਜੀਤ ਸਿੰਘ ਹੋਣੀ, ਹਾਂਜੀ ਅਨੰਦੀਪ ਸਿੰਘ, ਰਮਨਦੀਪ, ਕਰਨਦੀਪ ਸਿੰਘ, ਹਾਂਜੀ ਹਾਂਜੀ ਕਰਨਦੀਪ ਸਿੰਘ ਜੀ, ਕਰਨਦੀਪ ਸਿੰਘ ਜੀ ਬਾਬਾ ਜੀ। ਸੋ ਬਾਬਾ ਕਰਨਦੀਪ ਸਿੰਘ ਜੀ ਦਾ ਧੰਨਵਾਦ, ਸਾਰਿਆਂ ਦਾ ਧੰਨਵਾਦ। ਮਹਾਰਾਜ ਕਿਰਪਾ ਕਰੇ। ਸੋ ਬਾਬਾ ਜੀ ਤੁਸੀਂ ਇਸ਼ਾਰਾ ਕਰਦੇ ਹੋ ਉਦੋਂ ਹੀ ਆਪਾਂ ਜਕਾਰਾ ਛੱਡ ਕੇ ਤੇ ਜਿਹੜੀ ਤੁਹਾਡੀ ਪਰਫਾਰਮੈਂਸ ਆ ਗੁਰੂ ਘਰ ਦੇ ਵਜ਼ੀਰ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ, ਬੜਾ ਲੰਬਾ ਸਮਾਂ ਇਸ ਗੁਰੂ ਘਰ ਇਹਨਾਂ ਨੇ ਸੋ ਖਾਲਸਾ ਜੀ ਜੋ ਕੀਰਤਨ ਦੀ ਸੇਵਾ ਜਿਹੜੀ ਆ ਉਹ ਮਹਾਰਾਜ ਜੀ ਸਾਹਿਬ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਤਰਸ ਕਰਕੇ ਆਪ ਹੀ ਸੋ ਇਹਨਾਂ ਨੇ ਸਤਿਕਾਰਯੋਗ ਭਾਈ ਪਰਮਿੰਦਰ ਸਿੰਘ ਜੀ ਜੋ ਗੁਰੂ ਘਰ ਦੇ ਕੀਰਤਨੀਏ, ਸਤਿਕਾਰਯੋਗ ਭਾਈ ਸਾਹਿਬ ਭਾਈ ਹਰਚਰਨ ਸਿੰਘ ਜੀ ਖਾਲਸਾ ਜੀ ਦੇ ਭਰਾਤਾ ਜੀ, ਉਹਨਾਂ ਦੇ ਨਾਲ ਇਹਨਾਂ ਨੇ ਸੇਵਾ ਗੁਰੂ ਸਾਹਿਬ ਨੇ ਬੜੀ ਤਰਸ ਕਰਕੇ ਲਈ ਆ। ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਭਾਈ ਸਾਹਿਬ ਜੀ ਦੱਸ ਰਹੇ ਨੇ ਕਿ ਉਹਨਾਂ ਦੀ ਭਚੰਗਣ ਪ੍ਰਭ ਨੂਰ ਕੌਰ ਜੀ ਸੋ ਗੁਰੂ ਘਰ ਦੇ ਵਜ਼ੀਰ ਜਿਹੜੇ ਆ ਉਹਨਾਂ ਦੀ ਭਚੰਗਣ ਪ੍ਰਭ ਨੂਰ ਕੌਰ ਜੀ। ਸੋ ਭਚੰਗਣਾ ਨੂੰ ਬੇਨਤੀ ਆ ਜਿਨ੍ਹਾਂ ਦੇ ਪੈਰ ਆਪ ਜੀ ਬਾਅਦ ਵਿੱਚ ਜੋੜੇ ਪਾ ਸਕਦੇ ਆ, ਜਿਨ੍ਹਾਂ ਨੇ ਸੋ ਆਪ ਜੀ ਨੇ ਜੇ ਬਾਅਦ ਜੋੜੇ ਪਾਉਣੇ ਆ ਤੇ ਜੋੜੇ ਤੁਸੀਂ ਪਾ ਸਕਦੇ ਆ। ਸੋ ਲੋਕਾਂ ਨੇ ਨਿਆਣੇ ਨੇ ਇਦਾਂ ਪਾਉਣ ਲੱਗ ਪਏ ਹੁਣ ਮੇਰੇ ਯਾਰ ਕੋਈ ਕਾਰ ਦਾ ਇੱਕ ਮੈਂ ਲਈ ਆ 15 ਸਾਲ ਦੇ ਜਿਹੜੇ ਨੇ ਤਾਂ ਮੈਂ ਵੀਡੀਓ ਉੱਤੇ ਦੇਖਿਆ ਹੁਣ ਮੈਂ ਸੋਚ ਰਿਹਾ ਬੰਦਾ ਪਿੱਛੇ ਵਾਲੇ ਸਾਰੇ ਸਾਥੀ ਇਸ ਰਾਜਾ ਦੀ ਮੌਤ ਹੋ
सवा लाख से एक लड़ाऊं सिंह मुगल कराऊं झूलन ने जे हंसी साजे द्वार द्वार पर नौबत बाजे सवा लाख जब तुखे पजीता तब खालसा उन्हें अंत लो जीता ਹਰਮੰਦਰ ਸਾਹਿਬ ਦੀ ਪਵਿੱਤਰ ਇਮਾਰਤ ਨਿੱਕੀਆਂ ਨਿੱਕੀਆਂ ਏਕਾਂ ਦੀ
ਧਾਰੀਆਂ ਨੇ ਆਪਣਾ ਕਟਾਉਣਾ ਹੈ। ਜੇ ਦੁਨੀਆ ਮਾਵਾਂ ਨੇ ਆਪਣੇ ਪੁੱਤਰਾਂ ਦੀਆਂ ਲਾਸ਼ਾਂ ਨੂੰ ਪੰਜਾਬ ਦੀ ਧਰਤੀ ਤੇ ਆਪਣੀਆਂ ਝੋਲੀਆਂ ਚ ਪਵਾਉਣਾ ਹੈ ਤੇ ਫਿਰ ਪੰਜਾਬ ਦੀ ਧਰਤੀ ਤੇ ਰਾਜ ਕਿਸੇ ਖੱਦਰਧਾਰੀ ਦਾ ਨਹੀਂ ਹੋ ਸਕਦਾ, ਕਿਸੇ ਨਿੱਜਰਧਾਰੀ ਦਾ ਨਹੀਂ ਹੋ ਸਕਦਾ। ਇਹ ਪੰਜਾਬ ਤੇ ਰਾਜ ਹੋਏਗਾ ਅੰਮ੍ਰਿਤਧਾਰੀਆਂ ਦਾ। ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਬਾਰੇ ਜਦੋਂ ਜਨਰਲ ਸ਼ਵੇਕ ਸਿੰਘ ਜੀ ਨੂੰ ਪੁੱਛਿਆ ਗਿਆ ਕਿ ਜਨਰਲ ਸਾਹਿਬ ਜਿਹੜੀ ਟ੍ਰੇਨਿੰਗ ਤੁਸੀਂ ਲਈ ਹੈ ਉਹੀ ਟ੍ਰੇਨਿੰਗ ਲੈਣ ਵਾਲੇ 100 ਜਰਨੈਲਾਂ ਦਾ ਘੇਰਾ ਪੈਣ ਵਾਲਾ ਤੇ ਲੱਖਾਂ ਦੀ ਫੌਜ ਜਿਹੜੀ ਤੁਹਾਨੂੰ ਘੇਰਨ ਲੱਗੀ ਹੈ, ਤੁਸੀਂ 200-250 ਸਿੰਘ ਕਿਹਦੇ ਆਸਰੇ ਬੈਠੇ ਹੋ? ਕਹਿੰਦੇ ਉਹਨਾਂ ਨੇ ਟ੍ਰੇਨਿੰਗ ਵੀ ਉੱਥੇ ਲਈ ਜਿੱਥੇ ਮੈਂ ਲਈ ਹੈ, ਉਹਨਾਂ ਨੇ ਸ਼ਸਤਰ ਵੀ ਉੱਧਰ ਚਲਾਉਣੇ ਸਿੱਖੇ ਹੈ ਜਿੱਥੇ ਮੈਂ ਸਿੱਖਿਆ। ਪਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਬਰਕਤਾਂ ਤੇ ਬਖਸ਼ਿਸ਼ਾਂ ਦੇ ਰੂਪ ਦੇ ਵਿੱਚ ਸਾਡੇ ਕੋਲ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਹਨ, ਜਿਹੜੇ ਇਹਨਾਂ ਵਿੱਚੋਂ 100 ਜਰਨੈਲਾਂ ਚੋਂ ਇੱਕ ਕਾਦਾ ਨਹੀਂ ਹੁੰਦਾ। मैंने देखे गुरु गोबिंद नबियों के नबी और परियों के नबी थे। रंग के जलैये मारे थे के जलैये बहुत, रंग के जाजी को बचाते फकीरे, मुक्ति के दाने को ज्ञानी सब झूठ के, को बचाते हाथ खरीदे, गुरु के रामा और भक्तों के भक्ति थे, आपने के द्वार मोहम्मद के खरीदे, पूरा मुसलमान आदमी और पहले पूर्व के बुलाते गली थे। अरे नारे
खालसा वाहिगुरु जी की फतेह। कहबे को शोभा नहीं देखा ही परवान। सो खालसा दी मिसल रिवर साइड भचंगना दी टीम उस्ताद भाई साहब भाई जतिंदर वीर सिंह ਅਤੇ ਨਾਲ ਦੇ ਜਿੰਨੇ ਵੀ ਸਿੰਘ ਮਨਮੀਤ ਸਿੰਘ ਜੀ ਹੋਣੀ ਜਿੰਨੇ ਵੀ ਨਾਲ ਦੇ ਸਿੰਘ ਸੋ ਕਰਨਦੀਪ ਸਿੰਘ ਜੀ ਹੋਣੀ ਸਰਬਜੀਤ ਸਿੰਘ ਜੀ ਹੋਣੀ ਭਾਈ ਸਾਹਿਬ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਕੇ ਸੋ ਜੋ ਕੀਰਤਨੀਏ ਸਿੰਘ ਆ ਸੋ ਉਹਨਾਂ ਦੇ ਬੱਚੇ ਵੀ ਇਹ ਟੀਮ ਦੇ ਵਿੱਚ ਪਰਫਾਰਮੈਂਸ ਕਰਕੇ ਗਏ ਆ ਸੋ ਉਹਨਾਂ ਨੂੰ ਵੀ ਦਾਸ ਮਾਰੇ ਕਿਰਪਾ ਕਰਕੇ ਇਸੇ ਤਰ੍ਹਾਂ ਹੀ ਸੋ ਰੰਗ ਲਾਗਤ ਹੈ। ਬੜਾ ਮਨ ਨੂੰ ਖੁਸ਼ੀ ਹੁੰਦੀ ਹੈ ਸੋ ਸਾਰੀ ਟੀਮ ਨੂੰ ਸੋ ਸਾਰੀ ਟੀਮ ਦੀ ਬਹੁਤ ਵਧੀਆ ਪਰਫਾਰਮੈਂਸ ਆ ਸੋ ਪਰ ਸਾਧ ਸੰਗਤ ਜੀ ਜਦੋਂ ਇਦਾਂ ਦੀ ਆਪਾਂ ਪਰਫਾਰਮੈਂਸ ਕਰਦੇ ਆ ਸੋ ਕਈ ਵਾਰ ਸੋ ਆਪ ਜੀ ਨੂੰ ਪਤਾ ਹੈ ਜਿੱਥੇ ਗੱਲ ਜਿਹੜੀ ਆ ਸੋ ਤਾਰੀਫ ਜਿਹੜੀ ਆ ਉਹ ਗੁਰੂ ਸਾਹਿਬ ਸੱਚੇ ਪਾਤਸ਼ਾਹ ਆਪਾਂ ਇਹੀ ਸੋਚ ਕੇ ਚੱਲਣਾ ਕਿ ਸ਼ਹੀਦਾਂ ਦੀ ਇਹ ਜਿਹੜਾ ਅੱਜ 40 ਸਾਲਾ ਆ ਉਹ ਇੱਥੇ ਖਾਲਿਸਤਾਨ ਲਾਲਨਾਮਾ ਦਿਵਸ ਆ ਉਹਨੂੰ ਆਪਾਂ ਸਮਰਪਿਤ ਆ। ਆਓ ਉਸਤਾਦ ਭਾਈ ਜਤਿੰਦਰ ਵੀਰ ਸਿੰਘ ਭਾਈ ਕਰਨਦੀਪ ਸਿੰਘ ਉਹਨਾਂ ਨੂੰ ਬੇਨਤੀ ਕਰ ਰਹੇ ਨਾਲ ਕਿ ਜੋ ਸੋ ਫੁੱਲ ਗੁਰਜ ਆ ਉਹ ਜਿਹੜੀ ਸ਼ਸਤਰ ਆ ਉਹ ਭੇਟਾ ਕੀਤੀ ਜਾ ਰਹੀ ਆ। ਸੋ ਟੀਮ ਦੀ ਪਰਫਾਰਮੈਂਸ ਤੇ ਇੱਕ ਜਕਾਰਾ ਬੋਲੇ ਸੋ ਨਿਹਾ। ਸੋ ਬਹੁਤ ਬਹੁਤ ਧੰਨਵਾਦ। ਨਾਲ ਬੈਠੋ ਤੁਸੀਂ ਨਾਲ ਆ ਜਾਓ ਇੱਥੇ ਨਾਲ ਆ ਜਾਓ ਇੱਧਰ ਨਾਲ ਬਾਬਾ ਇੱਧਰ ਆ ਜਾਓ ਇੱਧਰ ਇੱਥੇ ਬੈਠੇ ਸਤਿਕਾਰਯੋਗ ਕਾ ਲਿਆ ਸੋ ਆਪਣੇ ਸੋ ਹੁਣ ਓਪਨ ਪਰਫਾਰਮੈਂਸ ਬਾਬਾ ਜੀ ਨਾਲ ਉਹਨਾਂ ਨੇ ਸਿਮਰਨ ਦੀ ਗੱਲ ਕਰਨੀ ਹੈ ਨਾਲ ਹੀ ਆਪਾਂ ਸ਼ੁਰੂ ਕਰ ਦੇਣੀ ਆ। ਸ਼ਾਸਤਰ ਸਜਾਏ ਜਾ ਰਹੇ ਆ ਸੋ ਹੁਣ ਇਹ ਟੀਮ ਦੀ ਓਪਨ ਪਰਫਾਰਮੈਂਸ ਸੁਣੀ ਆ ਸੋ ਮੈਂ ਬੇਨਤੀ ਕਰਾਂਗਾ ਸੋ ਭਾਈ ਗੁਰਦੀਪ ਸਿੰਘ ਜੀ ਸੋ ਉਹਨਾਂ ਨੂੰ ਬੇਨਤੀ ਆ ਇੱਕ ਸਾਧ ਸੰਗਤ ਦੀ ਮਰਸੀਡੀ ਰੰਗ ਦੀ ਗੱਡੀ ਆ ਮਰਸੀਡੀ ਗੱਡੀ ਆ ਸਿਲਵਰ ਜਿਹੀ ਆ ਤੇ ਗੱਡੀ ਜਿਹੜੀ ਆ ਇਹਦੇ ਮਗਰ ਸਿਟੀ ਫਾਈਨ ਕਾਰਸ.com ਇਹਨਾਂ ਦੀ ਜਿਹੜੀ ਆਪਣੀ ਲਾਇਸੈਂਸ ਪਲੇਟ ਆ ਤੇ ਲਾਇਸੈਂਸ ਪਲੇਟ ਨੰਬਰ ਹੈਗਾ ਨੰਬਰ 8XER454 ਲਾਇਸੈਂਸ ਨੰਬਰ ਕੇ ਬਿਰਲਿਆਂ ਨੂੰ ਚੇਤਾ ਹੁੰਦਾ ਆ ਤੇ ਬੇਨਤੀ ਆ ਮਰਸੀਡੀ ਗੱਡੀ ਤਾਂ ਹਰੇਕ ਨੂੰ ਚੇਤਾ ਆ ਵੀ ਮੇਰੀ ਮਰਸੀਡੀ ਗੱਡੀ ਆ ਕਿ ਕਿਹੜੀ ਗੱਡੀ ਆ। ਸੋ ਇੱਧਰ ਸੋ ਹੁਣ ਮੈਂ ਬੇਨਤੀ ਕਰਾਂਗਾ ਭਾਈ ਸਾਹਿਬ ਜੀ ਨੂੰ ਕਿ ਉਹ 10 ਮਿੰਟ ਦੇ ਵਿੱਚ ਆਪਾਂ ਨਾਲ ਟੀਮ ਨੇ ਜਦੋਂ ਸ਼ੁਰੂ ਕਰ ਦੇਣੀ ਪਰਫਾਰਮੈਂਸ ਆਓ ਭਾਈ ਸਾਹਿਬ ਜੀ ਦੇ ਵਿਚਾਰ ਸੁਣੀਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਗੁਰੂ ਜੀ ਸਾਜੀ ਨਵਾਜੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੇ ਗੁਰਮੁਖਾਂ ਦੇ ਚਰਨਾਂ 'ਚ ਬੇਨਤੀ ਹੈ ਜਿਹੜਾ ਧਿਆਨ ਨਾਲ ਸਾਰੇ ਇੱਧਰ ਧਿਆਨ ਦਿਓ ਜੀ। ਆਪਾਂ ਉਸ ਵਾਹਿਗੁਰੂ ਅਕਾਲ ਪੁਰਖ ਜੀ ਨਾਲ ਪਿਆਰ ਪਾਉਣਾ ਹੈ ਜੋ ਆਪਾਂ ਸਾਰਿਆਂ ਨੂੰ ਇਹ ਸ਼ਕਤੀ ਬਖਸ਼ਦੇ ਹਨ। ਦਸਮ ਪਾਤਸ਼ਾਹ ਜੀ ਵੇਲੇ ਜਿੰਨੇ ਵੀ ਗੁਰਮੁਖ ਨਾਲ ਰਹਿੰਦੇ ਸਨ ਉਹ ਸਾਰੇ ਜਪਦੇ ਹੁੰਦੇ ਸਨ। ਗੁਰਮੰਤਰ ਜਾਪ ਕਰਕੇ ਮਨ ਇੰਨਾ ਇਕਾਗਰ ਹੋ ਜਾਂਦਾ ਸੀ ਕਿ ਕਿਸੇ ਦੇ ਪਿੱਛੇ ਕੋਈ ਖਲੋਤਾ ਵੀ ਹੋਵੇ ਨਾ ਉਹਨੂੰ ਪਤਾ ਹੁੰਦਾ ਸੀ ਕਿ ਮੇਰੇ ਪਿੱਛੇ ਵੀ ਖਲੋਤਾ ਕੋਈ ਵਾਰ ਕਰਨ ਵਾਸਤੇ। ਉਹ ਧਿਆਨ ਦੀ ਅਵਸਥਾ ਕਿਵੇਂ ਬਣਦੀ ਹੈ ਜਿਉਂ-ਜਿਉਂ ਆਪਾਂ ਗੁਰ ਕਾ ਮੰਤਰ ਦ੍ਰਿੜ ਕਰਦੇ ਹਾਂ। ਗੁਰਬਾਣੀ 'ਚ ਗੁਰੂ ਸਾਹਿਬ ਫਰਮਾਉਂਦੇ ਹਨ ਗੁਰ ਕਾ ਸ਼ਬਦ ਰਖਵਾਰੇ ਚੌਂਕੀ ਚੌਗਿਰਦ ਹਮਾਰੇ ਰਾਮ ਨਾਮ ਮਨ ਲਾਗਾ ਜਮ ਰਜਾਏ ਕਰ ਭਾਗਾ। ਉਹ ਐਸੀ ਅਵਸਥਾ ਬਣ ਜਾਂਦੀ ਜਪ ਕੇ ਕਿ ਮਨ ਸਰੀਰ ਦੇ ਆਲੇ ਦੁਆਲੇ ਜਿਹੜਾ ਵੀ ਉਸ ਚੱਕਰ ਵਿੱਚ ਆ ਜਾਵੇ ਉਹਨੂੰ ਸਮਝ ਆ ਜਾਂਦੀ ਸੀ ਕਿ ਮੈਨੂੰ ਕਿੱਧਰੋਂ ਵਾਰ ਹੋਣ ਵਾਲਾ। ਉਹ ਫਿਰ ਸਾਂਭ ਲੈਂਦੇ ਹੁੰਦੇ ਸੀ ਪਿੱਛੋਂ ਵੀ ਆਵੇ ਤਾਂ ਵੀ ਸਾਂਭ ਲੈਣਾ। ਉਹ ਅਵਸਥਾ ਤਾਂ ਹੀ ਬਣਦੀ ਹੈ ਜੇ ਆਪਾਂ ਗੁਰਮੰਤਰ ਅਭਿਆਸ ਕਰੀਏ ਤੇ ਪਰਮਾਤਮਾ ਨਾਲ ਅੰਦਰ ਚਿੱਤ ਲਾਉਣਾ ਵੀ ਸਿੱਖ ਲਵੀਏ। ਉਹ ਕਿਵੇਂ ਲੱਗਦਾ ਹੈ ਅੰਦਰ ਜਿਉਂ-ਜਿਉਂ ਆਪਾਂ ਗੁਰਮੰਤਰ ਅਭਿਆਸ ਕਰਦੇ ਕੰਨਾਂ ਨਾਲ ਸੁਣਦੇ
ਸਵਾਸ ਗਿਆਸ ਕਰਦੇ ਤੇ ਅੰਦਰ ਆਪੇ ਚਿੱਤ ਲੱਗ ਜਾਂਦਾ। ਉਸ ਆਵਾਜ਼ ਨੂੰ ਸੁਣਦਿਆਂ ਹੋਇਆਂ, ਗੁਰਮੰਤਰ ਦੀ ਆਵਾਜ਼ ਨੂੰ ਸੁਣਦਿਆਂ ਹੋਇਆਂ, ਉਹ ਸਵਾਸ ਗਿਰਾਸ ਜਪਦੇ ਆਉਂਦੇ ਸਵਾਸ ਨਾਲ ਵਾਹ ਜਾਂਦੇ ਨਾ ਗੁਰੂ, ਤੇ ਕੰਨਾਂ ਨਾਲ ਸੁਣਦੇ ਆ ਤੇ ਅੱਖਾਂ ਬੰਦ ਕਰ ਲੈਂਦੇ ਆ ਤੇ ਅੰਦਰ ਪਰਮਾਤਮਾ ਨਾਲ ਫਿਰ ਚਿੱਤ ਲੱਗ ਜਾਂਦਾ। ਕਿਸ ਦਾ? ਮਨ ਦਾ, ਜੋ ਇਹਨਾਂ ਅੱਖਾਂ ਵਿੱਚ ਬੈਠਦਾ ਹੈ, ਜੋ ਆਪਾਂ ਨੂੰ ਗੁਰੂ ਸਾਹਿਬ ਸਮਝਾਉਂਦੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਉਹ ਅੰਦਰ ਜਦੋਂ ਮਨ ਚਿੱਤ ਲੱਗਦਾ ਹੈ ਤਾਂ ਪਰਮਾਤਮਾ ਉੱਥੋਂ ਆਪਣੇ ਬੱਚਿਆਂ ਨੂੰ ਸਾਰੇ ਗੁਣ ਦੇ ਦਿੰਦੇ ਹਨ। ਇਹ ਜੋ ਸ਼ਾਸਤਰ ਵਿਦਿਆ ਵੀ ਹੈ, ਇਹੋ ਗਿਆਨ ਵੀ ਪਰਮਾਤਮਾ ਆਪਣੀ ਕਿਰਪਾ ਨਾਲ ਆਪਣੇ ਬੱਚਿਆਂ ਨੂੰ ਆਪ ਹੀ ਸਿਖਾ ਦਿੰਦੇ, ਜਿਉਂ-ਜਿਉਂ ਅੰਦਰ ਚਿੱਤ ਲੱਗਦਾ। ਗੁਰੂ ਸਾਹਿਬ ਸਮਝਾਉਂਦੇ, ਸਰਬ ਗੁਣਾ ਗੁਣ ਉਤਮੋ, ਭਰਤਾ ਦੂਰ ਨਾ ਭਿਖਰੀ। ਉਹ ਜਦੋਂ ਅੰਦਰ ਚਿੱਤ ਲੱਗਦਾ ਹੈ, ਜਿਸ ਨੂੰ ਗੁਰੂ ਸਾਹਿਬ ਕਹਿੰਦੇ ਧੁਨ ਮਹਿ ਧਿਆਨ, ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ, ਕਿ ਉਹ ਪਰਮਾਤਮਾ ਅਕਥ ਹੈ। ਆਪ ਜੀ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਉਹਦਾ ਰੰਗ ਰੂਪ ਰੇਖ ਭੇਖ ਨਹੀਂ। ਸਾਰਿਆਂ ਨੂੰ ਪਤਾ, ਪੜ੍ਹਦੇ ਹਾਂ ਆਪਾਂ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਵੇ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਤੁਸੀਂ ਇਹ ਆਕਾਸ਼ ਜੋ ਦੇਖ ਰਹੇ ਹੋ, ਜੋ ਧਰਤੀ ਦੇ ਪੁੜ ਤੋਂ ਸ਼ੁਰੂ ਹੁੰਦਾ ਹੈ, ਇਹੋ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਜੀ ਨਾਲ ਚਿੱਤ ਲਾਉਣ ਨਾਲ ਸ਼ਕਤੀ ਅੰਦਰ ਆਉਂਦੀ ਹੈ। ਉਹ ਜਿੰਨਾ ਤੱਕ ਗੁਰਮੰਤਰ ਜਪਦੇ ਨਹੀਂ ਆਪਾਂ, ਪਰਮਾਤਮਾ ਦੇ ਸਨਮੁਖ ਨਹੀਂ ਹੁੰਦੇ। ਜੋ ਆਪਾਂ ਪੜ੍ਹਦੇ ਹਾਂ, ਧਾਵਤ ਥੰਮਿਆ ਸਤਿਗੁਰ ਮਿਲੀਏ, ਦਸਵਾਂ ਦਵਾਰ ਪਾਇਆ, ਤਿੱਥੇ ਅੰਮ੍ਰਿਤ ਭੋਜਨ ਸਹਿ ਧੁਨ ਉਪਜੇ, ਜਿਤ ਸ਼ਬਦ ਜਗਤ ਥੰਮ ਰਹਾਇਆ। ਇਹੋ ਅਭਿਆਸ ਗੁਰੂ ਸਾਹਿਬਾਂ ਸਾਰਿਆਂ ਗੁਰਮੁਖਾਂ ਨੂੰ ਕਰਾਉਂਦੇ ਹੁੰਦੇ ਸੀ। ਉਹ ਐਸਾ ਦੇਹ ਨੂੰ ਛੱਡ ਕੇ ਵੀ ਜੰਗ ਦੇ ਮੈਦਾਨ ਵਿੱਚ ਲੜ ਲੈਂਦੇ ਸੀ। ਉਹ ਜੋ ਸੂਖਮ ਹੈ ਅੰਦਰ, ਜੋ ਆਪਾਂ ਪੜ੍ਹਦੇ, ਸੂਖਮ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ। ਜੋ ਇਹ ਕਾਇਆ ਦੇ ਉੱਤੇ, ਕਾਇਆ ਦਾ ਆਕਾਰ ਉਸ ਨਾਮ ਦੇ ਉੱਤੇ, ਸੂਖਮ ਦੇ ਉੱਤੇ ਹੈ, ਜਿਸ ਨਾਲ ਬਾਬਾ ਦੀਪ ਸਿੰਘ ਜੀ ਮਹਾਰਾਜ ਮੁਗਲਾਂ ਦੀ ਫੌਜ ਨੂੰ ਭਜਾ ਦਿੱਤਾ ਸੀ। ਉਹ ਡਰ ਨਾਲ ਹੀ ਭੱਜ ਗਏ ਸਨ ਕਿ ਉਹਨਾਂ ਦਾ ਅਕਾਲ ਪੁਰਖ ਵਾਹਿਗੁਰੂ ਜੀ ਨਾਲ ਇੰਨਾ ਪਿਆਰ ਸੀ। ਤੁਹਾਡਾ ਵੀ ਤੁਸੀਂ ਵੀ ਬਣਾ ਸਕਦੇ, ਤੁਹਾਡੇ ਸਾਰਿਆਂ ਦੇ ਸੰਗ ਹੈ ਪਰਮਾਤਮਾ, ਜੋ ਸਾਹ ਦੇ ਕੇ ਆਪਾਂ ਨੂੰ ਨਾਲ ਜਿੰਦਾ ਰੱਖ ਦੇ। ਸਭ ਸੇ ਨੋ ਕਿਰਪਾਲ ਸੰਭਾਲੇ ਸਾਹੇ ਸਾਹ, ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਉਸ ਵਾਹਿਗੁਰੂ ਜੀ ਨਾਲ ਜਿਹੜਾ ਹਰ ਵੇਲੇ ਸੰਗ ਹੈ, ਸਾਹਮਣੇ ਹੈ, ਇਹਦੇ ਨਾਲ ਪਿਆਰ ਪਾਉਣਾ। ਤੇ ਉਹ ਅਵਸਥਾ ਉਦੋਂ ਬਣਦੀ ਹੈ ਜਦੋਂ ਆਪਾਂ ਗੁਰੂ ਕੇ ਮੰਤਰ ਨਾਲ ਮਨ ਨੂੰ ਥੰਮ ਦਿੰਨੇ ਆ। ਜਿਉਂ ਮੰਦਰ ਕੋ ਥਾਮੇ ਥੰਮਣ, ਤਿਉਂ ਗੁਰ ਕਾ ਸ਼ਬਦ ਮਨੇ ਅਸਥੰਮਨ। ਆਓ ਥੋੜਾ ਰਲ ਕੇ ਆਪਾਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਗੁਰਮੰਤਰ ਜਾਪ ਕਰਨਾ ਅੱਖਾਂ ਬੰਦ ਕਰਕੇ। ਆਓ ਗੁਰੂ ਸ਼੍ਰੀ ਜੀ ਵਾਹ ਗੁਰੂ, ਵਾਹ ਗੁਰੂ, ਵਾਹ ਗੁਰੂ। ਸਾਰੇ ਜਪੋ ਜੀ, ਵਾਹ ਗੁਰੂ, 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 ਵਾਹ
ਗੁਰੂ ਵਾਹ ਗੁਰੂ ਅੱਖਾਂ ਬੰਦ ਕਰਕੇ ਜੀ ਸਾਰੇ ਜਪੋ ਜੀ ਵਾਹ ਗੁਰੂ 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 ਸਾਰੇ ਜਪੋ ਜੀ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਗੁਰੂ ਸਾਹਿਬ ਹੋਰ ਗੱਲ ਸਮਝਾਉਂਦੇ, ਜੇ ਰਾਜ ਕਰਨਾ ਗਿਆਨ ਹੋਣਾ ਚਾਹੀਦਾ। ਉਹ ਕਿਵੇਂ ਗਿਆਨ ਅਕਾਲ ਪੁਰਖ ਵਾਹਿਗੁਰੂ ਜੀ ਦਿੰਦੇ ਆ? ਜਦੋਂ ਸਿਮਰਨ ਕਰਦੇ ਆਪਾਂ ਪਰਮਾਤਮਾ ਨਾਲ ਅੰਦਰ ਚਿੱਤ ਲਾਉਨੇ, ਆਪਾਂ ਪੜ੍ਹ ਤਾਂ ਲੈਨੇ ਆ ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ, ਇੰਨਾ ਕੁਛ ਸਿਮਰਨ ਕਰਨ ਦੇ ਨਾਲ ਆਉਂਦਾ, ਫਿਰ ਤੁਸੀਂ ਰਾਜ ਵੀ ਸੰਭਾਲ ਸਕਦੇ ਜੇ, ਕਿਉਂਕਿ ਉਹ ਪਰਮਾਤਮਾ ਦੇ ਹੁਕਮ ਵਿੱਚ ਹੁੰਦਾ ਸਾਰਾ। ਦਇਆ ਧਰਮ ਸਹਿਣਸ਼ੀਲਤਾ ਜਤ ਸਤ ਸੰਤੋਖ ਦੇ ਨਾਲ ਤੁਸੀਂ ਸਦਾ ਵਾਸਤੇ ਰਾਜ ਕਰ ਸਕਦੇ ਹੋ। ਉਹ ਸਿੱਖਣ ਲਈ ਪਰਮਾਤਮਾ ਦੇ ਸਨਮੁਖ ਹੋਣਾ ਪੈਂਦਾ। ਉਹ ਆਪਾਂ ਸਿੱਖ ਲੈਂਦੇ ਆ ਜਦੋਂ ਸਾਡਾ ਧਿਆਨ ਨੇੜੇ ਲੱਗ ਜਾਂਦਾ। ਜਿਵੇਂ ਗੁਰੂ ਸਾਹਿਬ ਸਮਝਾਉਂਦੇ, ਪੂਰੇ ਗੁਰ ਕਾ ਸੁਣ ਉਪਦੇਸ਼ ਪਾਰ ਬ੍ਰਹਮ ਨਿਕਟ ਕਰ ਭੇਖ। ਸਭ ਤੋਂ ਨੇੜੇ ਹੈ ਹੀ ਪਰਮਾਤਮਾ, ਜਿੱਥੋਂ ਸਾਨੂੰ ਸਵਾਸ ਦੇ ਕੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਹਨ। ਤਾਂ ਹੀ ਗੁਰੂ ਸਾਹਿਬ ਕਹਿੰਦੇ, ਹਰ ਜੀ ਮਾਤਾ ਹਰ ਜੀ ਪਿਤਾ ਹਰ ਜੀਓ ਪ੍ਰਤਪਾਲਕ, ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਲਕ। ਜਿਹੜੇ ਹਮੇਸ਼ਾ ਸਾਡੇ ਸੰਗ ਰਹਿੰਦੇ ਆ, ਉਹ ਜਪ ਜਪ ਕੇ ਆਪਾਂ ਪਰਮਾਤਮਾ ਨਾਲ ਚਿੱਤ ਲਾ ਕੇ ਹਰ ਰੋਜ਼ ਰਾਤ ਬਣਾਈ ਇਸੇ ਕਰਕੇ ਹੈ। ਦਿਨੇ ਕਿਰਤ ਕਰਨੀ ਤੇ ਰਾਤ ਨੂੰ ਪਰਮਾਤਮਾ ਨਾਲ ਚਿੱਤ ਲਾ ਕੇ ਆਪਾਂ ਨਿਰੰਕਾਰ ਦੇ ਸਨਮੁਖ ਹੋ ਜਾਣਾ। ਸੋ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ, ਰੋਜ਼ ਜਪਿਆ ਕਰੋ। ਹੁਣ ਸਮੇਂ ਦੀ ਸਮਾਪਤੀ ਹੈ ਜੀ। ਵਿਚਾਰ ਕਰਦਿਆਂ ਕੋਈ ਐਸਾ ਸ਼ਬਦ ਬੋਲਿਆ ਗਿਆ ਹੋਵੇ, ਸੰਗਤ ਤੇ ਗੁਰੂ ਬਖਸ਼ਣ ਯੋਗ ਹਨ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਭਾਈ ਗੁਰਦੀਪ ਸਿੰਘ ਜੀ, ਜਿਨ੍ਹਾਂ ਨੇ ਖਾਲਸਾ ਜੀ ਪਰਮੇਸ਼ਰ ਦਾ ਨਾਮ, ਉਹ ਅਕਾਲ ਪੁਰਖ ਦਾ ਨਾਮ, ਪ੍ਰਾਣੀ ਤੂੰ ਲਾਇਆ ਆਇਆ ਲਾਹਾ ਲੈਣ, ਲੱਗਾ ਕਿਤ ਕੁਪਕੜੇ ਸਭ ਮੁਕਦੀ ਚੱਲੀ ਰਹਿਣ। ਸੋ ਖਾਲਸਾ ਜੀ ਗੱਲ ਜਿਹੜੀ ਆ ਸਿਮਰਨ ਅਭਿਆਸ, ਉਹ ਭਜਨ ਬੰਦਗੀ ਤੇ ਮੁੱਕਦੀ ਆ। ਸੋ ਕਿਸ ਤਰ੍ਹਾਂ, ਸੋ ਉਹਨਾਂ ਨੇ ਬਹੁਤ ਪਿਆਰ ਵਾਲੀਆਂ ਗੱਲਾਂ, ਭੇਜੀਆਂ ਹੋਈਆਂ ਗੱਲਾਂ, ਕਿ ਜੇਕਰ ਖਾਲਸਾ ਜੀ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਇੰਨੀ ਵਡੇਰੀ ਉਮਰ ਦੇ ਵਿੱਚ 18 ਸ਼ੇਰ ਦਾ ਖੰਡਾ ਫੇਰਿਆ, ਬਾਬਾ ਜੀਆਂ ਨੇ ਸ੍ਰੀ ਦਮਦਮਾ ਸਾਹਿਬ ਜੋ ਸਿੱਖਾਂ ਦਾ ਚੌਥਾ ਤਖਤ ਆ, ਉਸ ਤਖਤ ਤੇ ਖਾਲਸਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ 4 ਸਰੂਪ ਹੱਥ ਲਿਖੇ, ਕੱਚੇ ਬੇਰ ਚੁੱਬੇ, ਕੱਚੇ ਬੇਰ ਛਕੇ, ਭੁੱਜੇ ਛੋਲੇ ਚੱਬ ਕੇ ਬਾਬਾ ਜੀਆਂ ਨੇ ਖਾਲਸਾ ਜੀ ਐਡਾ ਅਭਿਆਸ ਕੀਤਾ। ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਜਾਓ ਤੇ ਅੱਜ ਵੀ ਬਾਬਾ ਜੀ ਦੀਆਂ ਉਹ ਨਾਨਕਸ਼ਾਹੀ ਇੱਟਾਂ ਵਾਲਾ ਕਮਰਾ, ਬਾਬਾ ਜੀ ਦਮਦਮਾ ਸਾਹਿਬ ਜਿੱਥੇ ਬਾਬਾ ਜੀ ਚੌਂਕੜਾ ਮਾਰ ਕੇ ਸਿਮਰਨ ਭਜਨ ਬੰਦਗੀ ਕਰਿਆ ਕਰਦੇ ਸਨ। ਪਰ ਜਦੋਂ ਪਤਾ ਲੱਗਾ ਕਿ ਸ੍ਰੀ ਹਰਿਮੰਦਰ ਸਾਹਿਬ ਨੂੰ ਸਰੋਵਰ ਨੂੰ ਪੂਰਿਆ ਜਾ ਰਿਹਾ ਤੇ ਬਾਬਾ ਜੀਆਂ ਨੇ ਖਾਲਸਾ ਜੀ ਖੰਡਾ ਚੁੱਕ ਕੇ ਉਸ ਵੇਲੇ ਇੱਕ ਲਕੀਰ ਖਿੱਚੀ ਸੀ, ਜਿਨ੍ਹਾਂ ਨੂੰ ਘਰ-ਬਾਰ ਪਿਆਰਾ ਆ ਉਹ ਪਿੱਛੇ ਮੁੜ ਜਾਓ, ਤੇ ਜਿਨ੍ਹਾਂ ਨੂੰ ਮੋਹ ਮਰਨ ਕਾ ਚਾਓ ਹੈ ਮਰੋ ਤਾਂ ਹਰ ਕਾ ਦੁਆਰ। ਬਾਬਾ ਜੀ ਆ ਜਾਓ। ਟੀਮ ਨੂੰ ਬੇਨਤੀ ਆ, ਭਾਈ ਬਲਵੀਰ ਸਿੰਘ ਜੀ ਉਹਨਾਂ ਦੀ ਰੈਡੀ ਆ, ਛੱਡੀਏ ਜਕਾਰਾ ਬਾਬਾ ਜੀ। ਵਿਸ਼ਾਲ ਭਾਜੀ ਨਾਲ ਤੁਸੀਂ ਮਿਊਜ਼ਿਕ, ਇਹ 10 ਮਿੰਟ ਦੀ ਪਰਫਾਰਮੈਂਸ 15
13 ਗੁਰੂ ਨਾਨਕ ਦੀ ਤੱਕੜੀ ਜਦੋਂ 13 ਤੋਲਦੀ ਸੀ। ਹਾਂਜੀ 13 ਮਿੰਟ ਦੀ ਪਰਫਾਰਮੈਂਸ ਆ 13 ਮਿੰਟ ਤੋਂ ਬਾਅਦ। ਸੋ ਬੇਨਤੀ ਆ ਕਿ ਜੋ LA ਦੀ ਟੀਮ ਆ ਸੋ ਲਾਸ ਐਂਜਲਸ, ਉਹਨਾਂ ਨੂੰ ਬੇਨਤੀ ਆ ਤਿਆਰੀ ਕਰ ਲੈਣ। ਆਪਾਂ ਮੈਨੂੰ ਬਾਰ-ਬਾਰ ਪੁੱਛ ਰਹੇ ਆ ਕਿ ਕਿੱਦਾਂ ਸਮਾਪਤੀ। ਮੈਂ ਕਿਹਾ ਮੈਂ ਗੱਡੀ ਚਲਾ ਕੇ ਜਾਣਾ ਜੀ, ਮੇਰਾ ਵੀ ਕਰਦਾ ਹੁਣੇ ਸਮਾਪਤੀ ਹੋ ਜਾਵੇ ਤੇ ਗੱਡੀ ਚੁੱਕੀਏ ਚੱਲ ਘਰ ਨੂੰ। ਬਾਬਾ ਗਿਆਨੀ ਗੁਰਦਿੱਤ ਸਿੰਘ ਜੀ ਐਲਸਵਰਾਂਟੇ ਵਾਲੇ, ਪਰ ਕੀ ਕਹੀਏ ਟੀਮਾਂ ਰਹਿ ਗਈਆਂ 9 ਜਿਹੜਾ ਬਾਬਾ ਜੀ ਘਟਦਾ ਨਹੀਂ, ਉਹ ਤਾਂ ਉਹਨੂੰ ਜਾਣਦਾ। ਹਾਂਜੀ ਇਹ ਬਾਬਾ ਜੀ ਇਹ ਟੀਮ ਨੇ ਤਾਂ ਛੱਡੋ ਜਕਾਰਾ ਬਾਬਾ ਜੀ।
ਨੇੜੇ ਨਹੀਂ ਆ ਸਕਦਾ ਜਿਹੜਾ ਸ਼ਹੀਦ ਸਿੰਘ ਨੂੰ ਯਾਦ ਕਰਦਾ ਹੈ। ਸੋ ਖਾਲਸਾ ਜੀ
ਸਾਹਿਬ ਬਚਪਨ ਵਿੱਚ ਆ ਅਜੇ ਤੇ ਆਪਾਂ ਹੁਣੇ ਤੋਂ ਆ ਜਾਂਦੇ ਆ ਵੀ ਆਪਾਂ ਦੀ ਕਰੋੜ ਰਹਿ ਗਏ ਆਪ ਜੀ ਦੀ 96 ਕਰੋੜ ਰਹਿਣੀ ਤੇ ਕਈ ਕਹਿੰਦੇ 2 ਕਰੋੜ ਰਹਿ ਗਏ 2 ਕਰੋੜ ਰਹਿ ਗਏ ਆਪਣੀ ਉਪਲਬਧੀ ਨਹੀਂ ਆਪਾਂ ਦੀ ਬੇਨਤੀ ਸ੍ਰੀ ਵਾਹਿਗੁਰੂ ਸਾਹਿਬ ਜੀ। ਰੋਗਣ ਤੇ ਅਰ ਸੋਗਣ ਤੇ ਜਲ ਜੋਗਣ ਤੇ ਬਹੁ ਭਾਂਤ ਬਚਾਵੈ, सतर अनेक कलावत घाव तऊ तनेक न लागन पावै, रागत है अपनों कर देकर पाप सबू न भेटन पावै। और की बात कहाँ कह तो सो पेट ही के पट बीच बचावै। गंद मामा बाजियो पर निशाने का खेत जो मांडिया सूरमा अब जूझन का दा
1600 पहचानिए जो लड़े दीन के हेत पुरजा पुरजा कट बरे कबू ना छड़े खेत गज गज कराग जावे निहाल हो जावे फतेह पावे सत श्री अकाल बलिया काल चटिया बाजा वाले सतगुरु रख लियो बरदबाने दी लाज छोटी सच्चे पातशाह दी ओ तेरा खालसा जपे अकाली अकाल लाडलियां फौजां दे मालको सतगुरु फौजां रखनियां त्यार पर त्यार शहीदो सिंहो जितो गुप्तो सरबत गुरु खालसे सिंह साहब जी को सत श्री अकाल गज गज कर जावे निहाल हो जावे फतेह पावे सत श्री अकाल वाहिगुरु जी की फतेह कह बेको सोपा नहीं देखा ही प्रवान सो जिस तरह खालसा जी सो बहुत ही सोहनी परफॉर्मेंस ये टीम सो जो कि भाई साहब भाई बलवीर सिंह जी भाई ददार सिंह जी इन्होंने सारे सिंघां ने रल के सनौजे की धरती तो सो ये जी साडी ओपन परफॉर्मेंस सी वो किस तरह तुसीं नज़ारा देखिया कि जोधिया ने महान सो खालसा जी साडे इन्हां वीरां ने उस्तादां ने बहुत सोहनी परफॉर्मेंस करके सो ये ओपन परफॉर्मेंस सी खालसा जी सो बीबियां दे ग्रुप तो बाद सो बहुत बहुत धन्यवाद सो कहबे को सो पानी खुशियां दे अधिकारी जावे निहालो जावे सत श्री अकाल सो खालसा जी श्री अकाल तख्त साहब संत बाबा जरनैल सिंह जी बड़े दल दे जथेदार बाबा विनोद सिंह जी सो इसे तरह सो खालसा जी शहीद बाबा दीप सिंह जी सो जथेदार बाबा गजन सिंह जी महापुरुष दल बाबा बिधि चंद साहब जी दे सो खालसा जी बाबा बहादुर बिधि चंद साहब जी ਅਤੇ 12ਵੇਂ ਜਾਨਸੀਨ ਸਿੰਘ ਸਾਹਿਬ ਜਥੇਦਾਰ ਬਾਬਾ ਅਵਤਾਰ ਸਿੰਘ ਸੋ ਉਹਨਾਂ ਦੀਆਂ ਤਸਵੀਰਾਂ ਦੇ ਦਰਸ਼ਨ ਕੀਤੇ ਆ ਸੋ ਸਾਰੇ ਹੀ ਇਹਨਾਂ ਦੇ ਨਾਲ ਜਿੰਨੇ ਵੀ ਸਾਡੇ ਸਿੰਘਾਂ ਨੇ ਪਰਫਾਰਮੈਂਸ ਕੀਤੀ ਸੋ ਬਹੁਤ ਬਹੁਤ ਧੰਨਵਾਦ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਬਹੁਤ ਚੜ੍ਹਦੀ ਕਲਾ ਨਾਲ ਸੋਧ ਕੇ ਸਮਗਰੀ ਸੁਨਹਿਰੇ ਵਿੱਚ ਰਗੜ ਦੇ ਵਿਖਾਏ ਪ੍ਰਸਾਦ ਸਿੱਖ ਹਰ ਗੁਣ ਗਾਏਗੋ ਸੋ ਖਾਲਸਾ ਜੀ ਆਓ ਸੋ ਨਾਲ ਜੋ ਸ਼ਾਸਤਰ ਆ ਉਹ ਸਾਰਿਆਂ ਨੂੰ ਲੈ ਕੇ ਜਾਣੇ ਆ ਤੇ ਅਗਲੀ ਜਿਹੜੀ ਹੁਣ ਓਪਨ ਪਰਫਾਰਮੈਂਸ ਹੋਣ ਲੱਗੀ ਆ ਸਾਰੇ ਬਾਰ-ਬਾਰ ਪੁੱਛੀ ਜਾ ਰਿਹਾ ਟੀਮਾਂ ਕਿੰਨੀਆਂ ਆ ਟੀਮਾਂ ਰਹਿ ਗਈਆਂ 9 ਟੀਮਾਂ ਰਹਿ ਗਈਆਂ ਸੋ ਸਭ ਤੋਂ ਪਹਿਲਾਂ ਮਿਸਲ ਲਾਸ ਐਂਜਲਸ ਨੂੰ ਬੇਨਤੀ ਆ ਕਿ ਉਹ ਇਸ ਵੇਲੇ ਸ਼ਾਸਤਰ ਪ੍ਰਕਾਸ਼ ਕਰ ਰਹੀ ਆ ਤੇ ਨਾਲ ਹੀ ਤੁਹਾਨੂੰ ਬਾਈ 5 ਮਿੰਟ ਜਿਹੜੇ ਆ ਸ਼ਾਸਤਰ ਪ੍ਰਕਾਸ਼ ਕਰਨ ਨੂੰ ਲੱਗਣੇ ਆ 5 ਮਿੰਟ ਤੁਹਾਨੂੰ ਬਾਅਦ ਵਿੱਚ ਤੁਹਾਡੇ ਕੋਲ ਤੁਹਾਡਾ ਟਾਈਮ ਆ ਸਤਿ ਸ੍ਰੀ ਅਕਾਲ बाबा जी पता नहीं केदे दोस्त दे जाके गुरु साहब सच्चे पातशाह 1.25 लाख जब तुखे पलीता तब खालसा उदे अस्तलो जीता मिसल लॉस एंजलस तो बाद ਜਿਹੜੀ ਅਗਲੀ ਟੀਮ ਆ ਉਹ ਸੀਰੀਅਸ ਗੱਤਕਾ ਖਾੜਾ ਤੇ ਤੀਜੇ ਨੰਬਰ ਤੇ ਸ਼੍ਰੋਮਣੀ ਪੰਥ ਅਕਾਲੀ ਬੋੜਾ ਦਲ ਐਲਸੋ ਬਰਾਂਟੇ ਇਹਨਾਂ ਨੂੰ ਬੇਨਤੀ ਹੈ ਚੌਥੇ ਨੰਬਰ ਤੇ ਮਿਸਲ ਸੀ 10 ਸਟਾਕਟਨ ਤੇ ਪੰਜਵੇਂ ਨੰਬਰ ਤੇ ਜਨਰਲ ਸਵੇਕ ਸਿੰਘ ਜੀ ਕਮਾਂਡੋ ਫੋਰਸ ਫ੍ਰਿਜ਼ਨੋ ਛੇਵੇਂ ਨੰਬਰ ਤੇ ਜਥਾ ਭਿੰਡਰਾਂ ਦਾ ਅਮੀਰ ਜਗਸਾਲ ਟ੍ਰੇਸੀ 8वें नंबर 7वें नंबर ते मिसल रिवर साइड 8वें नंबर ते शहीद अवतार सिंह ब्रह्मा ते 9वें नंबर ते मिसल फ्रीमौंट ते बाद विच सो दर तेरा केहा सो कर केहा जित वह सर्बस माल बाजे तेरे नाद अनेक असंख्या किते तेरे वावन हार किते तेरे राग परी स्यों कहिया है कहते तेरे गावन हार गावन तुदनो पवन पानी भय संतर गावे राजा धर्म दीवार गावन तुदनो से दी अंतर गावन तुदनो साध विचार गावन तुदनो जति सती संतोखी गावन तुदनो वीर करार गावन तुदनो पवन पानी भय सो बेनती आ सो सोदर साहब जी का पाठ सो आप 9 टीमां तो बाद
ਸੋ ਖਾਲਸਾ ਜੀ, ਜੋ ਵੀ ਪਰਮੇਸ਼ਰ ਦਾ ਨਾਮ, ਸੋ ਖਾਲਸਾ ਜੀ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ। ਭਗਤ ਕਬੀਰ ਜੀ ਨੂੰ ਕਹਿੰਦੇ ਤੂੰ ਬੜੀ ਨੀਵੀਂ ਜਾਤ ਦਾ ਆ। ਭਗਤ ਕਬੀਰ ਜੀ ਨੂੰ ਕਹਿੰਦੇ ਕਬੀਰ ਤੂੰ ਬੜੀ ਨੀਵੀਂ ਜਾਤ ਦਾ। कबीर साहब ने श्लोक उचारिया, कबीर मेरी जात को सबको हंसने हार, बलहारी इस जात को जह जपे सिरजन। कबीर साहब नूं कहंदे कबीर जी जेड़ा कांछी च मरूगा वो स्वर्गा नूं जाऊ, जेड़ा मगहर च मरूगा वो नरका नूं जाऊ। सारी उम्र कबीर जी कांछी रहे। जदों अंत दा समा आया कबीर जी मगहर चल गए। उथे अमलां दे होणगे नवेड़े, किसे ना तेरी जात पुछनी, किसे ना तेरी जात पुछनी। उथे अमलां दे होणगे नवेड़े, किसे ना तेरी जात पुछनी। खालसा जी उथे गल्लां ओ होणीਆਂ ਆ आज जिन्हां ने परमेश्वर दा नाम लिया, जपिया, आराध्या। सो खालसा जी उन्हां दा नाम रहयो साधु, रहयो गुर गोबिंद। कहो नानक एह जगत में किन जपियो गुरमंत। सो खालसा जी जिहड़ा गुरु दा परमेश्वर दा नाम जपदा आ, अकाल पुरख दी उस्तत करदा आ। जिधर नूं वेखीए गुरु के वजीर दसदे आ, जे सामने वेखीए रागी भाई तलवार सिंह जी भूरा कोना वेखदे आ। जिथों संत बाबा करतार सिंह जी महापुरुषां ने माਝੇ ਦਾ जरनैल खालसा जी मरदे मुजाहिद। आ सामने जेड़े आ तस्वीरां लगियां ये उन्हां दे विद्यार्थी सन। संत जरनैल सिंह उन्हां दे विद्यार्थी, भाई साहब भाई अमरीक सिंह उन्हां दे सुपुत्र, बाबा ठारा सिंह उन्हां दे विद्यार्थी। सो खालसा जी बहुत ज्यादा महापुरुषां दी देन आ। सो खालसा जी भाई निशान सिंह जी बैठे आ, ये भी तबले की सेवा, बहुत गुरु साहब जी की कृपा। इधर खंड कीर्तनीय सिंह बैठे आ, उन्हां वाल वेखीए। सो गुरु साहब जी की बड़ी कृपा आ। इत्थे आपां रात नूं रहण सवाई चला दईए ते खालसा जी इन्नियां गुरु कीआं भिन्नियां होईयां भिजियां होईयां रूहां बैठियां आ। सो जेडे बहुत ही नाम सिमरन अभ्यास भजन बंदगी वाले आ। सो आओ भाई इंद्रमोहन सिंह जी हुण अपनी टीमां 9 रह गईयां ते बेनती आ। सो भाई भुपिंदर सिंह ते भाई गुरजिंदर सिंह हुणां नूं कि तुसीं प्रबंधक बहुत तगड़े आ, क्योंकि सारियां टीमां दे जेडे स्कोर आ वो जज्जां ने लाते ते सिस्टम दे विच इन्हां दोनां ने पाए आ। इन्हां ते बहुत वड्डी जिम्मेवारी आ। सो आप जी बेनती है भी आप शास्त्र सजा के तैयार होके अगली टीम को बेनती है कि तुसी लागे रहना। हाँ जी भाई इंद्रमोहन सिंह। हाँ जी अगली टीम है सीरज गतका अखाड़ा। इस समय मिस लॉस एंजलिस अपने जड़े शस्त्र है तैयार कर रहे हैं। उस तो बाद श्रोमणी पंथ अकाली बाबा बुढ़ा दल जी एल सोबरांटे उन्होंने अपनी तैयारी खिंच लेनी है। मौसम है जौसम है, सो जी हवा ठंडी ठंडी कूल बह रही है। आप इदा ही बैठे रहना है, इदा ही आनंद मान के लाहा लैके जो प्रोग्राम है। सानू पता अज संडे आ, सवेरे सारे ने कामां ते जाना है, पर जिथे एक अद्धी छुट्टी तो बनती है। इन्ना वड्डा प्रोग्राम आ, होले मले का प्रोग्राम आ, सो इन्नी के छुट्टी तो बनती है। हाँ जी लॉस एंजलिस की टीम रेडी है जी। फीस और 2 मिनट मैं लगा पीस असी चले हैं, पीस आओ। संगत जी दस दी है कि 9 टीमां रह गई। जो सीनियर कैटेगरी के कंपटीशन है इतों शुरू होने लगे आ। कबीर एक कड़ी आदि हुते भगतन सेती गोश्ते। साध संगत जी एक घड़ी आ जे आप गुरु साहब के लेखे ला दईए तो की स्वाद आ। वाह जी वाह। आप कई बार मंच विचार लें कि जी अमृत छकण की जी गल आ उन्होंने आप अज ना तो कल कर लांगे परसों कर लांगे। आप साडे मंच विचार रह जाती आ कि जदों समा आया तदों अमृत छक लांगे, तदों गुरु वाले हो जाएंगे। चरण शरण गुर एक पेंडा जाए चल सत गुर कोट पेंडा आगे होए लेत है। साडा एक कदम जदों असीं पुट्टदे हां महाराज आप ही हज़ारां दी गिनती दे कदम पट के साडे कोल आ जांदे आ।
ਸੋ ਅਸੀਂ ਇਹ ਨਾ ਸੋਚੀਏ ਕਿ ਜਦੋਂ ਗੁਰੂ ਸਾਹਿਬ ਦਾ ਹੁਕਮ ਹੋਇਆ, ਜਦੋਂ ਗੁਰੂ ਸਾਹਿਬ ਨੇ ਆਗਿਆ ਕੀਤੀ, ਜਦੋਂ ਮੈਂ ਰੈਡੀ ਹੋ ਗਿਆ ਜਾਂ ਮੈਂ ਰੈਡੀ ਹੋ ਗਈ, ਮੈਂ ਤਦੋਂ ਅੰਮ੍ਰਿਤ ਛਕਣਾ ਆ। ਹੁਕਮ ਹੋ ਗਿਆ ਆ। ਧੰਨ ਧੰਨ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਹੁਕਮ ਕਰਤਾ ਆ, ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨੀ ਸਾਰਿਆਂ ਲਈ ਜ਼ਰੂਰੀ ਹੈ। ਅਸੀਂ ਉਹ ਕਰੀਏ ਜਾਂ ਨਾ ਕਰੀਏ ਸਾਡੇ ਤੇ ਡਿਪੈਂਡ ਆ। ਜੱਜ ਸਾਹਿਬਾਨ ਨੂੰ ਬੇਨਤੀ ਆ, ਭਾਈ ਜਸਦੇਵ ਸਿੰਘ ਜੀ, ਭਾਈ ਬਲਜੀਤ ਸਿੰਘ ਜੀ ਫਰਿਸਨੋ ਤੇ ਤੀਜੇ ਜੱਜ ਭਾਈ ਹੋਈ ਆਪਣੇ ਸਤਿਕਾਰਯੋਗ ਨਹੀਂ ਐਲਸੋ ਬਰਾਂਟੇ ਤੋਂ ਭਾਈ ਪਰਜੋਬਨ ਸਿੰਘ ਜੀ, ਭਾਈ ਪਰਜੋਬਨ ਸਿੰਘ ਜੀ ਉਹ ਸਾਡੇ ਤੀਜੇ ਜੱਜ ਆ। ਪਰਜੋਬਨ ਸਿੰਘ ਜੀ ਪਹੁੰਚ ਚੁੱਕੇ ਆ। ਭਾਈ ਬਲਜੀਤ ਸਿੰਘ ਜੀ ਫਰਿਸਨੋ ਨੂੰ ਬੇਨਤੀ ਕਰਦੇ ਆ ਉਹ ਜਿੱਥੇ ਬਾਤ ਸੁਣਦੇ ਹੋਣ ਉਹ ਪਹੁੰਚ ਜਾਣ। ਆ ਗਿਆ ਜੀ, ਆ ਗਿਆ ਬਾਬਾ ਜੀ ਪਦਾਰਥਾਂ ਚੈੱਕ ਕਰ ਰਹੇ ਆ। ਮਾਰੇ ਕਹਿੰਦੇ ਪ੍ਰਥਮ ਰਾਤ ਜੇ ਜਾਨ ਖੰਡੇ ਕੀ ਤੌਲ ਛਕੇ। ਇਹ ਖਾਲਸਾ ਜੀ ਮਹਾਰਾਜ ਨੇ ਪ੍ਰਥਮ ਰਾਤ ਬਣਾਤੀ ਆ, ਇਹ ਤੋਂ ਬਿਨਾ ਗੱਲ ਨਹੀਂ ਜੇ ਬਣਨੀ। ਅਮਰ ਛਕ ਕੇ ਫਿਰ ਦਾਖਲਾ ਲੈ ਲਿਆ। ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚਿਹਰਾ। ਕਿਸੇ ਵੀ ਪੀਰ ਫਕੀਰ ਨੇ ਆਪਣਾ ਚਿਹਰਾ, ਆਪਣਾ ਸਰੂਪ ਨਹੀਂ ਦਿੱਤਾ। ਜੇ ਦਿੱਤਾ ਆ ਕਲਗੀਧਰ ਨੇ ਦਿੱਤਾ ਆ, ਤੇ ਨਹੀਂ ਤਾਂ ਭੇਡਾਂ ਬੱਕਰੀਆਂ ਕਿਹਾ, ਪਰ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ। ਸੋ ਖਾਲਸਾ ਜੀ 4 ਸਾਹਿਬਜ਼ਾਦੇ ਕੁਰਬਾਨ ਕਰਕੇ ਮਾਤਾ ਗੁਜਰ ਕੌਰ ਜੀ, ਸੋ ਪਿਤਾ ਦਿੱਲੀ ਦੀ ਚਾਂਦਨੀ ਚੌਂਕ ਦੇ ਵਿੱਚ ਜਾ ਕੇ ਤਿਲਕ ਤੇ ਜੰਜੂ ਦੀ ਖਾਤਰ ਮਹਾਨ ਕੁਰਬਾਨੀ ਕੀਤੀ। ਸੋ ਆਓ ਆਪਾਂ ਹੁਣ ਭਾਈ ਸਾਹਿਬ ਜੀ ਦੇ ਇਸ਼ਾਰੇ ਵੱਲ ਵੇਖਦੇ ਹਾਂ। ਭਾਈ ਪਵਿੱਤਰ ਸਿੰਘ, ਭਾਈ ਗੁਰਜਿੰਦਰ ਸਿੰਘ, ਸੋ ਬਹੁਤ ਤਗੜੇ ਇਹ ਸਾਡੇ ਸੀਨੀਅਰ ਉਸਤਾਦ ਆ, ਬਹੁਤ ਜ਼ਿਆਦਾ ਇਹਨਾਂ ਦਾ ਐਫਰਟ ਆ ਆਪਣੇ ਹੋਲੇ ਮਹੱਲੇ ਦੀ ਟੀਮ ਦੇ ਵਿੱਚ। ਸੋ ਰੈਡੀ ਬਾਬਾ ਜੀ। ਬਾਬਾ ਜਸਦੇਵ ਸਿੰਘ ਜੀ ਆ ਜਾਓ। ਹਾਂਜੀ ਹਾਂਜੀ। ਸੋ 3 ਜੱਜ ਸਾਹਿਬਾਨ ਜਿਹੜੇ ਆ, ਇੱਕ ਸ਼ਾਸਤਰ ਸਾਡੇ ਕੋਲ ਆਇਆ ਕਿਸੇ ਦਾ ਖਜ਼ਾਨੇ ਵਾਲਾ, ਤੇ ਜਿਹਦਾ ਹੋਵੇ ਸ਼ਾਸਤਰ ਜਿਹੜਾ ਆ ਉਹ ਦੱਸ ਕੇ ਲੈ ਜਾਵੇ। ਏਦਾਂ ਨਾ ਸੋਚੀ ਜਾਵੇ ਵੀ ਜਪਜੀ ਸਾਹਿਬ ਜੀ ਦਾ ਪਾਠ ਉਹ ਤਾਂ ਖਾਲਸਾ ਜੀ ਹੁਣ ਮਹਾਰਾਜ ਨੇ ਮਰਜ਼ਾਦਾ ਬਣਾਤੀ ਹੈ। ਇਹ ਜਿਹੜੀ ਕਿਰਪਾਨ ਹੈ ਜਿਹੜੀ ਗਵਾਚੀ ਹੈ, ਸਵੇਰ ਦੀ ਗਵਾਚੀ ਆ। ਸਵੇਰ ਦੀ ਗਵਾਚੀ ਆ। ਇਹ ਉਧਰਲੇ ਸਟੇਜ ਤੇ ਪਹਿਲਾਂ ਪਹੁੰਚੀ ਆ। ਵਾਹ ਜੀ ਵਾਹ। ਤੇ ਸੰਗਤਾਂ ਤੇ ਸਵੇਰ ਤੋਂ ਦਰਸ਼ਨ ਕਰ ਰਹੀ ਹੈ, ਪਰ ਜਿਹਦੀ ਹੈਗੀ ਆ ਉਹ ਇਹਦੇ ਦਰਸ਼ਨਾਂ ਤੋਂ ਵਾਂਝ ਆਇਆ ਜੇ। ਸੋ ਕਈ ਵਾਰ ਆਪਾਂ ਵੱਡਾ ਤੇਗਾ ਜਾਂ ਵੱਡੀ ਤਲਵਾਰ ਪਹਿਨੀ ਹੁੰਦੀ ਆ, ਤੇ ਜਿਹੜੀ ਆਪਣੀ ਸਿੱਧੀ ਸਾਹਿਬ ਆ, ਸੋ ਆਪ ਜੀ ਆਪਣੇ ਗਾਤਰੇ ਵਿੱਚ ਜ਼ਰੂਰ ਸ਼ਾਸਤਰ ਚੈੱਕ ਕਰੋ। ਤੇ ਲੱਭਾ ਵੀ ਹੈ ਬੀਬੀਆਂ ਦੇ ਬਾਥਰੂਮ 'ਚ, ਜਿੰਨੀ ਰਿਪੋਰਟ ਸਾਨੂੰ ਮਿਲੀ ਆ। ਸੋ ਚੱਕ ਦੇ। ਹਾਂਜੀ ਰੈਡੀ ਹੈ ਜੀ, ਰੈਡੀ ਹੈ। ਉਹ ਮਾੜਾ ਜਿਹਾ ਭਾਈ ਜਸਦੇਵ ਸਿੰਘ ਜੀ ਹੁਣੀ ਆਪਣਾ ਖੜਾਉਣ ਨੂੰ ਥਾਂ ਇਹਨਾਂ ਨੂੰ ਚਾਹੀਦਾ ਸੀ, ਬਹਿਣ ਲਈ ਇਹਨਾਂ ਨੇ ਬਣਾ ਲਿਆ। ਬਾਬਾ ਜੀ ਕੋਈ ਗੱਲ ਨਹੀਂ, ਤੁਹਾਡਾ ਨਾਂ ਨਹੀਂ ਲੱਗਦਾ ਕਿਤੇ, ਇਦਾਂ ਨਹੀਂ ਲੱਗਣ ਦਿੰਦੇ ਬਾਬਾ ਜੀ। ਕਲਿੱਪ ਸਿੱਧਾ ਕਰ ਲਓ। ਇਹ ਬਾਬੇ ਜਸਦੇਵ ਸੁਣੀਆਂ ਪੁੱਠੀਆਂ ਵੀ ਸਦੀਆਂ ਪਾ ਦਿੰਦੇ ਆ। ਇੰਦਰ ਮੋਹਨ ਸਿੰਘ ਤੂੰ ਬਾਬੇ ਨੂੰ ਕੀ ਜਾਣਦਾ? ਅੱਛਾ ਤੁਹਾਡਾ ਆ ਗਿਆ ਭਾਈ ਸਾਹਿਬ। ਭਾਈ ਜਸਦੇਵ ਸਿੰਘ ਨੇ ਪਟਾਰੀ ਖੋਲ ਲਈ ਆ। ਮੇਰਾ ਵੀ ਇਦਾਂ ਦਾ ਗੋਚਾ ਨਹੀਂ, ਮੇਰਾ ਗੋਚਾ ਇਦਾਂ ਦਾ ਹੀ ਆ, ਪਰ ਇਹ ਨਹੀਂਗਾ ਕਿਉਂਕਿ ਇਹ ਤੇ ਬੀਬੀਆਂ ਦੇ ਬਾਥਰੂਮ 'ਚ ਮਿਲਿਆ। ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ। ਹਾਂਜੀ ਤਿਆਰ ਹੈ ਜੀ। ਉਹ ਨਹੀਂ ਆਇਆ ਜੀ ਸਾਡੇ ਕੋਲ। ਹਾਂਜੀ ਠੀਕ ਹੈ ਜੀ। ਹਾਂਜੀ ਛੱਡੋ ਬਾਬਾ ਜੀ ਜਕਾਰਾ, ਫਿਰ ਲਾਓ ਵਾਹਿਗੁਰੂ ਦਾ ਨਾਮ।
ਖਾਸ ਸਮੇਂ ਜੀ ਆ ਤਾਂ ਹੁਣੇ ਹੀ ਆਪਾਂ ਢਿੱਲੇ ਜੇ ਪਏ ਆ ਕੋਈ 10-20 ਸਾਲਾਂ ਵਿੱਚ ਨਹੀਂ ਤੇ ਖਾਲਸੇ ਦਾ ਤਾਂ ਪੰਥ ਪ੍ਰਕਾਸ਼ ਵਿੱਚ ਲੋਗੋ ਹੀ ਲਿਖਿਆ ਹੋਇਆ ਯਾਦ ਗੰਗਾ
ਗੱਲ ਵੀਰ ਲਫ਼ਜ਼ ਵਿੱਚ ਕਹਿੰਦੇ ਆ ਸਾਡੇ 20ਵੀਂ ਸਦੀ ਦੇ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜਿਨ੍ਹਾਂ ਨੇ ਦਸਮ ਗ੍ਰੰਥ ਸਾਹਿਬ ਜੀ ਦੀ ਸੰਥਿਆ ਕਰਾਉਂਦਿਆਂ ਸਿੰਘਾਂ ਨੂੰ ਇਹ ਵਚਨ ਨੋਟ ਕਰਾਇਆ, ਕਹਿੰਦੇ ਜੋ ਕਾਇਰ ਲੋਕ ਨੇ ਨਿੰਦਕ ਜੁਗਲ ਨੇ ਤੇ ਉਹਨਾਂ ਨੂੰ ਭਾਈ ਇਹ ਮਰਦਲ ਗੰਬੜੇ ਦੀ ਅਕਾਲੀ ਬਾਣੀ ਜਿਸ ਦੀ ਇੱਕ ਇੱਕ ਪੰਕਤੀ ਤੋਂ ਘੋੜਿਆਂ ਦੀਆਂ ਖੇਡਣ ਦੀਆਂ ਆਵਾਜ਼ਾਂ, ਹਾਥੀਆਂ ਦੇ ਚੰਗਿਆੜਨ ਦੀਆਂ ਆਵਾਜ਼ਾਂ, ਢਾਲਾਂ ਤੇ ਤਲਵਾਰਾਂ ਤੋਂ ਨਿਕਲਦੇ ਚੰਗਿਆੜੇ ਤੇ ਚੱਲਦੇ ਹੋਏ ਤੀਰਾਂ ਦੀ ਸ਼ਪਾ-ਸ਼ਪ, ਛਾਤੀਆਂ 'ਚ ਵੜਦੇ ਹੋਏ ਨੇਜਿਆਂ ਦੀ ਖੱਜਾ-ਖੱਜ, ਐਸੀਆਂ ਜੰਗ ਯੁੱਧ ਦੀਆਂ ਜਿਹੜੀਆਂ ਆਵਾਜ਼ਾਂ ਨੇ ਸਾਹਿਬ ਕਹਿੰਦੇ ਇਹਨਾਂ ਨੂੰ ਸੁਣ ਨਹੀਂ ਸਕਦੇ। ਉਹ ਤਾਂ ਭਾਈ ਨਿੰਦਿਆ ਚੁਗਲੀ ਕਰਨਗੇ। ਇਹਨਾਂ ਨੇ ਭਲੇਖੇ ਪੈ ਗਏ ਕਿ 4 ਸਿਪਾਹੀਆਂ 200 ਜਾਂ 1000 ਦਾ ਤੇ ਮੈਨੂੰ ਫੜ ਕੇ ਲੈ ਜਾਣਗੇ ਤੇ ਮਾਮਲੇ 'ਚ ਮੇਰੇ ਵੀ ਬਹੁਤ ਕਰਨਾ ਭੱਲਾ ਹੈ। ਕੋਈ ਵੀ ਚਿੰਤਾ ਨਾ ਕਰੋ ਤੇ ਤੁਸੀਂ ਇਹਨਾਂ ਦੇ ਇੱਕ ਆਓ ਤੇ ਫਿਰ ਕਿਹੜਾ ਪਾਸ ਨੂੰ ਢੇਰੀਆਂ ਲਾ ਕੇ ਟਰੱਕ ਭਰ ਕੇ ਤੋੜਨਾ ਵੇਖਣ ਵਿੱਚ ਨਹੀਂ ਉਹਦਾ ਜਾਣ ਕੇ ਹੁੰਦੇ ਨੂੰ ਚੁੱਕ ਕੇ ਲੈ ਜਾਣਗੇ। ਇਹ ਮਰੇ ਨਹੀਂ ਜ਼ਰੂਰ ਜਾ ਸਕਦਾ ਕੋਈ ਨਾ ਕੋਈ ਕਿਤੇ ਉਹ ਮਿੱਟੀ ਹੋ ਰਹੀ ਉਹਦਾ ਸਬੰਧ ਕੋਈ ਨਹੀਂ। ਜਦੋਂ ਤੱਕ ਸਰੀਰ ਵਿੱਚ ਸਵਾਸ ਹੈ ਮੈਂ ਨਿਸ਼ਚਿਤ ਕਹਿੰਦਾ ਭਾਵੇਂ 20-30 ਲੱਖ ਦੇ ਇੱਕ ਬੰਦਾ ਆ ਰਿਹਾ ਪੁਲਿਸ ਦਾ ਜੇ ਉਹਨਾਂ ਨੂੰ ਫੜ ਕੇ ਨਾ ਲਿਆ ਸਕੀਏ ਗੁਰੂ ਸਾਹਿਬ ਦੀ ਕਿਰਪਾ। ਸਾਰੀ ਧਰਤੀ ਆਸਟ੍ਰੇਲੀਆ ਤੋਂ ਨਿਊਜ਼ੀਲੈਂਡ ਤੋਂ ਲੈ ਕੇ ਅਮਰੀਕਾ ਤੱਕ ਲਗਾ ਦੇ ਵਜਨੀਆਂ ਦੀ ਆਵਾਜ਼ ਰਹੇ ਖਾਸ ਕਰ ਕਹਿੰਦੇ ਨਾਨਕਪੁਰ ਸਾਹਿਬ ਵਿੱਚ ਲਗਾ ਵਜਿਆ ਸੀ ਆਗੇ ਵੀ ਗੁਰੂ ਸਾਰੇ ਸਾਹਿਬ ਦੇ ਇੱਥੇ ਮਰਜ਼ੀ ਕਰੇ ਗੁਰੂ ਦੇ ਸਾਰੇ ਮੰਨਦੇ ਨੇ ਵਿਚਾਰ ਵਿੱਚ ਹੋਏ ਨੇ ਸਾਥ ਨਾਲ ਹਰ ਦੁਨੀਆ ਦੇ ਕੋਲੇ ਬੈਠਾ ਹਮਾਰੇ ਕਹਿੰਦੇ ਸਾਧਨ ਦੇ ਆਉਣ ਸਰਦਾਰ ਸਾਰੀ ਧਰਤੀ ਦੇ ਗੁਰੂ ਦਾ ਕੰਮ ਕਰਨੇ ਵਾਲੇ
जाओ जाके बाबे को ये एमरजेंसी लगी हुई है ये इस तरह का जुलूस नहीं निकलता उसने आके संतर दिया इंदिरा गांधी ने कहा जुलूस नहीं निकल सकता मैं जुलूस नहीं निकल सकता साडा जुलूस कढ़ने वाला जमीन कोई नहीं गल तो महल्ला होता है अभी यात्रा करने जाना है और सारे गुरुद्वारे यात्रा करनी अल्लाह पे वापस आएगा अभी सरकार तो नहीं है लोग सरकार कौन है ये तो सरकार सुनी नहीं आज तक कौन सरकार सुनी है गुरु गोबिंद सिंह की सरकार है खालसा पंथ अभी उन्होंने हुक्म दिया जो उन्होंने आगे उसके परिश्रम दिया अभी किसी सरकार ਨੂੰ ਜਾਣਦੇ ਨਾ ਸੀ ਮੰਨਦੇ ਆ ਕਿਸੇ ਸਰਕਾਰ ਨੂੰ आगे खालसा खालसा कोई जाके परम तो खालसा सतगुरु हमारा मंत्री कानून मंडी गुरु सरदार हुक्म पाएगा उनको देखना मैं प्रमाण ना गुरु के शेखने करे कि तुम पाए लेना कि ना करे कि ना पाए नहीं है शेख की पक्की निशानी है ये डरता है कि शेख नहीं ये शेख है कि डर नहीं ये पक्की 10% निशानियां गुरु के शेख दी ਸਤਿ ਸ੍ਰੀ ਅਕਾਲ ਖਾਲਸੇ ਦੀ ਹਰਮਨ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਏਸੀ ਮਿਸ ਲਾਸ ਐਂਜਲਸ ਤੋਂ ਭਾਈ ਸਾਹਿਬ ਭਾਈ ਹਰਨਦੀਪ ਸਿੰਘ ਜੀ ਚੰਡੇ ਹੋਏ ਸ਼ਾਗਿਰਦ ਇਹਨਾਂ ਦੀ ਟੀਮ ਤੋਂ ਪਤਾ ਲੱਗਦਾ ਆ ਇੱਕ ਤਾਂ ਹੁੰਦਾ ਜਿਹੜਾ ਖਿਡਾਰੀ 3 ਮਹੀਨੇ ਦੀ ਪ੍ਰੈਕਟਿਸ ਇੱਕ ਕੰਪੀਟੀਸ਼ਨ ਲਈ ਕਰਦਾ ਆ ਪਰ ਇੱਕ ਖਿਡਾਰੀ ਕਈ ਖਿਡਾਰੀ ਵੇਖ ਕੇ ਪਤਾ ਲੱਗਦਾ ਕਿ ਤੁਹਾਡੀ ਇਕੱਲੇ 3 ਮਹੀਨੇ ਦੀ ਪ੍ਰੈਕਟਿਸ ਨਹੀਂ ਬਹੁਤ ਸਾਲਾਂ ਦੀ ਪ੍ਰੈਕਟਿਸ ਆ ਇੱਕ ਜਿਹੜੀ ਗ੍ਰੇਸ ਆ ਉਹ ਗ੍ਰੇਸ ਤਦੋਂ ਆ ਸਕਦੀ ਹੈ ਜਦੋਂ ਇੱਕ ਖਿਡਾਰੀ ਸਾਲਾਂ ਬਾਅਦ ਦੀ ਪ੍ਰੈਕਟਿਸ ਕਰੇ ਸਟੈਮਿਨਾ ਤਾਂ ਹੀ ਤੁਹਾਡਾ ਵੱਧ ਸਕਦਾ ਹੈ ਇਸ ਸਮੇਂ ਪੂਰੀ ਟੀਮ ਨੂੰ ਸ਼ਸਤਰਾਂ ਦੀ ਭੇਟਾ ਹੋ ਰਹੀ ਆ ਅਗਲੀ ਜਿਹੜੀ ਟੀਮ ਹੈ ਉਹਨਾਂ ਨੂੰ ਬੇਨਤੀ ਕਰ ਦਈਏ ਕਿ ਸੀਰੀਅਸ ਗੱਤਕਾ ਅਖਾੜਾ ਤੁਹਾਨੂੰ ਬੇਨਤੀ ਆ ਕਿ ਤੁਸੀਂ ਆਪਣੇ ਸ਼ਸਤਰ ਤਿਆਰ ਕਰਕੇ ਮੈਦਾਨ 'ਚ ਉਤਰਨ ਦੀ ਤਿਆਰੀ ਕਰ ਲਓ ਉਹ ਤੋਂ ਉਪਰੰਤ ਐਲਸੋ ਬਰਾਂਟੇ ਭਾਈ ਸਾਹਿਬ ਭਾਈ ਦਿਦਾਰ ਸਿੰਘ ਜੋ ਕਿ ਬਹੁਤ ਸਮੇਂ ਤੋਂ ਐਲਸੋ ਬਰਾਂਟੇ ਦੀ ਧਰਤੀ ਤੇ ਸੇਵਾ ਨਿਭਾ ਰਹੇ ਆ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਇਹਨਾਂ ਦੀ ਟੀਮ ਤੀਜੇ ਨੰਬਰ ਤੇ ਆਉਣ ਲੱਗੀ ਆ ਅਗਲੀ ਟੀਮ ਸੀਰੀਅਸ ਗੱਤਕਾ ਅਖਾੜਾ ਬੋਲੇ ਸੋ ਨਿਹਾਲ Can I get an empty one? That one? I just want to announce what they're being judged on. ਸੋ ਸਾਧ ਸੰਗਤ ਜੀ ਜਿਹੜੇ ਜੱਜ ਸਾਹਿਬਾਨ ਆ ਇਹਨਾਂ ਦਾ ਜਿਹੜਾ ਨੰਬਰ ਸਿਸਟਮ ਦੇਣ ਦਾ ਬੜਾ ਵੈਰੀ ਇੱਕ ਪ੍ਰੈਸਾਈਜ਼ ਸਟਰਕਚਰ ਆ ਇਦਾਂ ਨਹੀਂ ਹੈਗਾ ਕਿ ਜਿਹੜਾ ਵੇਖਣ ਨੂੰ ਸੋਹਣਾ ਲੱਗਾ ਉਹਨੂੰ ਪੁਆਇੰਟ ਦੇਤੇ ਇਹਦੇ ਵਿੱਚ ਟੈਕਨੀਕੀ ਬਰੀਕੀ ਵੇਖੀ ਜਾਂਦੀ ਆ ਤੁਹਾਡੀ ਯੂਨੀਫਾਰਮ ਵੇਖੀ ਜਾਂਦੀ ਆ ਇਹਦੇ ਵਿੱਚ ਤੁਸੀਂ ਕਿੰਨੇ ਪੈਂਤਰੇ ਦਿਖਾਏ ਆ ਉਹ ਪੈਂਤਰੇ ਦੇ ਕਿੰਨੇ ਵਾਹ ਉਹਦੇ ਪੈਂਤਰੀ ਕਿੰਨੇ ਸਫਾਈ ਨਾਲ ਕੀਤੀ ਆ ਤੁਹਾਡੇ ਪੈਰ ਉਖੜਦੇ ਆ ਕਿ ਨਹੀਂ ਉਖੜਦੇ ਤੁਸੀਂ ਪੈਂਤਰੇ ਦੇ ਵਿੱਚ ਰਹਿੰਦੇ ਆ ਕਿ ਨਹੀਂ ਰਹਿੰਦੇ ਇਹਦੇ ਵਿੱਚ ਅੱਡ ਕੈਟਾਗਰੀ ਹੈ ਪਹਿਲੀ ਕੈਟਾਗਰੀ ਬਾਣਾ ਦੂਜੀ ਕੈਟਾਗਰੀ ਬਾਣੇ ਦੇ ਸ਼ਸਤਰ ਤੀਜੀ ਕੈਟਾਗਰੀ ਹੈਗੀ ਹੈ ਗਰੁੱਪ ਪੈਂਤਰਾ ਇਹਨਾਂ ਦੇ ਅੱਡ ਪੁਆਇੰਟ ਹੈ ਕਿ ਤੁਹਾਡਾ ਗਰੁੱਪ ਪੈਂਤਰਾ ਕਿੰਨਾ ਸਟਰੋਂਗ ਸੀ ਕਿੰਨਾ ਇਨ ਸਿੰਕ ਸੀ ਕਿੰਨੀ ਸਪੀਡ ਸੀ
ਕਿ ਤੁਸੀਂ ਨਮਸਕਾਰ ਤੇ ਸ਼ਾਸਤਰਾਂ ਨੂੰ ਨਮਸਕਾਰ ਕੀਤੀ, ਸਤਿਕਾਰ ਕੀਤਾ ਕਿ ਨਹੀਂ ਕੀਤਾ। ਉਸ ਤੋਂ ਬਾਅਦ ਜਿਹੜੇ ਸਿਸਟਮ ਹੈ ਪੁਆਇੰਟ ਦਾ ਉਹ ਹੈਗਾ ਇੰਡੀਵਿਜੂਅਲ ਪੈਂਤਰੇ, ਕਿ ਇੱਕ ਰੂਟੀਨ ਦੇ ਵਿੱਚ 5 ਪੈਂਤਰੇ ਹੋਣੇ ਚਾਹੀਦੇ ਆ। ਉਹ 5 ਪੈਂਤਰੇ ਵਿੱਚ ਪੁਆਇੰਟ ਤੁਹਾਨੂੰ ਮਿਲਦੇ ਆ ਕਿ ਤੁਸੀਂ ਕਿੰਨੀ ਸਪੀਡ ਨਾਲ ਕੀਤਾ, ਕਿੰਨੀ ਲੈਅ ਵਿੱਚ ਕੀਤਾ, ਤੁਹਾਡੀ ਟਰਾਂਸਫਰਮੇਸ਼ਨ ਕਿੱਦਾਂ ਸੀ, ਤੁਹਾਡੀ ਟ੍ਰਾਂਜੀਸ਼ਨ ਕਿੱਦਾਂ ਸੀ। ਉਸ ਤੋਂ ਬਾਅਦ ਸਿੰਗਲ ਸਪਿਨਿੰਗ ਦੇ ਵਿੱਚ ਖੰਡਾ ਆ, ਸਿੰਗਲ ਕਿਰਪਾਨ ਆ, ਡਬਲ ਕਿਰਪਾਨ ਆ, ਡਾਂਗ ਆ, ਮਰੱਠੀ ਆ, ਡਬਲ ਮਰੱਠੀ, ਜਾਲਾ ਜਾਂ ਚੱਕਰ। ਜੇ ਤੁਸੀਂ ਇਹ ਮਿਸ ਕਰਦੇ ਨੇ ਤੁਹਾਡੇ ਪੁਆਇੰਟ ਗਵਾਚ ਜਾਂਦੇ, ਤੁਹਾਨੂੰ ਪੁਆਇੰਟ ਨਹੀਂ ਮਿਲਦੇ। ਸੋ ਕਈ ਵਾਰੀ ਆਪਾਂ ਵੇਖਦੇ ਆ ਕਿ ਕਿਸੇ ਨੇ ਜਾਲਾ ਬਹੁਤ ਵਧੀਆ ਘੁਮਾਇਆ, ਜਿਵੇਂ ਇਹ ਸਿੰਘ ਨੇ ਇਸ ਪਰਫਾਰਮੈਂਸ ਦੇ ਵਿੱਚ ਬਹੁਤ ਵਧੀਆ ਜਾਲ ਘੁਮਾਇਆ, ਪਰ ਜੇ ਤੁਸੀਂ ਬਾਕੀ ਨਾ ਕਰੋ, ਜੇ ਤੁਸੀਂ ਖੰਡਾ ਨਾ ਘੁਮਾਇਆ, ਕਿਰਪਾਨ ਨਾ ਘੁਮਾਈ, ਡਬਲ ਕਿਰਪਾਨ ਨਾ ਘੁਮਾਈ, ਤੁਹਾਡੇ ਉਹ ਪੁਆਇੰਟ ਕੱਟੇ ਜਾਂਦੇ। ਸੋ ਇਹ ਜਿਹੜਾ ਸਾਰਾ ਵੇਰਵਾ ਖਿਡਾਰੀਆਂ ਨੂੰ, ਉਸਤਾਦਾਂ ਨੂੰ ਪਹਿਲਾਂ ਦਾ ਪਤਾ ਹੁੰਦਾ ਆ। ਸੰਗਤ ਨੂੰ ਦੱਸਦੀ ਹੈ ਕਿ ਇਹ ਕੋਈ ਤੁੱਕੇਬਾਜ਼ੀ ਨਹੀਂ ਚੱਲਦੀ ਇੱਥੇ ਹਰ ਇੱਕ ਪੁਆਇੰਟ ਸੋਚ ਸਮਝ ਕੇ ਨਾਪ ਤੋਲ ਕੇ ਇੱਥੇ ਤੱਕ ਹੈ ਕਿ ਅੱਧੇ ਪੁਆਇੰਟ ਦਾ ਧਿਆਨ ਰੱਖਿਆ ਜਾਂਦਾ ਕਿ ਅੱਧੇ ਪੁਆਇੰਟ ਦੇ ਵੀ ਫਰਕ ਤੋਂ ਕੋਈ ਟੀਮ ਅੱਗੇ ਪਿੱਛੇ ਹੋ ਸਕਦੀ ਆ। ਉਸ ਤੋਂ ਬਾਅਦ ਤੁਹਾਡੀ ਫਾਈਟਿੰਗ ਆ, ਤੁਹਾਡੀ ਸੋਟੀ ਫਾਈਟ ਆ, ਫਰੀ ਸੋਟੀ ਫਾਈਟ ਆ, ਡਾਂਗ ਆ, ਢਾਲ ਕਿਰਪਾਨ ਆ ਤੇ ਬਰਸ਼ਾ ਆ। ਇਹ ਹੋ ਗਈਆਂ ਤੁਹਾਡੀਆਂ 5 ਫਾਈਟਾਂ। ਜੇ ਤੁਸੀਂ 4 ਫਾਈਟਾਂ ਬਹੁਤ ਵਧੀਆ ਕੀਤੀਆਂ, ਫਲॉलेस ਕੀਤੀਆਂ, ਪਰ 5ਵੀਂ ਨਹੀਂ ਕੀਤੀ, ਤੁਸੀਂ ਉਸ ਸਮੇਂ ਉਹਦੇ ਪੁਆਇੰਟ ਤੁਹਾਨੂੰ ਨਹੀਂ ਮਿਲਦੇ। ਉਸ ਤੋਂ ਬਾਅਦ ਤੁਹਾਡੀ ਗਰੁੱਪ ਰੂਟੀਨ ਓਪਨ ਆ, ਉਹਦੇ ਵਿੱਚ ਤੁਹਾਡੇ ਕੋਲ ਓਪਨ ਚਾਂਸ ਹੈ, ਕ੍ਰੀਏਟਿਵ ਹੋ ਸਕਦੇ ਆ। ਓਪਨ ਗਰੁੱਪ ਰੂਟੀਨ ਦੇ ਵਿੱਚ ਤੁਹਾਡੇ ਚੱਕਰ ਵੀ ਹੋ ਸਕਦੇ, ਡਾਂਗ ਵੀ ਹੋ ਸਕਦੇ, ਬਰਸ਼ੇ ਵੀ ਹੋ ਸਕਦੇ, ਖੰਡੇ ਕਿਰਪਾਨ ਵੀ ਹੋ ਸਕਦੇ ਆ। ਗਰੁੱਪ ਰੂਟੀਨ ਇਹ ਆ ਕਿ 5 ਜਾਂ 6 ਜੀ ਖਿਡਾਰੀ ਇਕੱਠੇ ਹੋ ਕੇ ਕਿੱਦਾਂ ਪਰਫਾਰਮ ਕਰਦੇ ਆ, ਇਨ ਸਿੰਕ ਚ ਕਰਦੇ ਆ, ਸਪੀਡ ਚ ਕਰਦੇ ਆ, ਪੈਂਤਰੇ ਦੇ ਵਿੱਚ ਰਹਿ ਕੇ ਕਰਦੇ ਆ। ਇਹ ਸਾਰੀਆਂ ਚੀਜ਼ਾਂ ਕਾਊਂਟ ਹੁੰਦੀਆਂ। ਉਸ ਤੋਂ ਬਾਅਦ ਤੁਹਾਡਾ ਮਿਊਜ਼ਿਕ ਕਿੱਦਾਂ ਦਾ ਆ, ਕਿੱਥੋਂ ਦਾ ਆ, ਇਤਿਹਾਸ ਵਿੱਚ ਆ ਕਿ ਜੇ ਤੁਸੀਂ ਕਿੱਦਾਂ ਦੀਆਂ ਬੀਟਾਂ ਲਈਆਂ। ਜਿਵੇਂ ਹੁਣ 40 ਸਾਲਾਂ ਨੂੰ ਸਮਰਪਿਤ, 1984 ਨੂੰ ਸਮਰਪਿਤ ਇਹ ਜਿਹੜਾ ਪ੍ਰੋਗਰਾਮ ਚੱਲ ਰਿਹਾ, ਤੁਹਾਡਾ ਮਿਊਜ਼ਿਕ ਜਿਹੜਾ ਆ, ਤੁਹਾਡਾ ਬਾਣਾ ਜਿਹੜਾ ਆ, ਇਸ ਥੀਮ ਨੂੰ, ਇਸ ਟੌਪਿਕ ਨੂੰ ਕਿੰਨਾ ਲਾਗੂ ਹੁੰਦਾ ਆ, ਉਸ ਚੀਜ਼ ਦੇ ਵੀ ਪੁਆਇੰਟ ਮਿਲਦੇ ਆ। ਉਸ ਤੋਂ ਬਾਅਦ ਤੁਹਾਡੀ ਓਵਰਆਲ ਪਰਫਾਰਮੈਂਸ, ਤੁਹਾਡੀ ਟ੍ਰਾਂਜੀਸ਼ਨ, ਕਲੈਨਲੀਨੈਸ, ਨਮਸਕਾਰ ਤੇ ਸ਼ਸਤਰਾਂ ਦਾ ਆਦਰ ਮਾਨ। ਸੋ ਇਹ ਸਾਰੀਆਂ ਚੀਜ਼ਾਂ ਕਾਊਂਟ ਹੁੰਦੀਆਂ। ਹਾਂਜੀ, ਟੀਮ ਰੈਡੀ ਹੈ ਜੀ? ਓਕੇ ਜੀ, ਰੈਡੀ। ਡਿਊਟੀ ਲੱਗੀ ਹੋਈ ਬਾਈ, ਬੋਲੇ ਅਕਰ ਸੇਵ ਜ਼ਿੰਮੇਵਾਰੀ ਹੈ ਤੁਹਾਡੀ, ਅਕਰ ਸੇਵ ਹੈ ਤੁਹਾਨੂੰ ਸੇਵ ਫॉर ਨੈਕਸਟ ਟਾਈਮ। ਇਹ ਐਕਚੁਅਲੀ ਇਹ ਥੋੜਾ ਕਰ ਦਿਓ ਜੀ ਕੋਈ ਫਾਈਲ। ਹਾਂ, ਕਿ ਸਾਨੂੰ ਰੋਕ ਲਿਆ ਕਰੋ ਬਾਬਾ ਜੀ, ਮੈਨੂੰ ਮਾੜਾ ਜਿਹਾ ਦੱਸੋ ਜੀ ਉਹ ਵੱਡੇ ਦਾ ਗਰੁੱਪ ਹੈ ਨੈਕਸਟ ਲਾਉਡ ਆ ਗਿਆ ਜੀ। Actually, I just remembered. You want to do? Get it from that place. ਤੋਂ ਲੈ ਕੇ ਸ਼ੋਹਰਤ ਤੋਂ ਲੈ ਕੇ ਕੱਲੇ ਕੱਲੇ ਸ਼ਸਤਰ ਤੋਂ ਲੈ ਕੇ ਇਹ ਸਭ ਕੁਝ ਇਹਨਾਂ ਸਿੰਘਾਂ ਨੇ ਬਖਸ਼ਿਸ਼ ਕਰੇ। ਵਾਕਈ ਖਾਲਸਾ ਇੱਕ ਭੰਡਾਰਾ ਹੈ। ਖਾਲਸਾ ਨਿਵਾਣਿਆਂ ਤੇ ਮਤਾਲਿਆਂ ਨੂੰ ਮਾਰਦਾ ਹੈ ਤੇ ਇੱਕ ਦੂਜੇ ਨਾਲ ਵੰਡ ਕੇ ਛਕਦਾ ਹੈ।
ਭਾਵੇਂ ਉਹ ਮਾਇਆ ਹੋਵੇ, ਭਾਵੇਂ ਉਹ ਕੋਈ ਪਦਾਰਥ ਹੋਵੇ, ਭਾਵੇਂ ਕੋਈ ਦੁਨੀਆ ਦੀ ਮਾਣ ਵਡਿਆਈ ਪਦਵੀ ਹੋਵੇ, ਖਾਲਸਾ ਸਭ ਨਾਲ ਰਲ ਮਿਲ ਕੇ ਭੋਗਦਾ ਹੈ। ਤੇ ਮਹਾਰਾਜ ਦੇ ਖਾਲਸੇ ਦੀ ਮਹਿਮਾ ਤਾਂ ਕਰਕੇ ਮਹਾਰਾਜ ਨੇ ਮੇਰਾ ਖਾਲਸਾ ਭੰਡਾਰਾ ਹੈ, ਸਭ ਕੁਝ ਹੈ ਮੇਰੇ ਖਾਲਸੇ ਕੋਲ। ਇੱਕ ਸੱਚੇ ਪਾਤਸ਼ਾਹੀ ਸ਼ਾਂਤ ਨੇ, ਟਿਕਾਓ ਵਿੱਚ ਨੇ, ਤੇ ਬਾਕੀ ਫੌਜ ਤੇ ਬਸ ਜੰਗ ਹੀ ਕਰ ਰਹੀ ਸੀ। ਕਦੋਂ ਮੁਗਲਾਂ ਨਾਲ ਭੇੜ ਪਵੇ ਤੇ ਅਸੀਂ ਮੈਦਾਨੇ ਜੰਗ ਤੇ ਇਹਨਾਂ ਦੀ ਸਫਾਈ ਕਰਦੇ। ਸਾਡੀ ਵਰਦੀ ਨਹੀਂ ਸਰਕਾਰੇ ਦੀ, ਉਹ ਬੱਚੇ ਤੇ ਕਰਕੇ ਤੇਰੇ ਨਾਲ, ਉਹ ਸਾਡੀ ਵਰਦੀ ਨਹੀਂ ਸਰਕਾਰੇ ਦੀ। ਵਾਹਿਗੁਰੂ ਨੇ ਇੱਕ ਓੰਕਾਰ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਵਾਹਿਗੁਰੂ ਜੀ ਫਤਿਹ। ਆਖਰ ਸ੍ਰੀ ਸਤਿਨਾਮ ਪੁਰਾਣ तुबकतवर तीर सहस रोहि सहती यह हमारे तीर तीर तुझी सहती तुझी कोई तब दरबार नाम तिहारो जो जपर हरे दिन बहार तुझी कान तुझी तुझी तेरे तीर तुझी निशानी जीत के आज तुझी जगवीर आज तुझी जगवीर आज तुझी जगवीर।
ਖਾਲਸਾ ਜੀ। ਮੇਰਾ ਨਾਮ ਨਿਹੰਗ ਸਿੰਘ। ਉਹ ਸਿੰਘ ਨਾਲ ਸ਼ੇਰ ਦਾ ਸ਼ੇਰ ਜੰਗਲਾ ਹੀ ਗਾਇਦੇ ਮਜਲਾ ਹੀ ਨਹੀਂ ਗਾਇਦੇ। ਧਰਮ ਕੱਢੇ ਆ ਸਭ ਤੋਂ ਵੱਡੇ ਆ। ਉਹ ਜੇਬ ਚ ਪੰਜੀ ਨਹੀਂ, ਕਿਸੇ ਚੀਜ਼ ਦੀ ਤੰਗੀ ਨਹੀਂ, ਘਰ ਘਾਟਾ ਨਹੀਂ, ਕਿਸੇ ਚੀਜ਼ ਦਾ ਘਾਟਾ ਨਹੀਂ। ਭੁੱਖੇ ਮਾਪੇ ਆ, ਇਸ਼ ਕਰਦੇ ਆ। ਪੈਰਾਂ ਤੋਂ ਨੰਗੇ ਆ, ਸਭ ਤੋਂ ਚੰਗੇ ਆ। ਸ਼ਾਮ ਤੇ ਡੇਰਾ, ਅਗਲਾ ਪਿੰਡ ਮੇਰਾ। ਚਾਰ ਕੁੱਤਾ ਖਾਲਸਾ ਰਾਜਾ ਗੁਰੂ ਕੀ ਰਾਤੀ ਪਹੁੰਚਿਆ। ਇੱਥੋਂ ਚੱਕਰ ਪਿੰਡ ਤੇ ਅਗਲਾ ਪਿੰਡ ਮੇਰਾ, ਜਿੱਥੇ ਝੂਲ ਦਾ ਨਿਸ਼ਾਨ ਉੱਥੇ ਫੌਜਾਂ ਦਾ ਘਰ ਆ। ਸੰਤੋਖ ਸਿੰਘਾਂ ਘੋੜੇ ਦੇ ਕਾਸ਼ੇ ਦੇ ਨਿਹੰਗ ਸਿੰਘਾਂ ਦੇ ਆਪਣਾ ਔਰ ਖਾਲਸਾ ਗੱਡੇ ਲੱਗੀ ਵਿੱਚ ਵੱਡੇ ਸੰਤੀਆਂ ਦੀ ਜਰਨਾਲ ਸਿੰਘ ਪਿੰਡਾਂ ਵਾਲੇ ਸੰਤਾਂ ਦੇ ਮਨ ਨੂੰ ਭਾਲੇ ਨੇ ਆਵੇ ਜਾਵੇ। ਸਤਿ ਸ੍ਰੀ ਤੇ ਗੱਲ ਵੀ ਬੇਨਤੀ ਕੀਤੀ ਗਰਾਉਂਡ ਕਰਦਾ ਹੈ। ਮੈਂ ਡਾਕੂ ਇੱਕ ਨੰਬਰ ਦਾ ਪੱਕਾ ਬਸਲੀ ਕਰ ਕੀਤਾ ਮੈਂ ਡਾਕੂ ਇਹਦਾ ਤਰਫ ਨਹੀਂ ਹਾਂ ਆਦਰਵਾਦ ਨਹੀਂ ਹਾਂ। ਕਹਿੰਦੇ ਭਾਵੇਂ ਜੰਗ ਦੇ ਮੈਦਾਨ 'ਚ ਜਾਨ ਦੀ ਬਾਜੀ ਤੇ ਖੇਡਣਾ ਪੈ ਜੇ ਖਾਲਸੇ ਨੂੰ, ਪਰ ਖਾਲਸੇ ਨੇ ਪਾਤਸ਼ਾਹੀ ਦਾ ਬਾਵਾ ਨਹੀਂ ਛੱਡਣਾ।
ਜਿਹੜੀ ਪਾਤਸ਼ਾਹੀ ਹੈ ਉਹ ਖਾਲਸੇ ਨੇ ਪ੍ਰਾਪਤ ਕਰਨੀ ਹੈ। ਖਾਲਸੇ ਨੂੰ ਪਾਤਸ਼ਾਹੀ ਦੀ ਪ੍ਰਾਪਤੀ ਹੋਣੀ ਹੈ, ਰਾਜ ਦੀ ਪ੍ਰਾਪਤੀ ਹੋਣੀ ਹੈ। ਇੱਕ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਇਸ ਭਾਰਤ ਖੰਡ ਦੀ ਭੂਮੀ ਤੋਂ ਇਲਾਵਾ ਵਿਸ਼ਵ ਭਰ ਦੇ ਵਿੱਚ ਜਦੋਂ ਤੱਕ ਇੱਕ ਵੀ ਸਿੱਖ ਜਿਉਂਦਾ ਬਾਕੀ ਹੈ, ਇੱਕ ਵੀ ਸਿੱਖ ਜੇ ਜਿਉਂਦਾ ਬਾਕੀ ਰਹਿ ਜਾਵੇ, ਉਦੋਂ ਵੀ ਇਹਨਾਂ ਦਾ ਇਹ ਸੰਕਲਪ ਜਿਉਂਦਾ ਰਹੇਗਾ ਕਿ ਰਾਜ ਕਰੇਗਾ ਖਾਲਸਾ ਆਕੇ ਰਹਿਣ ਹੋਏ। ਇਸ ਸੰਕਲਪ ਨੂੰ ਕੋਈ ਉਠਾ ਨਹੀਂ ਸਕਦਾ। ਹਰੇਕ ਦੇ ਵਿੱਚ ਪੰਛੀ ਖਿਆਲ ਨਾਲ ਕਰਮਾਨ ਬਾਬਾ ਹੀ ਕਰਮਾਨ ਦੇ ਨਾਲ ਕੋਈ ਵਿਆਹ ਹੋਣ ਤਾਂ ਨਹੀਂ ਦਿੱਤਾ ਉਹ ਨੰਬਰਾਂ ਵਾਲਾ ਕਿਉਂ ਕਰਮਾਨ ਲਿਆਉਂਦੇ ਉਹ ਕੰਡੀ ਉਹਨਾਂ ਨੂੰ ਵਿਆਹ ਵੀ ਹਜ਼ਾਰ ਨੇ ਕਰਮਾਨ ਆ ਕੇ ਬਾਬਾ ਅੱਜ ਇਹੀ ਤਾਂ ਬਾਤ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸੋ ਸੀਰੀਅਸ ਗੱਤਕਾ ਅਖਾੜਾ, ਸਾਰੀ ਟੀਮ ਦੀ ਪਰਫਾਰਮੈਂਸ ਬਹੁਤ ਚੜ੍ਹਦੀ ਕਲਾ ਨਾਲ, ਵਿੱਚ ਹੀ ਸਾਡੀਆਂ ਭੈਣਾਂ, ਵਿੱਚ ਹੀ ਸਾਡੇ ਛੋਟੇ ਵੀਰ, ਸੋ ਸਾਰੀ ਟੀਮ ਦਾ ਸੋ ਭਾਈ ਜਸਕਰਨ ਸਿੰਘ ਜੀ, ਭਾਈ ਗੁਰਚਰਨ ਸਿੰਘ ਜੀ, ਭਾਈ ਰਣਜੀਤ ਸਿੰਘ ਜੀ ਅਤੇ ਜਿੰਨੇ ਵੀ ਸਾਡੇ ਸੋ ਇਸ ਟੀਮ ਦੇ ਵਿੱਚ ਸਾਡੀ ਭੈਣ ਅਮਨਦੀਪ ਕੌਰ ਜੀ, ਸਾਰੇ ਬੱਚੇ ਉਹਨਾਂ ਦੇ, ਸੋ ਇਸੇ ਤਰ੍ਹਾਂ ਭਾਈ ਦਲਵੀਰ ਸਿੰਘ ਜੀ ਆਪਣੇ ਸੀਰੀਅਸ ਵਾਲੇ, ਜਿੰਨੇ ਵੀ ਹੋਰ ਸੋ ਖਾਲਸਾ ਦੀ ਪਰਿਵਾਰ ਪਹੁੰਚੇ ਆ, ਸੋ ਉਹਨਾਂ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਭਾਈ ਗੁਰਮੁਖ ਸਿੰਘ ਜੀ ਹੋਣੀ, ਉਹਨਾਂ ਦੇ ਪਿਤਾ ਜੀ ਬਹੁਤ ਚੜ੍ਹਦੀ ਕਲਾ ਵਾਲੇ, ਸਾਰਾ ਪਰਿਵਾਰ, ਨਿੱਕੇ ਨਿੱਕੇ ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ, ਵੱਡੀ ਟੀਮ ਦੇ ਵਿੱਚ ਭਾਈ ਰਣਜੀਤ ਸਿੰਘ ਜੀ ਵੀ ਨਾਲ, ਉਹਨਾਂ ਦੇ ਵੀ ਦਰਸ਼ਨ ਹੋ ਰਹੇ ਨੇ। ਸੋ ਇਹ ਸਾਰਿਆਂ ਦਾ ਬਹੁਤ ਧੰਨਵਾਦ। ਸੋ ਬਹੁਤ ਚੜ੍ਹਦੀ ਕਲਾ ਵਾਲੀ ਪਰਫਾਰਮੈਂਸ ਕੀਤੀ ਹੈ। ਕਿ ਜਕਾਰਾ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਖਾਲਸਾ ਜੀ ਇਦਾਂ ਆਉਂਦੇ ਸੀ ਵੀ ਪਤਾ ਨਹੀਂ ਅੱਜ ਕਿਹੜਾ ਇਹਨਾਂ ਨੇ ਮੋਰਚਾ ਫਤਿਹ ਕਰ ਦੇਣਾ ਬਾਬਾ ਜੀ। ਹਾਂ, ਸੋ ਭਾਈ ਜਸਦੇਵ ਸਿੰਘ ਜੀ ਇਦਾਂ ਹੀ ਆ, ਮੈਂ ਕਹਿੰਦਾ ਸੋ ਉਹ ਜਿਹੜੀ ਯੁੱਧ ਦੀ ਨੀਤੀ ਆ ਉਹ ਪੂਰੀ ਤੈਅ ਕਰਕੇ ਸੋ ਮੈਦਾਨ ਦੇ ਵਿੱਚ ਆ ਰਹੇ ਸਨ। ਆਓ ਇਸ ਵੇਲੇ ਸ਼੍ਰੋਮਣੀ ਪੰਥ ਅਕਾਲੀ ਦਲ ਦੀ ਟੀਮ ਜਿਹੜੀ ਆ ਸੋ ਐਸਐਮ ਬਰਾਂਡੇ ਤੋਂ ਟੀਮ ਜਿਹੜੀ ਆ ਮੈਦਾਨ 'ਚ ਪਹੁੰਚ ਰਹੀ ਆ, ਉਹ ਸ਼ਾਸਤਰ ਸਜਾਵੇਗੀ। ਉਹਨਾਂ ਤੋਂ ਬਾਅਦ ਮਿਸਲ ਸ਼ਹੀਦਾਂ ਸਟਾਕਟਨ ਨੂੰ ਬੇਨਤੀ ਆ ਉਹ ਤਿਆਰੀ ਕਰਨ ਜੀ। ਨਾਲ ਬੇਨਤੀ ਆ ਕਿ ਜੋ ਹਲਕਾ ਖਡੂਰ ਸਾਹਿਬ ਤੋਂ ਪਿਛਲੇ ਸਮੇਂ ਦੇ ਵਿੱਚ ਵਾਰਿਸ ਪੰਜਾਬ ਜਥੇਬੰਦੀ ਦੇ ਆਗੂ ਭਾਈ ਅਮਰਤਪਾਲ ਸਿੰਘ ਜੀ, ਜਿਨ੍ਹਾਂ ਨੂੰ ਅਸਾਮ ਦੀ ਦਿਬੜੂਗੜ੍ਹ ਜੇਲ੍ਹ ਦੇ ਵਿੱਚ, ਭਾਜੀ ਆਪਣੀ ਮਾੜੀ ਬਾਤ ਚੁੱਕਿਓ, ਵਿਸ਼ਾਲ ਭਾਜੀ ਮਾੜੀ ਜੀ ਬਾਤ ਚੁੱਕਿਓ, ਸੋ ਜਿਨ੍ਹਾਂ ਨੂੰ ਅਸਾਮ ਦੀ ਦਿਬੜੂਗੜ੍ਹ ਜੇਲ੍ਹ ਦੇ ਵਿੱਚ ਸੋ ਬਿਨਾਂ ਕੋਈ ਚਾਰਜ, ਕੋਈ ਕ੍ਰਾਈਮ ਨਹੀਂ ਕੀਤਾ ਭਾਈ ਅਮਰਤਪਾਲ ਸਿੰਘ ਨੇ। ਸੋ ਖਾਲਸਾ ਜੀ ਉਹਨਾਂ ਨੂੰ ਚੁੱਕ ਕੇ ਬਸ ਕ੍ਰਾਈਮ ਇਹੀ ਆ ਕਿ ਪੰਜਾਬ ਦੇ ਵਿੱਚ ਨਸ਼ਾ ਬੰਦ ਕਰਾਇਆ ਜਾ ਰਿਹਾ, ਆਪਣੇ ਜੱਦੀ ਪਿੰਡ, ਆਪਣੇ ਜੱਦੀ ਘਰ ਨੂੰ ਨਸ਼ਾ ਛਡਾਊ ਕੇਂਦਰ ਬਣਾ ਦਿੱਤਾ। ਉਹਨਾਂ ਨੇ ਆਪ ਅੰਮ੍ਰਿਤ ਛਕਿਆ, ਸ੍ਰੀ ਕੇਸਗੜ੍ਹ ਸਾਹਿਬ ਖਾਲਸਾ ਵਹੀਰ ਲੈ ਕੇ, ਹੋਰ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਕੇਸਗੜ੍ਹ ਸਾਹਿਬ ਤੇ ਅੰਮ੍ਰਿਤ ਦੀ ਉਹਨਾਂ ਨੇ ਲਹਿਰ ਚਲਾਈ। ਬਸ ਇਹ ਗੱਲਾਂ ਵੇਖ ਕੇ ਪੰਜਾਬ ਸਰਕਾਰ ਤੇ ਹਿੰਦੁਸਤਾਨ ਦੀ ਜਾਨਮ ਸਰਕਾਰ ਤੇ ਇੰਟੈਲੀਜੈਂਸੀਆ ਨੇ ਭਾਈ ਅਮਰਤਪਾਲ ਸਿੰਘ ਤੇ ਨਾਲ ਦੇ ਸਿੰਘਾਂ ਨੂੰ ਫੜ ਕੇ ਅਸਾਮ ਦੀ ਦਿਬੜੂਗੜ੍ਹ ਜੇਲ੍ਹ 'ਚ ਲੈ ਗਏ। 1 ਸਾਲ ਦੀ NSA ਲਾਈ, 1 ਸਾਲ ਦੀ NSA ਆ ਮਾਰਚ ਮਹੀਨੇ 'ਚ ਖਤਮ ਹੋ ਗਈ। ਦੁਬਾਰਾ ਫੇਰ ਉਹਨਾਂ ਤੇ NSA ਲਾਤੀ। ਪਰ ਦੂਜੇ ਪਾਸੇ ਲੋਕ ਸਭਾ ਦੀਆਂ ਵੋਟਾਂ ਆ ਰਹੀਆਂ, ਹਲਕਾ ਖਡੂਰ ਸਾਹਿਬ ਜੋ ਪੰਥਕ ਇਲਾਕਾ ਮੰਨਿਆ ਜਾਂਦਾ, ਉੱਥੋਂ ਦੀ ਜਿਹੜੀ ਇਹ ਸੀਟ ਆ, ਸੋ ਸਿੱਖ ਸੰਗਤਾਂ ਨੇ ਫੈਸਲਾ ਕਰਕੇ ਤੇ ਭਾਈ ਅਮਰਤਪਾਲ ਸਿੰਘ ਨੂੰ ਆਪਣਾ ਉਮੀਦਵਾਰ, ਜੋ ਕਿ ਆਜ਼ਾਦ ਖੜੇ ਆ, ਕਿਸੇ ਪਾਰਟੀ ਦੇ ਨਾਲ ਨਹੀਂ, ਆਜ਼ਾਦ ਉਮੀਦਵਾਰ ਜਿਹੜੇ ਆ
ਹਲਕਾ ਖਡੂਰ ਸਾਹਿਬ ਦੀ ਧਰਤੀ ਤੋਂ ਆਪ ਜੀ ਨੂੰ ਬੇਨਤੀ ਆ 5 ਸਾਲ ਪਹਿਲਾਂ ਬੀਬੀ ਸੋ ਭਾਈ ਸਾਹਿਬ ਭਾਈ ਜਸਵੰਤ ਸਿੰਘ ਜੀ ਖਾਲੜਾ ਤਿਨਾਂ ਦੀ ਧਰਮ ਸੁਪਤਨੀ ਖੜੇ ਸਨ। ਸੋ ਖਾਲਸਾ ਦੀ ਬਾਰ-ਬਾਰ ਮੌਕੇ ਨਹੀਂ ਮਿਲਦੇ। ਆਪ ਜੀ ਨੂੰ ਬੇਨਤੀ ਆ ਕਿ ਆਪਾਂ ਹਮਲਾ ਮਾਰੀਏ, ਵੱਧ ਤੋਂ ਵੱਧ ਪੋਸਟਾਂ ਪਾਈਏ, ਭਾਈ ਅਮਰਤਪਾਲ ਸਿੰਘ ਦੇ ਹੱਕ 'ਚ ਪੋਸਟਾਂ ਪਾ ਕੇ ਆਪਾਂ ਗਰਾਊਂਡ ਲੈਵਲ ਤੇ ਵੀ ਉੱਥੇ ਆਪਣੇ ਸਾਰੇ ਜੋ ਸਾਡੀਆਂ ਸੰਪਰਦਾਵਾਂ ਆ ਦਲ ਪੰਥ ਭਾਈ ਅਮਰਤਪਾਲ ਸਿੰਘ ਜੀ ਨੂੰ ਵੋਟ ਪਾਓ ਤੇ ਵੋਟ ਪਾ ਕੇ ਉਹਨੂੰ ਕਾਮਯਾਬ ਬਣਾਓ। ਸੋ ਖਾਲਸਾ ਜੀ ਮਾਰੇ ਕਿਰਪਾ ਕਰਨ, ਬਹੁਤ ਚੜ੍ਹਦੀ ਕਲਾ ਵਾਲੇ, ਬਹੁਤ ਵੈਰੀ ਇੰਟੈਲੀਜੈਂਟ ਭਾਈ ਅਮਰਤਪਾਲ ਸਿੰਘ ਜੀ। ਉਹਨਾਂ ਨੂੰ ਦਾਸ ਪਿਛਲੇ 2015-16 ਤੋਂ ਸੋਸ਼ਲ ਮੀਡੀਆ ਤੇ ਫੋਲੋ ਕਰਦਾ ਸੀ, ਜਦੋਂ ਮੈਨੂੰ ਉਹਨਾਂ ਦਾ ਕੋਈ ਚਿਹਰਾ ਵੀ ਪਤਾ ਸੀ ਵੀ ਕੌਣ ਹੈ ਗੁਰੂ ਦਾ ਸਿੱਖ। ਸੋ ਖਾਲਸਾ ਜੀ ਵੀ ਬਹੁਤ ਚੜ੍ਹਦੀ ਕਲਾ ਵਾਲਾ, ਉਹਨੂੰ ਤੁਹਾਡੀ ਨੌਲੇਜ, ਉਹਨੂੰ ਜਿਹੜੀ ਨੌਲੇਜ ਆ ਉਹ ਤੁਸੀਂ ਜੋ ਉਹਨਾਂ ਦੀਆਂ ਇੰਟਰਵਿਊਜ਼ ਜਿਹੜੀਆਂ ਆ ਬਾਹਰ ਹਰੇਕ ਪੱਤਰਕਾਰ ਨੇ ਉਹਨਾਂ ਦਾ ਵਾਰ-ਵਾਰ ਉਹਨਾਂ ਨੂੰ ਹਰੇਕ ਸੋ ਇੰਟਰਵਿਊ ਦੇ ਵਿੱਚ ਘੇਰਨ ਦੀ ਕੋਸ਼ਿਸ਼ ਕੀਤੀ, ਪਰ ਭਾਈ ਅਮਰਤਪਾਲ ਸਿੰਘ ਜੀ ਨੇ ਸੋ ਖਾਲਸਾ ਦੀ ਹਰੇਕ ਇੰਟਰਵਿਊ ਦਾ ਬਾਖੂਬ ਜਵਾਬ ਦਿੱਤਾ। ਸੋ ਸਾਡਾ ਫਰਜ਼ ਬਣਦਾ ਆ ਕਿ ਅਸੀਂ ਤਕੜੇ ਹੋ ਕੇ ਭਾਈ ਅਮਰਤਪਾਲ ਸਿੰਘ ਜੀ ਨੂੰ ਮੈਂਬਰ ਪਾਰਲੀਮੈਂਟ ਦੀ ਜੋ ਖਡੂਰ ਸਾਹਿਬ ਹਲਕੇ ਤੋਂ ਉਮੀਦਵਾਰ ਖੜੇ ਆ ਉਹਨਾਂ ਨੂੰ ਜਿਤਾ ਕੇ ਤੇ ਆਪਾਂ ਜੇਲ੍ਹ ਤੋਂ ਬਾਹਰ ਲੈ ਕੇ ਆਈਏ। ਇਹ ਬੇਨਤੀ ਪ੍ਰਵਾਨ ਕਰਨੀ। ਦੂਜੀ ਖਬਰ ਪਤਾ ਲੱਗ ਰਹੀ ਆ ਕਿ ਭਾਈ ਸੰਦੀਪ ਸਿੰਘ ਸਨੀ ਜਿਹੜਾ ਨੇ ਸੂਰੀ ਸਿਰ ਸੈਨਾ ਦਾ ਜਿਹੜਾ ਕਰਦਾ ਧਰਤਾ ਸੀ ਪਿੰਡੀ ਦਾ ਵੀ ਫੌਜ ਦਾ, ਉਹ ਜਦੋਂ ਅੰਮ੍ਰਿਤਸਰ ਸਾਹਿਬ ਗਿਆ ਉੱਥੇ ਪੁਲਿਸ ਵਾਲੇ ਬੈਠੇ, ਵੱਡੇ ਵੱਡੇ ਮਿਨਿਸਟਰ ਬੈਠੇ, ਪੁਲਿਸ ਦੇ ਅਫਸਰ ਬੈਠੇ, ਉਹਨਾਂ ਦੇ ਵਿੱਚ ਸੂਰੀ ਬੜਕਾ ਮਾਰ ਰਿਹਾ ਸੀ। ਉਹ ਦੂਜੇ ਪਾਸੇ ਜਿਹੜਾ ਮੋਸ਼ਨ ਵੱਟ ਦੇਵੇ ਉਹ ਪਿਸਟਲ ਕਰੀ ਇੱਧਰ ਨੂੰ ਰੱਖੇ, ਕਰੀ ਉੱਧਰ ਨੂੰ ਰੱਖੇ, ਕਹਿੰਦਾ ਵੀ ਅੱਜ ਮੇਰੇ ਪੈਰ ਥੱਲੇ ਵਡੇਰਾ ਆ ਗਿਆ, ਅੱਜ ਸੁੱਕਾ ਨਹੀਂ ਬਾਬਾ ਜੀ ਛੱਡ ਦੇਣਾ। ਉਹ ਖਾਲਸਾ ਦੀ ਸੂਰੀ ਜਿਹੜਾ ਉਹਦਾ ਖਾਲਸਾ ਜੀ ਜਦ ਹੋਈ ਤਾੜ ਉਹਦੀ ਮਾਰ ਕੇ ਪੁਰਪਰੀ ਦੇ ਵਿੱਚ ਗੋਲੀਆਂ, ਉਹਨੂੰ ਨਰਕਾਂ ਨੂੰ ਭੇਜ ਕੇ ਭਾਈ ਸੰਦੀਪ ਸਿੰਘ ਸਨੀ ਦੇ ਨਾਲ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪਤਾ ਲੱਗਾ ਕਿ ਦੋਵੇਂ ਦੀ ਜਮਾਨਤ ਹੋਈ ਆ। ਸੋ ਬਹੁਤ ਗੁਰੂ ਸਾਹਿਬ ਕਿਰਪਾ ਕਰੇ, ਨਿੱਕੇ ਨਿੱਕੇ ਬੱਚੇ ਆ। ਸੋ ਆਪਾਂ ਮਾਰੀ ਕਿਰਪਾ ਆ ਤੇ ਨਾਲ ਇੱਕ ਅਰਦਾਸ ਹੋਰ ਬੇਨਤੀ ਕਰੇ। ਸੋ ਜੋ ਪਿਛਲੇ ਸਾਲ ਪਿਛਲੇ ਲੰਬੇ ਸਮੇਂ ਦੇ ਵਿੱਚ ਸੋ ਜੋ ਰਣਜੀਤ ਲਗਾਇਆ ਇੱਕ ਜਥੇਬੰਦੀ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਜੋ ਧੰਨ ਮਾਤਾ ਸਾਹਿਬ ਕੌਰ ਜੀ ਇਹਨਾਂ ਦਾ ਜੋ ਜਨਮ ਸਥਾਨ ਹੈ ਪੰਜਾਬ ਪਾਕਿਸਤਾਨ ਦੇ ਵਿੱਚ, ਜੋ ਜੇਲ੍ਹ ਰੋਹਤਾਸ ਕਿਲੇ ਦੇ ਅੰਦਰ ਜਿੱਥੇ ਮਾਤਾ ਜੀ ਦਾ ਜਨਮ ਹੋਇਆ, ਉੱਥੇ ਇੱਕ 10x10 ਦਾ ਕਮਰਾ ਆ, ਨਾਲ ਸੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਚੋਲਾ ਸਾਹਿਬ ਸਥਾਨ ਆ, ਉਹਦੀ ਸੇਵਾ ਸੋ ਭਾਈ ਸਤਿਗੁਰੂ ਸਿੰਘ ਰਣਜੀਤ ਲਗਾਰੇ ਦੀ ਸਮੁੱਚੀ ਟੀਮ ਨੇ ਪਾਕਿਸਤਾਨ ਦੇ ਵਿੱਚ ਜਾ ਕੇ ਕਰਾਈ। ਸੋ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਦੁਬਾਰਾ ਪਾਕਿਸਤਾਨ ਦੀ ਸਰਕਾਰ ਨੇ ਸਾਡੇ ਨਾਲ ਰਾਬਤਾ ਕੀਤਾ ਆ ਕਿ ਜੋ ਰਹਿੰਦੀ ਸੇਵਾ ਆ ਧੰਨ ਮਾਤਾ ਸਾਹਿਬ ਕੌਰ ਜੀ ਦੇ ਜਨਮ ਸਥਾਨ ਦੀ, ਉਹਦੇ ਵਾਸਤੇ ਵੀ ਸੋ ਮੁਹਿੰਮ ਜਿਹੜੀ ਆ ਸ਼ੁਰੂ ਕੀਤੀ ਆ। ਆਪ ਜੀ ਨੂੰ ਬੇਨਤੀ ਆ ਆਪਾਂ ਵੱਧ ਚੜ੍ਹ ਕੇ ਸੋ ਉਹਦੇ ਵਿੱਚ ਸਹਿਯੋਗ ਪਾਉਣਾ ਆ। ਜਿੱਦਾਂ ਦਾ ਤੁਸੀਂ ਸਹਿਯੋਗ ਪਾ ਸਕਦੇ ਆ ਤੇ ਉਹ ਜ਼ਰੂਰ ਜਿਹੜਾ ਸਹਿਯੋਗ ਰਣਜੀਤ ਲਗਾਰਾ.org ਤੇ ਜਾ ਕੇ ਪਾ ਸਕਦੇ ਆ। ਆਓ ਆਪਾਂ ਮੈਦਾਨ ਵਿੱਚ ਜੁੜੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਜ ਗਏ ਤੇ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਪਹੁੰਚਣਾ ਜੇ ਧਰਤੀ ਦੇ ਪੈਰ ਲੱਗ ਗਿਆ ਤਾਂ ਕਾਹਦਾ ਵੱਧ ਗਈ ਹੈ ਮਾਰੇ ਛਾਲਾ ਸੇ ਉੱਥੇ ਸ਼ਹਿਰ ਸ਼ਰੰਗੀ ਛਾਲਾ ਪਾਣੀ ਜਿਸ ਪਾਸੇ ਦੀ ਬਾਣੀ ਕਰਨਾ ਉੱਥੇ ਸ਼ਹਿਰ ਸ਼ਰੰਗੀ ਛਾਲਾ ਪਾਣੀ ਜਿਹੜਾ ਪਿਛਾਰਾ ਲੋਕਾਂ ਮਹਾਰਾਜ ਨੇ ਕਾਹਦੇ ਵਾਸਤੇ ਦਿੱਤਾ ਕਿ ਭਾਵੇਂ 5 ਫੁੱਟ ਉੱਚੀ ਛਾਲ ਮਾਰਦੇ ਨੇ 10 ਮਾਰਦੇ ਸਿੰਘ ਉੱਡਦਾ ਹੋਵੇ ਇਹਦਾ ਨਾ ਮਹਾਰਾਜ ਨੇ ਬਾਣਾ ਦਿੱਤਾ ਖਾਲਸੇ ਸਿੰਘ ਛਾਲਾ ਮਾਰਦੇ ਹਨ
गोबिंद सिंह पातशाह जी की ओर से। एक गल चेता रखिए, खालसा कोई संस्था नहीं है, खालसा कोई कलाबाजी नहीं है, खालसा कोई पोलिटिकल साइंस वाली कोई पोलिटिकल चीज नहीं है। खालसा का भाव है खालस जिन्हें में मिलावट कोई नहीं। तो गुरु गोबिंद सिंह पातशाह महाराज ने ऐसे खालसे को साजिया। महाराज जी ने खालसा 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 मिलावट वाली गल है, खालसा प्योर का ही है। Let's go.
है अपनो कर दे कर वापस भेटन पावे और की बात कहा कहे तो सुन बेटी के बाट बीच बचावे गाड़ी के करा जावे ध्यान हो जावे फतेह पावे वाहिगुरू जी का खालसा वाहिगुरू वाहिगुरू जी का खालसा वाहिगुरू जी की फतेह। श्रोमणी पंथ अकाली बुढ़ाला सुबराने की टीम उस्ताद भाई दिलार सिंह नाल दे जिन्ने भी साडे वीर साडियां भैणां ने इस परफॉर्मेंस अज दे इस टूर्नामेंट दी तीजी टीम ने बहुत सोहनी परफॉर्मेंस कहने को शोभा नहीं देखा ही प्रवान सच्चे पातशाह ने बड़ी कृपा की दिया टीम ने बहुत चढ़ती कला खालसा जी महाराज सच्चे पातशाह कृपा करन सो ऐसा बरांडे तो जिन्हें भी सारे सरकार जो परिवार सो भाई दिलार सिंह जी माता जी माता रूप कौर जी इस तरह दूजे माता माता मनजीत कौर इन्हों का सारा परिवार भाई गुरजीत सिंह होर जिन्हें भी परिवार उठो ऐसा बरांडे तो सो पहुंचे दास सारे का बहुत बहुत धन्यवाद करता महाराज सारे चढ़ती कला बख्शिश करन सो एक इन्होंने नाल खुशियां का जगारा खुशियां दे जगारे जावे आलो जावे बोले सो बहुत चढ़ती कला परफॉर्मेंस सो खालसा जी सो हुण बेनती की जाती है सो मिसल सीधा स्टॉकटन सो मिसल सीधा स्टॉकटन सो खालसा जी साड़ी श्रोमणी पंथ अकाली बुढ़ाला दे जेड़े महान जरनैल होए आ सो उन्होंने बहुत महान कुर्बानियां सो खालसा जी समय समय नाल जो उस वेले समय दियां जारू सरकारां ने किस तरह सो खालसा जी पिता हमले किए जाते सन उन्होंने मुंह तोड़ जवाब एक गुरु की लाडलियां फौजा खालसा जी हमेशा तैयार पर तैयार ये साढ़े जेड़े दालिया ये साढ़े पांथिया ये खालसा जी जवाब की और प्रधान बने आते ही में तवजूद करो हमारे कृपा करे चढ़ती कला बख्शिश करे आओ मिसल शहीदा स्टॉकटन की टीम जेड़ी आ वो इस वे तैयार पर तैयार होके मिसल शहीदा म्यूजिक चाहिए मिसल शहीदा स्टॉकटन में बेनती आ कि अपना म्यूजिक जरा है विशाल भाजी दे दो वाहिगुरू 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 सो म्यूजिक जरा वो विशाल भाजी दे को पता करो सो ये बेनती हाँ जी सो इस वे स्टॉकटन की टीम है बेहतरी बाबे का इतिहासक स्थान जिथों सिख संगतां पहुंचियां इन्हां दे सारे माता पिता भैणां बीबियां एक शुक्र सो ये हुण वड्डे हो गए जिन्हें स्टॉक करवा रहा है मैं सारे धन्यवाद करदा सो टीम शोनी वो सारे से कृपा सब चढ़ती कला सो छोटी टीम जेड़ी है बीबी एकमप्रीत कौर जी दी सेवा नाल होंदे आ ते बड़ी टीम जेड़ी आ सारे सिंह ये बड़ी कृपा आ गुरु के लाडलियां फौजां मनवीर सिंह जी इस टीम दे विच इन्हां दे फादर साहब तां श्री गुरु ग्रंथ साहब जी दे जो बिरध स्वरूप आ उन्हां दी बाबा जी जंगल दी सेवा ਅਤੇ ਹੋਰ ਜੋ ਗੁਰਬਾਣੀ ਦਾ ਲਿਟਰੇਚਰ ਆ ਉਹ ਥਾਵਾਂ ਤੇ ਜਾ ਕੇ ਉਹ ਖਾਲਸਾ ਦੀ ਉਹ ਘਰ ਦੇ ਵਿੱਚ ਉਹਨਾਂ ਦਾ ਪ੍ਰਚਾਰ ਹੁੰਦਾ ਵੀ ਆਪਾਂ ਸੋ ਹਰੇਕ ਘਰ ਦੇ ਵਿੱਚ ਗੁਰਬਾਣੀ ਸ਼ਬਦ ਕੀਰਤਨ ਰੇਡੀਓ ਜਿਹੜੇ ਚੱਲਦੇ ਆ ਬਹੁਤ ਸੇਵਾਵਾਂ ਕਰ ਰਹੇ ਨੇ ਬਹੁਤ ਚੜ੍ਹਦੀ ਕਲਾ ਵਾਲੇ ਸਾਰੇ ਭਜਗੀ ਆ ਦੇ ਵਿੱਚ ਮਾਰੇ ਕਿਰਪਾ ਕਰੇ भाई गुरदीप सिंह जी होनी पिता करमवीर सिंह होनी सो प्रभवीर सिंह जी होनी सारे मारा चढ़ती कला बख्शिश कर आओ हुण आपां स्टॉकटन की टीम जिहड़ी आ सो इन्हां दी परफॉर्मेंस मिसल शहीदां तो उपरंत जनरल सुमेश सिंह जी कमांडो फोर्स
ਜਨਰਲ ਸੁਮੇਧ ਸਿੰਘ ਕਮਾਂਡੋ ਫੋਰਸ ਫਰਿਜ਼ਨੋ ਦੀ ਟੀਮ ਜਿਹੜੀ ਆ ਉਹਨਾਂ ਨੂੰ ਬੇਨਤੀ ਆ ਉਹ ਤਿਆਰੀ ਕਰਨ। ਸੋ ਜਿਨ੍ਹਾਂ ਦਾ ਅੱਜ ਆਪਾਂ 40 ਸਾਲਾ ਮਨਾ ਰਹੇ ਆ, ਜੋ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਤੇ सात बजे। सो 5 नंबर ते शहीद अवतार सिंह जी ब्रह्मा फरिज़नों की टीम जी आते 8 नंबर ते शहीद जनरल सुरेख सिंह की टीम 6 नंबर ते जथा पिंड राधाम जी प्रसाद ट्रेसी ते 7 नंबर ते सदरवट साडू बेनती आ। सो मिस्टर जी थानू बेनती आ भाई आप 6 की तैयारी करिए। सो मारे कृपा करना आप समाप्ति बाद हौली हौली मारी कृपा है। चौथी टीम जी आ ये इस वेले चल रही है। सो जो तिहाड़ जेल के भाई साहब भाई जगतार सिंह हवारा, भाई जगतार सिंह तारा, भाई परमजीत सिंह प्योरा, भाई बलवंत सिंह जी राजोवानिया जिन्होंने महान कुर्बानी की थी। पंजाब का सीएम उस वेले 500 गुच्चर जरा सी खालसा जी उन्हें बहुत ज्यादा सिंह सिखड़ियां बच्चों को के शहीद किया। ਉਹਦਾ ਪਾਪਾ ਦਾ ਘੜਾ ਜਿਹੜਾ ਭਰ ਗਿਆ। ਫਿਰ ਖਾਲਸਾ ਦੀ ਚੰਡੀਗੜ੍ਹ ਦੇ ਵਿੱਚ ਸੋ ਦਿਲਾਵਰ ਸਿੰਘ ਜੋਧੇ ਨੇ ਕੀਤੀ ਪੰਥ ਲਈ ਕੁਰਬਾਨੀ, ਪਰ ਕੁਰਬਾਨੀ ਕਰਨ ਲਈ ਵਿਉਂਤਬੰਦੀ ਬਣਾਉਣ ਵਾਸਤੇ ਇਹਨਾਂ ਸਾਰੇ ਸਿੰਘਾਂ ਨੇ ਯੋਗਦਾਨ ਪਾਇਆ। ਦਿਲਾਵਰ ਸਿੰਘ ਜੋਧੇ ਨੇ ਕੀਤੀ ਪੰਥ ਲਈ ਕੁਰਬਾਨੀ, ਪਾਪੀ ਨੂੰ ਸੋਧਣ ਲਈ ਲੇਖੇ ਲਾ ਗਿਆ ਆਪ ਜਵਾਨੀ। ਜਾਂ ਚੰਡੀਗੜ੍ਹ ਜਾ ਕੇ ਸੀ ਜਿਸਨੇ ਭੋਗ ਬਿਆੰਤੇ ਦਾ ਪਾਤਾ, ਇਹ ਬਿਆੰਤੇ ਪਾਪੀ ਨੂੰ ਸਿੱਖਾ ਬੰਬ ਦੇ ਨਾਲ ਉਡਾਤਾ। ਇਹੋ ਜਿਹੀ ਮਹਾਨ ਕੁਰਬਾਨੀ ਉਹ ਖਾਲਸਾ ਦੀ ਦਿਲਾਵਰ ਸਿੰਘ ਬਾਬਾ ਜੋਧੇ ਦੀ। ਉਧਰ ਸਾਡੇ ਵੀਰ ਭਾਈ ਚਰਨਜੀਤ ਸਿੰਘ ਜੀ ਵੀ ਪਹੁੰਚੇ ਆ ਟਰਾਂਟੋ ਦੀ ਧਰਤੀ ਤੋਂ, ਕੈਨੇਡਾ ਦੇ ਕੋਨੇ ਕੋਨੇ ਤੋਂ। ਟਰਾਂਟੋ ਤੋਂ ਭਾਈ ਜਸਦੇਵ ਸਿੰਘ ਜੀ, ਟਰਾਂਟੋ ਤੋਂ ਹੀ ਭਾਈ ਚਰਨਜੀਤ ਸਿੰਘ ਜੀ ਜੋ ਸਾਡੇ ਬਹੁਤ ਹਰਨ ਪਿਆਰੇ ਮਿੱਤਰ ਆ, ਛੋਟੇ ਭਰਾ ਸਾਡੇ। ਸੋ ਉਹ ਖਾਲਸਾ ਦੀ ਜਿੱਦਾਂ ਵੱਡੇ ਵੱਡੇ ਟੂਰਨਾਮੈਂਟ ਵਿੱਚ ਵੀ ਭਾਗ ਲੈਂਦੇ ਰਹੇ ਆ। ਸੋ ਇਸੇ ਤਰ੍ਹਾਂ ਇੱਕ ਬੇਨਤੀ ਆ ਕਿ ਜੋ सात संगत जी जिस तरह मैनू पता कि स्टेज के विराजमान ने भाई जसदेव सिंह जी, सो जो युद्ध करके का टूर्नामेंट जोड़ा सो ऑर्गेनाइज करते हैं। सो पिछले साल कुछ जो युद्ध सी इस साल जो युद्ध का ऐलान किया जाएगा। इस तरह साढ़े होर जो कॉम्पीटिशन आ ये भी इस वे मां की कृपा ना सो हो जा रहे हैं। सो टोरंटो की धरती पे जो साथ संगत जी अपने साढ़े नौजवान वीर भाई मनरूप सिंह होनी वो जिन्हें भी आ सो खालसा की जो शमशीरे दस्त शहीद बाबा दीप सिंह गाजा खड़ा दामनी के साथ बनो। सो जो कि पहला मुकाबला जो है उस्ताद भाई चरणजीत सिंह की टक्की की मिठी याद में वो करवाया जा रहा 11 मई सो 2024 सो सवेरे 10 बजे दिन शनिवार 10 बजे से लैके 5 बजे तक ये मुकाबला जोड़ा वो चलेगा, जिसे 5000 के नागरिक इनाम बने जाएंगे। सो सो जिन्हें कोई भाग लेना चाहिए आपकी बेनती है। सो खालसा जी थावां के जोड़े प्रोग्राम आ सो जंग हो गया, मैदानी जंग टूर्नामेंट युद्ध हो गया, जौहरे तेग हो गया, ये जो साढ़े नाल बेनती की जाती है कि जो जून के सैन फ्रांसिस्को के कैलिफोर्निया के फ्रीडम रैली जी वो भी इस वेले ऐलान कर दिता है कि दिन शनिवार सो 15 तरीक दिन शनिवार सिविक सेंटर सैन फ्रांसिस्को के सो
जो कि धन श्री गुरु ग्रंथ साहब जी महाराज साहब ने सਹਿਜ पाठ ਦੇ ਭੋਗ ਪਾਏ ਜਾਣਗੇ ਸ਼ਹੀਦਾਂ ਨੂੰ ਸਮਰਪਿਤ ਉਹ ਉਪਰੰਤ ਕੀਰਤਨ ਕਥਾ ਦਰਬਾਰ ਅਤੇ ਢਾਡੀ ਵਾਰਾਂ ਤੇ ਸ਼ਹੀਦਾਂ ਪਰਿਵਾਰਾਂ ਦਾ ਜਿਹੜਾ ਮਾਨ ਸਤਿਕਾਰ ਆ ਉਹ ਕੀਤਾ ਜਾਵੇਗਾ ਸੋ ਆਪ ਜੀ ਨੂੰ ਬੇਨਤੀ ਹੈ ਥਾਵਾਂ ਥਾਵਾਂ ਦੇ 40 ਸਾਲਾ ਸੋ ਘੱਲੂਘਾਰੇ ਦਾ ਇਹ ਥਾਵਾਂ ਤੇ ਬਹੁਤ ਧੂਮਧਾਮ ਨਾਲ ਸੰਗਤਾਂ ਜਿਹੜੀਆਂ ਆ ਉਹਨਾਂ ਯੋਧਿਆਂ ਨੂੰ ਇਹ ਖਾਲਸਾ ਜੀ ਇਹ ਜਿਉਂ ਮੈਨੂੰ ਸਾਡੂ ਵੱਢਦਾ ਅਸੀਂ ਦੂਰ ਸਵਾਰੇ ਹੋਏ ਇਹ ਮਹਾਰਾਜ ਕਿਰਪਾ ਕਰੇ ਆਓ ਮੈਦਾਨ ਦੇ ਵਿੱਚ ਸੋ ਸਰਕਾਰ ਜੋ ਸਾਡੇ ਬਹੁਤ ਹੀ ਭਾਈ ਗੁਰਪ੍ਰੀਤ ਸਿੰਘ ਜੀ ਸੋ ਕਾਕਾ ਸਾਹਿਬ ਉਸ ਦੇ ਵਿਰਾਜਮਾਨ ਨੇ ਗੁਰੂ ਕੀ ਜਿੰਨੀ ਵੀ ਰਿਵਰ ਸਾਡੀ ਸੰਗਤ ਆ ਪ੍ਰਬੰਧਕ ਕਮੇਟੀ ਆ ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਭਾਈ ਜਤਿੰਦਰਵੀਰ ਸਿੰਘ ਜੀ ਅਤੇ ਹੋਣੇ ਵਾਲੇ ਦੀ ਸਮੁੱਚੀ ਟੀਮ ਦਾ ਬਹੁਤ ਧੰਨਵਾਦ ਸੋ ਮੈਂ ਸਾਰਾ ਜੀ ਲਿਖਣਾ ਆ ਸ਼ਾਹਬਾਜ਼ ਜੀ ਮਿਊਜ਼ਿਕ ਆ ਗਿਆ ਤਿਆਰ ਆ ਫੌਜ ਕਰਮਵੀਰ ਸਿੰਘ ਜੀ ਤਿਆਰ ਆ हाँ जी जी लवला अंकल किथे है भाई किरपाना प्रदर्शनी की है उदो कहते किरपाना प्रदर्शनी की है उदो पता नहीं कितने रखी गई सो खालसा जी 13वां है बोलने वाले रिवर साइड का टूर्नामेंट जो एक बेनती आ जो सवेरे टीम आईया सी मैदान के बैनर मिले सी हरेक टीम को वो बैनर जेडे आ कृपा करके जिन्हें ट्रॉफियां पईयां दे थल्ले रख दो वो बैनर जेडे टीमां नूं मिले सी वो जिन्हां दे कोल हैगे आ ते वो आपां टीमां दी जेहड़ी आपां फड़ के फोटोआं खिचाईआं नाल फड़े आ ते वो हुण आपां जे छड्ड के भी जाणे आ बेनती जेहड़ी प्रवान करियो सो आप जी कृपा करके बैनर जेहड़े आ इत्थे ट्रॉफियां दे कोल छड्ड के जाओ ये बेनती प्रवान करनी मिसल शहीदा स्टॉकटन की टीम इस वे तैयार मैच उपरांत आपने सो शहीद अवतार सिंह जी ब्रह्मा रेजीमेंट को बेनती है कि वो भी तैयारी कर लें स्टेज के जज साहबान भाई साहब भाई जसदेव सिंह जी टोरंटो भाई साहब भाई बलजीत सिंह जी फ्रिस्नो आते भाई आपने सरकार जो भाई जोगन सिंह जी है सोरेंट की धरती तो संगता कनेडा के कोने कोने तो टोरंटो तो कैलगरी तो भी कदे संगता पहुंचिया है उथे ही सही तो भी संगता सो पहुंचिया असि सारे संगता दा अमेरिका के कोने कोने तो पर जोगन सिंह जी 2018 के जोधे चैंपियन भी आया तो खालसा जी पर जो जोड़ मेला होया सी 2005 दे जोड़ मेला कराया गया सी 2005 में ते भाई हरप्रीत सिंह को चैंपियन बने सारा जोधे में बाबा जी और बेनती आ रही है कि फ्री मोड वाली बस आ गई 9 बजे मैं बिजली का गेट पा देना ते बाबा जी और बेनती आ रेडी है स्टॉकना ने छोड़ो जरा ठहर एक मिनट रेडी ना पूजा करना ठहर जाओ खालसा बैगे भी कोबा प्राण को प्राण पीछे नहीं खालसा लौटा मैं क्या बाबा जी घर में वो बाबे निशान ने करता ही आज वो जरा काम करना सी बाबा निशान से करके गए आ सो खालसा जी क्योंकि जी सच्ची गल आ कच ते सच ते चुभदा आ पर खालसा जी प्रणाम शहीदां नूं जिन्ना जान धर्म तो बारी सत्ते पातशाह कृपा कर बेटी है भाई छेती आओ ता करके वो गल भी सही है जिन्होंने बसा चला के जाना गड्डियां चला के जाना बड़ी दूर दूर जाना बारी कृपा
ਕਾਰਾ ਵੀ ਜਾਵੇ ਨਿਹਾਲੋ ਜਾਵੇ ਗੁਪਤ ਫੌਜਾਂ ਨੂੰ ਪਾਵੇ
सरकारी वोटे ना टंगी उन्हें आख्या गल सुन चौल खालियां जाते जो मेरा मैगजीन के हिट खाली गोलियां ना के रोटियां पिछले खा गोलियां रोटियां मच्छी की तली ने ये मैं तेन गल दसया ना गोली रोके मच्छी ते ना गोली रोके चौल जो इन्हें गल करी ठेकेदार ने चौथी पीती भईगारी करके कहता सरदार जी को पत्थर मार मार कर मार डालो तो चौथी पैंती भईए होएगा ये सत्कार जो खालसा जी ने दिमाग में आया गुरु गोबिंद सिंह जी कहते ने चुकार आसा हमारी हिंद के रात हलाला बोतल मार मछली के बस फिर जिने पर मक्खा से स्प्रे करना जाना जाता जिने नाम के बोले तो एक संतारी इसके वाली बनाई आसमान से फुटा था शरणने को भी खालसा वो भी और पका लूंगा कहते ने मैंने कितना ही कोकनी कहते बकरे खान जो कहना कि सुना पीन जो कहना कि नहीं हो बोले अल्लाह झाग कल की दरबार से महाराज रामलाल की ना बेहोदा ध्यान संसारी जंगल का सिंह संसार के समुद्र का मगरमच्छ है जालमत जादू करने वाला सिंह नाम शेर है पानी खाना शस्त्रा का न्यास करके आप सेवा बख्शिश की है सतगुरु जी वो कमरिया के दर्शन करते थे जो खालसा इतना बड़ा राज लैके इतना बड़ा साज लैके सारी धर्म से जंग युद्ध करेगा काबुल किताब अफगानिस्तान तो लैके अज अमरीका दी नापक वर्गियां फौजां भी जिन्होंने रोक नहीं सकदियां जितने समा आवेगा खालसा ना मुल्कां दे फिर राज करेगा अपने हृदय जो कट दे रंगया क्योंकि के बाकी बीमार असर तेजी दा मार मेरा खालसा पंथ कुंडली नाल वांगू है जिसका टकरा पानी ना प्राप्त करे वो हारे पीछे बाकी है।
ਇਹ ਭਜਨ ਮਹਾਰਾਜ ਜੀ ਨੇ ਕਰੇ ਉਸ ਦਿਨ ਤੋਂ ਬਾਅਦ ਸਿੰਘਾਂ ਦੇ ਵਿੱਚ ਜਿਹੜਾ ਸੂਰਮਾ ਹੁੰਦਾ ਹੈ, ਯੋਧਾ ਹੁੰਦਾ ਹੈ, ਬਹਾਦਰ ਹੁੰਦਾ ਹੈ, ਦਲੇਰ ਹੁੰਦਾ ਹੈ, ਉਹਨੂੰ ਭੁਜੰਗੀ ਸ਼ਬਦ ਨਾਲ ਸੰਬੋਧਨ ਕੀਤਾ ਜਾਂਦਾ। ਮਹਾਂਪੁਰਸ਼ਾਂ ਨੂੰ ਸੁਖ ਦੇਣ ਵਾਲੀ ਹੈ ਸ਼੍ਰੀ ਸਾਹਿਬ। ਸੁਖ ਸੰਤਾ ਕਰਨ ਇਹ ਮਹਾਂਪੁਰਸ਼ਾਂ ਸਾਧਾਂ ਨੂੰ, ਮਹਾਤਮਾਵਾਂ ਨੂੰ ਇਹ ਸੁਖ ਦੇਣ ਵਾਲੀ ਹੈ। ਇਹ ਕੋਟੀ ਮਤ ਵਾਲਿਆਂ ਦਾ ਨਾਸ਼ ਕਰਨ ਵਾਲੀ, ਕਰਨ ਵਾਲੀ ਹੈ। ਸੁਰਗ ਜਾਓਗੇ ਨਟ ਪੰਜੇ ਅਟਲਾ, ਜਗ ਦੇ ਮੈਦਾਨ ਬਿਨਾਂ ਮਲੇਛਾਂ ਨੂੰ ਕੌਣ ਛਾਕੇ ਲੜੋਗੇ, ਇਹ ਤੁਰਗ ਭੱਜ ਜਾਣਗੇ ਤੇ ਪੰਥ ਅਟਲ ਹੋ ਕੇ ਰਣ ਭੂਮੀ ਦਾ ਬਾਦਸ਼ਾਹ ਬਣੇਗਾ। ਮਹਾਰਾਜ ਜੀ ਕਹਿੰਦੇ ਇਹੋ ਜਿਹੀ ਕਲਾ ਇਸ ਖੰਡੇ ਦੀ ਪੌਲ ਵਿੱਚ ਅਸੀਂ ਤਿਆਰ ਕਰ ਦਿੱਤੀ ਹੈ। खालसा मेरी जान की जान, खालसा मेरो पिंड प्राण, खालसा मेरो कहियत बिरद, खालसा मेरो इश्क से हृदय। इंतहा कर दिया क्या सी बादशाह ने, ऐ दुनिया के लोगों सुनो, संसार के लोगों सुनो, ये मान दुनिया दे विच किसी प्यारे ने अपनी मुरीद की झोली च नहीं पाया जो धन गुरु गोबिंद सिंह महाराज ने तुहाडी झोली च पाया। ਜਿਨ੍ਹਾਂ ਨੇ ਦਸਮ ਗ੍ਰੰਥ ਸਾਹਿਬ ਜੀ ਦੀ ਸੰਥਿਆ ਕਰਾਉਂਦੇ ਆ, ਸਿੰਘਾਂ ਨੂੰ ਇਹ ਵਚਨ ਨੋਟ ਕਰਾਇਆ, ਕਹਿੰਦੇ ਜੋ ਖੈਰ ਲੋਕ ਨੇ, ਨਿੰਦਕ ਚੁਗਲ ਨੇ, ਤੇ ਉਹਨਾਂ ਨੂੰ ਭਾਈ ਇਹ ਮਰਦਮ ਗੰਬਲੇ ਦੀ ਅਕਾਲੀ ਬਾਣੀ, ਜਿਸ ਦੀ ਇੱਕ ਇੱਕ ਪੰਕਤੀ ਤੋਂ ਘੋੜਿਆਂ ਦੀਆਂ ਖੰਗੜ ਦੀਆਂ ਆਵਾਜ਼ਾਂ, ਹਾਥੀਆਂ ਦੇ ਝੰਗਿਆਣ ਦੀਆਂ ਆਵਾਜ਼ਾਂ, ਢਾਲਾਂ ਦੇ ਤਲਵਾਰਾਂ ਦੇ ਨਿਕਲ ਦੇ ਚੰਗਿਆੜੇ ਤੇ ਚੱਲਦੇ ਹੋਏ ਤੀਰਾਂ ਦੀ ਛਪਾ ਛਪ, ਛਾਤੀਆਂ 'ਚ ਵੜਦੇ ਹੋਏ ਨੇਜਿਆਂ ਦੀ ਖੱਜਾ ਖੱਜ, ਐਸੀਆਂ ਜੰਗ ਯੁੱਧ ਦੀਆਂ ਜਿਹੜੀਆਂ ਆਵਾਜ਼ਾਂ ਨੇ, ਸਾਹਿਬ ਕਹਿੰਦੇ ਇਹਨਾਂ ਨੂੰ ਸੁਣ ਨਹੀਂ ਸਕਦੇ, ਉਲਟਾ ਭਾਈ ਦੇ ਜਿਹੜਾ ਚੁਗਲੀ ਕਰਨਗੇ। जिथे खालसा निर्लेप है उसे राज करने की इच्छा भी रखता है। कला निर्लेप ही नहीं, कला योगी नहीं है, खालसा भोगी भी है, ये राज करने की इच्छा भी रखता है। इसे करके पड़ता राज करेगा खालसा की रह रखोए। दुनिया में अगर किसी एक भी सिख रह जाएगा तावी राज करेगा। खालसा का जो कंसैप्ट है वो एक सिख के नाल जिंदा रहेगा। ਕਹਿੰਦੇ ਹੁਣ ਜੰਗ ਬਹੁਤ ਦੀ ਜਗ੍ਹਾ ਤੇ ਖੰਡੇ ਦੀ ਬਹੁਤ ਚਕਾਈ ਜਾਵੇਗੀ ਤੇ ਉਹ ਅੰਮ੍ਰਿਤ ਸੰਚਾਰ ਦੇ ਵਿੱਚ ਤਿੰਨ ਬਾਣੀਆਂ ਦਸਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹਨ। ਜਿਹੜੇ ਨਿੰਦਿਆ ਦੇ ਚੋਲ ਲੋਕ ਨੇ ਕਿੰਤੂ ਪ੍ਰੰਤੂ ਕਰਦੇ ਆ ਗੁਰਬਾਣੀ ਦੇ, ਅਰਦਾਸ ਉਹ ਵੀ ਉਹੀ ਕਰਦੇ ਆ ਜਿਹੜੀ ਚੰਗੀ ਦੀ ਵਾਰ ਦੀ ਪਹਿਲੀ ਪੌੜੀ, ਇੱਕ ਓਮਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਵਤੀ ਜੀ ਸਹਾਏ, ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਇਹ ਅਰਦਾਸ ਦਸਮ ਗੁਰੂ ਗ੍ਰੰਥ ਸਾਹਿਬ ਜੀ ਦੀ
ਬਖਸ਼ਿਸ਼ ਹੈ। ਤੇ ਇਸੇ ਤਰ੍ਹਾਂ ਭਾਈ ਦਸੇ ਗੁਰੂਆਂ ਦਾ ਇਤਿਹਾਸ, ਅੱਜ ਇਤਿਹਾਸ ਨੂੰ ਜੇ ਇਹ ਲੋਕ ਕੰਡੈਮ ਕਰ ਰਹੇ ਹੈ ਕਿ ਮਨੁੱਖਾਂ ਦਾ ਲਿਖਿਆ, ਇਹ ਰਾਜਿਆਂ ਦੇ ਕਹੇ ਤੇ ਲਿਖਿਆ, ਇਹ ਬ੍ਰਾਹਮਣਵਾਦ ਹੈ। ਬ੍ਰਾਹਮਣ ਪਾਣੀ ਵੀ ਪੀਂਦੇ ਆ, ਉਹ ਵੀ ਛੱਡੋ, ਕੱਪੜੇ ਪਾਉਂਦੇ ਆ, ਉਹ ਵੀ ਲਾਹੋ, ਸਭ ਕੁਝ ਤੁਸੀਂ ਉਹਨਾਂ ਵਾਲਾ ਕਰਦੇ ਹੋ। ਤੇ ਜਿੱਥੇ ਜਾ ਕੇ ਰਾਤ ਪੁੱਤ ਦੀ ਭਗਤੀ ਕਰਨ ਦੀ ਗੱਲ ਹੈ, ਉੱਥੇ ਤੁਹਾਨੂੰ ਹਿੰਦੂਵਾਦ ਵਿੱਚ ਨਫ਼ਰਤ। वाहिगुरु जी का खालसा वाहिगुरु जी की फतेह। कहवे को सो पारी देखा ही प्रवान मिसल जो के स्टॉकटन शहीदा स्टॉकटन की टीम जिन्होंने खालसा जी सो बहुत सोहनी परफॉर्मेंस सो सारी टीम का जिन्हें भी विद्यार्थी आ सो भाई करमवीर सिंह भाई प्राबीर सिंह सो जिन्हें भी एक कई सिंह आ बहुत ज्यादा मेहनत करके बहुत चढ़ती कला नाल इन्होंने बड़ी बड़ी परफॉर्मेंस जी आ सो बहुत चढ़ती कला नाल चक्कर जड़ा मनवीर सिंह ने कमाल करती बहुत सोहनी परफॉर्मेंस। ये सारे स्टॉकटन की जिन्नी संगत उतों के उस्ताद साहबान इन्होंने माता पिता होर जिन्ने परिवार आए आ सारे का बहुत बहुत धन्यवाद। स्टॉकटन गुरु घर उतों का सारे का असं बहुत बहुत धन्यवाद करते हैं। महाराज चढ़ती कला बख्शिश कर खुशियां दे जकारे जावे ने आलो जावे शहीदां सिंह मान भावे। सो आओ हुण अगली जी शहीद अवतार सिंह जी ब्रह्मा रेजिमेंट फ्रिजनो की टीम जी उन्होंने बेनती आ शास्त्र अपने प्रकाश कर लो। उन्होंने तो बाद जथा भिंडरा का ट्रेसी की टीम बेनती आ वो तैयार रहन। उन्होंने तो उपरंत मिसल रिवर साइड बेनती आ कि वो अपनी तैयारी कर लैन। सो ये टीमां जड़ियां सो ये बेनती आ भाई मारे कृपा कर बहुत चढ़ती कला बड़िया टीमां की जी परफॉर्मेंस आ वो चल रही आ। टीमां इस वेले 4 टीमां भुग चुकियां पंजवीं मैदान जी आ रही आ। सो मारे कृपा करे चढ़ती कला बख्शिश करे। सो जज साहबान मैं धन्यवाद करना सत्कार
ਭਾਈ ਸਾਹਿਬ ਭਾਈ ਬਲਜੀਤ ਸਿੰਘ ਜੀ ਫਿਰਨੋਂ ਵਾਲੇ, ਭਾਈ ਪਰਜੋਵਨ ਸਿੰਘ ਜੀ ਐਸਪਰਾਂਡੇ ਤੋਂ, ਮੇਰੇ ਸਤਿਕਾਰਯੋਗ ਵੀਰ ਗੁਰੂ ਕੇ ਲਾਂਗਰੀ ਭਾਈ ਸਾਹਿਬ ਭਾਈ ਸਤਨਾਮ ਸਿੰਘ ਵਿਦਿਆਰਥੀ ਦਾਮਦ ਮਿੱਟਰ ਸਾਹਿਬ, ਬੜਾ ਲੰਬਾ ਸਮਾਂ ਜਿਨ੍ਹਾਂ ਨੇ ਮਹਿਤਾ ਸਾਹਿਬ ਰਹੇ ਮਹਾਂਪੁਰਸ਼ਾਂ ਦੀ ਬਾਸ ਦੀ ਸੇਵਾ ਅਤੇ ਹੋਰ ਜਥੇਬੰਦੀ ਦੇ ਵਿੱਚ ਬਹੁਤ ਜ਼ਿਆਦੀਆਂ ਸੇਵਾਵਾਂ ਭਾਈ ਸਤਨਾਮ ਸਿੰਘ ਜੀ ਇਸ ਗੁਰੂ ਘਰ ਲਾਂਗਰੀ ਸੰਘਿਆ ਬਹੁਤ ਚੜ੍ਹਦੀ ਕਲਾ ਵਾਲੇ ਆ। ਸੋ ਇਹਨਾਂ ਦਾ ਸਤਿਕਾਰਯੋਗ ਭਾਈ ਨਿਸ਼ਾਨ ਸਿੰਘ ਜੀ ਬੈਠੇ ਆ, ਉਹਨਾਂ ਦਾ ਹੋਰ ਜਿੰਨੀਆਂ ਗੁਰੂ ਦੀਆਂ ਸੰਗਤਾਂ ਬੜੀਆਂ ਦੂਰੋਂ ਦੂਰੋਂ। ਤੇ ਇੱਕ ਬੇਨਤੀ ਕਰਾਂ, ਜਿਹੜੇ ਪੁਰਾਤਨ ਸ਼ਾਸਤਰ ਆ ਉਹ ਭਾਈ ਸਾਹਿਬ ਭਾਈ ਸਰਬਤ ਸਿੰਘ ਜੀ ਅਤੇ ਹੋਰ ਸਿੰਘ ਜਿਹੜੇ ਆ ਭਾਈ ਜਸਕਰਨ ਸਿੰਘ ਜੀ, ਇਸੇ ਤਰ੍ਹਾਂ ਅਮਿਤੋਜ ਸਿੰਘ ਜੀ ਤੇ ਬਾਬਾ ਜਸਦੇਵ ਸਿੰਘ ਜੀ ਕਹਿੰਦੇ ਸ੍ਰੀ ਸਾਹਿਬ ਬਾਬਾ ਵੀ ਤੁਸੀਂ ਵੀ ਆਪਣੀਆਂ। ਸੋ ਬਾਬਾ ਜੀ ਵੀ ਜਿਹੜੇ ਪੁਰਾਣੇ ਸ਼ਾਸਤਰ ਆ ਇਹ ਬਾਬਾ ਜੀ ਦੇ ਵਿਦਿਆਰਥੀ ਨੇ ਜਿਹਨਾਂ ਨੇ ਸਟਾਲ ਲਾਇਆ ਆ। ਇਹ ਖਾਲਸਾ ਜੀ ਇਹ ਚੇਲੇ ਬਾਬਾ ਜੀ ਦੇ ਗੁਰੂ ਜੀ ਇੱਥੇ ਬੈਠੇ ਆ। ਬਾਬਾ ਜੀ ਪੀਰ ਸ੍ਰੀ ਸਾਹਿਬ ਵੀ ਟਾਂਡੋ ਤੋਂ ਲੈ ਕੇ ਆਏ ਆ। ਸੋ ਖਾਲਸਾ ਜੀ ਜਿਹੜੇ ਵਪਾਰੀ ਹੁੰਦੇ ਆ, ਕਿਉਂਕਿ ਸ਼ਾਸਤਰ ਜਿਹੜੇ ਆ ਇਹ ਤੁਹਾਡੇ ਖਜ਼ਾਨੇ ਇਹ ਤੁਸੀਂ ਧਾਰਨ ਕਰਨੇ ਆ। ਸੋ ਖਾਲਸਾ ਜੀ ਇਹ ਮਹਾਰਾਜ ਸੱਚੇ ਪਾਤਸ਼ਾਹ ਜਿਤੇ ਸ਼ਸਤਰ ਨਾਮਕ ਨਮਸਕਾਰ ਤਾਮਨ, ਜਿਤੇ ਅਸਤਰ ਭੇਨ ਨਮਸਕਾਰ ਤਿਆਨ। ਸੋ ਖਾਲਸਾ ਜੀ ਸਿੱਖਾਂ ਦੇ ਘਰਾਂ ਚੱਲ ਜਾਣ ਤੇ ਵਧੀਆ ਗੱਲ ਆ, ਜਦੋਂ ਈਬੇ ਦੇ ਲੱਗ ਜਾਂਦੇ ਆ ਤੇ ਜਦੋਂ ਫਿਰ ਖਾਲਸਾ ਜੀ ਸਾਡੇ ਜਿਹੜੇ ਸਿੱਖ ਰਾਜ ਦੇ ਸ਼ਾਸਤਰ ਆ ਜਦੋਂ ਇੰਗਲੈਂਡ ਜਾਈਦਾ ਆ ਤੇ ਜਾ ਕੇ ਚੈੱਕ ਕਰੀਦਾ। ਐਲਬਰਟ ਮਿਊਜ਼ੀਅਮ ਵਿਕਟੋਰੀਆ ਜਿਹੜਾ ਆ ਜਦੋਂ ਜਾ ਕੇ ਚੈੱਕ ਕਰੀਦੇ ਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਿੱਖ ਰਾਜ ਦੇ ਸ਼ਾਸਤਰ ਬੜਾ ਮਨ ਨੂੰ ਖੋਲ ਪੈਂਦੇ ਆ ਕਿ ਸਾਡਾ ਸ਼ਾਹੀ ਦਰਬਾਰ ਮਹਾਰਾਜਾ ਰਣਜੀਤ ਸਿੰਘ ਉਹ ਕਿਹੋ ਜਿਹਾ ਸੂਰਬੀਰ, ਉਹ ਖਾਲਸਾ ਦੀ ਇੱਕ ਅੱਖ ਦੇ ਨਾਲ ਉਹ ਖਾਲਸਾ ਦੀ ਸਾਰਿਆਂ ਨੂੰ ਵੇਖਦਾ ਸੀ। ਉਹਦੀ ਰਾਜ ਦੇ ਵਿੱਚ ਜਰਨੈਲ ਜਥੇਦਾਰ ਹਰੀ ਸਿੰਘ ਜੀ ਨਲੂਆ ਕਹਿੰਦੇ ਮੈਦਾਨ 'ਚ ਜਾ ਰਿਹਾ ਸੀ, ਤੁਰਿਆ ਜਾ ਰਿਹਾ ਸੀ, ਸ਼ਸਤਰ ਕੋਈ ਨਹੀਂ ਨਿਕਲਿਆ, ਪਰ ਖਾਲਸਾ ਦੀ ਸ਼ੇਰ ਨੇ ਭੁਬਕ ਮਾਰੀ, ਸ਼ੇਰ ਨੇ ਭੁਬਕ ਮਾਰੀ ਤੇ ਖਾਲਸਾ ਜੀ ਸਰਦਾਰ ਹਰੀ ਸਿੰਘ ਨਲੂਆ ਪੈਂਤਰੇ ਦੇ ਵਿੱਚ ਆ ਗਏ। ਉਹਨਾਂ ਨੇ ਖਾਲਸਾ ਜੀ ਕਹਿੰਦੇ ਇਹੋ ਜਿਹਾ ਬਾਹਰ ਕੱਢਿਆ, ਕਈ ਇੱਧਰ ਨੂੰ ਕਈ ਉੱਧਰ ਨੂੰ, ਸ਼ੇਰ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾਈਆਂ, ਉਹਨਾਂ ਨੇ ਫੜ ਕੇ ਸ਼ੇਰ ਉਹਨਾਂ ਨੇ ਜਵਾਨੇ ਤੋਂ ਪਾੜ ਕੇ ਦੋ ਥਾਂ ਕਰਤਾ ਤੇ ਉਹਨਾਂ ਦਾ ਨਾਮ ਪੈ ਗਿਆ ਨਲੂਆ। ਇਸ ਕਰਕੇ ਉਹਨਾਂ ਕਹਿੰਦੇ ਸਨ। ਸੋ ਖਾਲਸਾ ਦੀ ਜਥੇਦਾਰ ਜਨਰਲ ਸਰਦਾਰ ਹਰੀ ਸਿੰਘ ਜੀ ਨਲੂਆ ਇਹੋ ਜਿਹਾ ਜਰਨੈਲ ਉਸ ਟਾਈਮ ਦੇ ਜਥੇਦਾਰ ਕਾਲੀ ਬਾਬਾ ਫੂਲਾ ਸਿੰਘ ਜੀ। ਅੱਜ ਵੀ ਗੱਲਾਂ ਹੁੰਦੀਆਂ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਿੰਘ ਸਾਹਿਬ ਕਾਲੀ ਬਾਬਾ ਫੂਲਾ ਸਿੰਘ ਵਰਗਾ ਚਾਹੀਦਾ, ਇਹੋ ਜਿਹਾ ਯੋਧਾ ਖਾਲਸਾ ਜੀ। ਸੋ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ ਜੀ ਇਹ ਦਾਤਾ ਬਾਣੇ ਤੋਂ ਬੈਠੀਆਂ ਆ, ਇਹ ਘਰ-ਬਾਰ ਤਿਆਗਣੇ ਪੈਂਦੇ ਆ। ਇਹ ਜੇ ਖਾਲਸਾ ਜੀ ਕੋਈ ਆਪਣਾ ਸੰਘਰਸ਼ ਕਰਨ ਚੱਲਿਆ ਤੇ ਕਵੇ ਵੀ ਮੇਰੇ ਪੱਪੂ ਹੁਣਾਂ ਨੂੰ ਧਿਆਨ ਰੱਖਿਓ, ਫੇਰ ਬਾਬਾ ਜੀ ਸੰਘਰਸ਼ ਨਹੀਂ ਤੁਰਦੇ। ਇਹ ਜਿਨ੍ਹਾਂ ਨੇ ਸੰਘਰਸ਼ ਤੁਰੇ ਆ, ਇਹ ਖਾਲਸਾ ਜੀ ਜਿਨ੍ਹਾਂ ਨੇ ਸੰਘਰਸ਼ ਦੇ ਵਿੱਚ ਪੈਰ ਰੱਖਿਆ ਉਹਨਾਂ ਨੇ ਫਿਰ ਪਿੱਛੇ ਨਹੀਂ ਵੇਖਿਆ। ਉਹ ਖਾਲਸਾ ਜੀ ਗਾਂ ਨੂੰ ਗਏ ਆ, ਉਹ ਜੋ ਮਰਜ਼ੀ ਹੋ ਜਾਵੇ ਫਿਰ ਅਟਕ ਦਰਿਆ ਬਾਬਾ ਜੀ ਜਿਹੜੇ ਆ ਉਹ ਵੀ ਪਾਰ ਹੋ ਜਾਂਦੇ ਆ। ਇਹ खुदा दुआ मंजूर करता है जब ये दिल से होती है, मुश्किल तो ये है जे बड़ी मुश्किल से होती है। श्रीमान बाबा वीर सिंह जी नरंगावाल वर्गे ये ਜਿਹੜੇ ਸਾਧੂ ਸੰਤ ਮਹਾਤਮਾ ਨਾ ਇਹ ਵੀ ਬੜਾ ਵੱਡਾ ਯੋਗਦਾਨ ਹੁੰਦਾ ਆ। ਇਹ ਜਿਹੜੀ ਤਪੱਸਿਆ ਕਰਦੇ ਆ, ਜੇ ਸੰਤ ਬਾਬਾ ਠਾਕਰ ਸਿੰਘ ਨੇ ਤਪੱਸਿਆ ਕੀਤੀ ਤੇ ਸੰਤ ਜਰਨੈਲ ਸਿੰਘ ਵਰਗਾ ਕੌਮ ਨੂੰ ਯੋਧਾ ਦਿੱਤਾ। ਸੋ ਖਾਲਸਾ ਦੀ ਉਹ ਕਿਹੋ ਜਿਹੇ ਤਗੜੇ ਮਹਾਂਪੁਰਸ਼ ਹੋਣਗੇ ਇਹ ਨਹੀਂ ਗੱਲ ਹੈਗੀ। ਇੱਕ ਬਿਆਨ ਇਹ ਬਾਣੀ ਤੇ ਬਾਣਾ, ਇਹ ਪੰਜ ਗੁਰੂ ਸਾਹਿਬਾਨਾਂ ਤੱਕ ਇਹ ਬਾਣੀ ਦੀ ਦਾਤ ਸੇਵਾ ਸਿਮਰਨ ਦੀ ਦਾਤ ਬਖਸ਼ਿਸ਼ ਕੀਤੀ ਆ। ਛੇਵੇਂ ਜਾਮੇ ਦੇ ਵਿੱਚ ਮੀਰੀ ਪੀਰ ਦੀਆਂ ਤਲਵਾਰਾਂ ਪਹਿਨੀਆਂ ਸਤਿਗੁਰਾਂ ਨੇ। ਆਓ ਬਾਬਾ ਜੀ ਤਿਆਰ ਆ। ਭਾਈ ਅਵਤਾਰ ਸਿੰਘ ਜੀ ਬ੍ਰਹਮਾ ਦੀ ਬੇਨਤੀ ਆ, ਤਿਆਰ ਆ ਫੌਜ। ਬ੍ਰਹਮਾ ਜੀ ਗਏ ਮੈਡੀਸਨ ਦੁਕਾਨ ਤੇ, ਉਸ ਵੇਲੇ ਜਦੋਂ ਗਏ ਉਹ ਕਹਿੰਦੇ ਵੀ ਦੁਕਾਨ ਤੇ ਜਾ ਕੇ ਕਹਿੰਦੇ ਵੀ ਗੋਲੀ ਇਹੋ ਜਿਹੀ ਦੇ ਖਾਵੇਂ ਤੂੰ ਤੇ ਆਰਾਮ ਸਾਨੂੰ ਆਵੇ। ਉਹ ਕਹਿੰਦਾ ਇਦਾਂ ਦੀ ਕੋਈ ਦਵਾਈ ਨਹੀਂ ਬਣੀ ਵੀ ਗੋਲੀ ਡਾਕਟਰ ਖਾਵੇ ਤੇ ਆਰਾਮ ਤੁਹਾਨੂੰ ਆ ਜਾਵੇ। ਕਿ ਡਾਕਟਰ ਕਹਿੰਦੇ ਜੇ ਨਹੀਂ ਬਣੀ ਤੇ ਸਾਡੇ ਕੋਲ ਫਿਰ ਹੈਗੀ ਆ। ਪਰ ਖਾਲਸਾ ਜੀ ਉਹ ਜਥੇਦਾਰ ਭਾਈ ਅਵਤਾਰ ਸਿੰਘ ਬ੍ਰਹਮਾ ਵਰਗੇ ਯੋਧੇ ਹੋਏ। ਸਿੱਖ ਕੌਮ ਨਾਲ ਜਿਹੜਾ ਕਰੂ ਗਦਾਰੀ ਨੰਬਰ ਲੱਗੂ ਵਾਰੋ ਵਾਰੀ। ਹਾਂ ਜੀ
ਸੋ ਇਸ ਵੇਲੇ ਫ੍ਰਿਜ਼ਨੋ ਦੀ ਟੀਮ ਜਿਹੜੀ ਆ ਉਹ ਤਿਆਰ ਆ, ਫੌਜਾਂ ਮੁਰਗੀਆਂ ਲੜ ਰਹੀਆਂ, ਫੌਜਾਂ ਗਰਜੋਤ ਸਿੰਘ ਤਿਆਰ ਆ, ਜਥੇਦਾਰ ਗਿਆਨੀ ਗੁਰਦੇਵ ਸਿੰਘ ਜੀ ਜਥੇਦਾਰ ਫ੍ਰਿਜ਼ਨੋ ਦੀ ਧਰਤੀ ਤੋਂ। ਵਾਹ ਤੇਰੇ, ਤੇਰਾ ਜਿਹੜਾ ਗਿਆਨ ਦੇ ਭੰਡਾਰੇ ਨੂੰ ਕਮਰ ਕੱਸਾ ਲੱਗਾ ਬਾਬਾ, ਮਨ ਖੁਸ਼ ਹੋ ਗਿਆ। ਵਾਹ ਤੇਰੇ, ਪਰ ਨਹੀਂ ਗੁਰਦੇਵ ਸਿੰਘ, ਗੁਰਦੇਵ ਸਿੰਘ ਦੀ ਚਾਲ ਇਸ ਵੇਲੇ ਨਾਲ ਗੁਰੂ ਕੇ ਸਿੰਘ ਇਸ ਵੇਲੇ ਹੁਣੀ ਚੱਲ ਸਕਣ ਲੱਗ ਪਿਆ। ਵਾਹ ਜੋ ਦਿਓ ਨਹੀਂ ਸਰ ਤੇਰੀਆਂ। ਸੋ ਇਸ ਵੇਲੇ ਫ੍ਰਿਜ਼ਨੋ ਦੀ ਜੇ ਗੱਲ ਕਰੀਏ, ਰੀੜ ਦੀ ਹੱਡੀ ਕਿਹਾ ਜਾਂਦਾ, ਕਹਿਣਾ ਸੁਣਿਆ ਕਰਕੇ ਦਾਦੀ। ਹਾਂ ਤਿਆਰ ਵੇ, ਤਿਆਰ ਆ, ਚੜ੍ਹਦੀ ਕਲਾ। ਭਾਈ ਹਰਪ੍ਰੀਤ ਸਿੰਘ ਜੀ ਮੈਦਾਨ ਚੱਲ ਗਏ ਆ। ਹਾਂ ਸੋ ਉਹ ਵੀ ਸਾਡੇ ਸੀਨੀਅਰ ਗਤਕਈ ਜਿਹੜੇ ਆ, ਬਾਬਾ ਜਸਦੇਵ ਸਿੰਘ ਸ਼ੇਟੀ। ਉਡੀਨੀ ਉਡੀਨੀ ਉਡੀਨੀ, ਮਾਰੇ ਕਿਰਪਾ ਕਰੋ ਬਾਬਾ। ਇਹ ਰਿਜ਼ਰਵ ਆ, ਇਹ ਸਤਿਕਾਰਯੋਗ ਪੰਥ ਦੇ ਬਹੁਤ ਸਤਿਕਾਰਯੋਗ ਜਥੇਦਾਰ ਬਾਬਾ ਜਸਦੇਵ ਸਿੰਘ। ਬਾਬਾ ਜੀ ਨੇ ਦੋ ਕਮਰ ਕੱਸੇ ਕੀਤੇ, ਦੋ ਬਾਬਾ ਜੀ ਨਹੀਂ ਸਾ ਸ੍ਰੀ ਸਾਹਿਬ ਜੀ, ਬਾਬਾ ਜੀ ਕੋਲ ਤੈਨਿਆ, ਬਾਬਾ ਜੀ ਤਿੰਨੇ ਧਾਰਨ ਕਰ ਸਕਦੇ ਆ। ਇਹੋ ਜਿਹੀ ਕਲਾ ਇਹਨਾਂ ਦੇ ਕੋਲ ਆ। ਸੋ ਆਓ ਮੈਦਾਨ ਦੇ ਵਿੱਚ, ਚੜ੍ਹਦੀ ਕਲਾ। ਭਾਈ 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 ਚਲੋ ਭਾਈ ਤਿਆਰ ਆ। ਗੁਰਦੇਵ ਸਿੰਘ ਤੇਰੇ ਵੱਲ ਦੇਖਣਾ ਹੀ, ਤੂੰ ਇਸ਼ਾਰਾ ਕਰਨਾ, ਕੌਣ ਦੀ ਰਹਿਦਾ ਜੀ ਤੇਰੇ ਕੋਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਰਨੈਲ ਸਿੰਘ ਭਿੰਡਰਾਂਵਾਲੇ ਦੇ ਮਨ ਨੂੰ ਭਾਵੇ। ਵਾਹਿਗੁਰੂ
तो मजबूत करने इन्वेस्टमेंट को बहुत करेगा डिप्लोमेसी नौजवान के बारे में बहुत छोटी और साथ में एक अमल है ही बहुत लोग इस बात पर ज़्यादा डिप्लोमेसी का एक अमल गुरु नानक सच्चे पातशाह का गुरु ने सृष्टि साची ब्रह्मांड बनाए उन्होंने धरती बनाई है धरती वक्त धर्म चलाए ने सब कुछ उन्होंने पहुँचो है अखीर और खालसे की सजना की पिछले पाशा गुरु उस खालसे की सजना के बाद जब मत तैयार होया ये सारे संसार जो दुनिया के सारे धर्मों की दावा करते हैं इस्लाम कहना भी मुक्ति साढ़े को है ईसाइत कहती है मुक्ति साढ़े को है हिंदू कहते हैं मुक्ति साढ़े को है और मुक्ति केवल एक को है वो बलवीर पातशाह ने करने वाले की कौन है
ਸੋ ਬਹੁਤ ਵਧੀਆ ਪਰਫਾਰਮੈਂਸ। ਸੋ ਸਾਰੀ ਟੀਮ ਦਾ
ਦੇ ਨਾਲ ਜਿੰਨੇ ਹੋਰ ਵੀ ਸੰਗਤਾਂ ਫਿਰਸਤੋਂ ਤੋਂ ਪਹੁੰਚੀਆਂ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਚੜ੍ਹਦੀ ਕਲਾ ਨਾਲ ਵਧੀਆ ਪਰਫਾਰਮੈਂਸ ਜਿਹੜੀ ਆ ਤੇ ਬੱਚੇ ਸੋ ਖਾਲਸਾ ਜੀ ਗੁਰੂ ਦੀਆਂ ਲਾਡਲੀਆਂ ਫੌਜਾਂ ਕਰਕੇ ਗਈਆਂ ਨੇ। ਸੋ ਸੱਚੇ ਪਾਤਸ਼ਾਹ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਅਗਲੀ ਜਿਹੜੀ ਪਰਫਾਰਮੈਂਸ ਆ ਉਹ ਜਥਾ ਪਿੰਡਰਾ ਦਾਮਨ ਡੇਸਾ ਟ੍ਰੇਸੀ ਨੂੰ ਬੇਨਤੀ ਆ। ਜਥਾ ਪਿੰਡਰਾ ਦਾਮਨ ਡੇਸਾ ਟ੍ਰੇਸੀ ਨੂੰ ਬੇਨਤੀ ਆ। ਸਿਮਰਜੀਤ ਸਿੰਘ ਸਰਾਈਆ ਮੈਦਾਨ ਦੇ ਵਿੱਚ ਭਾਈ ਜਸਵੀਰ ਸਿੰਘ ਦੀ ਟ੍ਰੇਸੀ ਦੇ ਸਥਾਨ। ਹਾਂਜੀ ਸਾਧ ਸੰਗਤ ਜੀ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਕੋ ਹੀ ਗੱਲ ਬਾਰ-ਬਾਰ ਕਰਦੇ ਆ, ਲੌਂਗ ਲਿਵ ਰਿਪਬਲਿਕ ਆਫ ਖਾਲਿਸਤਾਨ। ਕਿਉਂ ਸਾਨੂੰ ਕਿਉਂ ਚਾਹੀਦਾ ਖਾਲਿਸਤਾਨ? ਅਸੀਂ ਕਿਉਂ ਮੰਗਦੇ ਆ ਖਾਲਿਸਤਾਨ? ਸਿੱਖ ਪੰਥ ਕਿਉਂ ਮੰਗਦਾ ਖਾਲਿਸਤਾਨ? ਖਾਲਿਸਤਾਨ ਅਸੀਂ ਤਾਂ ਮੰਗਦੇ ਆ ਕਿਉਂਕਿ ਅੱਗੋਂ ਸਾਨੂੰ ਹੋਰ ਕੋਈ ਹੀਲਾ ਵਸੀਲਾ ਕੋਈ ਜ਼ਰੀਆ ਨਜ਼ਰ ਨਹੀਂ ਆਉਂਦਾ। ਜਦੋਂ ਅਸੀਂ ਇੰਦਰਾ ਗਾਂਧੀ 에ਅਰਪੋਰਟ ਤੇ ਉਤਰਦੇ ਆ ਸਾਨੂੰ ਇਹ ਗੱਲ ਚੁੱਭਦੀ ਆ ਕਿ ਜਿਹੜੀ ਇੰਦਰਾ ਗਾਂਧੀ ਨੇ ਸਾਡੇ ਤੇ ਹਮਲਾ ਕੀਤਾ ਸਾਨੂੰ ਉਹਦੇ ਸਥਾਨ ਤੋਂ ਲੰਘ ਕੇ ਜਾਣਾ ਪੈਂਦਾ। ਸੋ ਰਿਪਬਲਿਕ ਆਫ ਖਾਲਿਸਤਾਨ ਦਾ ਮਤਲਬ ਇਹ ਆ ਸਾਨੂੰ ਖਾਲਿਸਤਾਨ ਕਿਉਂ ਚਾਹੀਦਾ? ਇਹ ਅੱਜ ਦੀ ਮੰਗ ਨਹੀਂ ਜੇ ਅਸੀਂ ਸੋਚੀਏ ਕਿ ਸਾਨੂੰ ਰਾਤੋਂ ਰਾਤ ਇਹ ਸਾਨੂੰ ਖਾਲਿਸਤਾਨ ਕਿਉਂ ਚਾਹੀਦਾ? ਇਹ ਅੱਜ ਦੀ ਮੰਗ ਨਹੀਂ ਜੇ ਅਸੀਂ ਸੋਚੀਏ ਕਿ ਸਾਨੂੰ ਰਾਤੋਂ ਰਾਤ ਇਹ ਸਾਨੂੰ ਮੰਗ ਚਾਹੀਦੀ ਆ। ਇਹ ਬਹੁਤ ਲੰਮੀ ਖੇਡ ਆ। ਖਾਲਿਸਤਾਨ ਹਾਸਲ ਕਰਨ ਦਾ ਕਾਰਨ ਕੀ ਹੈ ਤੇ ਉਹਦਾ ਜ਼ਰੀਆ ਕੀ ਹੈ? ਇਹ ਇੱਕ ਇੱਕ ਸਿੱਖ ਨੂੰ ਸਮਝਣਾ ਪੈਣਾ। ਸਾਨੂੰ ਟੀਵੀ ਤੇ ਦਿਖਾਇਆ ਜਾਂਦਾ ਕਿ ਇਹ ਤਾਂ ਗਿਣੇ ਚੁਣੇ 4 ਲੋਕ ਨੇ, ਰਿਪਬਲਿਕ ਟੀਵੀ ਵਰਗੇ ਹੋ ਗਏ, ਆਸਾ ਕਰਕੇ ਹੋ ਗਏ, ਜਿਹੜਾ ਵਿਕਿਆ ਹੋਇਆ ਮੀਡੀਆ ਆ ਇੰਡੀਆ, ਜਿੰਨਾ ਵੀ ਵਿਕਿਆ ਹੋਇਆ ਮੀਡੀਆ ਸਾਰਾ ਸਾਨੂੰ ਇਹੀ ਕਹਿੰਦਾ ਆ ਕਿ ਇਹ ਤਾਂ ਗਿਣੇ ਚੁਣੇ 4 ਲੋਕ ਆ। ਉਹ ਗਿਣੇ ਚੁਣੇ 4 ਚ ਤਾਂ ਇੱਕ ਦਿਨ ਇਕੱਠੇ ਹੋ ਗਏ 31 ਮਾਰਚ ਨੂੰ ਫ੍ਰੈਸਨੋ ਦੀ ਧਰਤੀ ਤੇ ਜਦੋਂ ਇਕੱਠੇ ਹੋਏ, ਦੂਜੀ ਵਾਰ ਪਹਿਲੀ ਵਾਰ ਜਦੋਂ ਇਕੱਠੇ ਹੋਏ ਸੈਨ ਫ੍ਰਾਂਸਿਸਕੋ ਦੀ ਧਰਤੀ ਤੇ ਇੰਨੀ ਭਾਰੀ ਗਿਣਤੀ 'ਚ ਵੋਟਾਂ ਹੋਈਆਂ ਕਿ ਪਹਿਲੇ ਦਿਨ ਉਹਨੂੰ ਬਸ ਸਾਰੀਆਂ ਵੋਟਾਂ ਗਿਣਨੀ ਹੋਈਆਂ, ਉਹਨੂੰ ਦੂਜਾ ਪ੍ਰੋਗਰਾਮ ਫੇਰ ਰੱਖਣਾ ਪਿਆ। ਤੇ ਏਦਾਂ ਹੀ ਉੱਥੇ ਪਤਾ ਲੱਗਦਾ ਕਿ ਖਾਲਿਸਤਾਨ ਦੇ ਜਿਹੜੇ ਹਮਾਇਤੀ ਆ 2 ਆ 4 ਇੱਕ ਲੱਖਾਂ ਆ। ਸੋ ਸੰਗਤਾਂ ਨੂੰ ਸਾਨੂੰ ਇਹ ਸਮਝਣਾ ਪੈਣਾ ਆ ਕਿ ਇਹ ਨਾ ਅਸੀਂ ਸੋਚੀਏ ਕਿ ਕੱਲੀ ਵੋਟਾਂ ਪੈ ਕੇ ਕੰਮ ਹੋ ਜਾਣਾ, ਕੱਲੇ ਨਾਰੇ ਲਾ ਕੇ ਕੰਮ ਹੋ ਜਾਣਾ। ਸਭ ਕੁਝ ਕਰਨਾ ਪੈਣਾ। ਹਰ ਜਿੱਥੇ ਇੱਕ ਪਾਸੇ ਸਾਡਾ ਦੁਸ਼ਮਣ ਹਰ ਹੀਲਾ ਵਸੀਲਾ ਵਰਤ ਰਿਹਾ ਸਾਨੂੰ ਢਾਉਣ, ਅਸੀਂ ਵੀ ਹਰ ਹੀਲਾ ਵਸੀਲਾ ਮਾਰੇ ਦੀ ਆਗਿਆ ਲੈ ਕੇ ਵਰਤ ਕੇ ਖਾਲਿਸਤਾਨ ਦੀ ਗੱਲ ਕਰਨੀ ਆ। ਭਾਵੇਂ ਉਹ ਵੋਟਾਂ ਰਾਹੀਂ ਹੋਵੇ, ਭਾਵੇਂ ਤੁਸੀਂ ਗੁਪਤ ਕਮਰੇ 'ਚ ਬਹਿ ਕੇ ਅਰਦਾਸ ਕਰਦੇ ਆ, ਭਾਵੇਂ ਤੁਸੀਂ ਗੁਪਤ ਅੰਮ੍ਰਿਤ ਛਕ ਕੇ ਤੁਸੀਂ ਆਪਣਾ ਜੀਵਨ ਚੇਂਜ ਕਰਦੇ ਆ। ਇਹ ਖਾਲਿਸਤਾਨ ਦੀਆਂ ਸਾਰੀਆਂ ਨੀਆਂ ਆ ਜਿਹੜੀਆਂ ਅਸੀਂ ਸੰਗਤ ਨੇ ਰਲ ਮਿਲ ਕੇ ਲਾਉਣੀਆਂ ਆ। ਸੋ ਜੇ ਸਾਡੇ ਮਨ ਦੇ ਵਿੱਚ ਖਿਆਲ ਹੈ ਨਾ ਕਿ ਅਸੀਂ ਇੰਡੀਅਨ ਆ, ਸੱਚੀ ਗੱਲ ਦੱਸਾਂ ਕਿ ਕਈ ਵਾਰੀ ਮੇਰੇ ਮਨ 'ਚ ਵੀ ਆਉਂਦਾ ਕਿ ਕਾਸ਼ ਅਸੀਂ ਮਾਣ ਨਾਲ ਕਹਿ ਸਕੀਏ ਕਿ ਅਸੀਂ ਇੰਡੀਅਨ ਆ। ਸਾਨੂੰ ਇੰਡੀਅਨ ਕਲਾਂ 'ਚ ਕੋਈ ਪ੍ਰੋਬਲਮ ਨਹੀਂ ਸੀ ਜਦੋਂ ਤੱਕ ਹਰਿਮੰਦਰ ਸਾਹਿਬ ਤੇ ਹਮਲਾ ਨਹੀਂ ਸੀ ਹੋਇਆ। ਜਦੋਂ ਹਰਿਮੰਦਰ ਸਾਹਿਬ ਤੇ ਹਮਲਾ ਹੋਇਆ ਉਹ ਦਿਨ ਤੋਂ ਲੈ ਕੇ ਅੱਜ ਤੱਕ ਜੇ ਕੋਈ ਹੋਰ ਹੱਲ ਹੋ ਸਕਦਾ ਆ ਉਹ ਟਰਾਈ ਹੋ ਚੁੱਕਿਆ ਆ। ਸੋ ਇੱਥੇ ਸਵਾਲ ਇਹ ਨਹੀਂ ਉੱਠਦਾ ਕਿ ਅਸੀਂ ਖਾਲਿਸਤਾਨ ਦੇ ਵਿਰੋਧੀ ਹਾਂ ਕਿ ਖਾਲਿਸਤਾਨ ਦੇ ਹਮਾਇਤੀ ਹਾਂ। ਇੱਥੇ ਸਵਾਲ ਬਾਰ-ਬਾਰ ਇਹੀ ਉੱਠਦਾ ਆ ਕਿ ਤੁਸੀਂ ਪੰਜਾਬ ਦੀ ਮੁਕਤੀ ਚਾਹੁੰਦੇ ਆ ਕਿ ਨਹੀਂ ਚਾਹੁੰਦੇ? ਤੁਸੀਂ ਸਿੱਖਾਂ ਲਈ ਆਜ਼ਾਦੀ ਚਾਹੁੰਦੇ ਆ ਕਿ ਨਹੀਂ ਚਾਹੁੰਦੇ? ਅਸੀਂ ਜਿਹੜੇ ਦੇਸ਼ 'ਚ ਰਹਿੰਦੇ ਆ ਇਸ ਦੇਸ਼ ਦੇ ਵਿੱਚ ਕਾਲੇ ਬਹੁਤ ਸਾਲਾਂ ਤੱਕ ਸਲੇਵ ਸੀ, ਗੁਲਾਮ ਸੀ। ਜੇ ਅਸੀਂ ਸੋਚੀਏ ਕਿ ਇੱਕ ਦਿਨ ਗੋਰਿਆਂ ਨੂੰ ਤਰਸ ਆ ਗਿਆ ਤੇ ਗੋਰੇ ਨੇ ਕਿਹਾ ਜੀ ਜਾਓ ਸਾਨੂੰ ਤੁਹਾਡੇ ਤੇ ਤਰਸ ਆ ਗਿਆ, ਅੱਜ ਤੋਂ ਬਾਅਦ ਤੁਸੀਂ ਆਜ਼ਾਦ ਆ, ਇਹਦਾ ਨਹੀਂ ਸੀ ਹੋਇਆ। ਉਹੀ ਗੱਲ ਸਾਡੇ ਤੇ ਲਾਗੂ ਹੁੰਦੀ ਜੇ ਅਸੀਂ ਸੋਚੀਏ ਕਿ ਇੱਕ ਦਿਨ ਹਿੰਦੁਸਤਾਨ ਦੀ ਸਰਕਾਰ ਨੇ ਕਹਿਣਾ ਆ ਕਿ ਸਾਨੂੰ ਤੁਹਾਡੇ ਤੇ ਤਰਸ ਆ ਗਿਆ। ਆਓ ਜੀ ਆਓ, ਦੂਜੀ ਟੀਮ ਨੂੰ ਬੇਨਤੀ ਆ ਕਿ ਤੁਸੀਂ ਮੈਦਾਨ 'ਚ ਆ ਕੇ ਆਪਣੀ ਤਿਆਰੀ ਕਰ ਲਓ। ਸੋ ਖਾਲਸਾ ਜੀ ਜੇ ਅਸੀਂ ਸੋਚੀਏ ਕਿ ਇੱਕ ਦਿਨ ਹਿੰਦੁਸਤਾਨ ਦੀ ਧਰਤੀ ਨੂੰ ਤਰਸ ਆ ਜਾਣਾ ਤੇ ਅਸੀਂ ਉਹਨਾਂ ਨੂੰ ਕਹਿ ਦੇਣਾ ਤੇ ਉਹਨਾਂ ਸਾਨੂੰ ਕਹਿ ਦੇਣਾ ਤੁਸੀਂ ਲੈ ਲਓ ਖਾਲਸਾ, ਏਦਾਂ ਨਹੀਂ ਹੋਣ ਲੱਗਾ। ਇੰਦਰਾ ਗਾਂਧੀ ਜਦੋਂ ਉਹ ਚਾਹੁੰਦੀ ਸੀ ਕਿ ਜਿਹਨੇ ਸਿੱਖ ਆਗੂ ਆ ਉਹਦੇ ਦੇ ਥੱਲੇ ਲਾ ਕੇ ਰਹਿਣ, ਪਰ ਇਹ ਸਿੱਖਾਂ ਨੂੰ ਮਨਜ਼ੂਰ ਨਹੀਂ ਸੀ। ਸਭ ਤੋਂ ਵੱਡੀ ਪ੍ਰੋਬਲਮ ਤਦੋਂ ਆਈ ਜਦੋਂ ਜਦੋਂ ਸਾਡੀ ਜਿਹੜੀ ਸ਼੍ਰੋਮਣੀ ਪੋਲੀਟੀਕਲ ਪਾਰਟੀ ਆ ਉਹਨੇ 13 ਮਤੇ ਤਿਆਰ ਕੀਤੇ। ਉਹਨੇ 13 ਮਤੇ ਲੈ ਕੇ ਗਏ ਸਰਕਾਰ ਕੋਲ, ਸੈਂਟਰ ਸਰਕਾਰ ਨੂੰ ਕਿਹਾ ਕਿ ਸਾਡੇ ਤੇ 13 ਮਤੇ ਆ। ਮਾਫ ਕਰਨਾ ਸੰਗਤ ਜੀ, ਜੇ ਅੱਜ ਵੀ ਅਸੀਂ 13 ਮਤੇ ਪੜ੍ਹ ਲਈਏ ਨਾ ਉਹ ਅੱਜ ਵੀ ਲਾਗੂ ਹੁੰਦੇ ਆ। ਜਿਹੜੀਆਂ ਮੰਗਾਂ 2020 ਦੇ ਵਿੱਚ ਖੇਤੀਬਾੜੀ ਕਾਨੂੰਨ ਨੂੰ ਲੈ ਕੇ ਸੀ ਉਹ ਮੰਗਾਂ
1978 ਤੋਂ ਸ਼ੁਰੂ ਹੋਈਆਂ ਤੇ ਉਦੋਂ ਸਾਨੂੰ ਨਾਮ ਮਿਲਣ ਕਰਕੇ ਸਾਨੂੰ ਅੱਜ ਫੇਰ ਲਾਣਾ ਪੈ ਰਿਹਾ। ਉਹ 13 ਮੰਗਾ ਕੀ ਸੀ ਅਸੀਂ ਗੂਗਲ ਤੇ ਜਾ ਕੇ ਪੜ੍ਹ ਸਕਦੇ, ਅੰਗਰੇਜ਼ੀ 'ਚ ਵੀ ਅਵੇਲੇਬਲ ਆ ਤੇ ਪੰਜਾਬੀ 'ਚ ਵੀ ਅਵੇਲੇਬਲ ਆ। ਸਭ ਤੋਂ ਵੱਡੀ ਪ੍ਰੋਬਲਮ ਇਹੀ ਸੀ ਸਰਕਾਰ ਨੂੰ ਕਿ ਸੰਤ ਜੀ ਜਦੋਂ ਉਹਨਾਂ ਨੇ ਅਕਾਲੀ ਦਲ ਨੂੰ ਕਿਹਾ, ਸੈਂਟਰਲ ਸਰਕਾਰ ਨੇ, ਹਿੰਦੁਸਤਾਨ ਦੀ ਸਰਕਾਰ ਨੇ ਕਿਹਾ ਕਿ ਤੁਹਾਨੂੰ ਅਸੀਂ ਇਹ 13 ਮਤੇ ਪਾਸ ਨਹੀਂ ਕਰਕੇ ਦੇਵਾਂਗੇ। ਉਹ 13 ਮਤਿਆਂ ਦੇ ਵਿੱਚ ਸੀ ਕਿ ਜਿਹੜੇ ਬੇਰੁਜ਼ਗਾਰ ਆ, ਜਿਹੜੇ ਪੜ੍ਹੇ ਲਿਖੇ ਆ, ਉਹਨਾਂ ਨੂੰ ਕੰਮ ਕਰ ਦਿੱਤਾ ਜਾਵੇ, ਉਹਨਾਂ ਦੀ ਰੱਖਿਆ ਕੀਤੀ ਜਾਵੇ, ਉਹਨਾਂ ਦੀ ਜਿਹੜੀ ਕੀਤੀ ਹੋਈ ਪੜ੍ਹਾਈ ਆ ਉਹਦਾ ਫਾਇਦਾ ਦਿੱਤਾ ਜਾਵੇ। ਜੇ ਆਪਾਂ ਪੜ੍ਹਾਈ ਦੀ ਗੱਲ ਕਰਦੇ, ਐਜੂਕੇਸ਼ਨ ਦੀ ਗੱਲ ਕਰਦੇ ਆ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸੋ ਬਹਾਦਰ ਪ੍ਰੀਤ ਸਿੰਘ ਭਾਈ ਜਸਬੀਰ ਸਿੰਘ ਜੀ ਨੂੰ ਬੇਨਤੀ ਆ, ਜਦੋਂ ਤੁਸੀਂ ਇਸ਼ਾਰਾ ਕਰਤਾ ਉਦੋਂ ਹੀ ਅਸੀਂ ਇੱਧਰੋਂ ਸਮਾਪਤੀ ਕਰ ਦੇਣੀ ਆ। ਤੇ ਭਾਈ ਨਿਸ਼ਾਨ ਸਿੰਘ ਜੀ, ਸੋ ਬੇਨਤੀ ਆ, ਜਦੋਂ ਇਸ਼ਾਰਾ ਕਰਤਾ ਭਾਈ ਨਿਸ਼ਾਨ ਸਿੰਘ ਜੀ ਕੁਝ ਬੇਨਤੀਆਂ ਕਰਨੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਜਿਹੜੀ ਮੈਂ ਬੇਨਤੀ ਕਰਨ ਲੱਗਾ ਥੋੜਾ ਜਿਹਾ ਮੇਰੇ ਵੱਲ ਧਿਆਨ ਦਿੱਤਾ ਜਾਵੇ। ਸੋ ਫਿਰ ਮੈਂ ਦੁਬਾਰਾ ਬੇਨਤੀ ਕਰਨੀ ਚਾਹੁੰਦਾ, ਦਾਸ ਜ਼ਰੂਰੀ ਬੇਨਤੀ ਕਰ ਰਿਹਾ ਹੈ। ਸੋ ਬੇਨਤੀ ਹੈ ਖਾਲਸਾ ਜੀ, ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂ ਵੀ ਜਿਹੜੀ ਮੈਂ ਗੱਲ ਕਰਨੀ ਆ ਉਹ ਕਿਸੇ ਸੰਪਰਦਾ ਦੇ ਨਾਲ ਨਾ ਜੋੜੀ ਜਾਵੇ। ਅੱਜ ਕੱਲ ਗੱਲ ਕਰਨ ਤੋਂ ਅਸੀਂ ਝੱਕ ਜਾਂਦੇ ਆ, ਝਿਜਕਦੇ ਆ, ਅੰਦਰ ਸਾਡੇ ਗੱਲ ਹੈ ਪਰ ਅਸੀਂ ਬਾਹਰ ਨਹੀਂ ਕਰਦੇ। ਉਹਦਾ ਕਾਰਨ ਇਹ ਹੈ ਸਾਡੇ ਵਿੱਚ ਫੁੱਟ ਬਹੁਤ ਵੱਧ ਚੁੱਕੀ ਹੈ, ਪਤਾ ਸਾਰਿਆਂ ਨੂੰ ਹੀ ਆ। ਅਸੀਂ ਏਦਾਂ ਕਰਦੇ ਆ ਵੀ ਤੂੰ ਗਾਹ ਨਾ ਦੱਸੀ, ਮੈਨੂੰ ਪਤਾ ਤੇ ਪਤਾ ਸਾਰਿਆਂ ਨੂੰ ਹੀ ਆ। ਅੱਜ ਕੱਲ ਮੀਡੀਆ ਦਾ ਧੋਖਾ ਹੈ। ਮੈਂ ਬੇਨਤੀ ਪਹਿਲਾਂ ਇਹ ਕਰ ਦੇਵਾਂ, ਸਾਰੀਆਂ ਸੰਪਰਦਾਵਾਂ ਦਾ ਆਪਸ ਵਿੱਚ ਬਹੁਤ ਪ੍ਰੇਮ ਹੈ। ਇੱਥੇ ਮੈਂ ਆਪਣੀ ਸਾਖੀ ਨਹੀਂ ਕੋਈ ਸੁਣਾਉਣ ਲੱਗਾ, ਇਹ ਨਾ ਸੋਚਿਓ ਮੈਂ ਫੜ ਕੇ ਆਪਣੀ ਕੋਈ ਗੱਲ ਕਰਨ ਲੱਗਾ, ਨਹੀਂ। ਇਹ ਮੈਂ ਤਾਂ ਕਹਿਣ ਲੱਗਾ ਵੀ ਸਾਡੇ ਮਨ ਵਿੱਚ ਕੋਈ ਸ਼ੰਕਾ ਨਾ ਰਹੇ, ਸੰਪਰਦਾਵਾਂ ਦਾ ਪ੍ਰੇਮ ਹੈ। ਦਾਸ ਦੀ ਬਾਣੀ ਸੁਣਾਉਣ ਦੀ ਡਿਊਟੀ ਸੀ ਬਾਬਾ ਜੀ ਕੋਲ ਤੇ ਸੰਤ ਬਾਬਾ ਦਇਆ ਸਿੰਘ ਕਿਸ਼ੋਰ ਸਿੰਘ ਵਾਲੇ ਆਏ। ਇੱਕ ਪਾਸੇ ਬਾਬਾ ਜੀ ਬੈਠੇ, ਦੂਜੇ ਪਾਸੇ ਉਹਨਾਂ ਨੂੰ ਬਿਠਾ ਲਿਆ। ਦੋਨਾਂ ਮਹਾਂਪੁਰਖਾਂ ਦੇ ਵਿਚਕਾਰ ਬੈਠ ਕੇ ਸੁਖਮਨੀ ਸਾਹਿਬ ਜੀ ਦਾ ਜਾਪ ਉਹਨਾਂ ਨੇ ਸਰਵਣ ਕੀਤਾ ਹੈ। ਇਸੇ ਤਰ੍ਹਾਂ ਸੰਤ ਬਾਬਾ ਕੀਰਤਨ ਸਿੰਘ ਜੀ ਮੁਖੀ ਤਰਨਾ ਦਲ, ਬਾਬਾ ਜੀ ਦਾ ਉਹਨਾਂ ਨਾਲ ਭਰਾਵਾਂ ਵਾਲਾ ਪ੍ਰੇਮ ਸੀ। ਪਹਿਲਾਂ ਬਾਬਾ ਜੀ ਨੇ ਸ਼ਰਦਾਈ ਦਾ ਰਗੜਾ ਛਕਿਆ, ਮੇਰੇ ਵੱਲ ਕਰ ਦਿੱਤਾ ਬਾਟਾ। ਦੂਸਰੀ ਵਾਰੀ ਬਾਬਾ ਕੀਰਤਨ ਸਿੰਘ ਜੀ ਦਾ ਸ਼ਰਦਾਈ ਦਾ ਰਗੜਾ ਆਇਆ ਤੇ ਬਾਬਾ ਜੀ ਕਹਿਣ ਲੱਗੇ ਨਿਸ਼ਾਨੂ, ਪਿਆਰਾ ਮੈਨੂੰ ਨਿਸ਼ਾਨੂ ਕਹਿੰਦੇ ਸਨ, ਕਹਿੰਦੇ ਇਹ ਵੀ ਛਕ ਲੈ। ਮੈਂ ਉਹ ਵੀ ਛਕ ਲਿਆ। ਮੈਂ ਸਿਰਫ ਟੂਕ ਮਾਤਰ ਦੱਸਾਂਗਾ, ਬਹੁਤ ਪ੍ਰੇਮ। ਸੋ ਮੇਰੀ ਭੈਣ ਦਾ ਪੱਲਾ ਵਿਆਹ ਵਾਲੇ ਦਿਨ ਬਾਬਾ ਦਇਆ ਸਿੰਘ ਜੀ ਨੇ ਫੜਾਇਆ ਤੇ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਵਾਲੇ, ਉਹ ਏਦਾਂ ਕਰੋ ਮੇਰੇ ਬਹੁਤ ਨੇੜੇ ਦੇ ਮਿੱਤਰ ਨੇ। ਉਹਨਾਂ ਦੇ ਛੋਟੇ ਭਰਾ ਜਿਹੜੇ ਗਿਆਨੀ ਮਹਿਤਾਬ ਸਿੰਘ ਜੀ ਆ, ਉਹ ਟਕਸਾਲ ਵਿੱਚ ਪੜ੍ਹੇ ਆ। ਤੇ ਬਾਬਾ ਨਰਿੰਦਰ ਸਿੰਘ ਜੀ ਕਾਰ ਸੇਵਾ ਵਾਲੇ, ਬਾਬਾ ਕੁਲਵੰਤ ਸਿੰਘ ਜੀ ਸ਼੍ਰੀ ਹਜ਼ੂਰ ਸਾਹਿਬ ਵਾਲੇ। ਮੇਰੇ ਕਹਿਣ ਤੋਂ ਭਾਵ ਬਹੁਤ ਅਥਾਹ ਪ੍ਰੇਮ ਬਾਬਾ ਜੀ ਦੇ ਨਾਲ। ਹੁਣ ਮੈਂ ਆਪਣੀ ਬੇਨਤੀ ਸ਼ੁਰੂ ਕਰੂੰਗਾ ਵੀ ਸੰਪਰਦਾ ਦੀ ਇਹ ਗੱਲ ਢਕਾਉਣੀ ਨਹੀਂ। ਜਿਹੜੀ ਮੈਂ ਬੇਨਤੀ ਕਰਨ ਲੱਗਾ, ਮੈਂ ਪਹਿਲਾਂ ਬੇਨਤੀਆਂ ਕਰਦੀਆਂ ਖਾਲਸਾ ਜੀ, ਅਸੀਂ ਕਬੱਡੀ ਦੇ ਕੱਪ ਕਰਾਉਣੇ ਇੰਡੀਆ ਦੇ ਵਿੱਚ। ਉਹ ਮਾਇਆ ਕਿੱਥੋਂ ਜਾਂਦੀ ਹੈ? ਸੰਗਤ ਦੀ ਮਾਇਆ। ਸੰਗਤ ਮਾਇਆ ਕਾਹਦੇ ਵਾਸਤੇ ਦਿੰਦੀ ਹੈ? ਧਰਮ ਦੇ ਪ੍ਰਚਾਰ ਵਾਸਤੇ। ਮੇਰਾ ਕਿਸੇ ਕਬੱਡੀ ਵਾਲੇ ਵੀਰ ਨਾਲ ਵਿਰੋਧ ਨਹੀਂ, ਮੈਂ ਵੀ ਕਬੱਡੀ ਨੂੰ ਸਪੋਰਟ ਕਰਦਾ। ਪਰ ਪਿਆਰਿਓ, ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਕਦੀ ਗੱਤਕੇ ਵਾਲਿਆਂ ਨੂੰ ਸਾਡੀ ਸੰਪਰਦਾਵਾਂ ਨੇ ਸਪੋਰਟ ਕੀਤੀ ਹੈ? ਪਹਿਲੇ ਨੰਬਰ ਤੇ ਅਸੀਂ ਆ। ਵਿੱਚ ਅਸੀਂ ਕਹਾਂਗੇ ਆਪਣੇ ਆਪ ਨੂੰ ਗੁਰਮੁਖੋ, ਜਿਹੜੇ ਗੱਤਕੇ ਵਾਲੇ ਸਿੰਘ ਹੈ ਇਹ ਤੁਹਾਡੇ ਬੱਚਿਆਂ ਨੂੰ ਸਿੱਖੀ ਨਾਲ ਜੋੜ ਰਹੇ ਆ ਤੇ ਕਬੱਡੀ ਵਾਲਿਆਂ ਨੇ ਸਿੱਖੀ ਨਾਲ ਜੋੜਨਾ। ਜੇ ਕਿ ਤੁਸੀਂ ਦੇਨੇ ਹੋ ਕਬੱਡੀ ਵਾਲਿਆਂ ਵਾਸਤੇ ਮਾਇਆ ਤੇ ਗੱਲ ਨਜਾਇਜ਼ ਨਹੀਂ, ਜਾਇਜ਼ ਹੈ। ਪਰ ਗੁਰਮੁਖੋ, ਜੇ ਤੁਸੀਂ ਦੇਨੇ ਹੋ ਸਿੱਖੀ ਦੇ ਪ੍ਰਚਾਰ ਵਾਸਤੇ ਮਾਇਆ ਤੇ ਕਿਸੇ ਬਾਬਾ ਜੀ ਨੇ ਕਬੱਡੀ ਵਾਲੇ ਨੂੰ ਛਾਪ ਪਾ ਦਿੱਤੀ, ਕਿਸੇ ਨੂੰ ਟਰੈਕਟਰ ਲੈ ਦਿੱਤਾ, ਉਹ ਗੁਰਮੁਖੋ ਜਿਹੜੇ ਗੱਤਕੇ ਵਾਲੇ ਸਿੰਘ ਹੈ ਉਹਨਾਂ ਨੂੰ 10-10 ਹਜ਼ਾਰ ਰੁਪਈਆ ਫੜਾ ਕੇ ਅਸੀਂ ਪਾਸੇ ਕਰ ਦਿੰਦੇ ਆ। ਕਦੀ ਸਟੇਜ ਸਜਾਈ ਹੈ? ਨਹੀਂ। ਇਹ ਮੈਂ ਬੇਨਤੀ ਤਾਂ ਕਰਕੇ ਕਰ ਰਿਹਾ ਸੰਗਤ ਜੀ, ਜਿਹੜੀਆਂ ਵਿਦੇਸ਼ਾਂ ਵਿੱਚ ਰਹਿੰਦੀਆਂ ਸੰਗਤਾਂ ਨੇ, ਉਹਨਾਂ ਦੇ ਕੋਲ ਬੜੀ ਪਾਵਰ ਹੈ। ਸੋ ਉੱਥੇ ਜਦੋਂ ਵੀ ਅਖਾੜੇ ਲੱਗਣਾ, ਸੋ ਸੰਪਰਦਾਵਾਂ ਨੂੰ ਅਸੀਂ ਰਲ ਮਿਲ ਕੇ ਹਰ ਇੱਕ ਨੂੰ ਬੇਨਤੀ ਕਰੀਏ। ਟਕਸਾਲ ਵੱਲੋਂ ਅਸੀਂ ਜ਼ਿੰਮੇਵਾਰੀ ਚੱਕਾਂਗੇ, ਕਿਉਂਕਿ ਉਹਦੀ ਜ਼ਿੰਮੇਵਾਰੀ ਅਸੀਂ ਜ਼ਰੂਰ ਚੱਕਾਂਗੇ। ਅਸੀਂ ਵੱਡਾ ਕੰਪੀਟੀਸ਼ਨ ਜਿਹੜਾ ਉਹ ਟ੍ਰੇਸੀ ਦੀ ਧਰਤੀ ਦੇ ਅਕਤੂਬਰ ਵਿੱਚ ਕਰਾ ਰਹੇ, ਇੱਥੇ ਵੀ ਇੰਡੀਆ ਵਿੱਚ ਵੀ ਅਸੀਂ ਕਰਵਾਵਾਂਗੇ। ਸੋ ਘੱਟ ਤੋਂ ਘੱਟ ਲੱਖ ਰੁਪਇਆ ਨਾਮ ਤੇ ਹੋਵੇ ਇੰਡੀਆ ਦਾ। ਸੋ ਸਾਧ ਸੰਗਤ ਜੀ,
ਸਾਡੇ ਬੱਚੇ ਨੂੰ ਸਿੱਖੀ ਦੇ ਨਾਲ ਜੋੜਨਾ ਹੈ। ਗੱਤਕੇ ਵਾਲਿਆਂ ਨੂੰ ਤੋਸ਼ਮਾਤਰ ਅਸੀਂ ਮਾਇਆ ਦਿੰਦੇ ਆ ਤੇ ਉਹਦੇ ਛੋਟੇ ਛੋਟੇ ਅਖਾੜੇ ਲਾ ਕੇ ਤੇ ਉਹਨਾਂ ਨੂੰ ਪਾਸੇ ਕਰ ਦਿੰਦੇ ਆ। ਉਹ ਸਾਡੇ ਬੱਚੇ ਨੂੰ ਸਿੱਖੀ ਨਾਲ ਜੋੜ ਰਹੇ ਆ। ਤੇ ਖਾਲਸਾ ਜੀ ਜਿਹੜੀ ਕਬੱਡੀ ਕਰਾਉਣੀ ਆ ਨਾ, ਸਪੋਰਟਸ ਕਲੱਬ ਬਣੇ ਹੋਏ ਆ ਜੀ ਸਦਕੇ ਕਰਵਾਉਣ। ਸੋ ਇਸ ਕਰਕੇ ਬੇਨਤੀ ਨੂੰ ਪ੍ਰਵਾਨ ਕਰਨਾ, ਅਗਲੀਆਂ ਬੇਨਤੀਆਂ ਵੀ ਦਾਸ ਕਰੇਗਾ। ਇੰਨੀਆਂ ਬੇਨਤੀਆਂ ਕਰਦਾ ਭੁੱਲਾਂ ਚੁੱਕਾਂ ਦੀ ਖਿਮਾ, ਕਿਸੇ ਨੂੰ ਚੰਗੀ ਲੱਗੀ ਤੇ ਠੀਕ ਹੈ, ਬਾਕੀ ਮਾਫੀ ਵਾਲੀ ਗੱਲ ਮੈਂ ਤਾਂ ਸੰਗਤ ਕੋਲੋਂ ਤੇ ਮੰਗਾਂਗਾ, ਪਰ ਗੱਲ ਸਹੀ ਹੈ। ਗੇਟੇ ਲੱਗਦੀ ਤਾਂ ਵੀ ਠੀਕ ਹੈ, ਗੋੜੇ ਲੱਗਦੀ ਤਾਂ ਵੀ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਆਪਾਂ 10 ਵਜੇ ਤੱਕ ਸਮਾਪਤੀ ਕਰਨੀ ਆ। ਬੱਸਾਂ ਵਾਲੇ ਰੋਲਾ ਪਾ ਰਹੇ ਆ 10 ਵਜੇ ਤੱਕ ਸਮਾਪਤੀ ਕਰਨੀ ਸੀ ਜੀ। ਤੁਹਾਡੀ ਆਖੇ ਵੀ ਕਿਹਾ ਜਦੋਂ ਇਸ਼ਾਰਾ ਕਰ ਦੋਗੇ 10 ਵਜੇ ਤੱਕ ਸਮਾਪਤੀ ਕਰੀਏ, ਜਲਦੀ ਕਰ ਲਓ। ਬਾਬਾ ਜੀ ਖੜਾ ਕੇ ਰੱਖੋ ਮਿਸਟਰ ਜ਼ੀਵਨ ਸਿੰਘ ਨੂੰ ਬੇਨਤੀ ਆ, ਤੁਹਾਡੀ ਅਗਲੀ ਵਾਰੀ ਆ। ਤਿਆਰ ਰਹੋ ਤਿਆਰ। ਮਿਸਟਰ ਜ਼ੀਵਨ ਸਿੰਘ ਜੀ ਨੂੰ ਬੇਨਤੀ ਆ, ਤੁਸੀਂ ਨੈਕਸਟ ਆ ਤੇ ਭਾਈ ਟਾਈਮ ਤੁਸੀਂ 10 ਮਿੰਟ ਆਪਣੇ ਡਰੈਸ ਵਾਲਾ ਬੇਨਤੀ ਆ ਭਾਈ, ਖਿੱਚ ਜਾਓ ਕੰਮ ਨੂੰ। ਤਿਆਰ ਆ? ਉਹ ਨਗਾਰੇ ਦੀਆਂ ਚੋਪਾਂ ਕਿੱਥੇ ਆ? ਮੈਂ ਤਾਂ ਖਾਣ ਲੱਗਿਆ ਹੋਇਆ। ਹੈਲੋ ਉਹ ਭਾਈ ਉਹਨਾਂ ਨੇ ਸਵਾਰੀਆਂ ਚੱਕਣੀਆਂ ਸਵੇਰੇ। ਹਾਂਜੀ, ਸੋ ਬੇਨਤੀ ਆ ਕਿ 8:52 ਹੋ ਗਏ ਆ। 10 ਵਜੇ ਖਾੜੇ ਦੀ ਸਮਾਪਤੀ ਹੋਣੀ ਚਾਹੀਦੀ ਹੈ। 9 ਵਜੇ ਤੱਕ ਮਿਲਦੀ। ਸੋ ਬੇਨਤੀ ਆ ਰਿਵਰ ਸਾਈਡ ਵੀ ਤਿਆਰ ਕਰ ਦਿਓ। ਉਹ ਤਿਆਰ ਰਿਵਰ ਸਾਈਡ ਭਾਈ ਜਿੰਦਰ ਵੀ ਸਰ ਬੇਨਤੀ ਆ, ਤਿਆਰ ਆ। ਬਾਬਾ ਜੀ ਤੁਸੀਂ ਕਾਰਤੂਸ ਪਾ ਲਓ ਜਾ ਕੇ ਬਣਾਣੇ, ਕਿਉਂਕਿ ਕਾਰਤੂਸ ਪਾ ਕੇ ਹੋਣੇ ਆ। ਹਾਂਜੀ ਉਹ ਬਾਬਾ ਜੀ ਛੋਟਾ ਜਗਾਰਾ ਕੋਈ ਨਹੀਂ, ਕਿਹੜੀ ਚੀਜ਼ ਹੈ ਨੂੰ ਵੀ ਵੇਖੀ ਜਰੂਰ, ਬਾਅਦ ਚ ਕੋਈ ਗੱਲ ਨਹੀਂ, ਇਹਦੀ ਆਪਾਂ ਇਕੱਠੀ ਕਰ ਲੈਣੀ ਆ। ਹਾਂ ਉਹ ਬਾਬਾ ਬਾ ਦੱਸਿਆ ਕੀ ਕਰਦੇ ਆ ਜੋ ਛੱਡੋ ਜਗਾਰਾ ਸਪਰੇਆ ਕੀ ਕਰਦਾ। ਇਹ ਸਰਦਾਰ ਸ਼ਾਮ ਸਿੰਘ ਟਾਰੀ ਨੇ ਤੇਰੇ ਪੈਣੇ ਇੰਨੀ ਤਗੜੀ ਜੰਗ ਲੜੀ ਆ। ਬੁੱਢਾ ਜਰਨੈਲ ਸੀ, ਬੁੱਢਾ ਜਰਨੈਲ। ਉਹ ਗੋਰੇ ਨੇ ਸਲੂਟ ਮਾਰਿਆ, ਸਲੂਟ। ਸਪਰੇਆ ਕੀ ਕਰਦਾ, ਚੋਬਾ ਨਹੀਂ ਹੈਗੇ ਤੇ ਹਾਥੀ ਵੀ ਆ ਜਾਏ, ਵੇਖੀ ਚਲੋ ਅੱਜ ਹੈ ਇੱਥੇ ਤਾਂ ਪਟਿਆਲੇ ਦੇ ਢੱਡ ਖੜਕਾ ਤੇ ਢੱਡ ਵਜਾ ਤੇ ਕਹਿੰਦੇ ਮਾਰੇ ਖਾਲੀ ਆ, ਖਾਲੀ ਭਰ ਦਿਓ। ਸਪਰੇਆ ਢੱਡੀ ਖੜਕਾ ਦੇ, ਵੇਖੀ ਚਲੋ ਅੱਜ ਸੋ ਚੋਬਾ ਕਿੱਥੇ ਗਈਆਂ ਨਗਾਰੇ ਦੀਆਂ ਬੇਨਤੀ ਆ। ਸੋ ਜਿਹੜੇ ਕਈ ਸਿੰਘ ਸਪਰੇਆ ਵੇਖੀ ਜਰੂਰ ਆ, ਮਾਈਕ ਫੜ ਜਾ ਬਾਬਾ ਜੀ, ਮਾਈਕ ਫੜਾ ਲਓ ਲਾਗੇ। ਹਾਂਜੀ ਹਾਂਜੀ ਸੋ ਬੇਨਤੀ ਆ, ਸਭਾਈ ਨੂੰ ਮਾਰਿਆ ਸਪੀਕਰ ਜਾ ਬਣਾ ਦਿਓ। ਮਾਈਕ ਬਣਾ ਦਿਓ, ਵਿਸ਼ਾਲ ਭਾਜੀ ਮਾਈਕ ਬਾਸ ਭਾਈਆ। ਅੱਜ ਵੇਖੀ ਚਲੋ ਫਿਰ ਅੱਜ ਤਬਲਾ ਨੂੰ ਬਥੇਰਾ ਵਜਾਉਣਾ, ਤਾਲ ਤੇ ਅੱਜ ਵੇਖੇ ਜਾਣਗੇ। ਚੱਲ ਚੱਲ ਬਾਬਾ ਜੀ ਛੱਡੋ ਜਗਾਰਾ, ਬੋਲੇ ਸੋਨਿਹਾ। ਬੇਨਤੀ ਆ ਸਾਰਿਆਂ ਨੂੰ ਕਿ ਆਪਾਂ ਇਦਾਂ ਚੱਲਣਾ, ਆਪਣੀ ਸਪਾਤੀ ਜ਼ਿਆਦਾ ਹੋਈ। ਭਾਜੀ ਬੇਨਤੀ ਆ ਬਾਦਲਪ੍ਰੀਤ ਸਿੰਘ
जी अस कृपान खंडो खड़ग बरे धीर रोई सहदी है हमारे वीर तुई सहदी तुई दबर दरबार नाम तिहारा जप जपै पै सिंध पव पार काल तुई काली तुई दे कर तीर तुई निशानी जीत की आज तुई जगबीर गल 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 गवे निहालो जावे संत ज्ञानी गुरु से खालसा पढ़ावे मनु भावे थोड़ी जनरल लाभ से मेडिकल स्टोर से जाके कहते लाला कोई अजिही गोली दे ਜਿਹੜੀ ਸਾਵੇਂ ਤੋਂ ਤੇ ਪੀੜ ਸਾਡੀ ਕੌਮ ਨਹੀਂ ਹਟੀ ਮੇਰੇ ਕੋਲ ਜੇ ਕੋਈ ਬਣੀ ਨਹੀਂ ਕੋਈ ਆਉਂਦੀ ਨਹੀਂ ਕਹਿੰਦਾ ਲਾਲਾ ਤੇਰੇ ਕੋਲ ਨਹੀਂ ਆਉਂਦੀ ਸਾਡੇ ਕੋਲ ਆਉਂਦੀ ਰਾਤ ਮਾਰ ਕੇ ਨਹੀਂ ਕੋਈ ਕਿਵੇਂ ਲਾਦਾ ਕਿੱਥੇ ਆਇਆ ਵੀਰ ਰਾਸਤੇ ਚ ਕਹਿ ਰਹੇ ਆ ਸਾਡੇ 20ਵੀਂ ਸਦੀ ਦੇ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜਿਨ੍ਹਾਂ ਨੇ 10ਮ ਗ੍ਰੰਥ ਸਾਹਿਬ ਜੀ ਦੀ ਸੰਥਿਆ ਕਰਾਉਂਦਿਆਂ ਸਿੰਘਾਂ ਨੂੰ ਇਹ ਬਚਨ ਨੋਟ ਕਰਾਇਆ ਕਹਿੰਦੇ ਜੋ ਕਾਇਰ ਲੋਕ ਨੇ ਮਿਹਨਤ ਜੁਗਲ ਨੇ ਤੇ ਉਹਨਾਂ ਨੂੰ ਭਾਈ ਇਹ ਮਰਦ ਗਾਮੜਿਆਂ ਦੀ ਪਾਲੀ ਬਾਣੀ ਜਿਸ ਦੀ ਇੱਕ ਇੱਕ ਪਾਲੀ ਜੋ ਘੋੜਿਆਂ ਦੀਆਂ ਹੈਂਕੜ ਦੀਆਂ ਆਵਾਜ਼ਾਂ ਹਾਥੀਆਂ ਦੇ ਝੰਗਿਆੜਨ ਦੀਆਂ ਆਵਾਜ਼ਾਂ ਢਾਲਾਂ ਤੇ ਤਲਵਾਰਾਂ ਤੋਂ ਨਿਕਲਦੇ ਚੰਗਿਆੜੇ ਤੇ ਚੱਲਦੇ ਹੋਏ ਤੀਰਾਂ ਦੀ ਛੱਪਾ ਛੱਪ ਛਾਤੀਆਂ 'ਚ ਵੜਦੇ ਹੋਏ ਨੇਜਿਆਂ ਦੀ ਖਾਜਾ ਖੱਜ ਐਸੀਆਂ ਜੰਗ ਜੁੱਧ ਦੀਆਂ ਜਿਹੜੀਆਂ ਆਵਾਜ਼ਾਂ ਨੇ ਸਾਰਾ ਕਹਿੰਦੇ ਨਾਲ ਉਹ ਸੁਣ ਨਹੀਂ ਸਕਦੇ ਉਲਟਾ ਭਾਈ ਦਿੰਦਿਆ ਜੁਗਲੀ ਕਰਨਗੇ ਹੋਇਆ ਸਿੰਘ ਹੀ ਕਹਦਾ ਜਿਹੜਾ ਕਿਸੇ ਦੀ ਫੜਕ ਤੇ ਜਵਾਬ ਨਾ ਦੇਵੇ ਜਿਹੜਾ ਸਾਡੇ ਨਾਲ ਸਹੀ ਆ ਨਾ ਅਸੀਂ ਉਹਦੇ ਤੇ ਜਿਹੜਾ ਸਾਡੀ ਸ਼ਾਨ ਨੂੰ ਵੱਟਾ ਲਾਉਣਾ ਚਾਹੁੰਦਾ ਬਾਦਸ਼ਾਹ ਨੇ ਬਖਸ਼ਿਆ ਨਹੀਂ ਜਾਵੇਗਾ ब्रह्मा जी ने कहा कि साढ़े को फलदा भेजना देखो जी तो साढ़े को इसे चार भी काम नहीं करते थे अड़ा पंजवा भी काम करता वो पंजवा भी नहीं बचते हैं एक खान से भी खास पे आ रही है सारे पंजवा खरीद के आए बोले नहीं पंजवा पे बोले हम जिम चार के और दिखाई था पंजवा में ऐसा ठंडा Hey!
ਪਿਆਰ ਨਹੀਂ ਕਰਦੇ, ਲੋਕੀ ਨਹੀਂ ਬੈਠੇ ਖੋਤੀਆਂ ਨੂੰ। ਜਿਹੜੇ ਉਸ ਨੂੰ ਦੁਰਗਾ ਦੇਵੀ ਦੇ ਨਾਲ ਤੁਲਨਾ ਕਰਦੇ ਨੇ, ਕਦੇ ਮਾਤਾ ਦੁਰਗਾ ਜੀ ਦਾ ਇਤਿਹਾਸ ਪੜ੍ਹਿਓ। ਲੱਖਾਂ ਦੈਤਾਂ ਦੇ ਸਾਵੇਂ ਨਿਕਲ ਕੇ ਸ਼ਸਤਰ ਲੈ ਕੇ ਜੰਗ ਲੜੀ ਹੈ, ਨਾ ਕਿ ਉਸ ਦਿਨ ਇੰਦਰਾ ਗਾਂਧੀ ਵਾਂਗੂ ਕਿਸੇ ਮੋਰਚੇ ਵਿੱਚ ਲੁਕ ਕੇ ਵਾਇਰਲੈਸਾਂ ਤੇ ਜੰਗ ਲੜਨੀ ਰਹੀ ਹੈ। ਇਹ ਸਾਰਾ ਟੱਬਰ ਹੀ ਕਾਇਰਾਂ ਦੇ ਮੁਸਲਿਮਾਂ ਦਾ ਗਾਂਧੀ ਪਰਿਵਾਰ ਮੈਂ ਦੱਸਦਾ ਹਾਂ। ਇਹਦੇ ਪ੍ਰਬੰਧ ਰਾਜੀਵ ਗਾਂਧੀ ਨੇ ਦਿੱਲੀ ਵਿੱਚ ਐਲਾਨ ਕੀਤਾ ਵੀ ਸਿੱਖਾਂ ਦਾ ਬੜਾ ਕੁਝ ਮਿਟਾਉਣਾ ਹੈ। ਜੇ ਗਰੀਬ ਮਰਦ ਹੁੰਦਾ, ਜੇ ਮਰਦਾ ਬੱਚਾ ਹੁੰਦਾ ਤੇ ਸਾਵੇਂ ਲਲਕਾਰ ਕੇ ਆਪਣੀ ਮਾਂ ਦਾ ਬਦਲਾ ਲੈਂਦਾ। ਇਹ ਹੈ ਹੀ ਘੋੜਿਆਂ ਵਿੱਚ ਲੋਕੇ ਲੜਨ ਵਾਲੇ ਮਰਦ ਦੇ ਗਾਂਧੀ ਖਾਨਦਾਨ ਨੇ ਅਜੇ ਤੱਕ ਜੰਮਿਆ ਹੀ ਕੋਈ ਨਹੀਂ ਹੈ। ਅੱਜ ਕੇ ਜਗ੍ਹਾ ਲੱਗ ਜਾਵੇ ਨਿਹਾਲ ਜਾਵੇ। ਇਹਦੇ ਵਿੱਚ ਗੱਲਾਂ ਕਰਨੀਆਂ ਬੜੀਆਂ ਸੌਖੀਆਂ, ਜਦੋਂ ਮੈਦਾਨ ਵਿੱਚ ਆ ਕੇ ਗੱਲ ਕਰਨੀ ਪਵੇ ਫਿਰ ਮਰਦ ਦਾ ਪਤਾ ਲੱਗਦਾ ਵੀ ਇਹ ਮਰਦ ਹੈ ਜਾਂ ਗੁਸਰਾ।
तो गरीब की रक्षा करने वास्ते आ बहुत गरीब की रक्षा करने वास्ते आ जितने जुल्म समाज से चलना टक्कर लेने वास्ते जरूर करता है शांति रखियो रखो जिस दिन पता लग जाए परमात्मा की हुकूम अंदर पुलिस ने सरकार मुखी साहबान नौजवान सरकार की बयानी करने वास्ते सारे खत्म करने वास्ते हमला कर दिता है मैं सिर्फ अपनी जिम्मेदारी गल करनी चाहता किसी जिम्मेदार के नहीं कि जितने नौजवान से बुजुर्ग जो कुछ कर सकते हो जेड़े सिख वासी कौम की विरोधता लगे हुए हैं सिखी स्वरूप भाई निगाह पासे देखा प्राप्ति बनाने से लगे हुए हैं जेड़े सिखों का खून पीने से जुड़े हुए हैं जैसे बच्चे हमला करते हैं ਤੁਹਾਨੂੰ ਪੂਰੀ ਤਸੱਲੀ ਹੋਣਾ ਕਿ हमला ਕੀਤਾ ਹੈ ਉਹ ਦੁਨੀਆ ਸਮਝੇਗਾ ਤੁਹਾਡਾ ਸਾਧੂ ਗ੍ਰੰਥਾਂ ਦੇ ਵਿੱਚ ਤੇ ਸਾਫ ਪਿਆਰ ਨਾਲ ਹੋਵੇਗਾ ਜੇ ਸ਼ਹਿਰਾਂ ਤੇ ਪਿੰਡਾਂ ਵਿੱਚ ਇੱਕ ਵੀ ਗੁਰੂ ਦਾ ਗ੍ਰੰਥਾਂ ਦਾ ਨਿਰਦੇਸ਼ ਕੋਈ ਜਵਾਬ ਵਿੱਚ ਸਾਫ ਹੋਵੇਗਾ देखो ਤੁਹਾਨੂੰ ਯਕੀਨ ਹੋ ਜਾਵੇ ਕਿ ਇਹ ਕੰਮ ਕੀਤਾ ਹੈ ਪਰ ਇਹ ਤੁਹਾਨੂੰ ਹੋਰ ਵੀ ਆਪਣੇ ਵੱਲੋਂ ਬੇਨਤੀ ਕਰਨਾ ਮਾਫੀ ਵਿੱਚ ਇਹਨਾਂ ਨੇ ਭਲੇਖੇ ਪਾਏ ਨੇ ਕਿ ਦਾਸ ਪਾਈ ਦਾ ਲੋਕਾਂ ਦਾ ਆਜ਼ਾਦ ਤੁਹਾਨੂੰ ਫੜ ਕੇ ਲੈ ਜਾਣਗੇ ਤੇ ਮਾਮਲੇ ਦੀ ਮੇਰੇ ਵੀ ਬਹੁਤ ਕਰਨਾ ਪਾਇਆ ਹੈ ਇਹਦੀ ਜਨਤਾ ਨੇ ਕਰਕੇ ਤੁਸੀਂ ਇਹਦੇ ਵਿੱਚ ਆਓ ਜੋ ਦੇਖ ਰਹੇ ਸਭ ਨੂੰ ਢੇਰੀਆਂ ਲਾ ਕੇ ਛੱਡ ਪਾਸੇ ਤੋੜਦਾ ਦੇਖਣ ਨੂੰ ਕਿਵੇਂ ਇਹਦਾ ਜਾਣ ਕਰ ਅੰਦਰ ਨੂੰ ਚੁੱਕ ਕੇ ਲੈ ਜਾਣਗੇ ਆਹ ਮਾਰੇ ਨੂੰ ਜ਼ਰੂਰ ਜਾ ਸਕਦਾ ਕੋਈ ਨਾ ਕੋਈ ਕਿਤੇ ਉਹ ਮਿੱਟੀ ਹੋਣੀ ਦਾ ਸੰਬੰਧ ਕੋਈ ਨਹੀਂ ਜਦੋਂ ਤੱਕ ਸਰੀਰ ਨੂੰ ਸਾਫ ਹੈ ਮੈਂ ਨਿਸ਼ਚੇ ਨਾਲ ਕਹਿਣਾ ਚਾਹੁੰਦਾ ਭਾਵੇਂ 20-30 ਲੱਖ ਵੀ ਰੱਖੂੰਗਾ ਇਹ ਪੁਲਿਸ ਦਾ ਜੇ ਉਹਨਾਂ ਨੂੰ ਫੜ ਕੇ ਲਿਆ ਸਕੇ ਦੂਸਰਾ ਵੀ ਕਰਦਾ
ਖਾਲਸੇ ਦੀ ਹਰਮਦਾਨ ਫਤਿਹ ਬਹੁਤ ਬਹੁਤ ਧੰਨਵਾਦ। ਸੋ ਜਥਾ ਪਿੰਡਰਾ ਦਾ ਅੰਮ੍ਰਿਤਸਰ ਟ੍ਰੇਸੀ ਦੀ ਟੀਮ ਦਾ ਸੋ ਟੀਮ ਨੇ ਪਰਫਾਰਮੈਂਸ ਮਹਾਰਾਜ ਸੱਚੇ ਪਾਤਸ਼ਾਹ ਬੜੀ ਕਿਰਪਾ ਕੀਤੀ। ਉਸਤਾਦ ਭਾਈ ਜਸਵੀਰ ਸਿੰਘ, ਅਜੇ ਭਾਈ ਗੁਰਨੇਜ ਸਿੰਘ, ਭਾਈ ਸਿਮਰਜੀਤ ਸਿੰਘ ਸੁਰਾਈਆ, ਜਿਹਨੇ ਵੀ ਤੇ ਸਿੰਘ ਬਚਨ ਚਾਹੀ ਸਾਹਿਬ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। को शोभा नहीं देखा ही प्रमाण बड़ी कृपा की दिया। सो हमारे चढ़ी कला बख्शिशदार जिन्हें भी ट्रेसी तो सेक्रेटरी आया, सो परिवार मैंबर आया, सो जैसे बंदे से हो जिन्हें भी सेक्रेटरी आया सारे का तहे दिलों धन्यवाद। सो आओ हुण आपां मिशन रिवरसाइड जेहड़ी आ सो इस वेले साथ संगत जी ये टीम 7वीं टीम है मगर टीमां रहियां दो टीमां ਜਿਹੜੀਆਂ ਆ ਉਹ ਰਹਿ ਚੁੱਕੀਆਂ ਆ। ਸੋ ਇਹਨਾਂ ਤੋਂ ਬਾਅਦ ਜਨਰਲ ਸੁਰੇਖ ਸਿੰਘ ਕਮਾਂਡੋ ਫੋਰਸ ਪ੍ਰਿਜ਼ਨਰ ਬੇਨਤੀ ਆ ਤੇ ਅਖੀਰ ਚ ਮਿਸਟਰ ਫਰੀਮੌਂਟ ਨੂੰ ਬੇਨਤੀ ਆ। ਆਪ ਜੀ ਦਾ ਬੇਨਤੀ ਪ੍ਰਵਾਨ ਦੋ ਟੀਮਾਂ ਹਾਂਜੀ ਇੱਕ ਤੋਂ ਬਾਅਦ ਬਾਬੇ ਦੋ ਟੀਮਾਂ ਆ ਹਾਂਜੀ ਇੱਕ ਤੋਂ ਬਾਅਦ ਕਿਉਂਕਿ ਇੱਕ ਜਨਰਲ ਸੁਰੇਖ ਸਿੰਘ ਦੀ ਟੀਮ ਹੈ ਪ੍ਰਿਜ਼ਨਰ ਦੀ ਤੇ ਇੱਕ ਮਿਸਟਰ ਫਰੀਮੌਂਟ ਦੀ ਟੀਮ ਹੈ। ਸੋ ਬੇਨਤੀ ਆ छोटा जिकारा बाबा जी सारे बराबर कर दो एक बार सो बहुत दूरों आज गुरु की संगत सो एल्सो ब्रांडे फ्रीमॉन्ट सनौजे की धरती तो जुबा फ्री सैक्रामेंटो तो सो स्टॉकटन ट्रेसी मंडिका सीरीज कैलिफोर्निया इंटरलैक फ्रिजनो एलए के कोने चो इधरों लॉस एंजलिस ब्यूना पार्क की टीम लागे जिन्हें भी खाड़े चल रहे हमारे कृपा रिवरसाइड सारे संगत का तहे दिलों धन्यवाद। सो ए साथ संगत जी जो प्रोग्राम ये 13वां होने वाले उस समर्पित ते 40 साल जून 1984 जो उन्होंने सूरवीर बहादुर योद्धे ने महान कुर्बानी की थी। सो उन्होंने जो 40 साल अज आपां देशां विदेशां सो उन्होंने शहीदां दे डुले हुए खून नूं आपां दुआरा सरजीत उन्होंने खालसा जी जद उन्होंने जिहड़ा सुपना सी वो शहीद भाई हरदीप सिंह निज्जर जो कनेडा की धरती के विच डाल्टा गुरुद्वारा साहब हिंदुस्तान की जालम सरकार ने गोलियां मार के शहीद किया। वो भाई अवतार सिंह खंडा होवे वो जिहड़ा मर्जी होवे वो खालसा जी ये सूरवीर बहादुर योद्धे जिहड़े आ सो खालसा जी अज भी उन्होंने तस्वीरां साडे सामने आ कि खालसा जी हमेशा कौम की चढ़ती कला लई अरदास करनिया बाणी पाना अंक पछाणो सिंह गुरु का पासी जानो। भाई साहब भाई जितेंद्रवीर सिंह जी उन्होंने टीम मिस्टर रिवरसाइड सो हरेक साल बहुत बढ़िया परफॉर्मेंस करते हैं। इन्हों की लोकल टीम जिन्नी संगत आ उन्होंने असीं बहुत धन्यवाद करते हैं। तरह तरह के पकवान सो बहुत ज़्यादा उन्होंने श्रद्धा भावना के नाल संगतां की सेवा की थी। साडे कोल कोई इहो जिहा शब्द नहीं जिन्हां दा उन्हां दा असीं सो थैंक यू कर सकीए। महाराज चरण च अरदास ही है सच्चे पातशाह आप ही कृपा करके उन्होंने बल बख्शिया आप ही चढ़ती कला बख्शिश करना। चढ़ती कला टाइम टीवी चैनल भी साडे वीर असीं उन्हां दा भी धन्नवाद करते हैं। सो जिहड़े सवेर तो ही बकायदा कल तो ही सो वीर ये प्रोग्राम कवरेज कर रहे हैं। उधर सिख रूट्स वाले वीर भी उन्होंने भी धन्यवाद। सो अमन सिंह जी का बहुत बहुत धन्यवाद। सो साढ़े जज साहब भाई जसदेव सिंह जी भाई परजोगन सिंह जी भाई बलजीत सिंह जी फ्रिजनों वाले असीं उन्होंने सारे धन्यवाद करते हैं। सो भाई साहब भाई हरप्रीत सिंह जी हाँ जी सो शास्त्र जिहड़े आ वो इस वेले सजाए जा रहे हैं। हाँ जी सो इन्हों तो बाद बेनती की जाती है जनरल सुरेख सिंह कमांडो फोर्स कि वो तैयार हो जाओ। फ्रिजनों की कमांडो फोर्स मजरूफ से कमांडो फोर्स है जनरल साहब की टीम है
ਤਿਆਰ ਪੁਰ ਤਿਆਰ ਹਾਂਜੀ ਤੁਸੀਂ ਤਾਂ ਫਿਸਲ ਜਾਣਾ ਕਿਹੜੀ ਗੱਲ ਆ 에ਅਰ ਪਾਇਆ ਤੇ ਪਹਾੜੀਆਂ ਉੱਤੇ ਫਿਸਲ ਹੋ ਜਾਣਾ ਬਾਥਰੂਮ ਵਾਲੇ ਬਾਦੀ ਕਰਦੇ ਤਾਂ ਫਿਸਲ ਪਹੁੰਚ ਜਾਣੀ ਆ ਤੇ ਜਿਨ੍ਹਾਂ ਨੇ ਬੜੀ ਦੂਰ ਦੂਰ ਜਾਣਾ ਫ੍ਰੀ ਮੋਡ ਵਾਲੇ ਵੀ ਸਾਡੇ ਐਲਸੋਰੈਂਟੇ ਔਰ ਚੂਪਾ ਫਰੀ ਕਿੱਥੇ ਆ ਸਾਥ ਸਿੰਘ ਜੀ ਸੋ 10 ਮਿੰਟ ਦਾ ਟਾਈਮ ਨਾਲ ਸਮਾਪਤੀ ਹੋਵੇ 10 ਮਿੰਟ ਗੱਡੀ ਦੇ ਗੇਟ ਪਾ ਕੇ ਗੱਡੀ 'ਚ ਬਹਿ ਜਾਣਾ ਤੇ ਗੱਡੀ ਰਾਤ ਨੂੰ ਚੱਲਣੀ ਆ ਫਿਰ ਵੇਖ ਵਾਲਿਆ ਰੰਗ ਕਰਤਾਰ ਦੇ ਲੱਗ ਨੂੰ ਪਤਾ ਕਿਹੜੇ ਜਿੱਤਦੇ ਤੇ ਕਿਹੜੇ ਹਾਰਦੇ ਸੋ ਅੱਜ ਆਪਾਂ ਖੁਸ਼ੀਆਂ ਲੈ ਕੇ ਜਾਣਾ ਜੋ ਜੱਜ ਸਾਹਿਬਾਨਾਂ ਨੇ ਫੈਸਲਾ ਕਰਤਾ ਭਾਈ ਭੁਪਿੰਦਰ ਸਿੰਘ ਭਾਈ ਗੁਰਜਿੰਦਰ ਸਿੰਘ ਜੀ ਹੋਣੀ ਉਹ ਆਈਟੀ ਦੇ ਵਿੱਚ ਉਹਨਾਂ ਨਾਲ ਔਰ ਸੌਫਟਵੇਅਰ ਦੇ ਵਿੱਚ ਅਪਡੇਟ ਕਰ ਰਹੇ ਨੇ ਤਿਆਰੀ ਆ ਵੀ ਫੌਜੋ ਮਿਸਟਰ ਰਿਵਰ ਸਾਈਡ ਇੱਕ ਮਿੰਟ ਸੋ ਸੋ ਬੇਦੀਆਂ ਸੰਗਤ ਵੱਲੋਂ ਕਿ ਮਗਰ ਬ੍ਰੈਡ ਪਕੌੜੇ ਤੇ ਸਪਰਿੰਗ ਰੋਲ ਪਏ ਆ ਗੋਭੀ ਵਾਲੇ ਵੀ ਪਏ ਆ ਵਾਹ ਜੀ ਵਾਹ ਕੀ ਬਾਤ ਹੈ ਬਾਬਾ ਜਸਦੇਵ ਸਿੰਘ ਕਿਹੜੇ ਫੇਵਰੇਟ ਹੈ ਤੇਰੇ ਬਾਬਾ ਜੀ ਕਹਿੰਦੇ ਗੋਭੀ ਕੀ ਬਾਤ ਹੈ ਬਾਬਾ ਮੇਰੇ ਸਾਹਿਬ ਬਾਬਾ ਜਸਦੇਵ ਸਿੰਘ ਜੀ ਫੂਡ ਨੂੰ ਬਾਬਾ ਜੀ ਬੜਾ ਪਿਆਰ ਕਰਦੇ ਹਾਂ ਸੋ ਬਾਬਾ ਜੀ ਗੁਰੂ ਘਰ ਦੇ ਲਾਂਗਰੀ ਸੋ ਉਹ ਵੀ ਕਹਿ ਰਹੇ ਨੇ ਕਿ ਜਗ ਪਾਣੀ ਮਠਿਆਈਆਂ ਵੀ ਚੱਲ ਰਹੀਆਂ ਗਈਆਂ ਵਾਹ ਜੀ ਵਾਹ ਸੋ ਬਹੁਤ ਬਹੁਤ ਧੰਨਵਾਦ ਸਮੁੱਚੀਆਂ ਸੰਗਤਾਂ ਦਾ ਮੈਂ ਚੜ੍ਹਦੀ ਕਲਾ ਬਖਸ਼ਿਸ਼ ਕਰ ਉਧਰ ਕੀਰਤਨ ਕੌਂਸਲ ਬੈਠੀ ਆ ਭਾਈ ਸਾਹਿਬ ਭਾਈ ਹਰਜਨ ਸਿੰਘ ਜੀ ਖਾਲਸਾ ਬੈਠੇ ਆ ਉਹਨਾਂ ਦੇ ਨਾਲ ਸੋ ਸਾਡੇ ਗੁਰੂ ਕੇ ਕੀਰਤਨੀ ਨੇ ਉਹ ਸਾਰੇ ਬੈਠੇ ਆ ਭਾਈ ਹਰਪਾਲ ਸਿੰਘ ਜੀ ਇਸੇ ਤਰ੍ਹਾਂ ਸਾਡੇ ਬੜਾ ਲੰਬਾ ਸਮਾਂ ਭਾਈ ਆਪਣੇ ਹਰਜਨ ਸਿੰਘ ਦੇ ਭਰਾਤਾ ਭਾਈ ਪ੍ਰਵਿੰਦਰ ਸਿੰਘ ਭਾਈ ਜਸਵਿੰਦਰ ਸਿੰਘ ਨਾਲ ਸਿੰਘ ਨੇ ਸਾਰੇ ਦਾ ਤਹਿ ਦਿਲੋਂ ਧੰਨਵਾਦ ਬੜੀ ਕਿਰਪਾ ਨਾਲ ਪ੍ਰੋਗਰਾਮ ਅੱਜ ਵਾਸਤੇ ਸੰਪੂਰਨਤਾ ਹੋਈ ਆ ਬਹੁਤ ਜ਼ਿਆਦਾ ਸਾਡੀ ਟੀਮਾਂ ਨੇ ਮਿਹਨਤ ਕੀਤੀ ਹੋਈ ਬਹੁਤ ਤਗੜੀ ਮਿਹਨਤ ਕੀਤੀ ਆ ਤੇ ਪਰ ਨਾਰਾਜ਼ ਨਹੀਂ ਹੋਣਾ ਸਾਹਮਣੇ ਜਿਹੜੇ ਦੀਆਂ ਤਸਵੀਰਾਂ ਲਾ ਗਈਆਂ ਇਹਨਾਂ ਨੇ ਖਾਲਸਾ ਦੀ ਕੁਰਬਾਨੀਆਂ ਕਰਤੀਆਂ ਪਰ ਉਹਨਾਂ ਨੇ ਗਿਲਾ ਨਹੀਂ ਕੀਤਾ ਖਾਲਸਾ ਜੀ ਬੈਠੇ ਸਭੇ ਠਾ ਨਹੀਂ ਤੁਝ ਦੇਖਿਆ ਸੋ ਚਲੋ ਚਲੋ ਜੋ ਬਾਬਾ ਜੀ ਬਾਬਾ ਸੁਖਾ ਸਿੰਘ ਜੀ ਬਾਬਾ ਜੀ ਹਾਂ ਇਦਾਂ ਸੇਵਾ ਹੁੰਦੀ ਬਾਬਾ ਜੀ ਬਾਸ ਪੰਜਾਬ ਜਥੇਬੰਦੀ ਦੇ ਆਗੂ ਭਾਈ ਅਮਰਪਾਲ ਸਿੰਘ ਜੀ ਲੋਕ ਸਭਾ ਦੀਆਂ ਜੋ ਚੋਣਾਂ ਆ ਮੈਂਬਰ ਪਾਰਲੀਮੈਂਟ ਵਾਸਤੇ ਉਹ ਖਡੂਰ ਸਾਹਿਬ ਹਲਕੇ ਤੋਂ ਉਮੀਦਵਾਰ ਐਲਾਨੇ ਗਏ ਆ ਸੰਗਤਾਂ ਦੇ ਸਹਿਯੋਗ ਨਾਲ ਸੰਗਤਾਂ ਦਾ ਹੁਕਮ ਮੰਨਦੇ ਹੋਏ ਉਹ ਖੜੇ ਆ ਤੇ ਉਹ ਸੰਗਤਾਂ ਦਾ ਫਰਜ਼ ਬਣਦਾ ਹਨੇਰੀ ਲਿਆ ਦਿਓ ਸੋਸ਼ਲ ਮੀਡੀਆ ਹਰੇਕ ਬੰਦਾ ਯੂਜ਼ ਕਰਦਾ ਇਹ ਨਹੀਂ ਵੇਖਣਾ ਕਿ ਕਿਹੜੇ ਮੋਢੇ ਤੇ ਰੱਖ ਕੇ ਚਲਾਉਣੀ ਆ ਖਾਲਸਾ ਜੀ ਨਾ ਸੋ ਜਦੋਂ ਧਰਮ ਦੀ ਗੱਲ ਆਉਂਦੀ ਆ ਨਹਿ ਬਲੰਬ ਧਰਮ ਬਲੰਬ ਪਾਪਮ ਹਾਂ ਜਦੋਂ ਭਗਵੰਤ ਮਾਨ ਨੂੰ ਵੋਟ ਪਾਉਣੀ ਜਾਂ ਆਮ ਆਦਮੀ ਨੂੰ ਪਾਉਣੀ ਆ ਅਸੀਂ ਪਾਰਟੀਆਂ ਦੇ ਖਿਲਾਫ ਨਹੀਂ ਪਰ ਜਿਹੜਾ ਵਾਅਦੇ ਕਰਕੇ ਮੁਕਰੂਗਾ ਭਾਵੇਂ ਕੋਈ ਵੀ ਆ ਉਹ ਜਿਹੜਾ ਆਪਣੇ ਧੀ ਦੇ ਪੁੱਤ ਨੂੰ ਨਹੀਂ ਪੱਤਰਕਾਰ ਦੇ ਸਾਹਮਣੇ ਪਛਾਣੂਗਾ ਉਹ ਪੰਜਾਬ ਦਾ ਕੁਝ ਨਹੀਂ ਲੱਗਦਾ ਦੀਪ ਸਿੰਘ ਸਿੱਧੂ ਨੇ ਇੱਕ ਪਾਸੇ ਝਾੜੂ ਖੜਾ ਕੀਤਾ ਸੀ ਤੇ ਇੱਕ ਪਾਸੇ ਤਲਵਾਰ ਖੜੀ ਕੀਤੀ ਸੀ ਉਹ ਕਹਿੰਦਾ ਤੁਹਾਡੇ ਗੁਰੂ ਸਾਹਿਬ ਨੇ ਕੀ ਬਖਸ਼ਿਆ ਬਈ ਭਾਈ ਉਸਤਾਦ ਜੀ ਮੈਂ ਤੁਹਾਡੀ ਵੇਟ ਕਰਦਾ ਜਦੋਂ ਆਪ ਜੀ ਇਸ਼ਾਰਾ ਕਰਦਾ ਭਾਈ ਜਤਿੰਦਰਜੀਤ ਸਿੰਘ ਜੀ ਹਾਂਜੀ ਉਧਰ ਮਨਵੀਰ ਸਿੰਘ ਦਾ ਛੋਟਾ ਭਰਾ ਅਮਨਦੀਪ ਸਿੰਘ ਰਿਪਬਲਿਕ ਆਫ ਖਾਲਸਾ ਦੇ ਮੋਰੇ ਨਗਾਰਾ ਵਜਾ ਰਿਹਾ ਛੱਡੋ ਜਗਾਰਾ ਬੋਲੇ ਸੋਨਿਹਾ Yeah.
राधे वाला नवानी जोरा खुशियां मारा मारिया है सारे ठोके आज ठोकावे चलेगा दुनिया अवश्य चलेगा और सगों आपकी की कृपा दृष्टि हर वेले ਤੁਹਾਡੇ ਪੰਥ ਦੇ ਸਿਰ ਤੇ ਹੋਵੇਗੀ ਖਾਲਸਾ ਜੀ ਹਮਾਰੇ ਇਤਿਹਾਸ ਕੁਰਬਾਨੀਆਂ ਦੇ ਨਾਲ ਹੀ ਬਣਦੇ ਹਨ ਸ਼ਹੀਦਾਂ ਦਾ ਖੂਨ ਨਾਲ ਕੌਮ ਦੀ ਤਕਦੀਰ ਬਦਲ ਜਾਂਦੀ ਹੈ ਤੇ ਹੁਣ ਸਾਨੂੰ ਵੱਡੀ ਜੰਗ ਲਈ ਤਿਆਰ ਰਹਿਣ ਦੀ ਲੋੜ ਹੈ ਅਤੇ ਕੋਈ ਐਸੀ ਕਾਰਵਾਈ ਨਹੀਂ ਹੋਵੇਗੀ सतगुरु जी उन समय को भी असी दर्शन करने जब ਤੁਹਾਡਾ ਖਾਲਸਾ इतना बड़ा राज लैके इतना बड़ा साज लैके सारे भारत की जंग युद्ध करेगा काबल कंधार अफगानिस्तान को लैके अज अमरीका दी नाटो वर्गियां फौजां भी जिन्होंने रोक नहीं सकदियां एक दिन समा आएगा खालसा उन्होंने मुल्कों के फिर राज कायम करेगा जगाले जावे गुरु सिंह साहब माता साहब निवासी घासियां रवावे
ਨੂੰ ਪਤਾ ਹੋਣਾ ਚਾਹੀਦਾ ਸਾਡੇ ਤੇ ਪਿਓ ਦਾ ਹੁਕਮ ਹੈ, ਜਦ ਹਮਰੇ ਦਰਸ਼ਨ ਕੋ ਆਵੋ ਮਨ ਸੁਚੇਤ ਤਨ ਸ਼ਸਤਰ ਸਜਾਵੋ। ਸਾਡੇ ਪਿਤਾ ਨੇ ਤਾਂ ਵੀਰ ਕਿਹਾ ਸ਼ਸਤਰਾਂ ਨੂੰ। ਖਾਲਸਾ ਜੀ ਤੁਸੀਂ ਕਲਗੀ ਧਰਤੀ ਤੇ ਆਬਾਦਾ ਵਾਲੇ ਪਿਤਾ ਦੇ ਨਵਾਜੇ ਹੋਏ ਸਿੰਘ ਹੋ। ਉਹਨਾਂ ਦੇ ਬਾਅਦ ਹਵਾਲਾਤ ਤੇ ਇਹ ਲੜਾਓ ਨੂੰ ਪ੍ਰਤੱਖ ਕਰਨ ਦਾ ਅਵਸਰ ਤੁਹਾਨੂੰ ਮਿਲਿਆ ਹੈ। ਸ਼ਹੀਦੀਆਂ ਪਾਓਗੇ ਤਾਂ ਆਪਣਾ ਜੀਵਨ ਅਮਰ ਕਰੋਗੇ। ਜਿਹੜੇ ਬੰਬਰ ਸ਼ੇਰ ਸੀ ਨਾ ਕਲਗੀ ਕਰਦੇ ਬਲਵਾਨ ਸੂਰਮੇ, ਅੱਖ ਨਹੀਂ ਮਿਲਦੀ ਸੀ ਉਹਨਾਂ ਨਾਲ ਕਿਸੇ ਦੀ। ਅੱਖਾਂ ਦੇ ਵਿੱਚੋਂ ਅੱਖ ਦੇ ਅਗਿਆਰ ਝਾਂਦੇ ਸੀ ਉਹਨਾਂ 40 ਮਰਦਿਆਂ ਦੇ। ਅੱਗੇ ਵਕਤ ਪਿਆਰੇ ਖਾਲਸਾ ਫੌਜ, ਗੁਰੂ ਲਈ ਮਰਾਂਗੇ, ਗੁਰੂ ਲਈ ਲੜਾਂਗੇ, ਮਰ ਜਾਈਏ ਸੀਸ ਕਟਾਉਣਾ ਪੈ ਜਾਏ, ਸ਼ਹੀਦੀਆਂ ਦੇ ਦਿਆਂਗੇ ਸ਼ਹੀਦੀਆਂ। ਸ਼ਬਦ ਗਰਜ ਕੇ ਬੋਲਿਆ ਤੇ ਇੱਥੇ ਮੀਡੀਆ ਵੀ ਬੈਠਾ, ਇੱਥੇ ਸਰਕਾਰ ਦੇ ਸੂਏ ਵੀ ਬੈਠੇ ਨੇ। ਜਾ ਕੇ ਦੱਸ ਦਿਓ ਹੁਕੂਮਤਾਂ ਨੂੰ ਜਿਹੜੀ ਕੌਮ ਦਾ ਬੱਚਾ ਬੱਚਾ ਹੱਕਾਂ ਦੀ ਖਾਤਰ ਅਧਿਆਨ ਨੂੰ ਹੱਥ ਪਾਉਣ ਲੱਗ ਪਏ, ਤੁਸੀਂ ਉਹਨੂੰ ਬਹੁਤਾ ਚਿਰ ਵਿਰਾਮ ਨਹੀਂ ਰੱਖ ਸਕਦੇ। मेरा प्रभु को ये मेरे दर्शन करने से पाकिस्तान का रखा जा रहा है। छतरी को पूछ लो, मैं छतरी है, बहादुर ड्यूटी है। कोई नहीं ना घोड़िया नहीं ना सिखा ना करनी है, ये कलगीधर साहब का पंथ है। कलगीधर साहब का पंथ है, कलगीधर साहब के घोड़े है, किसी बंदे का बनाया होया नहीं। ये कलगीधर की फौज आ ਜਿਹੜੀ ਮਹਾਰਾਜ ਨੇ ਸਾਜੀ ਰੰਗਜੇ ਬਾਦਸ਼ਾਹ ਨੇ ਕਿਹਾ ਨਾ ਕਿ ਕੋਈ ਚੱਕਰਵਰਤੀ ਨਹੀਂ ਫਿਰ ਸਕਦਾ, ਕੋਈ ਘੋੜੇ ਤੇ ਨਹੀਂ ਚੜ ਸਕਦਾ, ਤੇ ਸਤਿਗੁਰਾਂ ਨੇ ਫਿਰ ਉਹ ਸਾਰੇ ਕੰਮ ਕੀਤੇ। ਉਹਨਾਂ ਕਿਹਾ ਸਾਡੀ ਫੌਜ ਚੱਕਰਵਰਤੀ ਘੋੜੇ ਤੇ ਵੀ ਚੜੂ, ਗੁਰਬਾਣੀ ਵੀ ਪੜੂ, ਹੁਣ ਨਗਾਰੇ ਨਿਸ਼ਾਨ ਲੈ ਕੇ ਵੀ ਵਿਚਰਨਗੇ। ਨਗਾਰੇ ਤੇ ਨਿਸ਼ਾਨਾਂ ਦੀ ਤਾਬਿਆ ਹੈ ਖਾਲਸਾ ਪੰਥ ਵਿਚਰਦਾ। Lucu sadar jangan tu rahasia orang tu. Jadi lepas itu sana sini ada tu apa ni? ਸਾਡੇ 20ਵੀਂ ਸਦੀ ਦੇ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਦਸਮ ਗ੍ਰੰਥ ਸਾਹਿਬ ਜੀ ਦੀ ਸੰਥਿਆ ਕਰਾਉਂਦਿਆਂ ਸਿੰਘਾਂ ਨੂੰ ਇਹ ਵਚਨ ਨੋਟ ਕਰਾਇਆ, ਕਹਿੰਦੇ ਜੋ ਨਿੰਦਕ ਜੁਗਲ ਨੇ ਤੇ ਉਹਨਾਂ ਨੂੰ ਭਾਈ ਇਹ ਮਰਦ ਗੰਮੜੇ ਦੀ ਅਕਾਲੀ ਬਾਣੀ, ਜਿਸ ਦੀ ਇੱਕ ਇੱਕ ਪੰਕਤੀ ਤੋਂ ਘੋੜਿਆਂ ਦੀਆਂ ਖੇਡਣ ਦੀਆਂ ਆਵਾਜ਼ਾਂ, ਹਾਥੀਆਂ ਦੇ ਚੰਗਿਆੜਨ ਦੀਆਂ ਆਵਾਜ਼ਾਂ, ਢਾਲਾਂ ਤੇ ਤਲਵਾਰਾਂ ਤੋਂ ਨਿਕਲਦੇ ਚੰਗਿਆੜੇ ਤੇ ਚੱਲਦੇ ਹੋਏ ਤੀਰਾਂ ਦੀ ਛਪਾ-ਛਪ, ਛਾਤੀਆਂ 'ਚ ਵੜਦੇ ਹੋਏ ਨੇਜਿਆਂ ਦੀ ਖਚਾ-ਖਚ, ਐਸੀਆਂ ਜੰਗ ਯੁੱਧ ਦੀਆਂ ਜਿਹੜੀਆਂ ਆਵਾਜ਼ਾਂ ਨੇ, ਸਾਹਿਬ ਕਹਿੰਦੇ ਇਹਨਾਂ ਨੂੰ ਸੁਣ ਨਹੀਂ ਸਕਦੇ। ਚੌਰੇ ਜਾਵੇ ਦੁਸ਼ਟ ਦਮਨ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਬਾਦਸ਼ਾਹ ਨੂੰ ਭਾਵੇ। ਜ਼ੋਰ ਬੜਾ ਦੁਨੀਆ ਦਾ ਲੱਗਾ ਹੋਇਆ ਹੈ ਖਾਲਸੇ ਨੂੰ ਮਿਟਾਉਣ ਵਾਸਤੇ। ਜਿਹੜਾ ਕਲਗੀਧਰ ਪਾਤਸ਼ਾਹ ਦਾ ਸਾਜਿਆ ਹੋਇਆ ਖਾਲਸਾ, ਕਿਸੇ ਬੰਦੇ ਦੀ ਕੀ ਜ਼ਰੂਰਤ ਹੈ ਇਸ ਨੂੰ ਖਤਮ ਕਰ ਦੇਵੇ।
ਕਿਸੇ ਦੀ ਕੋਈ ਜ਼ਰੂਰਤ ਨਹੀਂ, ਕਿਸੇ ਦੀ ਕੋਈ ਤਾਕਤ ਨਹੀਂ, ਕਿਸੇ ਵਿੱਚ ਕੋਈ ਸ਼ਕਤੀ ਨਹੀਂ ਖਾਲਸੇ ਨੂੰ ਖਤਮ ਕਰਦਾ ਹੈ। ਖਾਲਸਾ ਸਦਾ ਗੂੰਜਦਾ ਰਿਹਾ ਹੈ, ਗੂੰਜਦਾ ਪਿਆ ਹੈ, ਗੂੰਜਦਾ ਰਹੇਗਾ। जालिम से मुक्त परस्त से हाँ हाँ लड़ेगा। सारे ने अखबार करते हैं जेड़ा जल्म करेगा, जेड़ा मुक्त परस्ती करेगा, हाँ लड़ांगे। जगाने की जावे सतगुरु तेग बहादुर साहब, गुरुदेव माता गुजरी साहब, 11 करोड़ शहीदां ਸਿੰਘਾਂ ਨੂੰ सब शुभ सत्तरम सारंगार जवान सदा हमारी चित्रों से समावत करो दशम महाराज गुरु वैसे जी महाराज ने शास्त्रों की जाने श्री पातशाह महाराज ने खासे में शास्त्र सुनोड़ के रहता है सर्व जी की सामने जाता होने भारत वेदों को दर्शन सर्वोपरि शुभ निगम संस्कार सारी का नाम जी सर्व महाराज जी ने नहीं सुई तो जाके जहाजा टाकरो टैंका तोपा तक सारा विश्व श्री सर्व महाराज जी ने दी ਉਹਦੇ ਵਿੱਚ ਸਭ ਤੋਂ ਵੱਡੀ ਸਰਵ ਮਹਾਰਾਜ ਜੀ ਦੀ ਸੰਪत्ति ਸ਼ਾਸਤਰ ਹਨ। ਜਿਸ ਦੇਸ਼ ਉੱਪਰ ਸ਼ਾਸਤਰ ਦੀ ਬਹੁਤਤਾ ਹੋਵੇਗੀ ਉਹੀ ਦੇਸ਼ ਦੁਨੀਆ ਤੇ ਰਾਜ ਕਰ ਸਕੇਗਾ। ਜਿਹੜੀਆਂ ਕੌਮਾਂ ਮਨ ਤੋਂ ਡਰ ਜਾਣ ਉਹ ਸਦਾ ਵਾਸਤੇ ਖਤਮ ਹੋ ਜਾਂਦੀਆਂ। ਉਹ ਕੌਮਾਂ ਸਦਾ ਮਰਨ ਵਾਸਤੇ ਤਿਆਰ ਨੇ, ਉਹਨਾਂ ਦਾ ਨਾਮ ਹਮੇਸ਼ਾ ਕਾਇਮ ਰਹੇਗਾ। ਕਿਉਂ ਨਹੀਂ? शक्रधारी शक्ति पद शहर रूप क्षेत्रनाथ श्रवणी गान छाया बार शक्ति पद गाई है विश्वनाथ विश्वम्बर भेदनाथ भालाकर ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਸਾਧ ਸੰਗਤ ਦੀ ਲੋਕਲ ਟੀਮ। ਉਹ ਟੀਮ ਆ ਇੱਕ ਮਹੀਨੇ ਤੋਂ ਜਿਹਨਾਂ ਨੇ ਸੰਗਤ ਦੀ ਸੇਵਾ ਕਰਨ ਵਾਸਤੇ ਤਿਆਰੀ ਕੀਤੀ ਕਿ ਜਿਹੜਾ ਸਾਡਾ ਹੋਲਾ ਮਹੱਲਾ ਹੋਣਾ। ਤੇ ਇਹ ਰਿਵਰਸਰਾਈਡ ਦੀ ਮਿਸਰ ਦੀ ਟੀਮ ਸੀ ਤੇ ਪਰਫਾਰਮੈਂਸ ਤੁਸੀਂ ਵੇਖੀ ਆ। ਤੇ ਪਹਿਲਾ ਬਾਬਾ ਸੁੱਖਾ ਸਿੰਘ ਜੀ ਖੁਸ਼ ਹੋ ਕੇ ਅਮਨਦੀਪ ਸਿੰਘ ਦੇ ਪੈਂਤਰੇ ਤੇ ਉਹਨਾਂ ਨੇ 20 ਜਮੜੇ ਜਿਹੜੇ ਆ ਉਹ ਅਮਨਦੀਪ ਸਿੰਘ ਲੈ ਜਾ ਕੇ ਸਟੇਜ ਤੋਂ। ਸੋ ਬਾਬਾ ਸੁੱਖਾ ਸਿੰਘ ਜੀ ਨੇ ਤੈਨੂੰ 20 ਦਮੜੇ ਜਿਹੜੇ ਆ ਸੋ ਉਹ ਤੇਰੇ ਪੈਂਤਰੇ ਦੀਆਂ ਛਾਲਾਂ ਨੇ ਜੀ ਇੱਧਰ ਕਦੀ ਦੂਜੇ ਪਾਸੇ ਬੜੀ ਕਿਰਪਾ ਚੜ੍ਹਦੀ ਕਲਾ ਨਾਲ ਬਾਬਾ ਸੁੱਖਾ ਸਿੰਘ ਜੀ ਵੀ ਬਹੁਤ ਖੁਸ਼ ਹੋਏ ਅੱਜ। ਸੋ ਮਹਾਰਾਜ ਕਿਰਪਾ ਕਰੇ। ਸੋ ਖਾਲਸਾ ਜੀ ਸੋ ਉਸਤਾਦ ਭਾਈ ਜਤਿੰਦਰਵੀਰ ਸਿੰਘ। ਹਾਂਜੀ ਅਗਲੀ ਟੀਮ जनरल सुबेग सिंह जी कमांडो फोर्स बाबा शास्त्र नाले बेनती है ਜਿਹੜੀਆਂ ਟੀਮਾਂ ਦੇ ਮੈਚ ਆਲਰੇਡੀ ਹੋ ਚੁੱਕੇ ਆ ਉਹ ਸ਼ਾਸਤਰ ਪੈਕ ਕਰੋ ਤੇ ਗੱਡੀਆਂ ਬੱਸਾਂ 'ਚ ਰੱਖ ਲਓ।
ਤੁਹਾਡੇ ਮਟੀਕੇ ਵਾਲੇ ਕਿੱਥੇ ਆ? ਮੰਡੀਕੇ ਵਾਲੇ ਨੂੰ ਬੇਨਤੀ ਆ ਬਲਤੇਜ ਸਿੰਘ ਹੋਣਾ ਨੂੰ ਜਾਂ ਜਿਹੜੇ ਵੀ ਸੀਨੀਅਰ ਭਾਈ ਕੁਲਵੀਰ ਸਿੰਘ ਜੀ ਜਿਹੜੇ ਜਿੰਨੇ ਵੀ ਆ ਉਹਨਾਂ ਨੂੰ ਬੇਨਤੀ ਆ ਕਿ ਆ ਸ਼ਾਸਤਰ ਜਿਹੜੇ ਆ ਉਹ ਸਟਾਕਟਰ ਦੀ ਬੱਸ ਦੇ ਵਿੱਚ ਆਪਾਂ ਸਜਾ ਲੈਣੇ ਆ ਤੇ ਸਾਰੇ ਕਚਕਈਆਂ ਨੂੰ ਬੇਨਤੀ ਆ ਸ਼ਾਸਤਰ ਪੈਕਿੰਗ ਕਰ ਲਓ। ਸਾਡੀਆਂ ਬੀਬੀਆਂ ਭੈਣਾਂ ਨੂੰ ਬੇਨਤੀ ਆ ਬੱਸ ਦੇ ਵਿੱਚ ਜਾਣਾ ਆ, ਨਾਲ ਕੋਈ ਰਸਤਾ ਚਾਹੀਦੀ ਉਹ ਪੈਕ ਕਰ ਲਓ, ਤਿਆਰੀ ਕਰ ਲਓ। ਬਾਕੀ ਦੇ ਜਦੋਂ ਇੱਥੇ ਫਤਿਹ ਦਾ ਜਗਾਰਾ ਛੱਡਿਆ ਜਾਣਾ ਤੇ ਬੱਸਾਂ ਦੇ ਡਰਾਈਵਰ ਕਾਹਲੇ ਪਏ ਆ। ਉਧਰ ਇਹ ਕੈਨੇਡਾ ਜਿਹੜੀ ਆ ਉਹ ਲੁੱਟਣੀ ਆ। ਉਹਨਾਂ ਸਵੇਰੇ ਬੱਸਾਂ ਚੱਕਣੇ, ਸਕੂਲ ਦੇ ਸਟੂਡੈਂਟ ਚੱਕਣੇ। ਬਾਬਾ ਜੀ ਸਵੇਰੇ ਉਹਨਾਂ ਨੇ ਜਾ ਕੇ ਢਾਲਿਆ ਡਰਾਈਵਰ, ਉਹਨਾਂ ਨੇ ਸਕੂਲ ਦੇ ਬੱਚੇ ਚੁੱਕਣੇ ਆ। ਸੋ ਆਪਾਂ ਟੀਮਾਂ ਲਾਈਆਂ ਸਾਧ ਸੰਗਤ ਜੀ, ਆਹ ਟੀਮ ਆ ਤੇ ਇਹ ਤੋਂ ਬਾਅਦ ਚ ਫ੍ਰੀ ਮੌਂਟ ਦੀ ਲਾਸਟ ਟੀਮ ਆ। ਮਿਸਟਰ ਫ੍ਰੀ ਮੌਂਟ ਬਾਬਾ ਜੀ ਨੂੰ ਬੇਨਤੀ ਬਾਬਾ ਜੀ, ਸੋ ਨਾਲ ਭਾਈ ਇਹਦੇ ਪਾਸੇ ਉਹਨਾਂ ਨੂੰ ਫ੍ਰੀ ਮੌਂਟ ਵਾਲਿਆਂ ਨੂੰ ਬੇਨਤੀ ਆ ਕਿ ਤੁਸੀਂ ਤਿਆਰੀ ਸੋ ਇਸ ਵੇਲੇ ਜਨਰਲ ਸੁਰੇਖ ਸਿੰਘ ਜੀ जो टीम है फ्रिजनो दी मैं आ गई सो सारे प्रबंधक जिन्होंने भी योगदान पाया उन्होंने सारे जज साहबाना का अति सरकार जो साड़ी भैन हूरन कौर जो सेवा वाले ने भाई जरनैल सिंह जी वो भी सेवा आ रहे हैं। इधर जज साहबान भाई बलजीत सिंह जी, भाई परजोर सिंह, भाई जसदेव सिंह, भाई गुरदेव सिंह जी खुद मैदान च आ गया। सो जनरल सुरेख सिंह की टीम जो कि फ्रिजनो सुखासन जी जनरल साहब की धन कमाई आ जिन्होंने बांग्लादेश देश में देश बढ़िया तो हिंदुस्तान वालों एडे तगड़े फौज के जनरल हुए कि जो कमांड उन्होंने संभाली वो कोई अज तक संभाल नहीं सकिया। पर जिस वेले श्री गुरु ग्रंथ साहब की बेअदबी, साड़ियां धियां भैनों की बेअदबी ते जनरल साहब ने हिंदुस्तान की जालू सरकार को पेट लगा के मुख श्री हरमंदर साहब श्री अकाल तख्त साहब बंद किया। सो साथ जनरल सिंह की अगुवाई में आके उन्होंने 6 जून जो खालसा 1 जून तो गोली चली ते ओदे विच खालसा दी जिन्नी ब्योतबंदी सी वो जनरल साहब की बहुत बड़ी महान कुर्बानी आ। सो महाराज कृपा करे। सो उन्होंने दी तस्वीरां 40 साल जून 1984 दे समूह शहीदां नूं समर्पित ते सैन फ्रांसिस्को दे विच भाई साहब दस के गए ने कि जो 15 जून दिन शनिवार नूं सैन फ्रांसिस्को सिविल सेंटर दे विच सो श्री गुरु ग्रंथ साहब जी दे सहज पाठ दे भोग कीर्तन कथा ढाडी वारां ते नाल शहीदां परिवारां दा सन्मान होवेगा। सो बेनती आ सैन फ्रांसिस्को भी आपां पहुंचना अते थावां ते इन्हां शहीदां दे सो खालसा दी जो शहीदी दिहाड़े मनाए जा रहे हैं। नाल अज आपां खालिस्तान ऐलाननामा दिवस भी 1986 नूं सो महापुरुषां दे बोल संत बाबा जरनैल सिंह जी ने कि जिस दिन हिंदुस्तान की हुकूमत सरकार इंडियन आर्मी टैंका तोपा बूटा समेत श्री हरमंदर साहब दाखिल होगी उस दिन मिसाल बनेगी कि खालिस्तान बनया। सो बेनती टीम का जथेदार कौन है? भाई बलजीत सिंह भाई हरप्रीत सिंह जी कितने आ तुसीं? तुहाडे जगारे की उड़ीक हो रही है, तुसीं जिहड़ा बूस्ट भरदे ना जगारे छड्ड के विच। सो आ जाओ बाबा जी, बाबा हरप्रीत सिंह आ जाओ। सो बस्सां वाले ड्राइवर काले आ, बेनती आ हाँ किसी दियां ऐनकां सो किसी इनका दस के लैके जानिया निगालियां है कि फैशन वालियां आ। सो सूट तो मेरे भी पैदा सी मेरी गड्डी रह गई अज। सो बेनती आ किहड़ी कंपनी दी अजकल कंपनी नहीं पता लगा कि मुची आ कि गुची आ। सो आपां दस के लैके जानिया ये रेवन है कि किहड़ी आ ते दस के लैके जानिया 4-5 कंपनियां बड़ियां फेमस रहियां आ। सो किहड़ी कंपनी दियां दा पुट्ठा मारदा लोगो दा। सो दस के लै जाओ भाई, जिहड़ियां भी होण लै जाओ, जरूर लै जाओ, नहीं तो देखो साढ़े खजाने दे विच चल जाणियां। हाँ जी। सो जो मर्यादा आ जो अपने संपूर्ण खोजां दित्तियां जा रही
ਦੇ ਸ਼ਾਸਤਰ ਆ ਉਹ ਰਿਵਰਸਾਈਡ ਦੀ ਟੀਮ ਜਿਹੜੀ ਆ ਕਮਰ ਕੱਸਾ ਕੱਢ ਕੇ ਵੀਰਾ ਸੰਧਾਈ ਆ। ਸੋ ਇਸ ਵੇਲੇ ਚਲੋ ਵੀ ਚਲੋ ਬਾਬਾ ਜੀ ਟੀਮ ਹੈਗੀ ਹੈ ਇੱਕ ਮਿਸਟਰ ਫਰੀਮੌਂਟ। ਸੋ ਉਹਨਾਂ ਨੂੰ ਬੇਨਤੀ ਆ ਸਰਕਾਰ ਜੋ ਬਾਬਾ ਬਲਜੀਤ ਸਿੰਘ ਜੀ ਬੰਬਾ ਉਹਨਾਂ ਦੀ ਖੀਰ ਦੀ ਟੀਮ ਆ 2006-5-6 ਤੋਂ ਹੀ ਦਮਨ ਸਿੰਘ ਜੀ ਤੇ ਆ ਜਿੰਨੇ ਵੀ ਆ ਸ਼ਗਿਰਦ ਆ ਦਮਨਜੀਤ ਸਿੰਘ ਭਾਈ ਅਜੇਪਾਲ ਸਿੰਘ ਆ ਭਾਈ ਦਰਬਾਰ ਸਿੰਘ ਜੀ ਚਾਨਾਂ 'ਚ ਬਹਿ ਗਏ ਆ ਥੱਲੇ ਚੌਂਕੜਾ ਮਾਰ ਕੇ ਇਹਨਾਂ ਦੇ ਨਾਲ ਤੇ ਬਾਬਾ ਜੀ ਤਬਲਾ ਵਜਾਉਣ ਆਏ ਸੀ ਇੱਥੇ ਤੇ ਤਬਲਾ ਦੇ ਨਾਲ ਉਹਨਾਂ ਨੇ ਗੱਜਗੇ ਦਾ ਜਿਹੜਾ ਬੀ ਲਾਇਆ ਨਾ ਫਰੀਮੌਂਟ ਦੀ ਧਰਤੀ ਤੇ ਉਹ ਖਾਲਸਾ ਜੀ ਪੁੰਗਰ ਰਿਹਾ ਉਹਨੂੰ ਫਲ ਲੱਗੇ। ਸੋ ਮਾਰੇ ਕਿਰਪਾ ਕਰੇ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਬਾਬਾ ਜੀ ਕਿਦਾਂ ਵਾਹ ਜੀ ਵਾਹ ਬਾਬਾ ਗੁਰਦੇਵ ਸਿੰਘ ਖਿੱਚ ਲਓ ਕੰਮ ਨੂੰ। ਸੋ ਸ਼ਾਸਤਰਾਂ ਬਾਰੇ ਜ਼ਰੂਰ ਬੇਨਤੀ ਆ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਟੀਮਾਂ ਨੂੰ ਬੇਨਤੀ ਆ ਸ਼ਾਸਤਰ ਗੱਡੀਆਂ 'ਚ ਪੈਕ ਕਿਉਂਕਿ ਡਰਾਈਵਰ ਆਪਣੀ ਗੇਟ ਜਿਹੜੇ ਆ ਗੱਡੀ ਸਟਾਰਟ ਕਰਕੇ ਕਈ ਗਾਂਹ ਨੂੰ ਕਰਦੇ ਆ ਕਦੇ ਪਿਛਾਂਹ ਨੂੰ ਕਰਦੇ ਆ। ਸੋ ਬਹੁਤ ਬਹੁਤ ਧੰਨਵਾਦ ਸਮੁੱਚੀਆਂ ਸੰਗਤਾਂ ਦਾ ਵੀ ਐਨਕਾਂ ਲੈ ਜਾਓ ਜਿਹੜੀਆਂ ਹੈਗੀਆਂ ਸੰਗਤ ਸਪੋਰਟ ਵਾਲੀ ਗੱਲ ਹੈ ਜਿਹੜੀ ਚੀਜ਼ ਦਾ ਰਿਕਵਾਸੀ ਆ ਜ਼ਰੂਰ ਲੈ ਕੇ ਜਾਇਓ। ਬਾਬਾ ਜੀ ਇੱਕ ਰੇਵਨ ਖੋਈਆਂ ਸੀਗੀਆਂ ਰੇਵਨ ਹੋਈਆਂ ਕਿਹਨੇ ਤੁਹਾਡੀਆਂ ਖਾ ਲਓ ਵਾਹ ਜੀ ਵਾਹ ਮਹਾਰਾਜ ਭਾਜੀ ਕਹਿੰਦੇ ਰੇਵਨ ਦੀਆਂ ਐਨਕਾਂ ਆ ਮੈਂ ਕਿਹਾ ਰੇਵਨ ਦੀਆਂ ਮੈਂ ਚੈੱਕ ਕਰ ਦੋ ਵੀ ਚੈੱਕ ਕਰ ਲਓ ਚੰਗੀ ਤਰ੍ਹਾਂ ਨਹੀਂ ਵੀ ਇਹ ਨਹੀਂ ਮੇਰੀਆਂ ਉਹ ਵਾਹ ਤੇਰੇ ਮੰਨ ਗਿਆ। ਸੋ ਵੀਰ ਜੀ ਕਿਹੜਾ ਵੀ ਰੇਵਨ ਹੈ ਰੇਵਨ ਦੀਆਂ ਹੀ ਆ ਪਰ ਇਹ ਨਹੀਂ ਮੇਰੀਆਂ। ਸੋ ਚਲੋ ਸੱਚੇ ਪਾਤਸ਼ਾਹ ਕਿਰਪਾ ਕਰ। ਹਾਂਜੀ ਬੈਰੀਵਰਸ ਆਪਣੇ ਸ਼ਹੀਦ ਜਨਰਲ ਸਵੇਰ ਸਿੰਘ ਜੀ ਫੌਜ ਤਿਆਰ ਨਗਾਰੇ ਬਾਜਰਾ ਚੋਬਾਂ ਲੱਗ ਰਹੀਆਂ। ਬਾਬਾ ਜੀ ਤਿਆਰ ਬਾਬਾ ਹਰਪ੍ਰੀਤ ਸਿੰਘ ਦੱਸਦੇ ਨਹੀਂ ਹਾਂਜੀ ਹਾਂਜੀ ਵਾਹ ਜੀ ਵਾਹ ਵਾਹ ਜੀ ਵਾਹ ਨਹੀਂ ਨਹੀਂ ਬਾਬਾ ਜੀ ਲੋਕਾਂ ਨੂੰ ਨਹੀਂ ਕਹਾਂਗੇ ਸਾਰੀ ਫੌਜ ਹੀ ਬਾੜ ਦਿਓ ਚੋਲੇ ਸਾਡੇ ਸਾਰੀ ਇੱਕੋ ਹੀ ਅੱਜ ਫੌਜ ਦੇ ਅੱਜ ਵੇਖੀ ਚਲੋ ਬਾਬਾ ਜੀ ਵਾਹ ਜੀ ਵਾਹ ਬਾਬਾ ਜੀ 2-3 ਸਰੋਪੇ ਰਹਿ ਗਏ ਇੱਕ ਦਮਨ ਸਿੰਘ ਨੂੰ ਤੇ ਇੱਕ ਪਰਜੋਗਨ ਸਿੰਘ ਨੂੰ। ਠੀਕ ਹੈ ਜੀ ਉਹਨਾਂ ਦੇ ਸ਼ਸਤਰ ਵੀ ਇੱਥੇ ਦੇ ਦਈਏ ਦੇ ਦਿਓ ਸਮਾਂ ਬਚੂਗਾ ਆਪਣਾ ਸਾਥ ਬਣਾ ਲਓ ਬਾਬਾ ਜੀ ਲਾਓ। ਸੋ ਬੇਨਤੀ ਕੀਤੀ ਜਾਂਦੀ ਹੈ ਭਾਈ ਰਮਨਜੀਤ ਸਿੰਘ ਜੀ ਨੂੰ ਕਿ ਆਪਣਾ ਸਨਮਾਨ ਪ੍ਰਾਪਤ ਕਰਨ। ਭਾਈ ਰਮਨਜੀਤ ਸਿੰਘ ਤੇ ਭਾਈ ਪਰਜੋਗਨ ਸਿੰਘ ਜੀ ਮਾਸਟਰ ਜੀ ਨੂੰ ਬੇਨਤੀ ਕਰਦਾ ਬਾਬਾ ਜਤਿੰਦਰ ਸਿੰਘ ਜੀ ਖੁਦ ਸਟੇਜ ਤੇ ਆਓ। ਬਾਬਾ ਚੱਲੇ ਬਾਬਾ ਚੱਲੇ ਚੱਲੇ ਆ ਜਾਓ ਭਾਈ ਆਪਣੇ ਰਮਨਜੀਤ ਸਿੰਘ ਜੀ ਆ ਜਾਓ। ਸੋ ਬੜੇ ਲੰਬੇ ਸਮੇਂ ਤੋਂ ਨਾਲ ਇਹ ਵੀ ਰਮਨਜੀਤ ਸਿੰਘ ਜੀ ਵੀ ਜਿਨ੍ਹਾਂ ਨੇ ਅੱਜ ਛੋਟੀਆਂ ਟੀਮਾਂ ਦੀ ਜਿਹੜੀ ਜਜਿੰਗ ਕੀਤੀ ਆ। ਸੋ ਨਾਲ ਭਾਈ ਪਰਜੋਗਨ ਸਿੰਘ ਜੀ ਜਿਨ੍ਹਾਂ ਨੇ ਵੱਡੀ ਟੀਮ ਦੀ ਜਜਿੰਗ ਕੀਤੀ ਆ ਬਹੁਤ ਬਹੁਤ ਧੰਨਵਾਦ ਸਾਰੇ ਜੱਜ ਸਾਹਿਬਾਨ। ਹੈ ਹਾਂਜੀ ਇਹਨੂੰ ਸਰੋਪੇ ਤੇ ਇੱਕ ਸ਼ਸਤਰ ਹੋਰ ਚਾਹੀਦਾ ਬਾਬਾ ਜੀ ਇਹਨਾਂ ਨੂੰ ਮਿਲ ਗਿਆ। ਹਾਂਜੀ ਬਾਬਾ ਜੀ ਪਹਿਲੇਦਾਰ ਸਾਹਿਬ ਚੌਕੀਦਾਰ ਸਾਹਿਬ ਸੋ ਸਾਡੇ ਪਹਿਰੇਦਾਰ ਸਾਹਿਬ ਜਿਨ੍ਹਾਂ ਨੇ ਬਾਦਸ਼ਾਹ ਲੈ ਕੇ ਸਵੇਰ ਤੋਂ ਜਿਹੜੀ ਸਟੇਜ ਤੇ ਜਦੋਂ ਕੋਈ ਆਉਂਦਾ ਉਹਨੂੰ ਬੜੇ ਪਿਆਰ ਨਾਲ ਨਿਮਰਤਾ ਨਾਲ ਬੇਨਤੀ ਕਰਨੀ ਭਾਈ। ਸੋ ਉਹ ਬਹੁਤ ਧੰਨਵਾਦ ਭਾਈ ਮਾਰਨ ਬੜੀ ਇਹਨਾਂ ਦੀ ਕਿਰਪਾ। ਹਾਂਜੀ ਸ਼ਾਸਤਰ ਭਾਈ ਬਲਜੀਤ ਸਿੰਘ ਜੀ Thank you.
ਸਿੱਖ ਰੂਸ ਭਾਈ ਅਮਨ ਸਿੰਘ ਜਾਓ ਚਲੋ ਇਹ ਭਾਈ ਅਮਨ ਸਿੰਘ ਜੀ ਵੀ ਧਾਰੇ ਆ ਸਾਧ ਸੰਗਤ ਜੀ ਇਹ ਸਾਡਾ ਵੀਰ ਹਰੇਕ ਸਾਲ ਆ ਦੂਜੇ ਮੀਡੀਆ ਦੇ ਵੀ ਆਏ ਆ ਬਹੁਤ ਧੰਨਵਾਦ ਕਰਦੇ ਆ ਪਰ ਇਹ ਸਾਡਾ ਵੀਰ ਜਿਹੜਾ ਆ ਭਾਈ ਦਮਨਜੀਤ ਸਿੰਘ ਸਰਪੰਚ ਜੀ ਬੋਲੇ ਸੋਨਿਹਾ ਲਾਲਨਾਂ ਨੂੰ ਸੰਪੂਰਨ ਗੋਜ ਭਾਈ ਜੋਗਨ ਸਿੰਘ ਦਾ ਸਰਕਾਰ ਬੋਲੇ ਸੋਨਿਹਾ ਸਾਡੇ ਪਹਿਰੇਦਾਰ ਸਾਹਿਬ ਸੋ ਉਹਨਾਂ ਦਾ ਮਾਨ ਸਰਕਾਰ ਬਾਬਾ ਜੀ ਕਰ ਰਹੇ ਨੇ ਬਾਬਾ ਸੁਖਾ ਸਿੰਘ ਜੀ ਆਪ ਬੋਲੇ ਸੋਨਿਹਾ ਤੇ ਸਿੱਖ ਰੂਪ ਵਾਲੇ ਵੀਰ ਭਾਈ ਅਮਨ ਸਿੰਘ ਜੀ ਦਾ ਮਾਨ ਸਰਕਾਰ ਵੀ ਸੋ ਬਹੁਤ ਨਿਸ਼ਕਾਮ ਸੇਵਾ ਕਰਦੇ ਬੋਲੇ ਸੋਨਿਹਾ ਉਹਨਾਂ ਦੇ ਧੰਨ ਸਪੁੱਤਰ ਵੀ ਅਤੇ ਉਹਨਾਂ ਦਾ ਸਪੁੱਤਰ ਅਸੀਂ ਅਰਦਾਸ ਕਰਦੇ ਹਾਂ ਭਾਜੀ ਨੂੰ ਇੱਦਾਂ ਹੀ ਮਾਰੇ ਚੜ੍ਹਦੀ ਕਲਾ ਬਖਸ਼ਿਸ਼ ਕਰਨ ਆਓ ਹੁਣ ਬੇਨਤੀ ਆ ਜਨਰਲ ਸਾਹਿਬ ਕਮਾਨ ਸਾਂਭ ਲਓ ਬਾਬਾ ਆਰਪੀ ਸਿੰਘ ਜੀ ਕਮਾਨ ਆ ਗਈ ਤੁਹਾਡੇ ਕੋਲ ਚੁੱਕ ਲਓ ਕੰਮ
ਦੀ ਵਰਤੋਂ ਲੱਗੇ ਹੋਏ ਨੇ ਸ਼ਹੀਦ ਸਿੰਘ ਭਾਈ ਨਿਗਾਹ ਪਾਕੇ ਤੇ ਫੋਟੋ ਪ੍ਰਾਪਤੀ ਬਣਾਉਣ ਲੱਗੇ ਹੋਏ ਹਨ ਜਿਹੜੇ ਸਿੱਖਾਂ ਖੂਨ ਵਿੱਚ ਪੁਰਾਣ ਜਿਸਨੇ ਕਿ ਹਮਲਾ ਕਰਿਆ ਤੁਹਾਨੂੰ ਪੂਰੀ ਤਸੱਲੀ ਹੋ ਜਾਵੇ ਕਿ ਹਮਲਾ ਕੀਤਾ ਉਹ ਤੇ ਮੈਂ ਸਮਝਦਾ ਤੁਹਾਡਾ ਸਾਹਮਣੇ ਜਾਂਦਾ ਜੀ ਤੇ ਦਾਅ ਕਿਆ ਪਾਓਗੇ ਤੇ ਸਾਰੇ ਤੇ ਪਿੰਡਾਂ ਵਿੱਚ ਇੱਕ ਖੂਨ ਤੋਂ ਖੂਨ ਰੱਖਣਾ ਨਹੀਂ ਕਿਉਂ ਤੇ ਆਉਣਾ ਪਾਓਗੇ मगरमच्छ ਨੂੰ ਨਿੰਮ ਕਹਿੰਦੇ ਫਾਰਸੀ ਜਿਵੇਂ ਪਾਣੀ ਦੇ ਵਿੱਚ ਮਗਰਮੱਛ ਰਹਿੰਦਾ ਉਹ ਸਭ ਤੋਂ ਤਾਰੂਦਾਰ ਹੁੰਦਾ ਪਾਣੀ ਸਭ ਤੋਂ ਤਾਰੂ ਕਿਹਦੇ ਹੁੰਦੀ ਹੈ ਉਹਦੇ ਜੀਵ ਦਾ ਬੜੇ ਨੇ ਪਰ ਕਹਿੰਦੇ ਮਗਰਮੱਛ ਦਾ ਤੇ ਇਹ ਵੀ ਨਜ਼ਰ ਆਉਂਦਾ ਵੀ ਆਪਾਂ ਆਮ ਕਹਾਵਤ ਨੂੰ ਇਹ ਵੀ ਪਾਣੀ ਚ ਰਹਿਣਾ ਤੇ ਮਗਰਮੱਛ ਨਾਲ ਦੁਸ਼ਮਣੀ ਕਰਨੀ ਇਹ ਦੋਵੇਂ ਗੱਲਾਂ ਨਹੀਂ ਕਰਨੀਆਂ ਕਿਉਂਕਿ ਰਾਜਾ ਭਾਈ ਸਾਹਿਬ ਮੰਨਦਾ ਕਿ ਦਸਵੇਂ ਪਾਤਸ਼ਾਹ ਬਾਰੇ ਕਹਿੰਦੇ ਆ ਪਹਿਲੇ ਤਾਂ ਹਰ ਦੁਨੀਆ ਨਿਹੰਗ ਇਹ ਗੁਰੂ ਗੋਬਿੰਦ ਸਿੰਘ ਜੀ ਤੁਸੀਂ ਜਾਣਦੇ ਸਮੁੰਦਰ ਦੇ ਮਗਰਮੱਛ ਹੋ ਜਾਣਦਾ ਸਮੁੰਦਰ ਦੀ ਲੜਾਈ ਹੋਈ ਹੈ ਪਹਿਲਾਂ ਲੜਾਈ ਹੋਣੀ ਹੋਵੇ ਤੇ ਉਹਦੇ ਵਿੱਚ ਤੁਸੀਂ ਆਗੇ ਵੱਧ ਜਾਓ ਤੇ ਜਿੱਥੇ ਤੁਸੀਂ ਮੁੱਖ ਕਰੋਗੇ ਤਾਂ ਉਹ ਸਫਾਈ ਹੋ ਜਾਏ ਇਹਨਾਂ ਤੁਸੀਂ ਜਾਣਦੇ ਵਰਗੀ ਦਾ ਇੱਕ ਤੀਰ ਮਾਰਦੇ ਸੀ ਦਸਾਂ ਦੇ ਪਾਰ ਬਣਾ ਦਿੰਦੇ ਸੀ ਉਧਰ ਬਾਦਸ਼ਾਹ ਦੀ ਨਿਹਰਾ ਪੈਂਦੀ ਸੀ ਦੁਸ਼ਮਣ ਉੱਥੇ ਛਾਏ ਜਾਂਦੇ तीन मारिया गनी खान ने वेख्या भी ये मेरे लगे उन्होंने मारिया दोवें मारते तीजा क्वाडा महमूद अली वो कहते चौधरी साहब की कंध सी ना वो लागे नाली के सिर मार छह गया भी हम मेरा काम कर देंगे तो इस करके साधु पातशाह जी को निहंग लिखा भाई नाम राम जी ने अपनी बात
Let's
ਗੁਰਬਖਸ਼ ਸਿੰਘ ਤੇ ਭਾਈ ਬਿਆਨ ਸਿੰਘ ਤੇ ਭਾਈ ਕੇਰ ਸਿੰਘ ਨੇ ਸੋ 31 ਤਰੀਕ ਜਿੱਦਣ ਖਾਲਸੇ ਜਾ ਕੇ ਇੰਦਰਾ ਦਾ ਭੋਗ ਪਾਇਆ ਤੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਆ, ਬਹੁਤ ਚੜ੍ਹਦੀ ਕਲਾ ਇਹਨਾਂ ਵੀਰਾਂ ਨੇ ਸੋ ਪਰਫਾਰਮੈਂਸ ਦੇ ਨਾਲ ਇੱਕ ਖੁਸ਼ੀਆਂ ਦਾ ਜਗ੍ਹਾ ਬੋਲੇ ਸੋ ਸੋ ਮਿਸ਼ਨ ਫਰੀਮੌਂਟ ਨੂੰ ਬੇਨਤੀ ਆ ਸੋ ਜਨਰਲ ਸਵੇਗ ਸਿੰਘ ਦੀ ਟੀਮ ਭਾਈ ਹਰਪ੍ਰੀਤ ਸਿੰਘ ਹੋਣਾ ਨੂੰ ਸਾਰਿਆਂ ਨੂੰ ਸੋ ਬਹੁਤ ਟੀਮ ਜਿੰਨੇ ਵੀ ਫਿਰਸੋਂ ਤੋਂ ਆਏ ਆ ਗਜਕਈ ਸਿੰਘ ਉਹਨਾਂ ਦੇ ਮਾਤਾ ਪਿਤਾ ਸਟਾਫ ਅਸੀਂ ਸਾਰਿਆਂ ਦਾ ਭਾਈ ਮਨਰੂਪ ਸਿੰਘ ਹੋਣੀ ਆ ਜਿੰਨੇ ਵੀ ਸਿੰਘ ਆ ਸਾਰੇ ਸੋ ਬੜੀ ਕਿਰਪਾ ਚੜ੍ਹਦੀ ਕਲਾ ਦਾ ਅਕਾਲੀ ਗੁਰਜੋਤ ਸਿੰਘ ਹੋਣੀ ਸਾਰਿਆਂ ਨੂੰ ਬਹੁਤ ਮਾਰੇ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਹੁਣ ਜੀ ਸਮਾਪਤੀ ਦੀ ਜਿਹੜੀ ਅਖੀਰਲੀ ਟੀਮ ਆ ਮਿਸ਼ਨ ਫਰੀਮੌਂਟ ਦੀ ਟੀਮ ਪੈਂਤਰੇ ਸਾਰਿਆਂ ਨੇ ਮਾਰੇ ਆ ਪਰ ਜਿਹੜਾ ਪੈਂਤਰਾ ਫ੍ਰਿਸਨੋ ਦੀ ਟੀਮ ਦੇ ਵਿੱਚ ਮਨਰੂਪ ਛੋਟੇ ਨੇ ਮਾਰਿਆ 13 ਛਾਲਾਂ ਮਾਰੀਆਂ 13 ਵਾਰ ਇੱਕ ਇੱਧਰ ਦਾਸ ਨੇ ਗਿਣੇ 13 ਛਾਲਾਂ ਮਾਰੀਆਂ ਮਨਰੂਪ ਸੰਗਤਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਜਿਹੜਾ ਉਧਰੋਂ ਨਾਰਥਰਨ ਕੈਲੀਫੋਰਨੀਆ ਦੇ ਆਏ ਉਹਨਾਂ ਨੇ ਬਹੁਤ ਸੇਵਾਵਾਂ ਕੀਤੀਆਂ। ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਆਓ ਮਿਸਟਰ ਆਪਣੇ ਫਰੀਮੌਂਟ ਦੀ ਟੀਮ ਜਿਹੜੀ ਆ ਜੋ ਬਾਬਾ ਬਲਜੀਤ ਸਿੰਘ ਜੀ ਬੰਬਾ ਦਾਸ ਨੂੰ ਚੇਤਾ ਰਾਗੀ ਭਾਈ ਦਿਲਬਾਗ ਸਿੰਘ ਜੀ ਭੂਰਾ ਜੀ ਬੈਠੇ ਆ। ਸੋ ਜਦੋਂ ਆਏ ਤੇ ਖਾਲਸਾ ਦੀ ਬੇਰੀਏ ਦੇ ਵਿੱਚ ਗੱਤਕਾ ਸ਼ੁਰੂ ਕਰਨਾ, ਪੜ੍ਹਿਆ ਲਿਖਿਆ ਦੇ ਵਿੱਚ ਗੱਤਕਾ ਸ਼ੁਰੂ ਕਰਨਾ
ਤੇ ਬਾਬਾ ਬੰਬਾ ਜੀ ਉਹਨਾਂ ਨੇ ਬੜੀ ਕਿਰਪਾ ਕਰਕੇ ਭਾਈ ਅਜੇਪਾਲ ਸਿੰਘ ਮਨਪਾਲ ਸਿੰਘ ਹੋਣੀ ਸਾਡੇ ਫੋਟੋਗ੍ਰਾਫਰ ਆ ਸਾਡੇ ਕਮਲਜੀਤ ਭਾਜੀ, ਇਹਨਾਂ ਨੇ ਵੀ ਬਹੁਤ ਜ਼ਿਆਦਾ ਖਜ਼ਾਨਾ ਇਕੱਠਾ ਕੀਤਾ। ਬਾਬਾ ਦਮਨਜੀਤ ਸਿੰਘ ਜੀ ਤੇ ਮੈਂ ਸਾਰੇ ਜਿੰਨੇ ਵੀ ਉੱਥੋਂ ਦੇ ਚੋਟੀ ਦੇ ਗਤਕਈ, ਬੀਬੀ ਪ੍ਰੀਤ ਕੌਰ ਜੀ, ਬੀਬੀ ਪੂਜਾ ਕੌਰ ਜੀ, ਗਤਕਈ ਖਾਲਸਾ ਜੀ ਜਿਹੜਾ ਜੌਹਰੇ ਤੇਰੀਆ ਵੀ ਐਲਾਨ ਕੀਤਾ ਕਿ ਆਪਣੇ ਜੋ ਵੀਕਐਂਡ ਹੈਗਾ ਮੈਮੋਰੀਅਲ ਡੇ, ਸੌਰੀ ਮਾਫੀ ਚਾਹੁੰਦੇ, ਲੇਬਰ ਡੇ, ਮੈਂ ਧਿਆਨ ਕਰ ਰਿਹਾ ਸੀ ਕਿਦਾਂ ਧਿਆਨ ਹੈਗਾ ਕਿ ਨਹੀਂ ਹੈਗਾ। ਲੇਬਰ ਡੇ ਤੇ ਮੈਮੋਰੀਅਲ ਡੇ, ਇਹ ਡੇ ਸਾਰੇ ਆਉਂਦੇ ਆ। ਸੋ ਲੇਬਰ ਡੇ ਵੀਕਐਂਡ ਜਿਹੜਾ 31 ਅਗਸਤ ਜਿੱਦਣ, ਸੋ 31 ਅਗਸਤ ਆਪਣੇ ਮੈਨੂੰ ਲੱਗਦਾ 32 ਦਾ ਸੌਦਾ ਲੱਗਾ ਸੀ। ਸੋ ਆਪਣੇ ਬੇਨਤੀ ਆ 31 ਅਗਸਤ ਤੋਂ 1 ਸਤੰਬਰ ਤੱਕ ਲੇਬਰ ਡੇ ਵੀਕਐਂਡ ਨੂੰ, ਸੋ ਜੌਹਰੇ ਤੇਗ ਦਾ 2024 ਦਾ ਪ੍ਰੋਗਰਾਮ ਆ। ਲੋਕੇਸ਼ਨ ਜਿਹੜੀ ਉਹ ਦੱਸ ਦਿੱਤੀ ਜਾਵੇਗੀ। ਸੋ ਇਸ ਵੇਲੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਇਸ ਤੋਂ ਬਾਅਦ ਸਮਾਪਤੀ ਆ। ਸਿੱਖ ਰੂਟਸ ਵਾਲੇ ਅਮਨ ਸਿੰਘ ਜੀ, ਇਸੇ ਤਰ੍ਹਾਂ ਚੜ੍ਹਦੀ ਕਲਾ ਜਿਹੜੇ ਸਾਡੇ ਟੀਵੀ ਵਾਲੇ ਵੀਰ ਆ, ਅਸੀਂ ਉਹਨਾਂ ਦਾ ਵੀ, ਜਿਹੜੀਆਂ ਸੰਗਤਾਂ ਸਵੇਰ ਤੋਂ ਹੀ ਦੇਸ਼ਾਂ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਆ ਉਹ ਵੇਖ ਰਹੇ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਸੋ ਹਰ ਕਿਰਪਾ ਕਰਨ। ਸੋ ਜਿੰਨੇ ਵੀ ਅੱਜ ਤੁਸੀਂ ਇੱਥੇ ਪਹੁੰਚੇ ਆ, ਸਾਰੀਆਂ ਸੰਗਤਾਂ ਦਾ ਰੋਮ ਰੋਮ ਕਰਕੇ ਧੰਨਵਾਦ। ਜੇ ਦਾਸ ਕੋਲੋਂ ਸਟੇਜ ਤੋਂ ਕੋਲੋਂ ਬੋਲਦਿਆਂ ਕੋਲੋਂ ਦਾਸ ਦੀ ਵਜ੍ਹਾ ਨਾਲ ਪ੍ਰੋਗਰਾਮ ਸੋ ਦਾਸ ਹੋਇਆ ਲੇਟ ਤੇ ਉਹਦੀ ਦਾਸ ਜਮਾਤ ਦੀ ਜਾਚਨਾ ਕਰਦਾ ਆ। ਦਾਸ ਦੇ ਨਾਲ ਭਾਈ ਇੰਦਰ ਮੋਹਨ ਸਿੰਘ ਜੀ, ਉਹਨਾਂ ਨੇ ਵੀ ਸੇਵਾ ਨਿਭਾਈ ਆ, ਮੈਂ ਉਹਨਾਂ ਦਾ ਵੀ। ਕੌਣ ਠੀਕ ਹੈ ਜੀ, ਬਾਬਾ ਜੀ ਆ ਜਾਓ। ਲਓ ਜੀ, ਫਰੀਮੌਂਟ ਦੀ ਮਿਸਲ ਫਰੀਮੌਂਟ ਦੀ ਅਖੀਰਲੀ ਟੀਮ ਆ 2024 ਦੀ, ਜਿਹੜੀ ਕੰਪੀਟੀਸ਼ਨ ਦੇ ਵਿੱਚ ਭਾਗ ਲੈ ਰਹੀ ਆ। हाँ जी बाबा बजीत सिंह जी, बाबा जी शेरा कर दो। भाई अजयपाल सिंह जी, इन्होंने सारे उस्तादां दा बहुत धन्नवाद जिन्होंने टीम की नाल रागी भाई दरबार सिंह जी भूरा जी, उन्होंने सुपुत्र भी जड़े आ वो भी टीम के परफॉर्मेंस कर रहे हैं। भाई गुरनाम सिंह जी, इस तरह फ्रीमौंट के होर बहुत सारे सेवादार गुरु घर की कमेटी के मैंबर जड़े उन्होंने बच्चे छोटिया टीमों के भी खेल के गए हैं। सो असी सारे का बहुत बहुत धन्यवाद करते हैं। भाई एनका जड़िया वो कोई लैके नहीं गया, नहीं तो रिवर साइड के खजाने चल जानिया। एनका रह गई, वो जो ना बरामद होया तो वो सारा खजाना रिवर साइड जाऊगा। बारे चढ़ती कला बख्शिशान बहुत बहुत धन्यवाद सारिया संगतां दा। ते बेनती है सारिया भैणां नूं जिन्होंने बसां जाना, बीबियां नूं जो रस्ता बस्ता चाहिए, भाई साहब भाई जतिंदर वीर सिंह जी, धर्मपत्नी बीबी मनजीत कौर जी ते गुरु घर दीआं बीबियां ने, संगतां ने प्रशादे पानी पैक करके रख लिया ते आप दी जरूर सो महाराज ने कृपा की ते आप नाल छक के हर दस करते ते चाला मार देना। सो बाबा जी मोर पंख नहीं मिल रहा। वाहिगुरु वाहिगुरु वाहिगुरु। बाबा जी जी पाड़के की कुश्ती होंगी आ, वेलो पाड़के की कुश्ती लड़ रहे हैं। जरा सारा ही संगत का वीर आ कि इधर न आ जाए।
40 ਸਾਲਾ जून 1983 ਤੇ 13ਵਾਂ ਹੋਲਾ ਮਹੱਲਾ ਖਾਲਸਤਾਨ ਐਲਾਨਨਾਮਾ ਦਿਵਸ। ਉਧਰ ਸਿੱਖ ਰੂਟ ਸਾਡੇ ਭਾਈ ਅਮਨ ਸਿੰਘ ਜੀ ਵੀ ਲੱਗਦਾ ਕੈਮਰਾ ਹੀ ਘੁਮਾਉਣਗੇ। ਬਾਬੇ ਘੁਮਾ ਲਿਓ, ਵੇਖੀ ਜਰੂਰ ਜਾ ਕਿਉਂ ਵਾਹ ਜੀ ਵਾਹ ਬੋਲੇ ਸੋਨਿਹਾ। ਹਾਂ ਵਾਹ ਜੀ ਵਾਹ, ਸ਼ਾਸਤਰ ਬਾਬਾ ਜੀ ਜਿਹੜਾ ਮਾਝੀ ਹੱਥ ਚ ਆ ਗਿਆ। ਵਾਹ ਜੀ ਵਾਹ, ਇੱਥੇ ਦਾ ਜਦੋਂ ਭੰਗਾਣੀ ਦਾ ਯੁੱਧ ਹੋਇਆ ਤੇ ਮਹੰਤ ਕਿਰਪਾਲ ਦਾਸ ਜੀ ਨੇ ਕੁੱਤਕਿਆ ਦੇ ਨਾਲ ਹੀ ਉਹਨਾਂ ਨੇ ਖਾਲਸਾ ਜੀ ਸਿਰ ਵੱਢਦੇ ਹੀ ਸਿਰ। 500 ਸੀ ਖਾਲਸਾ ਜੀ ਉਦਾਸੀ ਨਾ, 499 ਚੜ ਕੇ ਇੱਕ ਰਹਿ ਗਿਆ। ਮਾਰੇ ਕਹਿੰਦੇ ਕਿੰਨਾ ਜੜ ਰਹਿ ਗਈ, ਕਹਿੰਦੇ ਜੜ ਰਹਿ ਗਈ ਆ। ਕਹਿੰਦੇ ਕੋਈ ਨਹੀਂ, ਇਹ ਫੁੱਟ ਜਾਣਗੇ। ਇਹ ਖਾਲਸਾ ਦੀ ਜਿਹੜੀਆਂ ਸੰਪਰਦਾਵਾਂ ਆ ਇਦਾਂ ਨਹੀਂ ਹੈ, ਮਹਾਰਾਜ ਦੀ ਬਖਸ਼ਿਸ਼ ਆ ਨਾ। ਚਲੋ ਵੀ ਗੁਰੂ ਕੇ ਲਾਗਰੀ ਸਿੰਘਾਂ ਦਾ ਵੀ ਮਨ ਚ ਹੌਸਲਾ ਵਧਿਆ, ਕਹਿੰਦੇ ਮਾਰੇ ਕਰੋ ਕਿਰਪਾ। ਹਾਂ ਅਜੇ ਪਾਸ ਵੀ ਭਾਈ ਅਜੇ ਪਾਸ ਵੀ ਤਿਆਰ ਆ। ਹਾਂ ਇਹ ਤੁਸੀਂ ਦੱਸਣਾ ਵੀ ਅਖਾੜਾ ਕਦੋਂ ਤਿਆਰ ਕਰਨਾ। ਹਾਂ ਅਕਤੂਬਰ ਚ ਕਰਨਾ ਕਿ ਹੁਣੀ ਕਰਨਾ? ਛੱਡੋ ਚਕਾਰਾ ਬਾਬਾ ਜੀ, ਕਾਲੀਕੇ ਦਾ ਅਖਾੜਾ ਉਹ ਵੀ ਲੱਗਣਾ ਬਾਬਾ ਜੀ। ਕਾਲੀਕੇ ਦੀ ਖਾੜੇ ਦੀ ਗੱਲ ਕੀਤੀ ਆ ਕਿਤੇ। ਹਾਂਜੀ ਕਿਉਂ? ਹਾਂ ਵਾਹ ਜੀ ਵਾਹ, ਕਿਉਂ? ਕਮਲਦੀਨ ਕਹਿੰਦਾ ਕਦਮ ਸਾਡਾ ਖਿੜਿਆ ਕਰਦਾ ਵਾ ਤੇਰੇ ਜਿਹੜੇ ਮਾਰ ਇਸ ਵੇਲੇ ਛਾਲ ਲੱਗੂ ਪਤਾ ਚੱਗੀ ਇਸ ਵੇਲੇ ਚਰਨੈਣ ਨੂੰ ਰਾਹ ਚਾਉਣ ਲੱਗੇ। ਹਾਂ ਛੱਡੋ ਚਕਾਰਾ ਬਾਬਾ ਜੀ। ਬਾਬਾ ਬੁੱਢਾ ਸਾਹਿਬ ਜੀ ਨੂੰ ਭਾਵੇ। ਮਹਾਰਾਜ ਨੇ ਆਖਿਆ 100 ਸਾਲ ਬਾਅਦ ਐਸੀ ਸੈਨਾ ਚਲਾਉ ਸੰਭਾਲ ਦੇ ਜਿਹੜੇ ਇਹਨਾਂ ਮਲੇਸ਼ੀਆ ਦੀ ਸਭਾ ਪੜ ਦੇਣਗੇ, ਜਿਹੜੇ ਇਹਨਾਂ ਮਲੇਸ਼ੀਆ ਦੀ ਜੱਟ ਪੜ ਦੇਣਗੇ, ਇਹਨਾਂ ਨੂੰ ਖਤਮ ਕਰ ਦੇਣਗੇ।
ਵਾਕਾਂ ਦੇ ਨੇ ਬਹੁਤ ਕੀਤੀਆਂ ਲਾਉਂਦੀਆਂ ਅਜੇ ਨਹੀਂ ਲੋ ਨਾ ਮਾਰੇ ਮੁੰਡੇ ਦੀ ਜਾ ਅਸਰ ਵਾਲੇ ਬੁੱਧਲਾ ਉਤਰ ਆਏ ਸਾਡਾ ਰਾਜੇ ਤੇ ਮੱਕੀ ਇਹ ਤੇ ਜਾਮੂ ਦਾ ਰੱਖਿਆ ਕਰਕੇ ਇਹ ਵਾਲੇ ਬੋਲਣਾ ਬੰਦੇ ਥੋੜੇ ਥੋੜੇ ਬੜਾ ਲੱਗਦਾ ਇਹ ਜਿਹੜੇ ਬੱਚੇ ਪਹਿਲੇ ਬਾਤਾਂ ਦੀ ਹੋ ਗਿਆ ਥੋੜੀਆਂ ਲੱਗੀਆਂ और राज करना बातें तो शुरू किया लाड़ियाँ बहुत ज़्यादा राज करना था इस जनता वाले इसमें मजबूर है महापुरुषों से बैठा है नहीं समझ आती है इंदिरा दिया भक्तां में पूछ लियो ऐसा कृपा नाल कीता किया बड़ा जदों परिक्रमा विच एक बन गए उस बुढ़े बापू ने ब्रह्म ज्ञानी सब जीवा नहीं मरता उस बुढ़े बापू के डेरे के कोलों टैंक के रस्सी पर आगे नहीं हो सकिया ये शहीदा की ताकत है ਵੱਡੇ ਭਲਵਾਨਾਂ ਨੂੰ ਰਾਵਣ ਵਰਗਿਆਂ ਨੂੰ ਕਾਲ ਨੇ ਬੁਸਾ ਕਾਲ ਪਾਏ ਬ੍ਰਹਮਾ ਭਗਤ ਧਰਾ ਕਾਲ ਪਾਏ ਸ਼ਿਵ ਜੀ ਉਤਰਾ ਕਾਲ ਪਾਏ ਕਰ ਵਿਸ਼ਨੂੰ ਪ੍ਰਕਾਸ਼ਾ ਸਗਲ ਕਾਲ ਦਾ ਕਹਿੰਦੇ ਜਮਦੂਤ ਦੇਵਤਿਆਂ ਨੂੰ ਵੀ ਬਲੀ ਨੇ ਅਗਲੀ ਗੱਲ ਸੁਣ ਕਹਿੰਦੇ ਭਾਈ ਭਗਤ ਸਿੰਘ ਜੀ ਜਦੋਂ ਦਾ ਸਾਡਾ ਅਵਤਾਰ ਹੋਇਆ ਨਾ ਕਲੀਅਰ ਪਾਤਸ਼ਾਹ ਕਹਿੰਦੇ ਅਸੀਂ ਜਮਦੂਤਾਂ ਨੂੰ ਉੱਪਰ ਸ਼ਹੀਦਾਂ ਦੀ ਸ਼ਕਤੀ ਕਰ ਦਿੱਤੀ ਹੈ पंजवा वेद का खेल हो गया क्योंकि 4 वेद ब्राह्मण करो ज्यादा पंजवा वेद ब्राह्मण का पंजों वेद कहलाए बोलते नहीं पंजों मलयालम गीत चार करो भाई का पंजवा वेद का भंडारा ਮਾਰੀ ਮਾਗਣੀ
ਸ਼ਾਂਤ ਨੇ ਤੇ ਬਾਕੀ ਫੌਜ ਤੇ ਬਸ ਜੰਗ ਜੰਗੀ ਕਰ ਰਹੀ ਸੀ। ਕਦੋਂ ਹੋਣਾ ਭੇੜ ਪਵੇ ਤੇ ਅਸੀਂ ਮੈਦਾਨੇ ਜੰਗ ਤੇ ਇਹਨਾਂ ਦੀ ਸਫਾਈ ਕਰਦੇ। ਬਾਬਾ ਅਜੀਤ ਸਿੰਘ ਕਹਿੰਦਾ ਨਾ ਬਾਦਸ਼ਾਹ ਨੇ ਮੈਨੂੰ ਲੜਨ ਦੀ ਆਗਿਆ ਨਹੀਂ ਦਿੱਤੀ, ਮੈਂ ਉਹਦੇ ਸਿੰਘ ਦੇ ਨਾਲ ਖੜ ਕੇ ਸ਼ਾਹੀ ਟਿੱਕੀ ਤੇ ਰੋਕਣਾ ਸੀ ਡਰ। ਜੁਝਾਰ ਸਿੰਘ ਤੇ ਅਜੀਤ ਸਿੰਘ ਇੱਕ ਦੂਜੇ ਨੂੰ ਇਹ ਬਚਨ ਬਹਿ ਰਹੇ। ਬਾਦਸ਼ਾਹ ਕਿਰਪਾ ਕਰ ਆਪਾਂ ਦੋਨੇ ਹੀ 10 ਲੱਖ ਨੂੰ ਟੱਕਰਾਂਗੇ। ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋਨਿਆ। ਸੋ ਬੇਨਤੀਆਂ ਮਿਸਲ ਫਰੀਮੋਡ ਦੀ ਖੀਰਲੀ ਟੀਮ ਨੇ ਬਹੁਤ ਸੋਹਣੀ ਪਰਫਾਰਮੈਂਸ ਕੀਤੀ। ਐਵੇ ਕੋ ਸੋਭਾ ਨਹੀਂ ਦੇਖਾਈ ਪ੍ਰਵਾਨ ਟੀਮ ਦੇ ਸੀਨੀਅਰ ਕਟਕਈ ਅਵੈ ਸਿੰਘ ਜੀ। ਸੋ ਉਹਦਾ ਵਾਰ ਵਜਾ ਤੇ ਨਾਲ ਹੀ ਖਾਲਸਾ ਟੀਮ ਨੇ ਆਪਣਾ ਹੌਸਲਾ ਜਿਹੜਾ ਸੀ ਉਹ ਥੱਲੇ ਡਿੱਗਣ ਨਹੀਂ ਦਿੱਤਾ। ਟੀਮ ਨੇ ਹੌਸਲਾ ਨਹੀਂ ਡਿੱਗਣ ਦਿੱਤਾ। ਸੋ ਖਾਲਸਾ ਜੀ ਇਹ 83 ਸਾਲਾ ਮਨਾਇਆ ਜਾ ਰਿਹਾ ਸੀ। ਮਹਾਰਾਜ ਨੇ ਕਿਰਪਾ ਕਰਕੇ ਆਦਮਾਦ ਸੰਪੂਰਨਤਾ ਹੋਈ। ਸੋ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਭਾਈ ਬਲਜੀਤ ਸਿੰਘ ਬਾਬਾ, ਭਾਈ ਅਜੇਪਾਲ ਸਿੰਘ ਅਤੇ ਸਾਰੇ ਕਟਕਈ ਸਿੰਘ ਮਿਸਲ ਫਰੀਮੋਡ ਦੇ ਜਿਨ੍ਹਾਂ ਨੇ ਬੜੀ ਮਿਹਨਤ ਕਰਕੇ ਪਰਿਵਾਰ ਸਾਰਿਆਂ ਦਾ। ਸੋ ਆਓ ਹੁਣ ਆਪਾਂ ਨਾਮਵਰ ਸਮਾਗਮ ਦੇ ਵਿੱਚ ਸੋ ਜੁੜੀਏ। ਸੋ ਸਿੱਖ ਰੂਟਸ ਭਾਈ ਅਹਿਮਦ ਸਿੰਘ ਚੜ੍ਹਦੀ ਕਲਾ ਟਾਈਮਸ ਟੀਵੀ ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ। ਆਓ ਬਦਾਮ
ਪਿੱਛੇ ਆਉਣ ਲੱਗਿਆ, ਉਹ ਵੀ ਲੈ ਕੇ ਆਉਣ ਲੱਗਾ देख लियो कि कहाँ पे वो खड़े होंगे ना, सारी टीम फेसिंग इस तरफ होगी, तो साइड से लियो उसको, उसके आगे अभी तो अभी खड़े हो ले आओ शेदी टाइम टाइमर कौन टाइम बना लो तो छोटे को ना फाइनल पेपर अभी दे दो सारा कुछ खा दो ठीक है He's all right? He's still there? ਸੋ ਸਾਧ ਸੰਗਤ ਜੀ, ਬੇਨਤੀ ਹੈ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਖਿਡਾਰੀ ਇੱਧਰ ਆ ਜਾਓ ਮੋਰੇ, ਸਾਰੇ ਖਿਡਾਰੀਆਂ ਨੂੰ ਬੇਨਤੀ ਆ ਮੋਰੇ ਆ ਜਾਓ। ਹੁਣ ਸਮਾਪਤੀ ਹੋਣ ਲੱਗੀ ਆ, ਨਵਾਂ ਮੰਡ ਸਮਾਗਮ ਜਿਹੜਾ ਆ ਉਹ ਸ਼ੁਰੂ ਹੋਣ ਜਾ ਰਿਹਾ। ਸੋ ਹੋਲੇ ਮਹੱਲੇ ਰਿਵਰ ਸਾਈਡ ਦੀ ਸਮੁੱਚੀ ਟੀਮ ਵੱਲੋਂ ਭਾਈ ਸਾਹਿਬ ਭਾਈ ਜਤਿੰਦਰ ਵੀਰ ਸਿੰਘ ਜੀ ਵੱਲੋਂ ਇਹ ਜਿਹੜੀ ਗੱਲ ਕਹੀ ਗਈ ਆ, ਪਹਿਲੇ ਡਾਕਟਰ ਸਾਹਿਬ ਨੇ ਦਾਸ ਤੇ ਉਹਦੇ ਉਹਨਾਂ ਦੇ ਚਰਨ ਫੜ ਲਏ, ਪਰ ਉਹ ਕਹਿੰਦੇ ਵੀ ਜੇ ਸਾਡੇ ਕੋਲ ਕੋਈ ਸੇਵਾ ਦੇ ਵਿੱਚ ਖੇਵਾ ਦੇ ਵਿੱਚ ਢਿੱਲ ਲੱਗੀ ਹੋਵੇ ਤਾਂ ਮਾਫੀ ਚਾਹੁੰਦੇ ਆ, ਪਰ ਜਿੰਨੀ ਸੇਵਾ ਕੀਤੀ ਬਾਬਾ ਜੀ वॉल्यूम लो करा दो। ठीक है ठीक है। ਵਾਹਿਗੁਰੂ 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 ਸਾਰੇ ਥੱਲੇ ਬੈਠ ਜਾਓ। ਵਾਹਿਗੁਰੂ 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 ਮੂੰਹ ਉੱਧਰ ਨੂੰ ਕਰੋ। ਵਾਹਿਗੁਰੂ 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 ਵਾਹਿਗੁਰੂ। ਸੌਰੀ ਵੀ ਉੱਚੀ ਨਹੀਂ ਬੋਲ ਸਕਦਾ। ਵਾਹਿਗੁਰੂ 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 ਵਾਹਿਗੁਰੂ। ਚਲਿਏ ਉਹ ਕਹਿੰਦੇ ਸਪੀਕਰ ਨਹੀਂ ਚੱਲਣਾ, ਆਪਾਂ ਉਹੀ ਨਾਮ ਜਪਣਾ। परजोबन सिंह जी बेनती है जिथे बात सुनते परजोबन सिंह जी परजोबन सिंह जी आ जाओ। वाहिगुरू वाहिगुरू वाहिगुरू। हाँ जी यशन भाजी, हाँ जी भाजी, हेलो हेलो, हाँ जी हाँ जी हाँ जी, थोड़ा सा इधर को। हाँ जी हाँ जी हाँ जी। अच्छा मुझे वाहिगुरू वाहिगुरू वाहिगुरू। बाबा जी मुझे देखिए बाबू जी। वाहिगुरू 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 वाहिगुरू
ਵਾਹਿਗੁਰੂ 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 ਹਾਂਜੀ ਸੋ ਬੇਨਤੀ ਆ ਛੋਟੀਆਂ ਟੀਮਾਂ ਨੂੰ ਬੇਨਤੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਛੋਟੀਆਂ ਟੀਮਾਂ ਦਾ ਜਿਹੜਾ ਰਿਜ਼ਲਟ ਆ ਉਹ ਤੁਹਾਡੇ ਸਾਹਮਣੇ ਆ ਸੋ ਤੁਸੀਂ ਜਿਹੜੀਆਂ ਟੀਮਾਂ ਨੇ ਪਾਰਟਿਸਿਪੇਟ ਕੀਤਾ ਉਹਨਾਂ ਦਾ ਧੰਨਵਾਦ ਹੈ ਬਹੁਤ ਬਹੁਤ ਸਭ ਤੋਂ ਪਹਿਲਾਂ ਅਕਾਲੀ ਬਾਬਾ ਫਤਿਹ ਸਿੰਘ ਦੀ ਪ੍ਰਿੰਸੀਪਲ ਅਕਾਲੀ ਬਾਬਾ ਫਤਿਹ ਸਿੰਘ ਦੀ ਪ੍ਰਿੰਸੀਪਲ ਉਹਨਾਂ ਨੂੰ ਬੇਨਤੀ ਆ ਸਾਰੇ ਆ ਜਾਓ ਛੋਟੀ ਟੀਮ 0 ਤੋਂ 11 ਸਾਲ 0 ਤੋਂ 11 ਅਕਾਲੀ ਬਾਬਾ ਫਤਿਹ ਸਿੰਘ ਦੀ ਉਹ ਅਕਾਲੀ ਬਾਬਾ ਫਤਿਹ ਸਿੰਘ 0 ਤੋਂ 11 ਸੈਬਰੀਨ ਅਕਾਲੀ ਬਾਬਾ ਫਤਿਹ ਸਿੰਘ ਫੌਜ ਆ ਜਾਓ ਬਾਬਾ ਫਤਿਹ ਸਿੰਘ ਫੌਜ ਅਕਾਲੀ ਬਾਬਾ ਫਤਿਹ ਸੈਬਰੀਨ ਸੈਬਰੀਨ ਤੇ ਆ ਜਾਓ ਦੋਲੇ ਸੋਨਿਹਾ फौज बहुत बच्चे ने ठीक है मानो चाल शहीद बाबा गुरबचन सिंह जी मानो चाल बाबा गुरबचन सिंह जी मानो चाल जस करना शहीद बाबा गुरबचन सिंह जी मानो चाल बाबा गुरबचन सिंह मानो चाल के मार यार आ गई बोले कौन हो अगे बेनती करते हैं शहीद भाई अवतार सिंह ब्रह्मा शहीद भाई अवतार सिंह ब्रह्मा फ्रेस्नो शहीद भाई अवतार सिंह ब्रह्मा फ्रेस्नो Who is that? भाई अवतार सिंह ब्रह्मा प्रभवीर प्रभवीर दलवीर आ गया आ जाओ अपने स्टूडेंट सब इतने बैठे लॉस एंजल्स में बेनती आ जाओ जंगी जोर में लॉस एंजल्स भाजी कितने लॉस एंजल्स है आ जाओ उन्होंने तो बात है हरनदीप सिंह जी बहुत सही बाबा होल्ड नहीं है बहुत शहीद बाबा दीप सिंह जी रिवर साइड वाली शहीद बाबा दीप सिंह बड़ी मिन्नतां कर रहे थे हरनदीप सिंह ओ यार ਤੁਹਾਡੀ ਟੀਮ ਕਿੱਥੇ ਆ
नहीं ये नहीं छोटे छोटे ग्रुप 0 ਤੋਂ 11 वाली ਸਮਰਾਟੇ ਵਾਲੇ ਵੀ ਨਾਲ ਦੀ ਨਾਲ ਤਿਆਰ ਹੋ। सॉरी मेरे सॉरी ਆਪੀ ਵਾਲੀ ਆ ਜਾ ਭਾਈ। ਹੈ ਹਾਂ ਮੇਰੇ ਕੋਲ ਹੀ ਹੈ ਮੈਂ ਪਾ ਗਿਆ ਕੋਈ ਗਲਤੀ ਨਾਲ ਪਾਇਆ ਚੱਲਦੀ ਹਾਂਜੀ ਹੋ ਗਿਆ ਐਲਸਾ ਬਰਾਂਟੇ ਫੌਜ ਬੋਲੇ ਸੋਗਹਾ ਐਲਸਾ ਬਰਾਂਟੇ ਫੌਜ ਭਾਈ ਯਾਰਾਂ ਤੇ ਲੈ ਆ ਗਿਆ ਕੋਲੇ ਬੈਠਾ ਮੋਰੇ ਬੈਠਾ ਯਾਰ ਆ ਜਾ ਬਰਾਂਟੇ ਫੌਜ ਆ ਜਾ ਫੌਜ ਬਾਬਾ ਜਾਗ ਰਿਹਾ ਬੋਲੇ ਸੋਗਹਾ ਫੌਜ ਬਾਬਾ ਕੱਢ ਰਿਹਾ ਰਬੜ ਸਾਈਡ ਫੌਜ ਬਾਬਾ ਸਾਈਡ ਕੁਰਸੀ ਤੇ ਮਗਰ ਭਾਜਾ ਕੁਰਸੀ ਤੇ ਦੋ ਵਾਰੀ ਭੱਜ ਰਿਹਾ ਆ ਜਾ ਇੱਧਰ ਆ ਜਾ ਉਹ ਖਾਰਨੇ ਦਾ ਆ ਜਾ ਇੱਧਰ ਨੂੰ ਜਪਨੀ ਆ ਜਾ ਗੁਰਸਿਫਤਾ ਓਏ ਹਾਰਨੇ ਦਾ ਉੱਪਰਲੇ ਬੰਨੇ ਆ ਸ਼ਹੀਦ ਭਾਈ ਅਮਰੀਕ ਸਿੰਘ ਜੀ ਮੰਟੀਕੇ ਨੂੰ ਬੇਨਤੀ ਵੀ ਆ ਜਾਓ ਸ਼ਹੀਦ ਭਾਈ ਅਮਰੀਕ ਸਿੰਘ ਜੀ ਮੰਟੀਕਾ ਸ਼ਹੀਦ ਭਾਈ ਅਮਰੀਕ ਸਿੰਘ ਜੀ ਮੰਟੀਕਾ ਨੂੰ ਬੇਨਤੀ ਆ ਜਾਓ ਮੰਟੀਕੇ ਵਾਲੇ ਆ ਜਾਓ ਪੰਜ ਕਿੰਨਵੇਂ ਨੰਬਰ ਤੇ ਬਾਬਾ ਜੀ ਬੋਲਣਾ ਕ੍ਰੀਏਟੀਵਿਟੀ ਦੀ ਜੱਦਾ ਪਿੰਡਰਾ ਦਮਦਮੀ ਟਕਸਾਲ ਟ੍ਰੇਸੀ ਵਾਲਾ ਬੱਚੇ ਆਜੋ ਉਸਤਾਦ ਜੀ ਜੰਗੀ ਮਿਸਲ ਸੈਕਰਾਮੈਂਟੋ ਟੀਮ ਵਰਕ ਜੰਗੀ ਮਿਸਲ ਸੈਕਰਾਮੈਂਟੋ ਟੀਮ ਵਰਕ ਥਰਡ ਪ੍ਰਾਈਜ਼
ਮਿਸਲ ਸ਼੍ਰੋਮਣੀ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਅਕਾਲੀ ਬੈਠੋ ਪਹਿਲਾ ਨੰਬਰ ਉਹ ਗੜੀਆ ਬਚੰਗਾ Open Pachangna, open girls. Ustad Jasveer Singh. Jasveer Singh ji. फोटो खींचो फोटो जी ਹੁਣ ਦੱਸੋ ਕਿਹੜੇ ਕੱਢਣੇ ਆ ਭਾਈ ਹੁਣ ਪਹਿਲਾਂ ਝੰਗਣਾ ਕਰ ਲਈਏ ਝੰਗਣਾ ਕਰ ਲਓ ਠੀਕ ਹੈ ਫਿਰ ਕਰਦੇ ਠੀਕ ਹੈ ਹਾਂ ਜੀ ਇੱਥੇ ਦੇਖ ਕੇ ਪੜ੍ਹਦਾ ਹੁਣ ਇੱਥੇ ਦੇਖ ਕੇ ਪੜ੍ਹਦੇ ਹੋ ਤੁਸੀਂ ਪਹਿਲਾਂ ਝੰਗਣਾ ਕਰ ਲਈ ਹਾਂਜੀ ਹਾਂਜੀ ਕਰ ਲਓ ਜੋ ਕਰਨਾ ਤੀਜਾ ਨੰਬਰ ਤੇ ਥਰਡ ਪਲੇਸ ਮਿਸਲ ਫਰੀਮੌਂਟ ਪਚੰਗਣਾ ਫਰੀਮੌਂਟ ਮਿਸਲ ਫਰੀਮੌਂਟ ਪਚੰਗਣਾ ਮਿਸਲ ਫਰੀਮੌਂਟ ਪਚੰਗਣਾ ਫਰੀਮੌਂਟ ਓਪਨ ਗਰਲਸ ਓਪਨ ਗਰਲਸ ਕੁੜੀਆਂ ਆਪਾਂ ਮਾਈਕ ਨਹੀਂ ਲਾ ਸਕਦੇ ਬੱਚਿਓ ਜੱਸੋ ਹੀ ਬੈਸ ਆਪਾਂ ਮਾਈਕ ਨਹੀਂ ਲਾ ਸਕਦੇ ਸ਼ਹਿਰ ਬਾਹਰ ਖੜਾ ਆ ਕਿ ਤੁਸੀਂ ਮਾਈਕ ਬਿਲਕੁਲ ਨਹੀਂ ਵਰਤ ਸਕਦੇ ਸੋ ਆਪਾਂ ਮਾਈਕ ਕਿਹਾ ਘੱਟ ਅਸੀਂ ਉਹਨੂੰ ਕਿਹਾ ਥੋੜਾ ਜਿਹਾ ਲਾ ਦਿੰਦੇ ਤੁਸੀਂ ਲਾ ਨਹੀਂ ਸਕਦੇ ਬਿਲਕੁਲ ਵੀ ਸੋ ਇਸ ਕਰਕੇ ਸਮਝਾ ਜਾ ਯੈਲ ਕਰਨਾ ਪੈਣਾ ਜੀ ਇਹਨਾਂ ਦਾ ਨਾਮ ਟਾਈਟਲ ਸੇ ਗਲਤ ਲਿਖਿਆ ਹੋਇਆ ਸੀ ਉਹ ਸੇਮ ਦਿਖਾ Missile Riverside! Hello, this is Second place! Missile Riverside! Riverside! Second place! First place!
horse. First place Pachanga. ਉਹ ਦੱਸਦਾ ਤਾਂ ਉਹ ਨਾ ਅੱਜ ਤੋੜਦਾ ਨਹੀਂ ਪਿੱਛੇ ਹੁੰਦੇ ਨਾ ਮੋਰੇ ਆ ਜਾਓ ਭਾਜੀ क्रिएटिविटी टीम वर्क से बच्चे हिसाब चल रही है क्रिएटिविटी टीम सीरीज गतका अखाड़ा सीरीज कृपा करके आ जाओ 12 ਤੋਂ 15 ਸਾਲ सीरीज 12 ਤੋਂ 15 ਸਾਲ 12 ਤੋਂ 15 ਸਾਲ ਬੱਚਿਆਂ ਦੀਆਂ ਇਹ ਟੀਮਾਂ ਆ ਸੀਰੀਜ਼ ਵਾਲੇ ਆ ਜਾਓ ਸੀਰੀਜ਼ क्रिएटिविटी सीरीज गतका अखाड़ा Arman, can you give this back to Gursahib Badi? Gursahib Badi, he's in the back. Can you give this to him? I believe so. Yeah, this is right now? Okay. Teamwork, Govind Sarwar for Fresno. Mr. Govind Sarwar Fresno. Team cooperation. Biona Park, Gatka Khada, Biona Park. Biona Park. ਉਹ ਭਾਈ ਬਿਰਨਾ ਵਰਗ ਵਾਲੇ ਹੈ ਨਹੀਂ ਘਰ ਨੂੰ ਲੈ ਚਲੋ ਬੱਚਿਆਂ ਨੂੰ ਦੇ ਦਿਓ ਕਿਸੇ ਨੂੰ ਪਾਰਟਿਸਪੇਟ ਆ ਫੜਨੇ ਕਿਹੜੇ ਆਵਾਜ਼ ਕਿਹਨੂੰ ਦੇਣੇ ਆ ਪੀਸੋ ਓਏ ਕਿਹਨੂੰ ਆਵਾਜ਼ ਦੇਣੇ ਆ ਨਾ ਦਿਓ ਕਿਹਨੂੰ ਆਵਾਜ਼ ਦੇਣੇ ਬਿਊਨਾ ਪਾਰਕ ਵਾਲੇ ਆਓ ਬਿਊਨਾ ਪਾਰਕ ਕਿਹੜੇ ਖਰਾਬ ਆ ਆਗੇ ਹਾਂਜੀ ਅੱਗੇ ਓਕੇ ਅਗਲਾ ਹੈਗਾ ਆ ਐਫੀਸ਼ੀਐਂਸੀ ਗੁਰਦੁਆਰਾ ਸ਼ਹੀਦ ਬਾਗ ਸੈਨ ਹੋਜ਼ੇ ਬਲਵੀਰ ਸਿੰਘ ਕਿੱਥੇ ਆ ਉਹ ਆ ਜਾ ਤੂੰ ਵੀ ਆ ਜਾ ਆ ਜਾ ਗੁਰਦੁਆਰਾ ਸ਼ਹੀਦ ਬਾਗ ਸੈਨ ਹੋਜ਼ੇ ਅਗਲਾ ਕ੍ਰੀਏਟੀਵਿਟੀ ਇਹ ਹੁਣ ਅਗਲੀ ਕੈਟਾਗਰੀ ਆ ਜਾਂਦੀ ਆ ਕ੍ਰੀਏਟੀਵਿਟੀ ਬੀਬੀ ਫੌਜ ਬੀਬੀ ਵਾਹਿਗੁਰੂ ਕੌਰ ਫਰੈਸਨੋ ਵਾਹਿਗੁਰੂ ਕੌਰ ਫਰੈਸਨੋ ਲੈਟਸ ਗੋ ਰਾਹ ਦਿਓ ਇੱਧਰ ਹੋਇਆ ਮੂੰਹ ਇੱਧਰ ਹੋਇਆ ਥੋੜਾ ਬੀਬੀ ਮੂੰਹ ਥੱਲੇ ਬਹਿ ਜਾਓ
थर्ड प्लेस, तीसरी प्लेस 12 ਤੋਂ 15 कैटेगरी संत ज्ञानी जरनैल सिंह खालसा पिंडरावाला मंडी। ओपन सिंग्स मोरे आ जाओ कृपा करके। पेरेंट्स भी रह सकते हैं उत्थे, कोई नहीं, तुम भी रहो। थोड़ा जिहा पीछे आ जाओ, सारे बैठ जाओ। ये ना प्रेम प्यार ना सुन लो चुप करके। थल्ले बैठ जाओ, 2 मिनट बैठ, सारा सच आया 2 मिनट थल्ले बैठ जाओ। वाहिगुरू जी ओ थल्ले बैठ जाओ, थल्ले बैठो जी, थल्ले बैठ जाओ प्लीज। तेनों पता लगा कि मुझे इत्थे खड़ना पीछे हो जाओ, पीछे थोड़ा शांति। वाहिगुरू ओपन सिंग्स पहला शुरू करना, आप सन्मान देना है क्रिएटिविटी श्रोमणी पंथ अकाली बुढ़ा दल एस ब्रांटे। अरे बाबा जी बोलो बोलिया कर श्रोमणी बुढ़ा दल एस ब्रांटे। बाबा बुढ़ा दल जी टीमवर्क जता पिंडरा दमदमी टकसाल ट्रेसी जता पिंडरा दमदमी टकसाल ट्रेसी वाले किथे आ
थल्ले दूसरे 3 sets, 3 sets, 9 teams total. These are the bottom 3 and then 3 sets. Creativity, Missile Shahid Stockton. Missile Shahid Stockton. Missile Shahid Stockton. फोटो खींचो भाई। Creativity, the guy got teamwork. Los Angeles, Missile Los Angeles. Fourth place, Open Sings, fourth place. Shahid Avtar Singh Brahma Regiment Fresno. Shahid Avtar Singh Brahma Regiment Fresno. लागे आओ सारे जने आजा बाबा शेरो चकारा शेरो बाबा जी बोलाई सोना तो भाई इधर लागे रहो बाहर घूम ना जाओ लागे ही आने वाली है ਤੁਹਾਡੀ ਵਾਰੀ ਫਿਰ ਦੁਬਾਰਾ ओके थर्ड प्लेस बाबा जी मिसाइल रिवरसाइड फोटो खिंचा लें तो चलो भाई Open Sing, second place. Be quiet, everybody. Chapala Dan Baksha. Second place, Missile Fremont.
ਫਰੀਮੌਂਟ ਬੋਲੇ ਸੋਨੇ ਹਾਲ ਆਇਓ ਬੜੋ ਅਜੇ ਵਾਲਾ ਓਪਨ ਸਿੰਘ ਸੀਕ੍ਰੇਟ ਆ ਕਿਸੇ ਨੂੰ ਦੱਸਣਾ ਸੀਕ੍ਰੇਟ ਓਪਨ ਸਿੰਘ ਜਨਰਲ ਸਵੇਗ ਸਿੰਘ ਕਮਾਂਡਰ ਫੋਰਸ ਚੋਲਾ ਕਿੱਥੇ चले